PC24 ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੇਰਾ ਨਾਮ ਹੈ ਪੌਲ ਚੀਮਾ। ਅੱਜ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਾਡੇ ਗੈਸਟ ਜੁੜਨਗੇ ਜੀ ਆਪਣੇ ਵੈਂਕੂਵਰ ਤੋਂ। ਉਹਨਾਂ ਦੀ ਅਸੀਂ ਉਮੀਦ ਕਰਦੇ ਹਾਂ ਬੜੀ ਜਲਦੀ ਸਾਡੇ ਨਾਲ ਜੁੜਨਗੇ। ਅਸੀਂ ਉਹਨਾਂ ਨੂੰ ਸਿਸਟਮ ਤੇ ਤੁਹਾਡੇ ਨਾਲ ਥੋੜੀ ਦੇਰ 'ਚ ਰੂਬਰੂ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਸਾਨੂੰ ਇਦਾਂ ਹੀ ਜੁੜੇ ਰਹੋ। ਮੈਨੂੰ पता लगा कि मेरी आवाज शायद कहने क्लियर नहीं आ रही। तो हेलो माइक टेस्टिंग 1 2 3 नो आइडिया। सो सूरा साहब गिव मी 1 सेकंड, आई विल गेट यू बैक ऑन माय टीवी शो इन अ सेकंड। सो अज हमेशा की तरह असी तुहानू सारे नू लख लख मुबारकबाद देवांगे जे तुहाडा जन्मदिन है, तुसी अपनी सालगिरह मना रहे हो, ਤੁਹਾਡੇ ਘਰ 'ਚ ਕੋਈ ਮਹਿਮਾਨ ਨਵਾਂ ਆਇਆ, ਤੁਹਾਡੇ ਪਰਿਵਾਰ 'ਚ ਵਾਧਾ ਹੋਇਆ, ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੀ ਗੱਲ ਹੈ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੁਹਾਨੂੰ ਤਰੱਕੀਆਂ ਦੇਵੇ ਤੇ ਤੁਸੀਂ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦੇ ਜਿਹੜੀਆਂ ਮੌਜਾਂ ਉਹ ਕਰਦੇ ਰਹੋ। ਅੱਜ ਹਮੇਸ਼ਾ ਦੀ ਤਰ੍ਹਾਂ ਅਸੀਂ ਇੱਕ ਖੋਟ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ। ਕੋਟ ਜਿਹੜੀ ਤੁਹਾਡੇ ਨਾਲ ਡਿਸਕਸ ਕੀਤੀ ਜਾਏਗੀ। ਬਸ ਮੈਨੂੰ 1 ਸਕਿੰਟ ਦਿਓ, ਮੈਂ ਆਪਣੇ ਗੈਸਟ ਨੂੰ ਲਾਈਨ ਤੇ ਲੈ ਕੇ ਆਵਾਂ ਤੇ ਤੁਹਾਡੇ ਨਾਲ ਗੱਲ ਅਸੀਂ ਇਕੱਠੇ ਰਲ ਮਿਲ ਕੇ ਕਰਾਂਗੇ। ਥੋੜਾ ਜਿਹਾ ਸਾਨੂੰ ਸੈਟਅਪ ਕਰ ਲੈਂਦੇ। ਦਿਮਾਗ 'ਚੋਂ ਅੱਜ ਨਿਕਲ ਹੀ ਗਿਆ ਕਿ ਅੱਜ ਥਰਸਡੇ ਹੈ ਤੇ ਸਾਡੇ ਲਈ ਤੇ ਜਿਹੜੇ ਟਾਈਮ ਹੈ ਉਹ ਥਰਸਡੇ ਕਦੇ ਆਉਂਦਾ ਹੀ ਨਹੀਂਗਾ, ਹਮੇਸ਼ਾ ਇਦਾਂ ਹੀ ਹਵਾ 'ਚ ਹੋ ਜਾਂਦਾ। ਤੇ ਅਸੀਂ ਆਪਣੇ ਗੈਸਟ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਹੁਣੇ ਕਰਾਂਗੇ ਵਿਦਿਨ ਅ ਵੈਰੀ ਸ਼ਾਰਟ ਪੀਰੀਅਡ। ਪਰ ਇਸ ਤੁਹਾਡੇ ਨਾਲ ਜਿਹੜੀ ਗੱਲ ਕਰਾਂਗੇ ਉਹ ਗੱਲ ਕਰਨੀ ਚਾਹਾਂਗੇ ਕਿ ਬੈਂਕ ਆਫ ਕੈਨੇਡਾ ਨੇ ਕੱਲ ਰੇਟ ਜਿਹੜਾ ਉਹ ਚੱਕ ਦਿੱਤਾ 1% ਸਿੱਧਾ। ਕਿਸੇ ਨੂੰ ਇਹ ਉਮੀਦ ਨਹੀਂ ਸੀਗੀ ਕਿ ਇੰਨਾ ਜ਼ਿਆਦਾ ਇਹ ਰੇਟ ਵਧਾਇਆ ਜਾਏਗਾ। ਪਰ ਹੁਣ ਹਮੇਸ਼ਾ ਦੀ ਗੱਲ ਤਾਂ ਇਹ ਹੈ ਕਿ ਇਸ ਤੋਂ ਅੱਗੇ ਅਸੀਂ ਕੀ ਕਰਨਾ, ਵਟ ਨੈਕਸਟ। ਸਾਰੀ ਕਹਾਣੀ ਹੁਣ ਵਟ ਨੈਕਸਟ ਤੇ ਆ ਗਈ ਹੈ ਕਿ ਲੋਕੀ ਹਲੇ ਵੀ ਸੋਚ ਰਹੇ ਆ ਯਾਰ ਪਤਾ ਨਹੀਂ ਮਕਾਨ ਬਾਏ ਕਰੀਏ ਕਿ ਨਾ ਕਰੀਏ। ਵਟ ਨੈਕਸਟ ਇੱਕ ਬੜਾ ਇੰਪੋਰਟੈਂਟ ਮੁੱਦਾ। ਸਾਡੇ ਨਾਲ ਜੁੜਨ ਜਾ ਰਹੇ ਹੈ ਮਿਸਟਰ ਅੰਮ੍ਰਿਤ ਸੁਰਾ ਫਰੋਮ ਐਬਟਸਫੋਰਡ BC। ਜੇ ਤੁਸੀਂ ਉਹਨੂੰ ਕਦੇ ਕਾਲ ਕਰਨੀ ਚਾਹੋ ਤਾਂ 7789991531 ਤੇ ਉਹਨਾਂ ਨੂੰ ਕੰਟੈਕਟ ਕੀਤਾ ਜਾ ਸਕਦਾ। ਮੈਨੂੰ ਉਹਨਾਂ ਦਾ ਫੋਨ ਨੰਬਰ ਦੇਖੋ ਜ਼ੁਬਾਨੀ ਯਾਦ ਹੋ ਗਿਆ, ਪਹਿਲਾਂ ਨਹੀਂ ਸੀ ਯਾਦ ਹੁੰਦਾ, ਪਰ ਮੈਂ ਪਿੱਛੇ ਥੋੜੇ ਬਦਾਮ ਬੁਦਮ ਖਾਣੇ ਸ਼ੁਰੂ ਕੀਤੇ ਤੇ ਮੇਰੇ ਨਾਲ ਉਹਦਾ ਥੋੜਾ ਜਿਹਾ ਆਈ ਥਿੰਕ ਦੈਟ ਚੇਂਜਡ ਹਾਊ my memory has improved। so ਬਾਦਾਮ ਖਾਇਆ ਕਰੋ, ਕਾਜੂ ਪਿਸਤੇ ਖਾਇਆ ਕਰੋ, ਉਹਦੇ ਨਾਲ ਤੁਹਾਡਾ ਜਿਹੜਾ ਦਿਮਾਗ ਹੈ ਬੜਾ ਤਿੱਖਾ ਹੋਏਗਾ। ਇਹਦੇ ਨਾਲ ਤੁਹਾਨੂੰ ਤਾਕਤ ਹੀ ਮਿਲੇਗੀ ਕਿਉਂਕਿ ਜਿਹੜਾ ਅੱਜ ਕੱਲ ਥੋੜਾ ਬੈਂਕ ਆਫ ਕੈਨੇਡਾ ਨੇ ਜਿਹੜਾ ਸ਼ੌਕ ਦਿੱਤਾ ਤੁਹਾਨੂੰ ਸਾਰਿਆਂ ਨੂੰ, ਉਹ ਬੜਾ ਜ਼ਰੂਰੀ ਹੈ ਕਿ ਉੱਥੋਂ ਕਿੱਦਾਂ ਤੁਸੀਂ ਬਾਹਰ ਨਿਕਲਣਾ ਹੈ। ਇਹਦੇ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਨੂੰ ਜਿਹੜੀ ਕੋਟ ਲੈ ਕੇ ਆ ਰਹੇ ਹਾਂ ਉਹ ਇਹ ਲੈ ਕੇ ਆ ਰਹੇ ਹਾਂ ਜਿਹੜੀ ਤੁਹਾਡੀ ਸਕਰੀਨ ਦੇ ਉੱਤੇ ਸਾਹਮਣੇ ਹੈਗੀ ਆ। ਪਰ ਇਸ ਤੋਂ ਪਹਿਲਾਂ ਕਿ ਮੈਂ ਕੋਡ ਤੁਹਾਡੇ ਸਕਰੀਨ ਤੇ ਲੈ ਕੇ ਆਵਾਂ, ਮੈਂ ਉਸ ਪਰਸਨੈਲਿਟੀ ਬਾਰੇ ਥੋੜੀ ਗੱਲਬਾਤ ਕਰਨੀ ਜ਼ਰੂਰੀ ਸਮਝਦਾ। ਅਸੀਂ ਗੱਲ ਕਰਨ ਲੱਗੇ ਆ ਇੱਕ ਉਸ ਇਨਸਾਨ ਦੀ ਜਿਹੜਾ ਕਿ ਜਿਹਨੂੰ ਕਿ ਇਹ ਕਹਿ ਲਈਏ ਕਿ ਮਲਟੀਪਲ ਅਵਾਰਡ ਵਿਨਰ ਹਿਊਮੈਨਿਟੇਰੀਅਨ ਗਲੋਬਲ ਵੂਮਨ ਦੇ ਤੌਰ ਤੇ ਉਹ ਬਹੁਤ ਜ਼ਿਆਦਾ ਮਸ਼ਹੂਰ ਹੈ। ਉਹ ਇੱਕ ਐਮਪਾਵਰਮੈਂਟ ਆਈਕਨ ਬਣ ਗਏ ਹੈ ਐਂਡ ਫਾਰਮਰ ਸੀਨੀਅਰ ਲੌਬਿਸਟ ਵੀ ਰਹੇ ਹੈ ਐਟ ਯੂਨਾਈਟਿਡ ਨੇਸ਼ਨਸ। ਉਹਨਾਂ ਦਾ ਨਾਮ ਹੈਗਾ ਜੀ ਡਾਕਟਰ ਵਿਡਾਡ ਤੇ ਨਾਂ ਤੋਂ ਤੁਸੀਂ ਜੇ ਡਾਕਟਰ ਵਿਡਾਡ ਅਕਰਵੀ ਉਹਨਾਂ ਦਾ ਲਾਸਟ ਨੇਮ ਹੈ, ਉਹਦੇ ਨਾਂ ਨਾਲ ਉਹ ਜਾਣੇ ਜਾਂਦੇ ਹੈ। ਉਹਨਾਂ ਦਾ ਜਿਹੜਾ ਹੈਗਾ ਜੀ ਉਹ ਲਾਈਫ ਲੌਂਗ ਹਿਊਮਨ ਰਾਈਟਸ ਲੀਡਰ ਨੇ ਜੀ। ਉਹਨਾਂ ਦਾ ਮਿਸ਼ਨ ਜਿਹੜਾ ਹੈਗਾ ਟੂ ਸੇਵ ਲਾਈਵਸ and alleviate suffering, among other things advocating against armed gender-based violence, promoting थोड़ा मेरा ना लगता सिस्टम थोड़ा ढिला होया। सूरा साहब आई एम रियली सॉरी कि चीज़ां जिहड़ियां ने अज बड़ियां फनी बिहेव कर रही हैं। आई विल ब्रिंग यू ऑन स्क्रीन वेरी सून। थोड़ा जिहा मैनूं 1 सेकंड का वक्फा दिओ, पता नहीं क्यों ਇਹ ਕਈ ਵਾਰੀ ਗੱਲ ਹੋ ਜਾਂਦੀ। ਸੋ ਅਸੀਂ ਗੱਲ ਕਰ ਰਹੇ ਸੀ ਸੱਜਣ ਨੂੰ ਜਿਹਦੇ ਅਸੀਂ ਕੋਟ ਲੈ ਕੇ ਤੁਹਾਡਾ ਸ਼ੇਅਰ ਹੋਇਆ ਡਾਕਟਰ ਵਿਡਾਡ ਅਕਰਵੀ
a multiple award winner, international humanitarian, global woman, empowerment icon, and former senior lobbyist at the United Nations. Vaidali is also a lifelong human rights leader whose mission is to save lives and alleviate suffering via, among other things, advocating against armed uh, gender-based violence, promoting peace and equal rights and opportunities for all, and mitigating the impacts of man-made conflicts on humans and the environment. So ranked among the world's notable figures such as President John F. Kennedy, Mother Teresa, Archbishop Desmond Tutu, His Holiness the Dalai Lama, Vidar is the co-founder of Defend International, an NGO devoted to peace, advocacy, and human rights. From 2006 to 2013, she advocated for the adoption of 3 United Nations agreements, including a declaration on the use of rape as a weapon of war in conflict zones. In 2014, she spearheaded the global campaigns Save Kobano, Save Christians, Save Yazidis, We Want Justice and Save Humanity, an exceptional activism which ultimately led to protection of millions of endangered civilians and the liberation of thousands of enslaved women and children. The success of her endeavors has resulted in her being awarded the 2017 PACEM in Paris Peace on Earth, Peace and Freedom Award for her lifelong commitment to peace, justice, and dignity for all. The 2018 International Women Harmony Award for devoting her life to defending human rights. The Devonport Mayor Medal for her lifetime of advocacy and commitment to the rights and liberty of the persecuted population in the Middle East. The 2014 International Pfeffer Award, Peace Award for her worldwide efforts in support of peace and justice, and the 2013 Special Prize for bridging the gap between cultures. She has also been honored as a Woman of the Year 2020 for her achievements and for being an inspirational woman. So ਜਦੋਂ ਇਸ ਸ਼ਖਸੀਅਤ ਦਾ ਬੰਦਾ ਤੁਹਾਨੂੰ ਕੋਈ ਗੱਲ ਕਹਿੰਦਾ ਉਹ ਸੁਣ ਲੈਣੀ ਚਾਹੀਦੀ ਹੈ. It is really important that you hear that, you believe in that, and you try to be someone like them. So ਉਹਨੇ ਜਿਹੜੀ ਕੋਟ ਸਾਡੇ ਨਾਲ ਸ਼ੇਅਰ ਕੀਤੀ ਹੈ ਉਹ ਇਹ ਕੀਤੀ ਹੈ, if you are positive, you will see opportunities instead of obstacles. ਕਿੰਨੀ ਕੋ ਮੁਸ਼ਕਿਲ ਕੋਟ ਹੈ. ਸੌਖੀ ਜੀ ਜ਼ਿੰਦਗੀ, ਸੌਖੀਆਂ ਗੱਲਾਂ, simple things, bigger impacts. This is what it means. If you are positive, you will see opportunities instead of obstacles. ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜਾ ਅਸੀਂ ਦੇਖ ਰਹੇ ਆ ਕਿ ਬੈਂਕ ਆਫ ਕੈਨੇਡਾ ਨੇ 1% ਰੇਟ ਤੱਕ ਹੀ ਚੱਕਤਾ, ਸਾਰੀ ਦੁਨੀਆ ਨੈਗੇਟਿਵ ਹੋ ਗਈ. ਇਹ ਬਹੁਤ ਜ਼ਰੂਰੀ ਹੈ ਕਿ ਡਾਕਟਰ ਵਿਡਾਰਡ ਐਕਰਵੀ ਦੀ ਕੋਟ ਉਹ ਆਪਣੇ ਸਾਹਮਣੇ ਕੰਧ ਤੇ ਪੇਸਟ ਕਰ ਲੈਣ, ਕਾਰ ਦੇ ਵਿੰਡ ਸਕਰੀਨ ਤੇ ਲਾ ਲੈਣ, ਪਰਸ ਦੇ ਵਿੱਚ ਰੱਖ ਲੈਣ, ਜਿੱਥੇ ਵੀ ਉਹਨਾਂ ਦੀ ਨਜ਼ਰ ਜਾਂਦੀ ਹੈ ਉੱਥੇ ਉਹਨਾਂ ਨੂੰ ਇਹ ਕੋਟ ਦੇਖਣੀ ਜ਼ਰੂਰੀ ਹੈ. If you are positive, you will see opportunities instead of obstacles. So try to bring this into your life, and we'll come back to you within the next few minutes and carry on our talk with Mr. ਜਿਹੜੇ ਆਪਣੇ ਹੈਗੇ ਅਮਰਿਤ ਸੂਰਾ ਜੀ from Abbotsford, BC, Vancouver. ਬੜੀ ਵਧੀਆ ਜਗ੍ਹਾ ਜੀ, ਉੱਥੋਂ ਗੱਲ ਕਰਾਂਗੇ ਸਾਡੇ ਨਾਲ. We'll be back soon. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or
office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Unit number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ। ਮੈਂ ਇੱਕ ਰਜਿਸਟਰਡ ਬ੍ਰੋਕਰ ਵੀ ਹਾਂ ਰੀਮੈਕਸ ਪ੍ਰਾਈਮ ਪ੍ਰੋਪਰਟੀਜ਼ ਦੇ ਨਾਲ। ਮੈਂ ਇੱਕ ਮਾਰਗੇਜ ਬ੍ਰੋਕਰ ਵੀ ਹਾਂ ਅਕਾਲ ਮਾਰਗੇਜ ਇੰਕ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ ਤੇ ਸਾਡਾ ਸਲੋਗਨ ਹੈਗਾ once we say yes, when we say yes, we stand behind our promise. ਸੋ ਆਓ ਅਸੀਂ ਵੈਲਕਮ ਕਰੀਏ ਆਪਣੇ ਗੈਸਟ ਸਾਹਿਬ ਦਾ, ਮਿਸਟਰ ਅਮਰਿਤ ਸੂਰਾ। ਵੈਲਕਮ ਸਰ, how are you today? How are you? I'm very well, thank you. Absolutely fabulous to see you. I didn't realize it is Thursday today. So when I saw your text message, I said, oh, wow, okay, let me bring him on. Well, day to day, I think, hours and days are moving, very quickly, as you know. When Wednesday comes about, it's ready to prepare for the weekend. Get the open house signs ready and marketed so you can host numerous people. I mean, we've seen a significant impact as far as the number of opportunities here. Upwards of 100 open houses just in Abbotsford over the weekend. Isn't that so amazing that we are seeing those signs again? They totally vanished for the last 2 years. We didn't see open houses being conducted anymore. It is exciting. I mean, it brings together some community. Obviously, some people are just looking out of interest. But then again, you never know. I mean, they might have a brother or a friend or a colleague
that's relocating, which is happening significantly here in BC. So what I say is that from the cloud, we are touching the grounds now. They are all in clouds, online. Send me offer, email it. Okay, sending it up. So no in person. So I have set a date for 17th this month to receive offer in person at the property. So I don't know how many will come in because of the newest development. The Bank Right. of Canada actually shot a big blow to everyone. People are so scared. So I keep telling them, keep seeing this. If you are positive, you will see opportunities instead of obstacles. But people need this dose of positivity a lot. Let's see where we have now. But yeah, you are right. From our exile, actually, I would call it exile for the last year. We didn't see people much. Now we are getting on the ground, trying to do open houses, selling houses, marketing, doing our best. Hey, the previous market is back here again. yeah, so well, it's time to roll up everyone's sleeves and pound the pavement. I mean, you know, in the olden days when I used to be a salesman in other industries, I'd be knocking on doors. I mean, knocking on doors is not unheard of. It really depends. So, and depends where you want to get to and how many people you want to impact. Now, on what you know, the Bank of Canada comes along and says, okay, here's a full 1%. Let's round it up, right? So they round it up, give everybody a good surprise, and it's a shock. Everyone's like, oh my dear Lord, what's going to happen now? Is the sky falling down? No, not really. Well, if you look at $100,000, the additional 1% is $44, $44 to $45 a month, right? So yes, let's calculate all the way up to $1 million. So you have some additional amount of payments that you're going to make. So how do you resourcefully utilize your current real estate in order to leverage yourself further? I mean, your skill and navigation through the financial background that you have, there might be some possibilities for a client to say, okay, well, let's not worry about this. How am I going to make my payments? Well, maybe they could enter the market in a different thought perspective and say, all right, well, let me put the suite in that I was thinking about, right? A few dollars will go in and have the ability to carry that forward, because people still need shelter. They need to live somewhere, whether they're renting or buying. There's got to be provision of homes. So Amrit, what do you do when we need some essential items to live, such as bread and milk? And bread and milk, they go up in prices. Do we stop eating bread or do we stop buying milk? We keep buying milk, but then what we do is we cut short on other expenses that can be avoided, such as going out to Tim Hortons and buy coffee like you are drinking coffee. You just spend $2 today. So those $2 could be saved today. If you save 15 cups of coffee a month, well, you already saved around $30-40, because you don't buy coffee again only, you buy something else too. Okay, maybe Timbits, maybe a donut. So that adds up. $6, $5 is a regular bill at a Tim Hortons when you go there. So if you can avoid 10 trips to Tim Hortons, assuming you spend $5, you are saving $50. So I will save those $50 to buy my bread and my milk. So that is something people have to look at. You cannot have all that fun and afford a house. Now you have to you have set priorities. Okay, this is essential. This is good to have. I can live without this. So you have to categorize those things. Now is the time to think that way, and you will be amazed how many people will say, oh really, I've been spending
$200 just on coffee and meals outside, they will cut that. There will be lesser trips to restaurant. Because when you go to restaurant, my bill, when I go to restaurant, we end up spending around anywhere from 70 to $90. And I'm talking about two people. All those costs can cover up your extra mortgage payment. So be creative, make meals at your home, make coffee at your home. It's much cheaper. It's what it is. It's just hot water. Yeah. With some flavor in it. So I'm not going to say that you grow a cocoa tree and start making your own beans. That's okay. You can still buy beans from Costco. It's much cheaper there. And you get bulk packs. So isn't that positive aspect that how you can get over this problem of the rate hike? Because food prices are going to come down slowly now with inflation. And Bank of Canada Absolutely. doesn't care if your house value goes to $1 million or it goes to $200,000. This is not their mandate. They don't care. Yeah, I think what you're addressing is putting categories of needs and wants in your day-to-day Yes. living, and that's a simple thing. I mean, but has the announcements basically are there. Obviously, the way they've done it is shocking people, but people have to sit back and really take it in and say, okay, let's engage the professional, like Mr. Chima, and say, all right, well, how do we? It's a learning curve, right? I mean, if it doesn't put them in position right now, them understanding how you've addressed priority lists, they might come out of not ever buying to buying in 6 months, right? Yes. As long as Yes. you understand the Absolutely. priorities. Yeah. So at the end of the day, like, professionals like yourself, especially in the financial industry, are allowing people the opportunity. So that's an exciting thing, especially when you come out there and put yourself out there as far as here's the service as professionals that we provide. Yep. Use our skill and service, right? At the end of the day, leverage it to the max. So that's I'm just exciting. saying, prioritize where you put your money. That's simple. So maybe there are 1,000 things you can do at your own home. Food, cooking is a fun, right? You should enjoy Yeah. it. So restaurant and Uber, hey, I just canceled my Uber pass. I think they used to charge me $10. I canceled that. I can just drive down to a restaurant if I have to go pick up my food, and it's only once a while. And if I'm only saving $5 a month and paying them $10 for service that I'm going to utilize, so I can just get rid of that. I can make coffee at home. Those machines are very cheap these days. You can make your own coffee at home. Just press the button, and boom, your coffee is up there. These things people have to understand how to handle that. Ask those people who have witnessed the world wars, how they became hoarders and how they value little to little thing to survive, right? So those people knew the value. We are not in those circumstances which were so much painful, very hard to stand through, but people still lived through World War II and 1 and 2. I was going to say 3, but we don't have 3rd yet. Hopefully we don't have 3rd. Hopefully we never have it, right? Hopefully we never have 3rd World War. Yeah, we were thinking when Ukraine was attacked by Russia, maybe it's going to trigger 3rd World War, but thankfully we are not there yet. So this is what I wanted to say. Have a positive outlook that you want a house, you work for it. There's no easy way to home ownership. It's that Exactly. simple. Yeah. Right? It never was an easy way to home ownership. I never heard that hey,
one night I just thought I should buy a house, and the next day I bought a house. I have never seen anyone say that, except maybe those millionaires. I am excluding them. I'm talking about a common man. People have to work harder. It's only that we are so much used to, those shining objects around us that we fall for them. We subscribe to those services. We get tempted to purchase them and then waste money, which you can put to a better use. You go to Canadian Tire, you buy some stuff you will never open. You go to Walmart, you see sales going on, you buy stuff, you don't want to use that forever. And those unused items, they end up on Kijiji or Facebook Marketplace or other places saying, hey, never open, it's still there, I don't want it. But why did you buy it in the first place? Yeah, impulse purchases, right? So that's the sad thing. What I've noticed is everybody becomes into the category of very reactive, right? Yeah. So they're reacting, whether it's for a newcomer that's come in, because I've heard it in the past where physically, like yourself and myself, we'll go and physically show an apartment or a house or a townhouse. But that is also happening digitally with other products. Yes. Right? So you've got a digital salesperson following you around now. Right? So Google tracking your behavior and whatnot, and all the things that you like will pop up. Yes. And somebody at some point is going to be sitting there having their glass of wine and say, oh, wow, I was looking at that. Yeah. Click. Your credit card's already logged into the system. Boom. Next thing you know, you've spent $49.99. So very, like the response is reactive, right? It is reactive. It's reactive everywhere. Even on social media, it's very reactive. Yeah. So I keep talking about what's going on in our industry. I talk about area that is Peel region. So if I say that from 12th of July till today, 14th of July, it's 10:58 seconds a.m. So at this point, we have about 144 new listings that showed up. 144. And then we have 46 houses that changed their price. Most of the prices, they went down. There are always 3 or 4 people, homeowners, who will think they can still get more money. They will price their houses upwards. Price up, not price down. And then there are 2 listings that didn't sell, but then the sellers gave extension to the listing. There are still active listings. There are 2 such active listings right now in Peel region. One in Brampton, one in Caledon. One listed for $999,999. The other one listed for $1.988 million. And so this is a very critical thing that we will say right now, and this is something that is very worrying too. Amrit, in the region of Peel, which includes 3 municipalities, Brampton, Mississauga and Caledon, there have been 11 sales that did not close, which we call deals fell through, probably for mortgage reasons or for appraisal reasons, when the value comes very low than what was offered. 11 such listings could not be closed, and then there are 30 listings that have been sold with conditions. Hey, with conditions. Can you believe that, Amrit? 30 houses in the last
a couple months before April, there were none sold conditional. But now I'm seeing 30 sold conditional, subject to inspection, financing, even sale of their own home. Right. Right? So those are sold conditional, and then there are sold listings, 50 houses sold successfully. Right? 50 houses sold. I'm not talking about closed yet, just sold. Because the conditions have been completed and the real estate office marked those listings as sold. That's it. Simple. But we will see when they close. That's the different dynamics. And so many listings, about 73 were taken off market. A few of them might have appeared again as new listing. The data is included there. And from the last 2 days, 20 listings were suspended. Means they are still listed, but no showings are allowed. They are suspended for one or the other reason. Sometimes agents do not do well with the home sellers. And this is a heated exchange situation where no party budges. And seller maybe wants to cancel, agents don't want to cancel, the listing is suspended. So limbo. Or sometimes there are construction thing going on in the house, when people like to suspend listings for a short period. That's not unnatural. This is part of it. Then there are about 3 listings that did not sell, 2 in Mississauga, 1 in Caledon, ranged from 1.699 all the way up to $2.235 million. This is 2 days market data live for you if you are listening to this program. So how is market going on in your area, Amrit? So as a whole, Vancouver sales prices have dropped 37%. Okay. Right. So, and what we're seeing effectively within the Fraser Valley region, anywhere between 7 and 10% on downward pricing, and then, like you explained just now, some people are coming a little bit higher. Psychologically, that sometimes does work, right? Because not everyone has seen a particular listing at a certain price, and then if they price it up, it's likely, depending on what condition the home is, that you might garner a sale at the previous price, depending on the buyer and the seller. So you're seeing some exciting things happen. Definitely, new home construction is onward and upward, and the new homes are definitely driving toward providing certain incentives, which try and lock in the buyers for the future purchase. Obviously, things such as assignment fees being nominal or waived in some cases. So there is definitely activity going on a day-to-day basis. I think we're, as far as the number of listings, it's we're well into significant change from what was available 3 months ago, right? So yeah, the number of listings has gone up, and we are seeing it everywhere. So that's why it's being said that we are entering into a more balanced housing market. It is not buyer's market yet. It is called as balanced market. So 2 to 3 months of inventory is not a big deal itself. That's a usual market. And we are happy that we are there now, because last few months or last few years have been very catastrophic for home buyers and their agents too, because they have been showing the houses with zero result, driving people frustrated, angry with agents, how they are pricing, what they're doing.
because one thing is being repeatedly said by so many realtors, people get fed up hearing that. I actually wanted to do a video yesterday on TikTok about rate increase. So, but before I decided to do that, I went online, Amrit, on TikTok. Oh my gosh, every second video was yada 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 yada. Rate went up, rate went up, rate went up, rate went up. Oh my goodness. So I thought, okay, let's drop the idea. I'm not going to do this video. Yes. Everyone. I mean, the message creating fear doesn't really provide comfort to the consumer, right? That's what I'm saying. People have to have a positive outlook. That was the reason I brought Wider Akravi's quote today. If you are positive, you will see opportunities instead of obstacles. So that's what I want to convey people. It's being very crazy. I've actually been to the town that she's from in northern Iraq. Erbil, yes. And close to Suleimania as well. Wow. Neighboring province of Iran. Fantastic. I'm happy that I brought something up which connected with you. That's phenomenal. I like to talk about these personalities. Reading a quote doesn't mean anything unless you know the person behind that mindset. So I find it very interesting. Okay, this is how it is. But that is a phenomenal achievement. People dedicate their whole life to help people. That's phenomenal. But before we go forward, I want to talk about one of my listings that is live in Kitchener. It is a townhome about 1,530 square feet, upper two level, and the basement is close to 500 square feet finished. So total could be more than 2,000 square feet. A very nice home, and I'm going to show you the tour right here. Please have a look. There's no music to this video. I don't think there's a music to this video. This house is a open concept layout on the main level. You see the kitchen up there, and you can come straight from the garage into the house. It can be keyless entry. We don't have the garage door opener, but it can be installed. It's very inexpensive item. And there is one powder room, one full kitchen there. When I say full means it's very large. It's not a small kitchen. And there is one dining area there too. But there was music to it. The carpet has been professionally cleaned, deep cleaned, I would say, no joints, and everything is spotless. 3 decent sized bedrooms. Master has a king bed in it. This is a very good home for someone who is buying their first home, or maybe an investor. This area is very easily a rentable area in Kitchener. And the house is about 5 or 7 minutes away from Highway 401. It's quick on and up. If you're a first-time home buyer, or you are an investor looking to put money in a house and rent it out, well, this is it.
The basement has an option for wet bar, and it has a full bathroom in it, a standing shower. There you go. If you need more information about this property, give me a shout, 647-333-2273. We shall be running an open house this weekend on 16th and 17th. End of 17th, that's around 8 o'clock. We are expecting offers on this property. It is listed for $850,000. Amrit, we wanted to list this property for $1 million. Mm-hmm. That was the price going for this neighborhood. But once I told my clients that we are looking at rate increasing in July, they decided to list for $850,000. We already factored Bank of Canada's 75 basis point when we listed this property. It's only that we are slightly under our estimate. We got a 0.25% shock. Otherwise, we already counted 75 basis point in the rate that was expected to go up. But Bank of Canada did give everyone a surprise by changing it to 1% increase. That was phenomenal, shocking for many people. So, have you spoken to any of your clients during this period from yesterday to now, and how they responded to it? Was there any communication, people reflection? Yeah, absolutely. I mean, at the end of the day, depending on what criteria of client they are, some are buyers, some are investors. Some people understand that some of the listings are going to stay a little bit longer on the market, regardless of what other properties come about. You've got to be significantly, like you said, what you did for the listing that you have. You've got to be the best on the block in changing market. You've got to provide service to a higher standard. You've got to get boots on the ground, Yes. like you have. Roll your sleeves up and do more work. At the end of the day, the interaction is going to the interaction that you have on the processes that we have to put in place is going to create a cascading result, right? At the end of the day, the purpose is to sell the home or to buy the home. We had a scenario a little while ago where the buyers needed a particular place, which is fine. We went in there, but there's restrictions on the size of pets. So we engaged the strata, wrote letters. They're happily inviting the family animal now, so which is great. And our behavior to our peers must also be respectful at all times. Absolutely. Why should that change? I mean, sometimes the place you're sending an offer to, you have to treat the agent on the other side with the same appropriate behavior that you would want for yourself and your client, right? That's how you sell a house. Yeah, you have to have some kind of working relationship, whether it's with your buyer, seller, or your peers and colleagues. And it's so significant at this point when you brought that quote up. Let's look at the positive side of life as opposed to being on a negative trajectory. I think the conversations, going back to the conversations I had with the clients, some are, some are okay, great. We'll just wait, see how things pan out, which is fine. And then the listings, obviously, we sign up for a little bit longer than most listings that we were signing up before. So yes. Because it takes significant investment. I mean, you're looking at spending a good chunk of $5,000 trying to market a home, right? Yeah, I agree. So
we need to spend a lot of money to market a property these days. It's not just a sign on the property and then wait when someone will come and buy the property. It's not going to work anymore. You really have to be very active, or I would say proactive, in selling a property these days. This is how it is. And if you're not, then you know what, you will never end up selling. Sometimes also having an event for the peers at the property, because you never know. Like if you invite them for a cheese and wine, or let's say it's not cheese and wine. Do something out of the thinking out of the box. Let's do a tea and crumpets at 123 Banana Street, and they come along and they say, "Oh wow, well I had a category of buyers which want to buy this place." So you engage dialogue. At the end of the day, we're creatures that require encouragement and engagement at every opportunistic time. Otherwise, you may as well just be a hermit. And that's not how societies move and thrive, right? So each other needs to be helped along. The message today is significant. I mean, on a day-to-day basis, I go through my affirmations, and obviously some words of encouragement are there, and to think deeper a little bit, and on a positive note, it's a very important step first thing in the morning, right? Yeah. Now, because what you don't need is everybody being on a negative vibe, because that's going to create negative or unfortunate circumstances. Absolutely. Positivity is key thing here. That's what I started with. Positivity. I run this program. Oh, nobody is watching this broadcast. I don't care. I just do my part. I hope one day these videos will act like a treasure for so many people, because the information that we present, other than current market statistics, is kind of those Reader Digest magazine that you can read after 20 years. The articles never lose their charm. Knowledge is always there. That's what this program is designed like. Knowledge to homeowners, to potential home buyers, so they can make the right approach when time comes. So Bank of Canada is expecting that inflation will be 7.2% in 2022 by end of it. Right now, I guess they were looking at keeping it at 5.3 before, but now 7.2, which will be slight change. 4.6% in 2023, and then 2.3 in 2024. These are the expectations they are looking. They were revised actually. For 2024, expectation was 2.1. 2023 expectation was 2.8%, versus what they revised to is 4.6%. So that means your house prices will start rising after 2024 or during 2024. You have a long stint. Can you wait that long to buy a house? You are going to deplete all your funds in meeting your grocery needs. If you buy a house today, you have your money well invested. Real estate is never going to fail you. This is an investment that always pays off in the longer run, but not like stock market. So once the inflation comes between 2 to 3% range, the rates will start going down. And then it is again the fun, the celebrations, drinks, beers, enjoying. Oh, my house went up 30 grand this month. That's what we're going to hear later. Right? Oh, yes. I mean, at the end of the day, I mean, like what the projections
may, like you're saying, or like 2024 rebound in prices increasing. Okay, that's fine. Might be a potential for somebody to get into a pre-sale, get your foot in the door, right? Get to the point where, okay, pre-sale, when you get to the pre-sale, the market pricing is going to be significantly a lot higher, also being a new home. Yeah. So, there's opportunity each and every way that you look at it. Opportunity I is think you're always right. there. Yeah. It's only that you have to change your perspective. And if you look at the rates now, we are at 4.09 for 1 year, still the better rate. 2 year is 4.49, and 5 year fixed rate still 524. 5 year high ratio mortgage rates are 4.89%. 5 year variable is still being shown as available for 2.8%, which is strange. And prime rate is 3.70. I guess this is going to change very soon. They have not updated it yet. 5.25% still stay the criteria for your qualification, or 2% above the contract rate. That's how it works. 2% above rate. If you are getting, let's say, 3% rate of on mortgage, they're going to qualify you at 5%. 2% on contract. 3 plus 2, 5%. If they're so prime rate is 3.70%. Sorry, 3.70 prime rate. That's where we're looking at, and mortgage rates are really high, but that's okay. That's fine. Just stop drinking that extra cup of coffee every day. You will save 30 coffees, and maybe you will save $40 there. Put it there. Simple. 100,000 increase. 100,000 mortgage now you will pay it around $25 more, $25-$30 more. So where are those $30? At Tim Hortons. Save it. Make it easy. Keep it simple. That's what you should be doing. So we are here, and it's 11:24 a.m. If you need any help buying a house in Abbotsford, BC, you know who to call. Amrit Sua. He's a good, handsome man. Look at his face. He smiles. He's happy to go guy. 778-999-1531 is the number to call. Buy anything from him other than coffee, because coffee is going to cut into your home purchase budget. So no coffee for now, guys. Oh, yeah. It's a learning curve for a lot of people. I think it'll help them. It'll help them. I think the shock itself is gonna allow them to understand. All right, what do I have to prioritize? Yeah. That is very true, and people have to take this in with a pinch of salt. This is what it is. In India, we never cared about prime rates. We never cared about the inflation. We actually never heard these things in life. 42 years in India, we just bought a house. That we wanted a house, we bought a house. But here, people have been so paranoid with this interest rate hikes, a 0.25 jump, and they just find a corner where they can just sulk and cry over. It's 1% high, oh my God, many will be digging ground and hide there. This is normal. That's okay. Like they tell kids, that's okay, hon. You will be okay, don't worry. You will still get a house. All you need to have is one thing in your character, and that is positivity. Hard or easy, house is a house. You need to work for it. So they say good things are not within reach, they are out of reach. You have to jump to get them. So it's time for you to make a bigger jump. It was. Jump higher.
right? Yeah, jump higher. Exactly. Yeah, you have to Yep. stretch your arm. It's way beyond this reach. You have to go farther, and you have to Hmm. stretch. So how much you can stretch defines your limits, and the life is limitless. Your skills are limitless. Your brain can do million times more than you think you can. Carry on with your one focus. Focus is on purchase of home. And people make fun of realtor on TikTok. They say, oh yeah, you have to say that houses are cheaper, buy. Are you looking for another job? And they're also talking, oh, another realtor my family knows is looking for a job. Don't make fun of them. This is how they get into industry. And it is also recommended for new agents to, try this out. Take the license, try this out, and see if it works parallel with their current business or job they're doing. Once they're comfortable, they can make a transition. So don't make fun of part-timers too. Part-timer agent, they are also trying to put their foot in the door in this industry. It's okay. It's up to you to decide who to work with. Someone who is available all the time, someone you have to adjust your own timings for their availability. So this is all that defines how you want to work, what kind of person you are looking to work with. Is the person who complements you, supplements your knowledge, or just pushes you to buy something without consulting? Mr. Sura, can you just share something before we call it a day? Absolutely. Yeah. So I think, um, coming from a point of community, we're all part of community. We have to encourage and engage each other in a positive way to support each other on a trajectory of, successes that we may have envisioned, and we're only going to see those come to reality once everyone's on the same kind of frequency. Yes, there's going to be trials and tribulations. The economics of everything are there. However, as Mr. Chima says, we're so robust. The in depth being that we are, we're able to handle more than you can think. So I encourage you to stay positive, get out there and enjoy your days, guys. I'm so thankful. And that That's that all was about pretty it. much it. So be Yeah. thankful, respect realtors. They really do a lot of hard work. Don't make fun of them. They are writing their own checks, and it's not easy. Self-employment is very hard. So before I end the program, like always, I would like to express my condolences to those who lost their family member. Well, we shall pray to God for giving you strength to overcome this tragedy, the void in your life that has come up. But understand that this is the way life is designed. We come to this world and we walk toward our death every single day, every single moment, every single fraction of a moment. Keep those amazing memories in your mind. You can still see them in your mind. You can still enjoy the love. You can still feel their presence. But try to stay happy and move forward in your life. Thank you very much for being with us today. Paul Shima and Amrit, we both thank you for being our audience for this episode today. Are any questions? Please call us. If you are looking at this episode or watching this episode, that's the right word. If you're watching this episode on YouTube, kindly like the channel, share it, and also subscribe to it. That will be the best help you can do to us. Thank you very much. Calling it a day. Bye, guys.
PC24 ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਖੇਮਾ ਦੇ ਜਾ ਚੁੱਕੇ ਹਾਂ। ਸਾਡਾ ਪ੍ਰੋਗਰਾਮ 7 ਮਿੰਟ ਲੇਟ ਹੋ ਗਿਆ। ਕਈ ਚੀਜ਼ਾਂ ਅੱਜ ਕੱਲ ਉੱਤੇ ਨੀਚੇ ਹੋਈਆਂ ਨੇ, ਇੱਕ ਜਿਨ੍ਹਾਂ ਵਿੱਚੋਂ ਇੰਟਰਨੈਟ ਕਨੈਕਸ਼ਨ ਹੈ। ਇੰਟਰਨੈਟ ਕਨੈਕਸ਼ਨ ਦੇ ਅਸੀਂ ਇੰਨੇ ਜ਼ਿਆਦਾ ਡਿਪੈਂਡੈਂਟ ਹੋ ਗਏ ਕਿ ਸਾਨੂੰ ਸਾਡੀ ਆਪਣੀ ਵਲਨਰੇਬਿਲਿਟੀ ਜਿਹੜੀ ਹੈ ਉਦੋਂ ਪਤਾ ਲੱਗਾ ਜਦੋਂ ਪਰਸੋਂ ਰਾਜਰ ਦਾ ਇੰਟਰਨੈਟ ਟੋਟਲੀ ਕ੍ਰੈਸ਼ ਕਰ ਗਿਆ। 24 ਘੰਟੇ ਤੋਂ ਜ਼ਿਆਦਾ ਬਿਲਕੁਲ ਇੰਟਰਨੈਟ ਤੋਂ ਬਗੈਰ ਬੇਵਕੂਫਾਂ ਸੱਜੇ ਘੁੰਮਦਾ ਰਹੇ ਆ। ਸਮਝ ਨਹੀਂ ਆਇਆ ਕਿ ਕੀ ਕੰਮ ਕਰੀਏ ਕੀ ਨਾ ਕਰੀਏ। ਬਾਰ-ਬਾਰ ਕਾਫੀ ਸ਼ਾਪਸ ਤੇ ਜਾ ਕੇ ਥੋੜਾ ਇੰਟਰਨੈਟ ਯੂਜ਼ ਕਰਕੇ ਕਿ ਫਿਰ ਤਾਂ ਕਿ ਮੈਸੇਜ ਚੈੱਕ ਕਰ ਲਈਏ ਤੇ ਲੋਕਾਂ ਦੀ ਈਮੇਲ ਦੇ ਜਵਾਬ ਦੇ ਲਈਏ। ਸਾਰਾ ਦਿਨ ਇਦਾਂ ਗੁਜ਼ਰਿਆ। ਇੰਨਾ ਜ਼ਿਆਦਾ ਕਹਿੰਦੇ ਆ ਕਿ ਪੰਜਾਬੀ 'ਚ ਕਹਿੰਦੇ ਪਸੂੜੀ ਪਈ ਹੋਈ ਸੀਗੀ ਕਿ ਕਿਸੇ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਪਬਲਿਕ ਨੈਟਵਰਕ ਤੇ ਆਪਣਾ ਇੰਟਰਨੈਟ ਯੂਜ਼ ਕਰਨ ਦਾ ਤੇ ਕੰਮ ਕਰਨ ਦਾ ਰਿਸਕ ਇਹ ਰਹਿੰਦਾ ਕਿ ਤੁਹਾਡਾ ਡਾਟਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਕੌਨਫੀਡੈਂਸ਼ੀਅਲ ਹੁੰਦਾ, ਲੀਕ ਹੋਣ ਦਾ ਡਰ ਰਹਿੰਦਾ। ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿ ਇਹ ਰੋਜਰ ਦੇ ਨਾਲ ਹੋਇਆ ਤਾਂ ਕਿਉਂ ਹੋਇਆ। ਐਡਾ ਵੱਡਾ ਬ੍ਰਾਂਡ, ਇੰਨੀ ਜ਼ਿਆਦਾ ਕਵਰੇਜ, ਫਿਰ ਇਹ ਫੇਲ ਹੋ ਗਿਆ ਤੇ ਉਹਦੇ ਲਈ ਕੋਈ ਟੈਂਪਰੇਰੀ ਰੈਮੇਡੀ ਨਹੀਂ ਸੀ। ਹੁਣ ਤੁਸੀਂ ਇਹ ਦੇਖੋ ਕਿ ਜਦੋਂ ਅਸੀਂ ਇੰਟਰਨੈਸ਼ਨਲ ਟਰੈਵਲ ਕਰਦੇ ਆ ਤੇ ਸਾਡੇ ਜਿਹੜੇ ਫੋਨ ਆ ਕਿਉਂਕਿ ਰੋਮਿੰਗ ਤੇ ਲੱਗੇ ਹੁੰਦੇ ਆ, ਆਟੋਮੈਟਿਕਲੀ ਦੇ ਫਾਲ ਬੈਕ ਔਨ ਦਾ ਲੋਕਲ ਟਾਵਰਸ। ਜਿਵੇਂ ਇੰਡੀਆ ਜਾਂਦੇ ਹੋ ਤੁਸੀਂ 에ਅਰਟੈਲ ਤੇ ਜਾਂ ਵੋਡਾਫੋਨ ਤੇ ਆਟੋਮੈਟਿਕਲੀ ਸਵਿਚ ਹੋ ਜਾਂਦਾ। ਮੇਰਾ ਸਵਾਲ ਇਹ ਹੈ CRTC ਨੂੰ ਕਿ ਜਦੋਂ ਇਹੋ ਜਿਹੀ ਚੀਜ਼ ਕੈਨੇਡਾ ਵਿੱਚ ਹੋਈ ਹੈ, ਇੱਕ ਮੇਜਰ ਕੰਪਨੀ ਦਾ ਟੋਟਲ ਸਿਸਟਮ ਫੇਲ ਹੋ ਗਿਆ, ਤਾਂ ਇਹ ਜਿਹੜੇ ਫੋਨ ਕਨੈਕਸ਼ਨਸ ਹੈਗੇ ਜਾਂ ਇੰਟਰਨੈਟ ਹੈਗਾ ਇਹ ਦੂਸਰੇ ਸਰਵਿਸ ਪ੍ਰੋਵਾਈਡਰ ਤੇ ਕਿਉਂ ਨਹੀਂ ਫਾਲ ਬੈਕ ਕੀਤਾ ਜਾ ਸਕਦਾ। ਰੋਜਰ ਦੇ ਸਾਰੇ ਫੇਲਡ ਕਨੈਕਸ਼ਨ ਨੂੰ ਬੈਲ ਕਿਉਂ ਨਹੀਂ ਸਰਵਿਸ ਪ੍ਰੋਵਾਈਡ ਕਰ ਸਕਦਾ, ਜਾਂ ਬੈਲ ਜੇ ਕਦੇ ਫੇਲ ਹੋ ਜੇ ਰੋਜਰ ਉਹਨੂੰ ਕਿਉਂ ਨਹੀਂ ਸਪੋਰਟ ਕਰ ਸਕਦਾ, ਤਾਂ ਕਿ ਲੋਕਾਂ ਦਾ ਜਿਹਨੂੰ ਕਹਿੰਦੇ ਕੰਜ਼ਿਊਮਰ ਇਜ਼ ਅ ਕਿੰਗ, ਉਹਨਾਂ ਦਾ ਇੰਨਾ ਮਾੜਾ ਹਾਲ ਨਾ ਹੋਵੇ ਕਿ ਉਹ ਦੁਨੀਆ ਸਾਰੀ ਤੋਂ ਵਿਖੜ ਜਾਣ। ਹੁਣ ਤੁਸੀਂ ਇਹ ਦੇਖੋ ਕਿ ਜਿਹੜੇ ਲੋਕੀ ਘਰਾਂ ਤੋਂ ਕੰਮ ਕਰਦੇ ਸੀ ਉਹਨਾਂ ਦਾ ਕੰਮ ਸਫਰ ਹੋਇਆ, ਕਾਰਪੋਰੇਟ ਸਫਰ ਹੋਏ, ਜਿਹੜੇ ਲੋਕ ਬਿਜ਼ਨਸ ਪੀਪਲ ਜਿਹਨਾਂ ਦਾ ਬਿਜ਼ਨਸ ਦਾ ਬੁਰਾ ਹਾਲ ਹੋਇਆ, ਫਰਸਟ੍ਰੇਸ਼ਨ ਬਹੁਤ ਜ਼ਿਆਦਾ ਸੀਗੀ, ਅਪਾਇੰਟਮੈਂਟਸ ਕਨਫਰਮ ਨਹੀਂ ਹੋ ਸਕਿਆ, ਲੋਕਾਂ ਨੂੰ ਕਾਲ ਨਹੀਂ ਸੀ ਕਰ ਸਕੇ। ਇਹੋ ਜਿਹਾ ਜਿਹੜਾ ਇੱਕ ਪ੍ਰਪੰਚ ਸਾਡੇ ਦੁਆਲੇ ਰਚਿਆ ਗਿਆ ਉਹਨੂੰ ਅਸੀਂ ਰਨ ਕਰ ਹੀ ਨਹੀਂ ਸਕੇ। ਮੇਰਾ ਖਿਆਲ ਹੈ CRTC ਨੂੰ ਇਸ ਚੀਜ਼ ਦੇ ਉੱਤੇ ਫੋਕਸ ਕਰਨਾ ਚਾਹੀਦਾ ਹੈ ਕਿ ਜੇ ਇੱਕ ਸਰਵਿਸ ਪ੍ਰੋਵਾਈਡਰ ਫੇਲ ਹੋ ਜਾਂਦਾ ਤਾਂ ਆਟੋਮੈਟਿਕਲੀ ਸੈਕੰਡ ਸਰਵਿਸ ਪ੍ਰੋਵਾਈਡਰ ਨੂੰ ਸਪੋਰਟ ਕਰੇਗਾ ਤੇ ਉਹਨਾਂ ਦੇ ਜਿਹੜੇ ਉਪਭੋਗਤਾ ਹੈਗੇ ਆ ਉਹਨਾਂ ਨੂੰ ਸੇਮ ਸਰਵਿਸ ਪ੍ਰੋਵਾਈਡ ਕਰੇਗਾ। ਬਾਅਦ ਵਿੱਚ ਇੰਟਰਨਲੀ ਇਹ ਬਿਲਿੰਗ ਇੱਕ ਦੂਜੇ ਜਿੱਦਾਂ ਮਰਜ਼ੀ ਕਰ ਲੈਣ ਬੇਸਡ ਔਨ ਹਾਊ ਮਚ ਡਾਟਾ ਵਾਸ ਕੰਜ਼ਿਊਮਡ ਬਾय ਅਨਦਰ ਸਰਵਿਸ ਪ੍ਰੋਵਾਈਡਰਸ ਕੰਜ਼ਿਊਮਰਸ। ਇਟ ਸ਼ੁੱਡ ਬੀ ਦੈਟ ਈਜ਼ੀ। ਸਾਨੂੰ ਇੱਕ ਸੋਲੂਸ਼ਨ ਜ਼ਰੂਰ ਚਾਹੀਦਾ ਹੈ ਫਿਊਚਰ ਤੋਂ। ਇਹੋ ਜਿਹੇ ਜਿਹੜਾ ਕਨਫਿਊਜ਼ਨ ਹੈ ਉਸ ਤੋਂ ਬਚਣ ਲਈ, ਸਰਵਿਸ ਡਿਸਰਪਸ਼ਨ, ਸਰਵਿਸ ਇੰਟਰਪਸ਼ਨ ਤੋਂ ਬਚਣ ਲਈ ਕਿੰਨਾ ਕੁਝ ਖਰਾਬ ਹੋਇਆ। ਤੌਬਾ ਤੌਬਾ ਤੌਬਾ। ਪਰ ਚਲੋ ਜੀ, ਹਲੇ ਵੀ ਪੂਰਾ ਰਿਕਵਰ ਨਹੀਂ ਹੋਇਆ। ਅਸੀਂ ਤੁਹਾਡੇ ਨਾਲ ਫੇਰ ਵੀ ਅੱਜ ਕੋਈ ਗੱਲਬਾਤ ਕਰਨ ਜੋਗੇ ਹੈਗੇ ਆ, ਅਦਰਵਾਈਜ਼ ਤੇ ਪਰਸੋਂ ਤੇ ਇਹ ਬਿਲਕੁਲ ਹੀ ਨਹੀਂ ਸੀ ਕਰ ਸਕਦੇ। ਖੀਮਾ ਦੇ ਇਜਾਜ਼ਤ ਹੈ ਕਿ ਤੁਹਾਡਾ ਅਸੀਂ ਕੱਲ ਡਾਇਰੈਕਟ ਰੂਬਰੂ ਨਹੀਂ ਹੋ ਸਕੇ। ਇੰਟਰਨੈਟ ਬਹੁਤ ਹੀ ਜ਼ਿਆਦਾ ਅਨਸਟੇਬਲ ਚੱਲ ਰਿਹਾ ਸੀਗਾ, ਨਹੀਂ ਪ੍ਰੋਗਰਾਮ ਨੂੰ ਸਪੋਰਟ ਕਰ ਸਕਦਾ ਕਿਉਂਕਿ ਇਹ ਹੈਵੀ ਲੋਡ ਹੈਗੀ ਹੈ ਜੀ। ਸਿਸਟਮ ਦੇ ਉੱਤੇ ਬਹੁਤ ਭਾਰ ਪੈਂਦਾ, ਇੰਟਰਨੈਟ ਦੇ ਰਿਸੋਰਸਿਸ ਬੜੇ ਯੂਜ਼ ਹੁੰਦੇ ਆ। ਅੱਜ ਅਸੀਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਸਾਰੇ ਸੱਜਣਾਂ ਨੂੰ ਜਿਨ੍ਹਾਂ ਦੇ ਜਨਮ ਦਿਨ ਆ, ਜਿਨ੍ਹਾਂ ਦੇ ਜਿਹੜੇ ਅੱਜ ਆਪਣੀ ਸਾਲਗਿਰਾ ਮਨਾ ਰਹੇ ਆ ਤੇ ਜਿਨ੍ਹਾਂ ਦੇ ਘਰ ਬੱਚੇ ਪੈਦਾ ਹੋਏ ਆ, ਪਰਿਵਾਰ ਵਧੇ ਆ, ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਵਾਂਗੇ ਜੀ। ਪਰਮਾਤਮਾ ਤੁਹਾਨੂੰ ਖੁਸ਼ੀਆਂ ਤੰਦਰੁਸਤੀਆਂ ਦੇ ਨਾਲ ਏਦਾਂ ਹੀ ਲਿਪਤ ਰੱਖੇ। ਹਰ ਦਿਨ ਤੁਹਾਡੇ ਲਈ ਇੱਕ ਤਿਉਹਾਰ ਹੋਵੇ, ਦੁੱਖ ਦਾ ਤੁਹਾਡੀ ਜ਼ਿੰਦਗੀ 'ਚ ਕੋਈ ਨਾਮੋ ਨਿਸ਼ਾਨ ਹੀ ਨਾ ਰਹੇ। ਉਸ ਤੋਂ ਬਾਅਦ ਅਸੀਂ ਹਮੇਸ਼ਾ ਵਾਂਗ ਆਪਣੀ ਇੱਕ ਕੋਟ ਲੈ ਕੇ ਤੁਹਾਡੇ ਲਈ ਆਏ ਆ। ਉਸ ਕੋਟ ਤੋਂ ਬਾਅਦ ਅਸੀਂ ਕੁਝ ਰੀਅਲ ਸਟੇਟ ਬਾਰੇ ਗੱਲਾਂ ਕਰਨੇ ਚਾਹਾਂਗੇ। ਅਸੀਂ ਸਟੈਟਿਸਟਿਕਸ ਜਿਹੜੇ ਹੈਗੇ ਆ, ਜਿਹੜੇ ਸਾਡੇ ਇਸ ਵਕਤ ਲੈਫਟ ਸਕਰੀਨ ਤੇ ਉੱਪਰ ਤੇ ਆ ਸਾਈਡ ਦੇ ਉੱਤੇ ਰਨ ਕਰਦੇ ਆ, ਇਹ ਅਸੀਂ ਅਪਗ੍ਰੇਡ ਕਰ ਦਿੱਤੇ ਆ। ਇਹ ਸਮਝ ਲਓ ਕਿ ਇਹ ਅੱਜ ਤੋਂ 2 ਦਿਨ ਪੁਰਾਣੇ ਸਟੈਟਿਸਟਿਕਸ ਨੇ। ਫਿਰ ਵੀ 19 ਕੀ ਗਲਤੀ ਹੋ ਸਕਦੀ ਹੈ ਤੇ ਇਸ ਕਰਕੇ ਕਿਸੇ ਵੀ ਡਾਟਾ ਦੇ ਉੱਤੇ ਡਿਪੈਂਡ ਹੋਣ ਤੋਂ ਪਹਿਲਾਂ ਮੈਨੂੰ ਡਾਇਰੈਕਟ ਕਾਲ ਕਰ ਲਿਓ 647 333 2273 ਤੇ, ਤਾਂ ਕਿ ਕੋਈ ਕਨਫਿਊਜ਼ਨ ਹੋਏ ਅਸੀਂ ਉਹਨੂੰ ਫਿਕਸ ਕਰ ਸਕੀਏ। ਡਾਟਾ ਇੱਕ ਵਾਰੀ ਫਿਰ ਰਿਵਾਈਜ਼ ਕਰ ਲਈਏ
ਇਹ ਸਾਰਾ ਡਾਟਾ ਉਹਨਾਂ ਸੋਰਸਿਸ ਤੋਂ ਲਿਆ ਜਾਂਦਾ ਜਿਨ੍ਹਾਂ ਬਾਰੇ ਅਸੀਂ ਮੰਨਦੇ ਹਾਂ ਕਿ ਬਹੁਤ ਹੀ ਜ਼ਿਆਦਾ ਸਹੀ ਸੋਰਸਿਸ ਹੈਗੇ ਆ, ਪਰ ਫਿਰ ਵੀ ਗਾਰੰਟੀ ਦੇਣੀ ਸਾਡੇ ਹੱਥ 'ਚ ਨਹੀਂ ਗੀ, ਕਿਉਂਕਿ ਡਾਟਾ ਅਸੀਂ ਬੋਰੋ ਕੀਤਾ, ਡਿਰਾਈਵ ਕੀਤਾ ਅੰਡਰ ਲਾਇਸੈਂਸ। ਸੋ ਇਸ ਕਰਕੇ ਜੇ ਪਿੱਛੋਂ ਗਲਤੀ ਹੋ ਗਈ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਫਿਰ ਵੀ ਹਮੇਸ਼ਾ ਇਹ ਜ਼ਰੂਰੀ ਹੋ ਜਾਂਦਾ ਕਿ ਤੁਸੀਂ ਡਾਟਾ ਉੱਤੇ ਆਪਣਾ ਡਿਸੀਜਨ ਬਣਾਉਣ ਤੋਂ ਪਹਿਲਾਂ ਕਿਰਪਾ ਕਰਕੇ ਇੱਕ ਵਾਰੀ ਕਿਸੇ ਰੀਅਲਟਰ ਨਾਲ, ਮੌਰਗੇਜ ਬ੍ਰੋਕਰ ਨਾਲ ਗੱਲ ਕਰ ਲਿਓ। ਅਸੀਂ ਉਹਨਾਂ ਇਦਾਂ ਹੀ ਗੱਲਾਂ ਕਰਦੇ ਰਹਾਂਗੇ। ਅੱਜ ਅਸੀਂ ਜਿਹੜੀ ਗੱਲ ਤੁਹਾਡੇ ਲੈ ਕੇ ਆਏ ਆ, ਜਿਹੜੀ ਅਸੀਂ ਵਿਚਾਰ ਲੈ ਕੇ ਤੁਹਾਡੇ ਅੱਗੇ ਪੇਸ਼ ਹੋਏ ਆ, ਉਹ ਹੈਗਾ ਜੀ ਮਿਕ ਰੂਨੀ ਵੱਲੋਂ। ਮਿਕ ਰੂਨੀ ਜਿਹੜੇ ਹੈਗੇ ਉਹਨਾਂ ਦਾ ਨਾਮ ਸੀਗਾ ਜੋਸਫ ਯੂਲ ਜੂਨੀਅਰ। ਸਪਟੰਬਰ 23, 1920 ਨੂੰ ਪੈਦਾ ਹੋਏ ਜੀ। ਅਪ੍ਰੈਲ 6, 2014 ਨੂੰ ਇਸ ਦੁਨੀਆ ਤੋਂ 93 ਸਾਲ ਦੀ ਯਾਤਰਾ ਪੂਰੀ ਕਰਕੇ ਖਤਮ ਹੋ ਗਏ। ਬਰੁਕਲਿਨ, ਨਿਊਯਾਰਕ, US ਦੇ ਵਿੱਚ ਪੈਦਾ ਹੋਈ ਸੀ। ਇਹ ਅਮਰੀਕਨ ਐਕਟਰ ਸਨ ਜੀ। ਇਹਨਾਂ ਨੇ ਜਿਹੜਾ ਇਹਨਾਂ ਦਾ ਕੈਰੀਅਰ ਹੈ ਉਹ 90 ਕੁ ਸਾਲ ਚੱਲਦਾ ਰਿਹਾ। ਐਂਡ he appeared in more than 300 films and was among the last surviving stars of the silent era. ਸਾਇਲੈਂਟ era ਜਦੋਂ ਕਿਹੜੇ ਆ ਉਹ ਚਾਰਲੀ ਚੈਪਲਿਨ ਦੇ ਮੂਵੀਜ਼ ਬਣੇ ਸੀਗੇ। He was top box office attraction from 1939 to 1941. 2 ਸਾਲ, and one of the best paid actors of that era. At the height of a career marked by declines and comebacks, Rooney performed the role of Andy Hardy in a series of 16 films in 1930 and 1940s that epitomized mainstream America's self-image. 15 ਤੋਂ 25 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ 43 ਫਿਲਮਸ ਬਣਾਈਆਂ and one of MGM's most consistently successful actor rahe. A versatile performer, he became a celebrated character actor in his later career. Laurence Olivier once he said, he English actor the director ਸੀਗੇ ਜੀ, ਉਹਨਾਂ ਕਹੇ ਕਿ he considered Rooney the best there has ever been. So ਇਸ ਕਰਕੇ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਉਤਾਰ ਚੜਾਓ ਦੇਖੇ ਆ। ਇਹਨਾਂ ਦੀ ਜਿਹੜੀ ਜ਼ਿੰਦਗੀ ਹੈਗੀ ਇੱਕ ਹਮੇਸ਼ਾ ਹੀ ਇੱਕ ਕਾਮਯਾਬ ਬੰਦੇ ਦੀ ਜ਼ਿੰਦਗੀ ਕੋਈ ਏਡੀ ਸੌਖੀ ਨਹੀਂ ਹੁੰਦੀ। ਇਹ ਟਾਈਮ ਲੈਂਦੀ ਹੈ ਜਦੋਂ ਇਹ ਬੰਦਾ ਤਰੱਕੀ ਵੱਲ ਚਲਾ ਜਾਂਦਾ। ਉਹਨਾਂ ਦੇ ਜਿਹੜੇ ਮਦਰ ਸੀਗੇ ਫਾਰਮਰ ਅਮਰੀਕਨ ਕੋਰਸ ਗਰਲ ਸੀਗੇ ਜੀ ਐਂਡ ਬਰਲਸਕ ਪਰਫਾਰਮਰ ਫਰਮ ਕੈਂਸਸ ਸਿਟੀ ਮਸੂਰੀ। ਉਹਨਾਂ ਦੇ ਫਾਦਰ ਜਿਹੜੇ ਸੀਗੇ ਵਾਡੂ ਵਿਲਨ ਸੀਗੇ ਜੀ, ਥੀਏਟ੍ਰਿਕਲ genre of variety entertainment for in France at the end of 19th century. So basically acting ਮੇਰਾ ਖਿਆਲ ਉੱਥੋਂ ਹੀ ਨਾ ਤੁਰੀ ਆ ਜਦੋਂ ਇਹ ਨਿਊਯਾਰਕ immigrate ਹੋਏ from Glasgow with his family at the age of 3 months. So Scottish ਸੀਗੇ ਜੀ, 3 ਮਹੀਨੇ ਸੀਗੇ ਜਦੋਂ ਅਮਰੀਕਾ 'ਚ ਮੂਵ ਕਰ ਗਏ ਜੀ। ਫਿਰ ਬਰੁਕਲਿਨ ਦੇ ਵਿੱਚ ਰਹੇ ਆ ਗਏ। ਫਿਰ ਚਾਈਲਡ ਐਕਟਰ ਤੌਰ ਤੇ ਰਹੇ ਹੈ ਜੀ। ਫਿਰ ਮਿਕੀ ਮੈਗਵਾਇਰ ਦੇ ਤੌਰ ਤੇ ਰਹੇ ਹੈ ਜੀ। ਫਿਰ ਐਂਡੀ ਹਾਰਡੀ ਫਿਲਮਸ ਐਂਡ ਹਾਲੀਵੁੱਡ ਸਟਾਰ ਵਿੱਚ ਇਹਨਾਂ ਨੇ ਉਪਲਬਧਤਾ ਪ੍ਰਾਪਤ ਕੀਤੀ ਹੈ। ਵਰਲਡ ਵਾਰ 2 ਦੇ ਵਿੱਚ ਇਹਨਾਂ ਦਾ ਕੈਰੀਅਰ ਸਲੰਪ ਹੋਇਆ ਜੀ। he also went to American Army where he served more than 21 months shortly after the end of World War II ਦੇ ਖਤਮ ਹੋਣ ਤੱਕ, entertaining the troops in America and Europe in special services. So ਬੜੀ ਲੰਬੀ ਜਿਹੜੀ ਕਹਾਣੀ ਹੈ, ਇਹਨੇ ਡਿਟੇਲ ਜਾਣਕਾਰੀ ਵਾਸਤੇ ਤੁਸੀਂ ਜਾ ਸਕਦੇ ਹੋ ਮਾਈਕੀ ਰੂਨੀ ਔਨ ਵਿਕੀਪੀਡੀਆ, ਮਾਈਕੀ MSEKAY। ਤੋ ਇਹਨਾਂ ਦੇ ਜਿਹੜੇ ਆਪਣੇ ਹੁਣ ਉਪਲਬਧੀਆਂ ਨੇ, ਇਹਨਾਂ ਦੇ ਪਰਸਨਲ ਲਾਈਫ ਹੈ, ਮੈਰਿਜ ਹੈਗੀਆਂ, ਸਾਰੀਆਂ ਉੱਥੇ ਅਵੇਲੇਬਲ ਹੈਗੀਆਂ ਨੇ। ਤੁਸੀਂ ਜੀ ਸਦਕੇ ਉੱਥੇ ਜਾਓ। ਵਾਈਫਸ ਰੱਬ ਦੀ ਕਿਰਪਾ ਨਾਲ ਇਹਨਾਂ ਨੂੰ ਬਹੁਤ ਮਿਲੇ ਜੀ, 1 2 3 4 5 6 7 8। ਕਿਆ ਬਾਤ ਹੈ ਜੀ। ਰੂਨੀ ਸਾਹਿਬ ਜਿਹੜੇ ਨੇਚਰਲ ਡੈਥ ਮਰੇ, ਇਹਨਾਂ ਨੇ ਸਾਨੂੰ ਇੱਕ ਕੋਡ ਦਿੱਤੀ, ਉਹ ਕੋਡ ਤੁਹਾਡੇ ਅੱਗੇ ਪੇਸ਼ ਆ। ਉਹ ਕਹਿੰਦੇ ਯੂ ਆਲਵੇਜ਼ ਪਾਸ ਫੇਲਿਅਰ ਔਨ ਦਾ ਵੇ ਟੂ ਸਕਸੈਸ। ਕਿੰਨੀ ਵਾਰੀ ਇਹ ਗੱਲ ਆਪਾਂ ਕਰ ਚੁੱਕੇ ਹਾਂ। ਸਕਸੈਸ ਜਿਹੜੀ ਹੈ ਉਹਦੇ ਪਿਲਰਸ ਕੀ ਹੈ? ਫੇਲਿਅਰ, ਠੀਕ ਹੈ। ਫੇਲਿਅਰਸ ਆਰ ਦ ਸਟੈਪਿੰਗ ਸਟੋਨ ਟੁਵਰਡ ਸਕਸੈਸ। No success is possible without failure. ਇਹ ਸਾਰੀਆਂ ਗੱਲਾਂ ਰਲਦੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਫੇਲਿਅਰ ਤੋਂ ਡਿਸਅਪਾਇੰਟ ਹੋਣਾ ਕੋਈ ਚੰਗੀ ਗੱਲ ਨਹੀਂ। ਫੇਲਿਅਰ ਤੋਂ ਸਿੱਖਣਾ, ਅੱਗੇ ਪੈਰ ਚੱਕਣਾ,
ਉਹੀ ਅਕਲਮੰਦ ਲਈ ਗੱਲ ਆ। ਅਸੀਂ ਤੁਹਾਡੇ ਨਾਲ ਅੱਗੇ ਗੱਲ ਕਰਾਂਗੇ ਮਾਰਕੀਟ ਜਿਹੜੀ ਕਿੱਧਰ ਜਾ ਰਹੀ ਹੈ। ਕੈਨੇਡੀਅਨ ਮੌਰਗੇਜ ਟ੍ਰੈਂਡ ਦੀ ਜਿਹੜੀ ਇੱਕ ਰਿਪੋਰਟ ਦੇ ਹਿਸਾਬ ਨਾਲ ਮੈਟਰੋ ਏਰੀਆ ਹੋਮ ਸੇਲਸ ਪਲੰਜ ਕਰ ਗਿਆ ਐਜ਼ ਪ੍ਰਾਈਸਿਸ ਟ੍ਰੈਂਡ ਲੋਅਰ। ਉਹ ਕਹਿੰਦੇ ਜਿਹੜੇ ਮਕਾਨਾਂ ਦੀਆਂ ਕੀਮਤਾਂ ਨੇ ਇਨ ਮੇਜਰ ਮੈਟਰੋ ਏਰੀਆਜ਼ ਐਜ਼ ਵੈਲ are well off last year's historic numbers, while home prices continue to trend downward. ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਜਿਹੜੀਆਂ ਹੋਮ ਸੇਲ ਸੀਗੀਆਂ ਉਹ 41% ਘਟੀਆਂ ਨੇ, ਜਦੋਂ ਕਿ ਹੋਮ ਪ੍ਰਾਈਸ ਨੇ 5.5% ਮੰਥਲੀ ਡਿਕਲਾਈਨ ਰਜਿਸਟਰ ਕੀਤਾ। ਅਸੀਂ ਇਹ ਡਾਟਾ ਤੁਹਾਡੇ ਅੱਗੇ ਆਪਣੇ ਇੱਧਰ ਪੇਸ਼ ਕਰਦੇ ਹਾਂ। ਉਹ ਡਾਟਾ ਜਿਹੜਾ ਉਹ ਡਿਫਰੈਂਟ ਮਿਊਨਿਸਪੈਲਿਟੀ ਦਾ ਜਿਹੜਾ ਡਾਟਾ ਤੁਹਾਡੇ ਅੱਗੇ ਹੁਣ ਡਿਸਕਸ ਕੀਤਾ ਜਾ ਰਿਹਾ, ਇਹ ਡਾਟਾ ਓਵਰਆਲ ਗ੍ਰੇਟਰ ਟੋਰਾਂਟੋ ਏਰੀਆ ਦਾ। ਉਹ ਕਹਿੰਦੇ ਇਨ ਗ੍ਰੇਟਰ ਵੈਨਕੂਵਰ ਦੇ ਵਿੱਚ ਕੀ ਹੋਇਆ ਕਿ ਜਿਹੜੀਆਂ ਸੇਲਸ ਨੇ ਉਹ 35% ਥੱਲੇ ਆਈਆਂ, ਟ੍ਰਾਂਜੈਕਸ਼ਨਾਂ ਘਟੀਆਂ, 41% ਘਟੀਆਂ ਗ੍ਰੇਟਰ ਟੋਰਾਂਟੋ ਏਰੀਆ ਵਿੱਚ, 35% ਘਟੀਆਂ ਗ੍ਰੇਟਰ ਵੈਨਕੂਵਰ ਏਰੀਆ ਦੇ ਵਿੱਚ। ਤੇ ਪਿਛਲੇ ਸਾਲ ਦੇ ਨਾਲੋਂ ਹੁਣ ਤੱਕ 1.9% 35% ਪਿਛਲੇ ਸਾਲ ਨਾਲੋਂ ਸੇਲਾਂ ਘਟੀਆਂ ਤੇ 1.9% ਜਿਹੜੀਆਂ ਪਿਛਲੇ ਮਹੀਨੇ ਨਾਲੋਂ ਪ੍ਰਾਈਸ ਡ੍ਰੌਪ ਹੋਏ ਆ। ਹਾਊਐਵਰ ਕਹਿੰਦੇ ਜੀ ਐਵਰੇਜ ਪ੍ਰਾਈਸਿਸ ਆਰ ਸਟਿਲ ਅਬਵ ਈਅਰ ਲੈਵਲ ਫॉर ਨਾਓ। ਜਿਹੜੇ ਟੋਰਾਂਟੋ ਵਿੱਚ ਕੀਮਤਾਂ ਨੇ ਪਿਛਲੇ ਸਾਲ ਨਾਲੋਂ 5.3% ਉੱਤੇ ਨੇ ਜੀ, ਵੈਨਕੂਵਰ ਦੇ ਵਿੱਚ 12.4% ਉੱਤੇ ਨੇ। ਇੱਕ ਹੋਰ ਮਹੀਨਾ ਕਹਿੰਦਾ ਜੀ ਉਹਨੇ ਇਹਨੂੰ ਕੂਲ ਕੀਤਾ ਮਾਰਕੀਟ ਨੂੰ, ਕੈਨੇਡੀਅਨ ਹਾਊਸਿੰਗ ਮਾਰਕੀਟ ਨੂੰ। ਆਰਬੀਸੀ ਇਕਨੋਮਿਸਟ ਦੀ ਸਟੇਟਮੈਂਟ ਹੈ ਜੀ ਕਲੇਅਰ ਫੈਨ ਵੱਲੋਂ, noting that Toronto, Vancouver, Montreal, Ottawa and Calgary all witnessed further declines in home sales in June as markets continue to reverse their pandemic surge following rising borrowing costs, with the Bank of Canada pushing interest rate higher. ਫਿਰ ਅੱਗੇ ਵੀ ਕਹਿੰਦੇ ਜੀ more resilient supply coupled with plunging demand has pushed the sale to new listing ratio lower for all the region. In fact, all areas except for Calgary have now swung back into balanced market condition. Balanced market condition ਵੀ ਕੋਈ ਮਾੜੀ ਗੱਲ ਨਹੀਂ ਗੀ, ਚੰਗੀ ਗੱਲ ਹੈ, ਕਿਉਂਕਿ at least buyers have choices, sellers have option to sell, not sell, reasonably price them. ਅੱਜ ਕੱਲ ਜਿਹੜੀ ਪ੍ਰਾਪਰਟੀ ਵਿਕੂਗੀ ਉਹ ਤਾਂ ਵਿਕੂਗੀ ਜੇ ਨੰਬਰ 1 ਕਰਬ ਅਪੀਲ ਸੋਹਣੀ ਹੈ, ਪ੍ਰੈਜ਼ੈਂਟ ਸੋਹਣੀ ਕੀਤੀ ਗਈ ਹੈ, ਮਾਰਕੀਟ ਸੋਹਣੀ ਕੀਤੀ ਗਈ ਹੈ, ਓਪਨ ਹਾਊਸਿਸ ਜਾਂ ਨੋ ਦੋਨੇ ਪਾਸੇ ਹੈ ਜੀ, ਠੀਕ ਹੈ। ਪਰ ਸਭ ਤੋਂ ਵੱਡਾ ਸੋਰਸ ਜਿਹੜਾ ਹੈਗਾ ਉਹ ਰਿਸਪੈਕਟਿਵ ਬੋਰਡਸ ਦੇ ਜਿਹੜੇ ਆਪਣੇ ਮਲਟੀਪਲ ਲਿਸਟਿੰਗ ਸਰਵਿਸ ਹੈਗੇ ਆ, ਜਿਵੇਂ ਮੈਟ੍ਰਿਕਸ ਹੋਇਆ ਜਾਂ MLS ਸਿਸਟਮ ਹੋਇਆ, ਉਹੀ ਕੰਮ ਕਰਦੇ ਆ। ਬਾਕੀ ਸਾਰੀਆਂ ਗੱਲਾਂ ਹਵਾ 'ਚ ਆ, ਤੁਹਾਨੂੰ ਇੰਪ੍ਰੈਸ ਕਰਨ ਲਈ ਕੀਤੀਆਂ ਜਾਂਦੀਆਂ। ਰੀਜਨਲ ਹੋਮ ਪ੍ਰਾਈਸ ਜੇ ਰਾਉਂਡ ਅਪ ਦੀ ਗੱਲ ਕਰੀਏ ਤਾਂ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਟੋਟਲ ਸੇਲਾਂ ਦਰਜ ਹੋਈਆਂ 6474, 41% ਘਟੀਆਂ, 45.6% ਮੰਥ ਓਵਰ ਮੰਥ ਘਟੀਆਂ ਸੇਲਾਂ। ਪਿਛਲੇ ਸਾਲ ਦੇ ਨਾਲੋਂ ਹੁਣ 41% ਸੇਲਾਂ ਘਟੀਆਂ, ਪਿਛਲੇ ਮਹੀਨੇ ਨਾਲੋਂ ਹੁਣ ਤੱਕ 45.6% ਘਟੀਆਂ। MLS ਹੋਮ ਪ੍ਰਾਈਸ ਇੰਡੈਕਸ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ 1,146,254 ਡਾਲਰ ਦਰਜ ਕੀਤਾ ਗਿਆ ਜੀ, ਜਿਹੜਾ ਕਿ ਪਿਛਲੇ ਸਾਲ ਨਾਲੋਂ 5.3% ਉੱਤੇ ਸੀਗਾ ਤੇ ਪਿਛਲੇ ਮਹੀਨੇ ਨਾਲੋਂ 5.5% ਥੱਲੇ। ਪਿਛਲੇ ਸਾਲ ਦੇ ਨਾਲੋਂ ਜਿਹੜਾ ਪ੍ਰਾਈਸ ਆ, ਜਿਹੜਾ ਹੋਮ ਪ੍ਰਾਈਸ ਇੰਡੈਕਸ ਤੇ ਆਪਾਂ ਗੱਲ ਕਰਦੇ ਆ, 5.3% ਵਧਿਆ, ਪਰ ਪਿਛਲੇ ਮਹੀਨੇ ਨਾਲੋਂ 5.5% ਘਟਿਆ। ਨਵੀਆਂ ਜਿਹੜੀਆਂ ਲਿਸਟਿੰਗਾਂ ਨੇ ਉਹ ਸੀਗੀਆਂ 16,347। ਪਿਛਲੇ ਸਾਲ ਜਿੰਨੀਆਂ ਲਿਸਟਿੰਗਾਂ ਸੀਗੀਆਂ ਉਸ ਤੋਂ 1% ਦਾ ਵਾਧਾ ਹੋਇਆ, ਪਰ ਪਿਛਲੇ ਮਹੀਨੇ ਨਾਲੋਂ ਨਵੀਆਂ ਲਿਸਟਿੰਗਾਂ ਜਿਹੜੀਆਂ 5.9% ਵਧੀਆਂ ਮੰਥ ਓਵਰ ਮੰਥ, 5.9% ਵੱਧ ਕੇ ਇਹ ਨੰਬਰ ਆਇਆ ਜੀ 16,347। ਇਸ ਵਕਤ ਮਾਰਕੀਟ ਦੇ ਵਿੱਚ ਗ੍ਰੇਟਰ ਟੋਰਾਂਟੋ ਏਰੀਆ ਦੇ ਵਿਚਕਾਰ 16,093
ਲਿਸਟਿੰਗ ਅਵੇਲੇਬਲ ਆ ਜਿਹੜੇ ਕਿ 42.5% ਪਿਛਲੇ ਸਾਲ ਨਾਲੋਂ ਵਧੀਆ ਹੋਈਆਂ। ਕੀ ਬਾਤ ਹੈ, 42.5% ਪਿਛਲੇ ਸਾਲ। ਇਹਦਾ ਮਤਲਬ ਇਹ ਹੋਇਆ ਕਿ ਮਕਾਨ ਹੁਣ ਜਿਹੜੇ ਆ ਉਹ ਲਟਕ ਗਏ। ਠੀਕ ਹੈ। Home sales have been impacted by both the affordability challenge presented by mortgage rates hikes and the psychological effect wherein home buyers who can afford higher borrowing costs have put their decisions on hold to see where home prices end up. ਇਹ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦੇ ਪ੍ਰੈਜ਼ੀਡੈਂਟ ਕੈਵਿਨ ਕ੍ਰਿਗਰ ਦੀ ਸਟੇਟਮੈਂਟ ਹੈ। ਉਹ ਕਹਿੰਦੇ ਐਕਸੈਪਟ ਕਰੰਟ ਮਾਰਕੀਟ ਕੰਡੀਸ਼ਨਸ ਟੂ ਰਿਮੇਨ expect current market conditions to remain in place during the slower summer months. More time to sell. ਉਸ ਤੋਂ ਬਾਅਦ ਗ੍ਰੇਟਰ ਵੈਨਕੂਵਰ ਏਰੀਆ ਦੇ ਵਿੱਚ ਆਪਾਂ ਗੱਲ ਕਰੀਏ। ਗ੍ਰੇਟਰ ਵੈਨਕੂਵਰ ਏਰੀਆ ਦੇ ਵਿੱਚ ਟੋਟਲ ਸੇਲਾਂ ਹੋਈਆਂ ਜੀ 2444। ਸਾਡੇ ਕਿੰਨੀਆਂ ਹੋਈਆਂ? 6474। ਤਕਰੀਬਨ 1/3 ਜਿਹੜੀਆਂ ਸੇਲਾਂ ਹੋਈਆਂ ਨੇ ਗ੍ਰੇਟਰ ਵੈਨਕੂਵਰ ਏਰੀਆ 'ਚ। 35% ਪਿਛਲੇ ਸਾਲ ਨਾਲੋਂ ਘਟੀਆਂ, 16% ਪਿਛਲੇ ਮਹੀਨੇ ਨਾਲੋਂ ਘਟੀਆਂ। ਜਿਹੜਾ MLS ਹੋਮ ਪ੍ਰਾਈਸ ਇੰਡੈਕਸ ਦੱਸਿਆ ਗਿਆ ਗ੍ਰੇਟਰ ਵੈਨਕੂਵਰ ਏਰੀਆ ਪ੍ਰਾਪਰਟੀ ਦਾ, ਉਹ ਦੱਸਿਆ ਗਿਆ ਜੀ $1,235,900, 12.4% ਵਾਧੇ ਹੈ ਜੀ ਪਿਛਲੇ ਸਾਲ ਦੇ ਨਾਲੋਂ। ਗ੍ਰੇਟਰ ਟੋਰਾਂਟੋ ਏਰੀਆ 'ਚ ਕਿੰਨਾ ਸੀਗਾ ਵੱਧ? 5.3%। ਪਰ ਪਿਛਲੇ ਸਾਲ ਨਾਲੋਂ ਗ੍ਰੇਟਰ ਵੈਨਕੂਵਰ ਏਰੀਆ ਦੇ MLS ਹੋਮ ਪ੍ਰਾਈਸ ਇੰਡੈਕਸ ਜਿਹੜੇ ਹੈ 12.4% ਵਧੇ ਆ ਤੇ 1.9% ਘਟਿਆ ਪਿਛਲੇ ਮਹੀਨੇ ਨਾਲੋਂ, ਜਦਕਿ ਗ੍ਰੇਟਰ ਵੈਨਕੂਵਰ ਏਰੀਆ ਦੇ ਵਿਚਕਾਰ ਗ੍ਰੇਟਰ ਟੋਰਾਂਟੋ ਏਰੀਆ ਵਿੱਚ 5.5% ਘਟੇ ਸੀ ਪਿਛਲੇ ਮਹੀਨੇ ਨਾਲ। ਯੂ ਸੀ ਦਾ ਵੇਰੀਏਸ਼ਨ। ਹਾਲੇ ਉੱਥੇ ਪ੍ਰਾਈਸ ਜਿਹੜੇ ਆ ਸਲੋਲੀ ਡ੍ਰੌਪ ਹੋ ਰਹੇ ਆ, ਪਰ ਪਿਛਲੇ ਸਾਲ ਨਾਲੋਂ ਗ੍ਰੇਟਰ ਟੋਰਾਂਟੋ ਏਰੀਆ ਦੇ ਨਾਲੋਂ ਬਹੁਤ ਜ਼ਿਆਦਾ ਪ੍ਰਾਈਸ ਉੱਪਰ ਹੈਗੇ ਉਹਨਾਂ ਦੇ। ਨਿਊ ਲਿਸਟਿੰਗ ਜਿਹੜੀਆਂ ਹੈਗੀਆਂ ਉਹ ਆਈਆਂ ਜੀ 5256। ਸਾਡੇ ਸੀਗੀਆਂ 16347 GTA ਦੇ ਵਿੱਚ। GVA ਦੇ ਵਿੱਚ 5256, 10.1% ਘੱਟ ਹੈ ਪਿਛਲੇ ਸਾਲ ਦੇ ਨਾਲੋਂ, ਪਰ GTA ਦੇ ਵਿੱਚ 1% ਉੱਤੇ ਸੀਗੀਆਂ। ਤੇ ਪਿਛਲੇ ਮਹੀਨੇ ਨਾਲੋਂ ਨਵੀਆਂ ਲਿਸਟਿੰਗਾਂ ਤਕਰੀਬਨ 17.6% ਡਰਾਪ ਹੋਈ। ਸਾਡੇ ਡਰਾਪ ਕਿੰਨੀਆਂ ਹੋਈਆਂ? 5.9%। ਡਰਾਪ ਨਹੀਂ ਵਧੀਆ ਪਿਛਲੇ ਮਹੀਨੇ ਨਾਲੋਂ। ਠੀਕ ਹੈ, ਨਵੀਆਂ ਲਿਸਟਿੰਗਾਂ ਵਧੀਆ 5.9%, ਜਦਕਿ ਗ੍ਰੇਟਰ ਵੈਨਕੂਵਰ ਏਰੀਆ ਦੇ ਵਿਚਕਾਰ 17.6% ਲਿਸਟਿੰਗਾਂ ਘਟ ਗਈਆਂ ਨਵੀਆਂ ਪਿਛਲੇ ਮਹੀਨੇ ਨਾਲੋਂ। ਐਕਟਿਵ ਲਿਸਟਿੰਗ ਜਿਹੜੇ ਹੈਗੇ ਉਸ ਵਕਤ GVA ਦੇ ਵਿੱਚ ਹੈਗਾ 10,425, 3.8% ਦੀ ਕਮੀ ਹੈ ਜੀ ਪਿਛਲੇ ਸਾਲ ਨਾਲੋਂ, 4% ਦਾ ਵਾਧਾ ਹੈ ਜੀ ਪਿਛਲੇ ਮਹੀਨੇ ਨਾਲੋਂ। ਐਕਟਿਵ ਲਿਸਟਿੰਗ ਜਿਹੜੀਆਂ ਵੱਧ ਰਹੀਆਂ। ਇਹਨਾਂ ਦੇ ਜਿਹੜੇ ਆਪਣੇ ਚੇਅਰ ਹੈਗੀ ਆ ਬੋਰਡ ਦੀ, ਉਹ ਹੈਗੀ ਹੈ ਡੈਨੀਅਲ ਜੌਨ। ਤੇ ਡੈਨੀਅਲ ਜੌਨ ਸਾਹਿਬ ਕਹਿੰਦੇ ਆ ਕਿ ਰਾਈਜ਼ਿੰਗ ਇੰਟਰਸਟ ਰੇਟਸ and inflationary concerns are making buyers more cautious in today's housing market, which is allowing listings to accumulate. ਭਾਈ ਸਿੱਧੀ ਜੀ ਗੱਲ ਹੈ, ਲੋਕਾਂ ਨੂੰ ਪਤਾ ਨਹੀਂ ਕਿੱਥੇ ਪ੍ਰਾਈਸ ਜਾਣੇ, ਲੋਕਾਂ ਨੂੰ ਪਤਾ ਨਹੀਂ ਉਹਨਾਂ ਨੂੰ ਕਾਸਟ ਕੀ ਪੇ ਕਰਨੀ ਪੈਣੀ ਹੈ, ਇਸ ਕਰਕੇ ਉਹ ਡਰੇ ਬੈਠੇ ਆ। ਜਿਵੇਂ ਮੁਰਗੀਆਂ ਨਹੀਂ ਖਾਣੇ ਦਬ ਕੇ ਬਹਿ ਜਾਂਦੀਆਂ, ਜੋ ਸਾਹਮਣੇ ਲੂੰਬੜ ਆਉਂਦਾ ਜਾਂ ਕੋਈ ਜਾਨਵਰ ਆਉਂਦਾ ਸ਼ਿਕਾਰ ਵਾਲਾ ਉਹਨਾਂ ਨੂੰ, ਤੇ ਉਹ ਇੱਦਾਂ ਹੀ ਮਤਲਬ ਬਾਇਰਸ ਦਾ ਵੀ ਇਹੀ ਹਾਲ ਹੋਇਆ ਕਿ ਉਹ ਇਸ ਵਕਤ ਲੁਕੇ ਬੈਠੇ ਆ ਕਿ ਪਤਾ ਨਹੀਂ ਯਾਰ ਕਦੋਂ ਕਿਹੜੀ ਸਿਰ ਦੇ ਉੱਤੇ ਕੁਹਾੜੀ ਪੈ ਜਾਣੀ ਹੈ। ਠੀਕ ਹੈ, ਹੁਣ ਟੋਰਾਂਟੋ ਰੀਜਨਲ ਬੋਰਡ ਦੇ ਡਾਇਰੈਕਟਰ ਨੇ ਕਿਹਾ, ਪ੍ਰੈਜ਼ੀਡੈਂਟ ਨੇ, ਕਿ ਲੋਕੀ ਜਿਹੜੇ ਹਾਇਰ ਕਾਸਟ ਅਫੋਰਡ ਕਰ ਸਕਦੇ ਆ ਉਹ ਪ੍ਰਾਈਸ ਡ੍ਰੌਪ ਦੀ ਵੇਟ ਕਰ ਰਹੇ। ਆਈ ਡੂ ਨਾਟ ਐਗਰੀ ਵਿਦ ਦੈਟ ਸਟੇਟਮੈਂਟ, ਕਿਉਂਕਿ ਜਿਹੜੇ ਲੈ ਸਕਦੇ ਅੱਜ ਕਾਸਟ ਘੱਟ ਹੈ ਤੇ ਅੱਜ ਲੈ ਲੈਣ, ਘੱਟੋ ਘੱਟ ਓਵਰਆਲ ਤਾਂ ਘੱਟ ਪੇ ਕਰਨਗੇ ਪੈਸੇ, ਤੇ ਉਧਰ ਮੌਰਗੇਜ ਕਾਸਟ ਜ਼ਿਆਦਾ ਪੇ ਕਰ ਲੈਣ ਜਾਂ ਇੱਧਰ ਕਰ ਲੈਣ, ਗੱਲ ਤਾਂ ਇੱਕੋ ਹੀ ਹੈ। ਪਰ ਆਪਾਂ ਇੱਕ ਦੂਸਰਾ ਪੁਆਇੰਟ ਵੀ ਡਿਸਕਸ ਕਰਾਂਗੇ ਬੜੀ ਜਲਦੀ ਅੱਗੇ ਜਾ ਕੇ, ਉਹ ਰਿਸੈਸ਼ਨ ਦਾ। ਤੇ ਡੈਨੀਅਲ ਜੌਨ ਸਾਹਿਬ ਨੇ ਫਰਦਰ ਇਹ ਕਿਹਾ ਕਿ ਵੀ ਆਰ ਸੀਇੰਗ ਡਾਊਨਵਰਡ ਪ੍ਰੈਸ਼ਰ ਔਨ ਹੋਮ ਪ੍ਰਾਈਸਿਸ ਐਜ਼ ਵੈਲ ਐਜ਼
as we enter summer in Metro Vancouver due to declining home buyer activity, not increased supply. ਜਿਹੜੀਆਂ ਡਾਊਨਵਰਡ ਪ੍ਰੈਸ਼ਰ ਆ ਉਹ ਬਾਇਰ ਵੱਲੋਂ ਪਾਇਆ ਜਾ ਰਿਹਾ ਕਿ ਉਹ ਨਹੀਂ ਬਾਏ ਕਰਨ ਦੇ ਹੱਕ 'ਚ ਹੈਗੇ ਇਸ ਵਕਤ, ਰੁਕੇ ਹੋਏ ਆ, ਜਦ ਕਿ ਲੋਕੀ ਤਿਆਰ ਬੈਠੇ ਆ ਸੈਲ ਕਰਨ ਨੂੰ। To meet Metro Vancouver's long-term housing demands, we still need to significantly increase the housing supply. Real Estate Board of Greater Vancouver, REBGV. Montreal Census Metropolitan Area ਦੇ ਵਿੱਚ ਨੰਬਰ ਆਫ ਸੇਲਸ 4078 ਦਰਜ ਕੀਤੀਆਂ ਗਈਆਂ, ਪਿਛਲੇ ਸਾਲ ਦੇ ਨਾਲੋਂ 11% ਘਟੀਆਂ, 16% ਘਟੀਆਂ ਪਿਛਲੇ ਮਹੀਨੇ ਨਾਲ, ਦੋਨੇ ਪਾਸੇ ਡਿਕਲਾਈਨ ਆ। ਮੀਡੀਅਨ ਪ੍ਰਾਈਸ ਸਿੰਗਲ ਫੈਮਿਲੀ ਡੀਟੇਲਸ, ਜਿੱਥੇ ਮੀਡੀਅਨ ਪ੍ਰਾਈਸ ਦੀ ਗੱਲ ਕਰ ਰਹੇ ਹਾਂ ਆਪਾਂ, GVA ਤੇ GTA 'ਚ ਗੱਲ ਕੀਤੀ ਸੀਗੀ ਹੋਮ ਪ੍ਰਾਈਸ ਇੰਡੈਕਸ ਦੀ, ਠੀਕ ਹੈ। ਇਥੇ ਮੀਡੀਅਨ ਪ੍ਰਾਈਸ ਜਿਹੜਾ 12% ਪਿਛਲੇ ਸਾਲਾਂ ਨੂੰ ਵਧਿਆ ਤੇ 1% ਪਿਛਲੇ ਮਹੀਨੇ ਨਾਲੋਂ ਘਟ ਕੇ 5,70,000 ਤੇ ਰਿਕਾਰਡ ਕੀਤਾ ਗਿਆ। ਮੀਡੀਅਨ ਪ੍ਰਾਈਸ ਹੁੰਦਾ ਜਿੱਥੇ more than 50% houses sell for a particular price range. Average price ਕੰਡੋਮੀਨੀਅਮ ਦਾ ਮੌਂਟਰੀਅਲ ਦੇ ਵਿੱਚ, ਮੌਂਟਰੀਅਲ CMA ਜਿਹਨੂੰ ਸੈਂਸਸ ਮੈਟਰੋਪੋਲੀਟਨ ਏਰੀਆ ਕਹਿੰਦੇ ਆ, 3,65,000 ਦਾ ਸੀਗਾ ਜੀ, 12% ਪਿਛਲੇ ਸਾਲਾਂ ਨੂੰ ਵਧਿਆ, 12.3% ਪਿਛਲੇ ਮਹੀਨੇ ਨਾਲ ਵਧਿਆ। ਸੋ ਇਹ ਹੈਰਾਨੀ ਦੀ ਗੱਲ ਆ ਕਿ ਇਸ ਵਕਤ ਪ੍ਰਾਈਸ ਇਨਕਰੀਜ਼ ਹੋ ਰਿਹਾ ਮੌਂਟਰੀਅਲ ਦੇ ਵਿੱਚ ਕੰਡੋਮੀਨੀਅਮ ਦਾ। ਨਵੀਆਂ ਲਿਸਟਿੰਗ ਮੌਂਟਰੀਅਲ ਸੈਂਸਸ ਮੈਟਰੋਪੋਲੀਟਨ ਏਰੀਆ CMA ਦੇ ਵਿੱਚ 7152, 7152, ਇਹ ਵੀ 12% ਵਧੀਆ। 12% ਦਾ ਲੱਗਦਾ ਕੋਈ ਖਾਸ ਹੀ ਨੰਬਰ ਹੈ, 1% ਘਟੀਆਂ ਪਿਛਲੇ ਮਹੀਨੇ ਨਾਲੋਂ। ਐਕਟਿਵ ਲਿਸਟਿੰਗ ਜਿਹੜੀਆਂ ਨੇ ਇਸ ਵਕਤ ਮੌਂਟਰੀਅਲ ਸੈਂਸਸ ਮੈਟਰੋਪੋਲੀਟਨ ਏਰੀਆ ਦੇ ਵਿੱਚ 15% ਜਿਹੜੀਆਂ ਨੇ ਉਹ ਵੱਧ ਗਈਆਂ ਪਿਛਲੇ ਮਹੀਨੇ ਨਾਲੋਂ, ਤੇ 9.4% ਵੱਧ ਨੇ ਪਿਛਲੇ ਮਹੀਨੇ ਨਾਲੋਂ। ਇਹਨਾਂ ਦੀ ਜਿਹੜੀ ਆਪਣੀ ਚੇਅਰ ਹੈਗੀ ਹੈ, ਜਿਹੜਾ ਮਾਰਕੀਟ ਐਨਾਲਿਸਿਸ ਡਿਪਾਰਟਮੈਂਟ ਦੇ ਜਿਹੜੀ ਚੇਅਰ ਹੈਗੀ ਹੈ ਜੀ, ਡਾਇਰੈਕਟਰ ਆਫ ਜਿਹੜਾ ਬੋਰਡ ਦਾ ਹੈਗਾ ਚਾਰਲਸ ਬ੍ਰੈਂਡ ਹੈਗੇ, ਮਾਰਕੀਟ ਐਨਾਲਿਸਿਸ ਡਿਪਾਰਟਮੈਂਟ ਦੇ ਡਾਇਰੈਕਟਰ ਨੇ ਜੀ। ਉਹ ਕਹਿੰਦੇ ਸੇਲਸ ਕੰਟੀਨਿਊ ਟੂ ਸਲੋ ਡਾਊਨ ਸਿਗਨੀਫਿਕੈਂਟਲੀ ਇਨ ਦਾ ਮੌਂਟਰੀਅਲ ਏਰੀਆ। ਇਨ ਦਿਸ ਕੰਟੈਕਸਟ, new listings which have been above the historical average since the month of May are starting to have an impact on the inventory of properties for sale. The sharp increase in active listings translates into a slight increase in the time it takes to clear inventory, a first since 2015, across all periods and in all the areas of the region. Okay, while market conditions remain very tight in favor of sellers, the next few months will finally usher in a downward trend in overbidding and a winding down of the continuing rise in prices compared to 2021. Area source है Quebec Professional Association of Real Estate Broker QPAREB ਵੱਲੋਂ ਹੈਗਾ ਜੀ, ਉਹਨਾਂ ਦੇ ਚੇਅਰ ਸੀਗੇ ਜੀ ਮਾਰਕੀਟ ਐਨਾਲਿਸਿਸ ਡਿਪਾਰਟਮੈਂਟ ਦੀ। ਹੁਣ ਗੱਲ ਕਰੀਏ ਕੈਲਗਰੀ ਦੀ। ਕੈਲਗਰੀ ਦੇ ਵਿੱਚ ਸੇਲਾਂ ਹੋਈਆਂ ਜੀ 2842, 2.5% ਵਧੀਆਂ ਪਿਛਲੇ ਸਾਲ ਨਾਲੋਂ, 7.5% ਘਟੀਆਂ ਪਿਛਲੇ ਮਹੀਨੇ ਨਾਲੋਂ। ਬੈਂਚਮਾਰਕ ਪ੍ਰਾਈਸ ਜਸਟ ਲਾਈਕ ਹੋਮ ਪ੍ਰਾਈਸ ਇੰਡੈਕਸ ਦੇ ਹਿਸਾਬ ਨਾਲ ਆਫ ਆਲ ਹਾਊਸਿੰਗ ਟਾਈਮ 5,43,900 ਦਰਜ ਕੀਤਾ ਗਿਆ, 13.3% ਇਹ ਵੱਧ ਸੀਗਾ ਪਿਛਲੇ ਸਾਲ ਨਾਲੋਂ, 4.4% ਘੱਟ ਸੀ ਪਿਛਲੇ ਮਹੀਨੇ ਨਾਲੋਂ। ਨਵੀਆਂ ਲਿਸਟਿੰਗਾਂ 4061 ਆਈਆਂ, 1.8% ਦੀ ਗਿਰਾਵਟ ਪਿਛਲੇ ਸਾਲ ਨਾਲੋਂ, 11% ਦੀ ਗਿਰਾਵਟ ਪਿਛਲੇ ਮਹੀਨੇ ਨਾਲੋਂ। ਐਕਟਿਵ ਲਿਸਟਿੰਗ ਇਸ ਵਕਤ ਹੋਤੀ ਹੈਗਾ ਜੀ 5405, 21.9% ਪਿਛਲੇ ਸਾਲ ਨਾਲੋਂ ਘਟੀਆਂ, 3.8% ਪਿਛਲੇ ਮਹੀਨੇ ਨਾਲੋਂ ਵਧੀਆਂ। ਉਹ ਕਹਿੰਦੇ ਆ ਜਿਹੜੀ ਉੱਥੋਂ ਦੀ ਚੇਅਰ ਹੈਗੀ ਆ, ਉਹ ਕਹਿੰਦੀ ਹੈ ਜੀ as expected higher interest rates are starting to have an impact on home sales. This is helping shift the market towards
more balanced conditions and taking some of the pressure off prices. ਇਹ ਹੈਗੇ ਜੀ ਕੈਲਗਰੀ ਰੀਅਲ estate ਬੋਰਡ ਦੇ ਜਿਹੜੇ ਚੀਫ ਇਕੋਨੋਮਿਸਟ ਹੈਗੇ ਜੀ ਐਨ ਮੈਰੀ ਲੂਰੀ. While we are starting to see some transition, it is important to note that in Calgary, year-to-date sales are still at record levels and prices are still far above expectations for the year. Price ਦੀ ਗੱਲ ਕਰੀਏ ਤੇ ਪ੍ਰਾਈਸ ਪਿਛਲੇ ਸਾਲ ਨਾਲੋਂ 13.3% ਵਧਿਆ ਕੈਲਗਰੀ ਦੇ ਵਿੱਚ, ਪਿਛਲੇ ਮਹੀਨੇ ਨਾਲੋਂ ਘਟਿਆ 0.4%. ਆਟਵਾ ਦੇ ਵਿੱਚ ਟੋਟਲ ਸੇਲਾਂ ਹੋਈ 1508, ਜਿਨ੍ਹਾਂ ਨੂੰ ਕਹਿੰਦੇ ਆ ਕਿ 29% ਦੀ ਗਿਰਾਵਟ ਪਿਛਲੇ ਸਾਲ ਨਾਲੋਂ, 18% ਦੀ ਗਿਰਾਵਟ ਪਿਛਲੇ ਮਹੀਨੇ ਨਾਲੋਂ. ਐਵਰੇਜ ਪ੍ਰਾਈਸ ਜਿਹੜਾ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦਾ ਹੈਗਾ ਜੀ $7,72,861, ਜਿਹੜਾ ਕਿ 6% ਵਧਿਆ ਪਿਛਲੇ ਸਾਲ ਨਾਲੋਂ, ਤਕਰੀਬਨ 3.5% ਘਟਿਆ ਪਿਛਲੇ ਮਹੀਨੇ ਨਾਲੋਂ. ਕੰਡੋਮੀਨੀਅਮ ਦਾ ਐਵਰੇਜ ਪ੍ਰਾਈਸ ਹੈਗਾ $4,38,977, 1% ਵਧਿਆ ਪਿਛਲੇ ਸਾਲ ਦੇ ਨਾਲੋਂ, 7% ਘਟਿਆ ਪਿਛਲੇ ਮਹੀਨੇ ਨਾਲੋਂ. ਨਵੀਆਂ ਲਿਸਟਿੰਗਾਂ 3213, 38% ਵਾਧਾ ਜੀ ਪਿਛਲੇ ਸਾਲ ਨਾਲੋਂ, 3% ਵਾਧਾ ਪਿਛਲੇ ਮਹੀਨੇ ਨਾਲੋਂ. ਉਹ ਕਹਿੰਦੇ ਆ ਜਿਹੜੇ ਪ੍ਰੈਜ਼ੀਡੈਂਟ ਹੈਗੇ ਆਟਵਾ ਰੀਅਲ estate ਬੋਰਡ ਦੇ ਪ੍ਰੈਜ਼ੀਡੈਂਟ ਪੈਨੀ ਟੋਰਾਂਟੋ ਹੈਗੇ ਜੋ ਕਹਿੰਦੇ ਆ ਜੀ, after a frenzy of past 2 years, we are witnessing Ottawa's resale market normalize in 2022 and shift toward the more traditional seasonal ebb and flow cycle. While June transactions do typically taper as many look toward their summer holidays, last month's sales were at a slower pace than we have seen in well over a decade. So, उन्होंने अगे क्या है कि we can likely attribute the decrease in unit sales to economic factors such as the rising interest rates and cost of living inflation. She added, other dynamics could include buyer fatigue combined with the wait and see approach toward home prices, lack of confidence amongst consumers, and perhaps the uncertainty surrounding back to work arrangement, as a long commute with rocketing gas prices will certainly affect decision about where to live. आज दी गल कीती बड़ी वधिया गल कीती है. इकोनॉमिस्ट आफ्टर ऑल इकोनॉमिस्ट ही होंदा, ठीक है जी. उन्होंने कुछ गल्लां कीती, सिंगल सैग दी गल नहीं कीती. उन्होंने कहा जी जिहड़ा लैक ऑफ कॉन्फिडेंस अमंग कंज्यूमर, ठीक है. फिर दूसरी उन्होंने ये नहीं पता अनसर्टेनिटी सराउंडिंग बैक टू वर्क अरेंजमेंट, उन्होंने कंपनी उन्होंने कदों कॉल करेगी. पिछे तो लोग दूर दूर जान लग गए कि दे वर वर्किंग फ्रॉम अवे फ्रॉम देयर वर्क प्लेसेस, घरों काम करते थे, फर्क नहीं पैंदा कि 200 किलोमीटर दूर रहंदे 100 किलोमीटर दूर रहंदे. हुण जे बैक टू वर्क अरेंजमेंट सैटअप हो रहे हैं कि कंपनी बंदे नूं वापस बुला रही है, उस सूरत हाल दे विच ਉਹ ਜੇ ਕਮਿਊਟ ਦੇ ਦੂਰ ਲੈਣਗੇ, ਕਮਿਊਟ ਦਾ ਚੱਕਰ ਪਏਗਾ, ਗੈਸ ਪ੍ਰਾਈਸ ਤੁਹਾਨੂੰ ਪਤਾ ਕਿੱਥੇ ਅੱਗ ਲੱਗੀ ਪਈ ਹੈ. ਸੋ ਇਹ ਜਿਹੜੇ ਡਿਸੀਜਨ ਆ ਬਹੁਤ ਜ਼ਿਆਦਾ ਅਫੈਕਟ ਕਰਦੇ ਆ. ਸਾਡੇ ਨਾਲ ਜੁੜੇ ਰਹੋ. ਅਸੀਂ ਤੁਹਾਡੇ ਨਾਲ ਹੁਣੇ ਗੱਲ ਕਰਕੇ ਹਟੇ ਆ ਕਿ ਡਿਫਰੈਂਟ ਜਿਹੜੇ ਮੈਟਰੋਪੋਲੀਟਨ ਸੈਂਸਸ ਮੈਟਰੋਪੋਲੀਟਨ ਏਰੀਆਜ਼ ਹੈਗੇ ਕਿੱਦਾਂ ਉਹ ਚੇਂਜ ਹੋ ਰਹੇ ਹੈ. ਉਹਨਾਂ ਦੇ ਜਿਹੜੇ ਰੀਅਲ estate ਬੋਰਡ ਦੇ ਜਾਂ ਇੱਕ ਮਾਰਕੀਟ ਐਨਾਲਿਸਿਸ ਦੇ ਜਾਂ ਚੀਫ ਇਕੋਨੋਮਿਸਟ ਕੀ ਕਹਿ ਰਹੇ ਹੈ. ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਮੌਰਗੇਜ ਬਾਰੇ. इधर डटे रहो, जाओ ना. असीं एक छोटा जिहा ब्रेक लैके वापस आने लगे. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest
and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ ਤੇ ਅਸੀਂ ਗੱਲ ਕਰ ਰਹੇ ਸੀਗੇ ਕਿ ਮਾਰਕੀਟ ਜਿਹੜੀ ਹੈ ਉਹ ਕਿਹੜੇ ਪਾਸੇ ਜਾ ਰਹੀ ਹੈ। ਅਸੀਂ ਕਈ ਮਿਊਨਿਸਪੈਲਿਟੀ ਦੇ ਬਾਰੇ ਗੱਲ ਕੀਤੀ ਕਿ ਹੋਰ ਮਸਲੇ ਡਿਸਕਸ ਕੀਤੇ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਉਹ ਡਾਟਾ ਸਾਰਾ ਪਸੰਦ ਆਇਆ ਹੋਵੇਗਾ। ਤੁਹਾਡੀ ਕੀ ਸਲਾਹ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਮਾਰਕੀਟ ਜਿਹੜੀ ਹੈ ਕਿਹੜੇ ਪਾਸੇ ਜਾਊਗੀ? ਮੈਂ ਇਸ ਵਕਤ ਜੋ ਕੋਸ਼ਿਸ਼ ਕਰ ਰਹੇ ਹਾਂ ਉਹ ਇਹ ਕਰ ਰਿਹਾ ਕਿ ਤੁਹਾਡੇ ਨਾਲ ਇੱਕ ਮੈਂ ਵੀਡੀਓ ਸ਼ੇਅਰ ਕਰਨੀ ਚਾਹੁੰਦਾ ਸੀਗਾ ਤੇ ਪਰ ਉਹ ਅਨਫੋਰਚੂਨੇਟਲੀ ਮੇਰੇ ਰਨ ਥਰੂ ਹੋ ਨਹੀਂ ਰਹੀ। ਆਈ ਹੈਵ ਨੋ ਆਈਡੀਆ ਕਿ ਇਹਦੀ ਪ੍ਰੋਬਲਮ ਕੀ ਆ ਸਕਦੀ ਹੈ, ਪਰ ਬੜੀ ਜਲਦੀ ਅਸੀਂ ਤੁਹਾਡੇ ਨਾਲ ਉਹ ਵੀਡੀਓ ਲੈ ਕੇ ਆਵਾਂਗੇ। ਇਹ ਵੀਡੀਓ ਸਾਡੀ ਇੱਕ ਪ੍ਰੋਪਰਟੀ ਬਾਰੇ ਜਿਹੜੀ ਅਸੀਂ ਲਿਸਟ ਕੀਤੀ ਹੈ। ਇਹ ਪ੍ਰੋਪਰਟੀ ਜਿਹੜੀ ਹੈ ਜੀ ਅਵੇਲੇਬਲ ਹੈ ਕਿਚਨਰ ਦੇ ਵਿੱਚ। ਇਹ ਬਹੁਤ ਹੀ ਵਧੀਆ ਪ੍ਰੋਪਰਟੀ ਹੈ। ਇਹਦੇ ਵਿੱਚ 3 ਬੈਡਰੂਮ ਨੇ ਜੀ, ਬੜੇ ਸੋਹਣੇ ਬੈਡਰੂਮ ਨੇ। ਕਿੰਗ ਸਾਈਜ਼ ਬੈੱਡ ਲੱਗਾ ਮਾਸਟਰ ਦੇ ਵਿੱਚ, ਬਾਕੀ ਦੇ ਵਿੱਚ ਤੁਸੀਂ ਕੁਈਨ ਬੈੱਡ ਲਗਾ ਸਕਦੇ ਹੋ। ਲੋਟ ਆਫ ਸਪੇਸ ਹੈਗੀ ਆ, ਤੁਸੀਂ ਇਹਨੂੰ ਕਦੇ ਵੀ ਚਾਹੋ ਤੇ ਆਪਣਾ ਦੇਖ ਸਕਦੇ ਹੋ। ਉਸ ਤੋਂ ਇਲਾਵਾ ਜਿਹੜੀ ਤੁਹਾਨੂੰ ਇਹਦੇ 4 ਬਾਥਰੂਮ ਨੇ ਜੀ। 3 ਬਾਥਰੂਮ ਇਹਦੇ ਉੱਪਰਲੇ ਲੈਵਲ ਤੇ ਨੇ ਜੀ, ਸੌਰੀ 3 ਨਹੀਂ, 2 ਉੱਪਰ ਲੈਵਲ ਤੇ ਨੇ ਜੀ। ਇੱਕ ਪਾਊਡਰ ਰੂਮ ਹੈ, ਇੱਕ ਬੇਸਮੈਂਟ ਦੇ ਵਿੱਚ ਫੁੱਲ ਸਟੈਂਡਿੰਗ ਸ਼ਾਵਰ ਦੇ ਨਾਲ ਬਾਥਰੂਮ ਬਣਿਆ, ਜਿਹੜਾ ਕਿ ਦੇਖਣ ਵਾਲਾ ਬਹੁਤ ਹੀ ਚੰਗਾ ਇਹ ਬਾਥਰੂਮ ਬਣਿਆ ਜੀ। ਫੈਂਟਾਸਟਿਕ ਹੈ, ਤੁਸੀਂ ਇਹਦੇ ਬਾਰੇ ਡਿਸਅਪੋਇੰਟ ਨਹੀਂ ਹੋਵੋਗੇ। ਤੁਸੀਂ ਇਹਨੂੰ ਦੇਖਣ ਲਈ ਮੈਨੂੰ ਕਾਲ ਕਰ ਲਿਓ 647-333-2273 ਦੇ ਉੱਤੇ। ਅਸੀਂ ਇਨ ਦਾ ਮੀਨਵਾਈਲ ਸਾਡੀ ਕੋਸ਼ਿਸ਼ ਜਿਹੜੀ ਹੈ ਉਹ ਜਾਰੀ ਰਹੇਗੀ ਕਿ ਅਸੀਂ ਤੁਹਾਡੇ ਨਾਲ ਇਹ ਡਿਸਕਸ ਕਰ ਲਈਏ, ਕਿਉਂਕਿ ਫਿਰ ਵੀ ਸਿਸਟਮ ਇੱਦਾਂ ਦੇ ਨੇ ਕਿ ਕਦੇ ਨਾ ਕਦੇ ਸਾਡੇ ਹੋ ਜਾਂਦੀ ਹੈ। ਪਰ ਜਿੱਦਾਂ ਹੀ ਸਾਡਾ ਸਿਸਟਮ ਕਨੈਕਟ ਹੁੰਦਾ ਅਸੀਂ ਤੁਹਾਡੇ ਨਾਲ ਰਾਈਟ ਵੇ ਇਹ ਪ੍ਰੋਗਰਾਮ ਸਾਂਝਾ ਜ਼ਰੂਰ ਕਰਾਂਗੇ। ਹਾਂਜੀ, ਹੋ ਗਿਆ ਸਾਡੇ ਨਾਲ ਸਾਂਝਾ ਜੀ। ਆ ਲਓ, ਤੁਸੀਂ ਇਹ ਵੀਡੀਓ ਦੇਖ ਲਵੋ ਤੇ ਮੈਨੂੰ ਦੱਸਿਓ ਕਿ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ। ਜੇ ਤੁਸੀਂ ਇਹ ਪ੍ਰਾਪਰਟੀ ਬਾਏ ਕਰਨੀ ਚਾਹੁੰਦੇ ਹੋ ਤਾਂ ਮੈਨੂੰ ਕਿਸੇ ਵੇਲੇ ਵੀ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ
कि चीमा जी मैनू ये प्रॉपर्टी दिखा दो, आई विल बी मोर देन हैप्पी टू शेयर दिस प्रॉपर्टी विद यू। मैं तुहाडे नाल हुणे लिंक शेयर कर लगा, प्लीज हैव अ लुक। बड़ा ही क्वाइट, बहुत बढ़िया एरिया जी। लोग बड़े बिलर सारे इतने आपस के 20 रेनफू स्ट्रीट कवर्ड फ्लोर से है जी। बहुत बढ़िया हाउसेज है मकान के अंदर, और स्टेनलेस स्टील किचन। एक्सेंट वॉल है जी, बड़ी सोहनी बड़ी महंगी वॉल बनी है। तो डाइनिंग एरिया बड़ा भी हो सकता है, यू कैन एक्सटेंड योर टेबल। बहुत ही फंक्शनल लेआउट है ये मकान। बेसमेंट का बाथरूम है विद स्टैंडिंग शावर। This basement is built according to city specification. इलेक्ट्रिक फायरप्लेस लगी है जी, टीवी लगे है, तो नाल इत्थे वेट बार का प्रोविजन भी है। बहुत बड़ा डेक बने जी पीछे, तुसीं मैनूं कॉन्टैक्ट कर सकते हो इस प्रॉपर्टी देखने वास्ते। उम्मीद है तुहानूं ये जिहड़ा वीडियो टीजर हैगा तुहानूं पसंद आया होना। ये प्रॉपर्टी इस वक्त अवेलेबल है जी। अज उत्थे ओपन हाउस लगन जा रहा है 2 ਤੋਂ ਲੈ ਕੇ 4 ਵਜੇ तक। ਤੁਸੀਂ जी आए ਨੂੰ जी, उत्थे ਜਦੋਂ ਮਰਜ਼ੀ आओ, मैनू कॉल करो 647 333 7273। सिंपल जी डायरैक्शन है जी, 401 तो ਤੁਸੀਂ ਹੋਮਰ ਵਾਟਸਨ ਬੁਲੇਵਾਰਡ ਐਗਜ਼ਿਟ ਲੈਣਾ, ਨਾਰਥ ਵਾਲੇ ਪਾਸੇ ਜਾਣਾ, ਐਂਡ ਤੁਸੀਂ ਉੱਥੋਂ ਹੀਰਨ ਰੋਡ ਦੇ ਉੱਤੇ ਐਗਜ਼ਿਟ ਲੈਣਾ। ਹੀਰਨ ਰੋਡ ਜਿਹੜੀ ਹੈ ਤੁਹਾਨੂੰ ਸਿੱਧੀ ਲੈ ਜਾਏਗੀ, ਪਹਿਲਾ ਰਾਉਂਡ ਅਬਾਊਟ ਆਏਗਾ ਸਟੈਟਸਫੋਰਡ ਦਾ, ਉਸ ਤੋਂ ਅਗਲਾ ਜਿਹੜਾ ਨਿਊ ਕੈਸਲ ਤੋਂ ਮੁੜ ਕੇ ਤੁਸੀਂ ਸਿਰਫ ਲਾਸਟ ਦੇ ਵਿੱਚ ਜਾ ਕੇ ਇਸ ਰੋਡ ਤੇ ਟਰਨ ਲੈਣੀ ਹੈ। ਬਹੁਤ ਹੀ ਸਿੰਪਲ ਹੈ, ਹਾਰਡਲੀ 6 ਕੇ 7 ਮਿੰਟ ਦਾ ਦੂਰੀ ਹੈ ਤੋਂ। ਜੇ ਤੁਹਾਨੂੰ ਦਿੱਕਤ ਹੋਏ ਰਸਤਾ ਲੱਭਣ 'ਚ ਮੈਨੂੰ ਪਲੀਜ਼ ਕਾਲ ਕਰ ਲਿਓ 647 333 7273 ਦੇ ਉੱਤੇ। ਮੈਨੂੰ ਖੁਸ਼ੀ ਹੋਏਗੀ ਤੁਹਾਨੂੰ ਉੱਥੇ ਮਿਲ ਕੇ, ਤੇ ਚਾਹ ਪਾਣੀ ਦੀ ਖੇਚਲ ਨਾ ਕਰੀ, ਉਹ ਅਸੀਂ ਆਪੇ ਆਪਣਾ ਅਰੇਂਜਮੈਂਟ ਕੀਤਾ ਹੋਇਆ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ, ਮੌਰਗੇਜ ਦੇ ਰੇਟ ਜਿਹੜੇ ਆ ਹਲੇ ਤੇ ਉਹੀ ਚੱਲ ਰਹੇ ਆ, ਕੋਈ ਚੇਂਜ ਨਹੀਂ ਹੋਇਆ। 13 ਜੁਲਾਈ ਜਿਹੜੀ ਹੈ ਸਾਡੇ ਸਿਰ ਤੇ ਆ ਕੇ ਖੜੀ ਹੈ। ਅੱਜ 10 ਤਰੀਕ ਹੋ ਗਈ, 2 ਦਿਨ ਹੋ ਰਿਹਾ, ਤੀਜੇ ਦਿਨ ਜਿਹੜਾ ਗੰਡਾਸਾ ਬੈਂਕ ਨੇ ਫੇਰ ਦੇਣਾ। ਪਰ ਬੈਂਕ ਸੋਚ ਕੀ ਰਿਹਾ? ਤੁਹਾਨੂੰ ਕੀ ਲੱਗਦਾ ਕਿ ਬੈਂਕ ਕੀ ਕਰੂਗਾ? ਰੇਟ ਚੱਕੂਗਾ ਕਿ ਰੇਟ ਘਟਾਊਗਾ? ਕਿਉਂਕਿ ਜਿੰਨਾ ਕੋ ਪ੍ਰੈਸ਼ਰ ਇਨਫਲੇਸ਼ਨ ਦਾ ਪਿਆ ਹੋਇਆ, ਉਹਦੇ ਹਿਸਾਬ ਨਾਲ ਤਾਂ ਇਹੀ ਲੱਗਦਾ ਹੈ ਕਿ ਬੈਂਕ ਰੇਟ ਇਨਕਰੀਜ਼ ਕਰੂ। ਠੀਕ ਹੈ,
ਬੈਂਕ ਰੇਟ ਇਨਕਰੀਜ਼ ਕਰੂਗਾ, ਕਿਉਂਕਿ ਉਹਦੀ ਕੋਈ ਜਿਹੜੀ ਹੈ ਟੈਂਡੈਂਸੀ ਨਹੀਂ ਹੈਗੀ ਕਿ ਜੋ ਪਹਾੜ ਟੁੱਟਣਾ ਟੁੱਟ ਜੇ। ਸਭ ਤੋਂ ਵੱਡੀ ਜਿਹੜੀ ਉਹਨੇ ਜਿਹੜਾ ਉਹਦੀ ਕੋਸ਼ਿਸ਼ ਹੈ ਬੈਂਕ ਆਫ ਕੈਨੇਡਾ ਦੀ, ਉਹ ਇਹ ਹੈਗੀ ਹੈ ਕਿ ਜਿਹੜੀ ਕਮਰ ਹੈ ਇਸ ਅਜਗਰ ਦੀ, ਜਿਹਨੂੰ ਅਸੀਂ ਕਹਿੰਦੇ ਆ ਇਨਫਲੇਸ਼ਨ, ਇਹ ਤੋੜ ਦਿੱਤੀ ਜਾਏ। ਇਹ ਤੋੜਨ ਲਈ ਹੋਰ ਕਈ ਲੋਕਾਂ ਦੀਆਂ ਕਮਰਾਂ ਟੁੱਟਣੀਆਂ, ਸੱਚੀ ਬਹੁਤ ਨੁਕਸਾਨ ਹੋਣਾ। ਬੜੇ ਲੋਕਾਂ ਨੇ ਤਸੀਹੇ ਚੱਲਣੇ ਆ ਮਕਾਨਾਂ ਦੇ ਉੱਤੇ। ਕਈ ਲੋਕਾਂ ਨੇ ਪਿਛਲੇ ਕੁਝ ਦਿਨਾਂ ਤੋਂ, ਜਿੰਨਾ ਕੁ ਮੈਨੂੰ ਗੱਲਾਂ ਬਾਰੇ ਪਤਾ ਲੱਗਦਾ ਉਹਨਾਂ ਨਾਲ ਗੱਲ ਕਰਕੇ, ਉਹਨਾਂ ਨੇ ਬੜੇ ਸੋਹਣੇ ਖਿਆਲ ਬੁਣੇ ਹੋਏ ਸੀਗੇ ਕਿ ਅਸੀਂ ਮਕਾਨ ਲੈਣਾ। ਸਾਡੇ ਆਪਣੇ ਪਰਿਵਾਰਾਂ ਦੇ ਵਿੱਚ ਵੀ ਏਦਾਂ ਦੇ ਸੱਜਣ ਹੈਗੇ ਆ ਜਿਨ੍ਹਾਂ ਨੇ ਸੋਚਿਆ ਸੀ ਕਿ ਉਹਨੇ ਮਕਾਨ ਲੈਣਾ, ਪਰ ਮਕਾਨ ਲੈਣਾ ਹੁਣ ਇਹੋ ਜਿਹੀ ਮੁਸ਼ਕਿਲ ਬਣੀ ਜਾਂਦੀ ਹੈ ਕਿ ਸਮਝ ਨਹੀਂ ਆ ਰਿਹਾ ਕਿ ਉਹ ਮਕਾਨ ਲੈ ਸਕਣਗੇ ਕਿ ਨਹੀਂ ਲੈ ਸਕਣਗੇ। ਇੰਨੀ ਜ਼ਿਆਦਾ ਅਨਸਰਟਨਟੀ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਕਿ ਬਹੁਤ ਹੀ ਜ਼ਿਆਦਾ ਕਨਫਿਊਜ਼ ਹੋਏ ਹੈ। ਯਕੀਨ ਮੰਨਿਓ, ਇਹੋ ਜਿਹੇ ਹਾਲਾਤ ਮੈਂ ਨਹੀਂ ਸੀ ਦੇਖੇ ਜਦ ਦਾ ਮੈਂ ਕੈਨੇਡਾ 'ਚ ਆਇਆ। ਮੈਨੂੰ ਕੈਨੇਡਾ 'ਚ ਕੰਮ ਕਰਦੇ ਤਕਰੀਬਨ 2007 ਤੋਂ 2008 ਤੋਂ ਕੰਮ ਕਰ ਰਿਹਾ ਮੈਂ ਰੀਅਲ ਸਟੇਟ ਇੰਡਸਟਰੀ ਵਿੱਚ। ਕਦੇ ਕੋਈ ਐਡੀ ਮਤਲਬ ਕਹੀਏ ਕਿ ਬੜੀ ਉੱਚੀ ਮਾਰਕੀਟ 'ਚ ਪੈਰ ਰੱਖਿਆ ਨਹੀਂ ਕੀਤਾ। ਜਦੋਂ ਅਸੀਂ ਮਾਰਕੀਟ 'ਚ ਆਏ ਉਸ ਵੇਲੇ ਵੀ ਰਿਸੈਸ਼ਨ ਦੀ ਗੱਲਾਂ ਚੱਲਦੀਆਂ ਸੀਗੀਆਂ, ਸੋ ਸਾਨੂੰ ਉਸ ਵੇਲੇ ਖੈਰ ਪਤਾ ਨਹੀਂ ਸੀ ਕਿ ਰਿਸੈਸ਼ਨ ਹੁੰਦਾ ਕੀ ਆ, ਇਹ ਕਿੱਦਾਂ ਅਸਰ ਕਰਦਾ। ਪਰ ਇਸ ਵਕਤ ਅਸੀਂ ਰਿਸੈਸ਼ਨ ਨੂੰ ਦੇਖ ਰਹੇ ਹਾਂ, ਉਹਦੇ ਵਿੱਚੋਂ ਲੰਘ ਰਹੇ ਹਾਂ, ਲੋਕਾਂ ਦੀਆਂ ਭਾਵਨਾਵਾਂ ਦੇਖ ਰਹੇ ਕਿੱਦਾਂ ਉਹਨਾਂ ਦੀਆਂ ਭਾਵਨਾਵਾਂ ਕਿੰਨੀਆਂ ਹਰਟ ਹੋਈਆਂ। ਕੈਨੇਡੀਅਨ ਐਮਪਲੋਇਮੈਂਟ ਨੇ ਪ੍ਰੈਸ਼ਰ ਪੂਰਾ ਪਾਇਆ ਹੋਇਆ, ਲੋਕਾਂ ਦੇ ਕੋਲ ਪੈਸੇ ਨਹੀਂ ਹੈਗੇ, ਲੋਕੀ ਜ਼ੋਰ ਲਾਉਣ ਰਹੇ ਆ ਕਿ ਕਿਸੇ ਤਰੀਕੇ ਆਪਣੀ ਛੱਤ ਹੋ ਜੇ, ਕਿਉਂਕਿ ਉਧਰ ਕਿਰਾਏ ਦੇ ਉੱਤੇ ਵੀ ਜਿਹੜੀ ਹੈ ਕੋਈ ਮਤਲਬ ਕੋਈ ਬ੍ਰੇਕ ਨਹੀਂ ਮਿਲ ਰਹੀ। ਜ਼ਿਆਦਾ ਹੋਇਆ ਵੀ ਕਿਰਾਏ ਸਸਤੇ ਹੋਣ, ਚਲੋ ਯਾਰ 2-4 ਸਾਲ ਹੋਰ ਰਹਿ ਲੈਣੇ ਆ, ਜੋ ਰੇਟ ਕੱਟਣਗੇ ਉਦੋਂ ਦੇਖਿਆ ਜਾਏਗਾ, ਪਰ ਉਹ ਵੀ ਨਹੀਂ ਹੈਗਾ ਮਸਲਾ। ਇਸ ਤੋਂ ਜਿਹੜਾ ਸਾਰਾ ਮਸਲਾ ਚੱਲ ਰਿਹਾ ਹੈ ਉਹ ਵੀ ਚੱਲ ਰਿਹਾ ਕਿ ਲੋਕੀ ਕਦੋਂ ਮਕਾਨ ਬਾਏ ਕਰ ਸਕਣਗੇ, ਜਿਹੜੀ ਇਸ ਵਕਤ ਸਭ ਤੋਂ ਵੱਡੀ ਗੱਲ ਹੈ। ਹੁਣ ਜਿਹੜਾ ਬੈਂਕ ਕਰ ਰਿਹਾ, ਬੈਂਕ ਆਫ ਕੈਨੇਡਾ, ਇਹਦਾ ਰੋਲ ਕੀ ਹੈ? ਇਹਦਾ ਰੋਲ ਤੇ ਸੀਗਾ ਕਿ ਜੇ ਸ਼ੁਰੂ ਤੋਂ ਇਹਨੂੰ ਕੰਟਰੋਲ ਕਰਕੇ ਰੱਖਦੇ ਤਾਂ ਸ਼ਾਇਦ ਦੁਨੀਆ ਸੈੱਟ ਰਹਿੰਦੀ, ਪਰ ਉਹ ਨਹੀਂ ਕਰ ਸਕੇ। ਹੁਣ ਮਾਰਕੀਟ ਹੱਥੋਂ ਬਾਹਰ ਆ, ਇਨਫਲੇਸ਼ਨ ਹੱਥੋਂ ਬਾਹਰ ਆ, ਉਹਨੂੰ ਕੰਟਰੋਲ ਕਰਨਾ ਕਿਸ ਦੇ ਬਸ ਦਾ ਕੰਮ ਨਹੀਂ। ਪਰ ਇਹਨਾਂ ਨੇ ਜਿਹੜਾ ਕੈਨੇਡੀਅਨ ਮੌਰਗੇਜ ਟ੍ਰੈਂਡ ਦੀ ਇੱਕ ਰਿਪੋਰਟ ਦੇ ਹਿਸਾਬ ਨਾਲ ਉਹ ਕਹਿੰਦੇ ਹੈ ਕਿ ਜਿਹੜੇ ਰੈਪਿਡਲੀ ਰਾਈਜ਼ਿੰਗ ਇੰਟਰਸਟ ਰੇਟਸ ਐਂਡ ਅਦਰ ਇਕਨੋਮਿਕ ਹੈਡਵਿੰਡਸ ਮੀਨ it's becoming increasingly likely Canada will enter into recession। ਇਹ ਗੱਲ ਮੇਰੇ ਪ੍ਰੋਗਰਾਮ ਦੇ ਉੱਤੇ ਮੇਰੇ ਗੈਸਟਾਂ ਨੇ, ਵਾਧਵਾਨੀ ਸਾਹਿਬ ਨੇ ਅੱਜ ਤੋਂ 4 ਮਹੀਨੇ ਪਹਿਲਾਂ ਕਹਿ ਦਿੱਤੀ ਆਹ ਹੋਣ ਵਾਲਾ। ਬੈਂਕ ਆਫ ਅਮਰੀਕਾ ਨੇ ਉਦੋਂ ਇੱਕ ਹਲਕਾ ਜਿਹਾ ਹਿੰਟ ਦਿੱਤਾ ਸੀਗਾ ਕਿ ਰਿਸੈਸ਼ਨ ਆ ਸਕਦੀ ਹੈ। ਹੁਣ ਅਸੀਂ ਇਹ ਗੱਲਾਂ ਆਮ ਹੀ ਸੁਣ ਰਹੇ ਹਾਂ। ਹੁਣ ਕਹਿੰਦੇ ਸੌਫਟ ਲੈਂਡਿੰਗ ਹੋਏਗੀ। ਸੌਫਟ ਲੈਂਡਿੰਗ ਤੋਂ ਹੁਣ ਥੋੜੀ ਜਿਹੀ ਭਾਸ਼ਾ ਚੇਂਜ ਹੋ ਗਈ, ਕਹਿੰਦੇ ਨਹੀਂ ਸੌਫਟ ਲੈਂਡਿੰਗ ਨਹੀਂ, ਹਾਰਡ ਲੈਂਡਿੰਗ ਹੀ ਹੋ ਸਕਦੀ ਹੈ। ਹਾਰਡ ਲੈਂਡਿੰਗ ਵੇਲੇ ਕੀ ਹੋਣਾ ਕਿ ਇਹ ਲੋਕਾਂ ਦੀ ਐਕੁਇਟੀ ਜਿਹੜੀ ਹੈ ਉਹ ਨੈਗੇਟਿਵ ਵੀ ਹੋ ਸਕਦੀ ਹੈ। ਮੇਰੇ ਦੋਸਤੋ, ਪ੍ਰੈਡਿਕਸ਼ਨ ਆਰਬੀਸੀ ਦੀ ਇਹ ਹੈਗੀ ਆ, ਜਿਹੜਾ ਉਹਨਾਂ ਸੀਨੀਅਰ ਇਕਨੋਮਿਸਟ ਹੈਗੇ ਕਿ ਜੋਸ਼ੂਆ ਨਾਏ, ਉਹ ਕਹਿੰਦੇ ਆ ਕਿ ਸੌਫਟ ਲੈਂਡਿੰਗ ਬਿਕਮਸ ਮੋਰ ਚੈਲੰਜਿੰਗ। Our base case assumes mild recessions in most of the economies we track। ਇਸ ਇਕਨੋਮਿਸਟ ਨੇ ਜੋਸ਼ੂਆ ਨਾਈ ਨੇ ਅੱਗੇ ਵੀ ਕਿਹਾ ਕਿ Canadian economy had sustained good momentum up until May। GDP posted 0.2% decline। GDP ਦੇ ਡਿਕਲਾਈਨ ਜਿਹੜਾ ਉਹ ਡੇਂਜਰਸ ਹੈਗਾ ਜੀ। Thanks to the previous momentum, NAI predicts a solid 4.5% increase in the second quarter GDP, along with decent growth over the summer, thanks to recovering travel and tourism demand. And this is alongside commodity sectors getting a boost from higher global prices। ਫਿਰ ਅੱਗੇ ਕਹਿੰਦੇ ਆ ਜੀ ਕਿ ਸਾਨੂੰ ਲੱਗਦਾ ਕਿ ਆਹ ਜਿਹੜਾ ਮੋਮੈਂਟਮ ਹੈਗਾ ਇਹ 2022 ਦੇ ਵਿੱਚ ਇਹਨੂੰ ਨਿਭਾਉਣਾ ਬੜਾ ਮੁਸ਼ਕਿਲ ਹੋ ਜਾਣਾ। ਜਿਉਂ ਜੀ 2022 ਦਾ ਸਾਲ ਖਤਮ ਹੋਣਾ,
ਇਹ ਜਿਹੜੀਆਂ ਚੀਜ਼ਾਂ ਨੇ ਸਾਡੇ ਹੱਥੋਂ ਬਾਹਰ ਹੋਣੇ ਸ਼ੁਰੂ ਹੋ ਜਾਣੀਆਂ। ਉਹਨਾਂ ਨੇ ਕਿਹਾ ਕਿ ਜਿਹੜੀ ਹਾਊਸਿੰਗ ਡਿਮਾਂਡ ਆ ਸੌਫਟਰਿੰਗ ਹੋ ਗਈ, ਰੀਅਲ ਏਸਟੇਟ ਪ੍ਰਾਈਸ ਜਿਹੜੇ ਆ ਬਹੁਤ ਜ਼ਿਆਦਾ ਡਿਕਲਾਈਨ ਹੋ ਗਏ, ਤੇ ਇਹ ਕਈ ਦੇ ਵੈਲਥ ਬਿਲਡ ਅਪ ਸੀਨ ਡਿਊਰਿੰਗ ਪੈਂਡੈਮਿਕ ਉਹਨੂੰ ਇਹ ਡ੍ਰੌਪ ਕਰਨਗੇ, ਕਿਉਂਕਿ ਲੋਕਾਂ ਨੇ ਸੋਚਿਆ ਜੀ ਮਕਾਨ ਚੱਕ ਲਓ, ਠੀਕ ਹੈ, ਵਧੀਆ ਟਾਈਮ ਆ, ਲੱਖ ਦਾ ਚੱਕ ਕੇ 1.5 ਲੱਖ ਦਾ ਵੇਚਿਆ, 1.5 ਲੱਖ ਚੱਕ ਕੇ 2.5 ਲੱਖ ਦਾ ਵੇਚਿਆ, 2.5 ਲੱਖ ਦਾ ਚੱਕ ਕੇ 5 ਲੱਖ ਦਾ ਵੇਚਿਆ। ਉਹ ਜਿਹੜੀ ਵੈਲਥ ਬਿਲਡਅਪ ਸੀਗਾ ਉਹ ਪ੍ਰੋਸੈਸ ਨੂੰ ਹੁਣ ਠੱਲ ਪਏ ਨਹੀਂ, ਉਹਨੇ ਨੈਗੇਟਿਵ ਚਲੇ ਜਾਣਾ, ਰਿਵਰਸ ਹੋ ਜਾਣਾ। ਫਿਰ ਉਹਨੇ ਕਿਹਾ ਕਿ ਰਾਈਜ਼ਿੰਗ ਇਨਫਲੇਸ਼ਨ ਜਿਹੜੀ ਹੈਗੀ ਆ ਉਹ ਪਰਚੇਜ਼ਿੰਗ ਪਾਵਰ ਤੇ ਕੰਜ਼ਿਊਮਰ ਕੌਨਫੀਡੈਂਸ ਨੂੰ ਖਾ ਰਹੀ ਹੈ, 2020 ਦੇ ਲੈਵਲ ਤੇ ਕਹਿੰਦੇ ਚਲੀ ਗਈ ਹੈ। ਕੌਨਫੀਡੈਂਸ ਕੰਜ਼ਿਊਮਰ ਦਾ ਬਹੁਤ ਹੀ ਜ਼ਿਆਦਾ ਹਿੱਲਿਆ ਪਿਆ। ਫਿਰ ਕਹਿੰਦੇ ਜਿਹੜੇ ਹੈਡਵਿੰਡਸ ਨੇ, ਹੈਡਵਿੰਡ ਕਹਿੰਦੇ ਜਿਹੜੀ ਰੁਕਾਵਟ ਜੋ ਸਾਹਮਣੇ ਦੀ ਹਵਾ ਤੁਹਾਨੂੰ ਰੋਕਦੀ ਹੈ ਨਾ, ਜੋ ਤੁਸੀਂ ਨੇੜੇ ਦੇ ਅਗੇਂਸਟ ਚੱਲਦੇ ਹੋ, ਉਹ ਕਹਿੰਦੇ ਆ ਕਿ ਇਹ ਜਿਹੜੀ ਹੈਡਵਿੰਡਸ ਨੇ ਇਹ 2023 ਤੱਕ ਵੀ ਚੱਲਣਗੀਆਂ। ਜਿਹੜਾ ਕਰਜ਼ਾ ਜਿਹੜਾ ਤੁਹਾਡਾ ਲੋਕਾਂ ਦੇ ਵਧਿਆ ਹੋਇਆ, ਸਰਵਿਸ ਕਾਸਟ ਦੇ ਉੱਤੇ ਵਧਿਆ ਹੋਇਆ, ਜਿਹੜਾ ਰਾਈਜ਼ਿੰਗ ਕਾਸਟ, ਡੈਟ ਸਰਵਿਸ ਕਾਸਟ ਔਨ Canada's highly indebted household sector ਜਿਹੜਾ ਇਹ ਅਗਲੇ ਸਾਲ ਵੀ ਇਦਾਂ ਹੀ ਵੱਧਦਾ ਜਾਏਗਾ, ਜਿਹੜਾ ਲੋਕਾਂ ਨੇ ਕਰਜ਼ਾ ਲਿਆ, ਕਿਉਂਕਿ ਜਦੋਂ ਐਸੈਟ ਘਟ ਗਏ ਤੇ ਕਰਜ਼ਾ ਆਪਣੇ ਆਪ ਵੱਧ ਜਾਣਾ। A softer global growth backdrop will also weigh on Canadian economy। ਇਸ ਮਾਹੌਲ ਦੇ ਵਿੱਚ ਕਹਿੰਦੇ ਸਾਨੂੰ ਲੱਗਦਾ ਨਹੀਂ ਆ ਕਿ ਜਿਹੜਾ ਕੈਨੇਡਾ ਇਸ ਜਿਹੜੀ ਗਿਰਾਵਟ ਨੂੰ ਕੰਟਰੋਲ ਕਰ ਸਕੇ ਆਪਣੇ ਆਪ। ਜੇ ਕਹਿੰਦਾ ਅਸੀਂ GDP ਤੇ ਨਜ਼ਰ ਮਾਰੀਏ ਤੇ ਜਿਹੜੀ GDP ਡਿਕਲਾਈਨ ਹੋ ਰਹੀ ਹੈ ਇਨ ਦਾ ਮਿਡਲ ਕੁਆਰਟਰ ਆਫ ਨੈਕਸਟ ਈਅਰ, ਲਿਮਿਟਿੰਗ ਐਨੂਅਲ ਗਰੋਥ ਟੂ ਲੈਸ ਦੈਨ 1% ਇਨ 2023। ਸੋ ਇਹ ਜਿਹੜੀ GDP ਹੈ ਇਹ ਜਿੰਨੀ ਥੱਲੇ ਡਿੱਗੂਗੀ ਉਨੀ ਤੁਹਾਡੀ ਰਿਸੈਸ਼ਨ ਦੇ ਚਾਂਸਸ ਵੱਧ ਜਾਂਦੇ ਆ। ਅਨਐਮਪਲੋਇਮੈਂਟ ਰੇਟ ਜਿਹੜਾ ਉਹ ਵੀ ਕਹਿੰਦੇ ਆ ਵੱਧ ਸਕਦਾ 1.5% from its historical low rate of 5.1%। ਇਹ ਵੱਧ ਸਕਦਾ 1.5%, ਇਹ 6.6% ਤੇ ਜਾਣ ਦੇ ਚਾਂਸਸ ਹੈਗੇ ਆ। ਹੁਣ ਇਹ ਗੱਲਾਂ ਹੋ ਰਹੀ ਹੈ, ਪਹਿਲਾਂ ਤਾਂ ਇਹ ਮੰਨਦੇ ਨਹੀਂ ਸੀਗੇ ਕਿ ਰਿਸੈਸ਼ਨ ਹੋਣੀ, ਠੀਕ ਹੈ, ਅਸੀਂ 2-3 ਮਹੀਨੇ ਤੋਂ 4 ਮਹੀਨੇ ਤੋਂ ਰੌਲਾ ਪਾ ਰਹੇ ਹਾਂ ਕਿ ਰਿਸੈਸ਼ਨ ਦਾ ਨਿਸ਼ਾਨ ਸਿਗਨਲ ਜਿਹੜੇ ਆ ਉਹ ਦੇਖ ਰਹੇ ਆ, ਸਿੰਪਟਮਸ ਦੇਖ ਰਹੇ ਆ, ਕਿਉਂਕਿ ਇਨਫਲੇਸ਼ਨ ਨਹੀਂ ਠੱਲ ਪੈ ਰਹੀ। ਫਿਰ ਇਹ ਨਹੀਂ ਸੀ ਮੰਨਦੇ, ਉਸ ਤੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਗੱਲ ਕਰਨੀ ਸ਼ੁਰੂ ਕੀਤੀ ਕਿ ਜੀ ਇਹ ਸੌਫਟ ਲੈਂਡਿੰਗ, ਹੁਣ ਸੌਫਟ ਲੈਂਡਿੰਗ ਤੋਂ ਬਾਅਦ ਇਹ ਹੁਣ ਮਾਈਲਡ ਤੇ ਮੋਡਰੇਟ ਦੇ ਉੱਤੇ ਆ ਜਾਣਗੇ। ਪਰ ਹੁਣ ਇਹ ਕਹਿ ਰਹੇ ਕਿ ਬੜੀ ਸ਼ਾਰਟ ਲਿਵਡ ਹੋਏਗੀ। 2020 ਦੇ ਵਿੱਚ ਵੀ ਸ਼ਾਰਟ ਲਿਵਡ ਸੀਗੀ, 2-2.5 ਮਹੀਨੇ ਚੱਲੀ ਸੀਗੀ ਰਿਸੈਸ਼ਨ, ਸ਼ਾਇਦ ਕਿ ਇਹਨੂੰ ਅਬਜ਼ਰਵ ਵੀ ਨਾ ਕੀਤਾ ਹੋਵੇ। ਹੁਣ ਉਹ ਕਹਿੰਦੇ ਕਿ 2023 ਦੇ ਵਿੱਚ ਰਿਸੈਸ਼ਨ ਆਉਣ ਦਾ ਚਾਂਸ ਹੈਗਾ ਉਹ ਮੋਡਰੇਟ ਹੋਊਗਾ, ਛੋਟਾ ਹੋਊਗਾ। ਕਿਉਂਕਿ ਦੂਸਰੀ ਰਿਪੋਰਟ ਹੈ RBC ਜਿਹਨੇ ਕਿਹਾ ਕਿ ਮੋਡਰੇਟ ਐਂਡ ਸ਼ਾਰਟ ਲਿਵਡ ਬਾਈ ਹਿਸਟੋਰੀਕਲ ਸਟੈਂਡਰਡ। ਮਤਲਬ ਹੈ ਕਿ ਜੇ ਉਹ 2020 ਦੇ ਵਿੱਚ ਰਿਸੈਸ਼ਨ ਛੋਟੀ ਹੋਈ ਸੀ, ਉਸ ਤੋਂ ਬਾਅਦ ਦੇਖ ਲਓ 2020 ਤੋਂ ਬਾਅਦ ਮਕਾਨਾਂ ਦੇ ਪ੍ਰਾਈਸ ਜਿਹੜੇ ਆ ਸਿੱਧੇ ਹਵਾ ਤੇ ਚਲੇ ਗਏ। ਤੇ ਜੇ ਹੁਣ ਇਦਾਂ ਹੀ ਕੰਮ ਹੁਣ ਦੁਬਾਰਾ ਹੋਣ ਲੱਗ ਗਿਆ ਤੇ ਮੋਡਰੇਟ ਤੋਂ ਬਾਅਦ ਫਿਰ ਮਕਾਨਾਂ ਦੀਆਂ ਕੀਮਤਾਂ ਜਿਹੜੀਆਂ ਵੱਧ ਸਕਦੀਆਂ ਨੇ। ਫਿਲਹਾਲ ਤਾਂ ਆਪਾਂ ਹੀ ਲੈ ਕੇ ਚੱਲਾਂਗੇ, ਰਿਸੈਸ਼ਨ ਦਾ ਟਾਈਮ ਹੈ ਜਦੋਂ ਰੇਟ ਘਟਣੇ ਸ਼ੁਰੂ ਹੋ ਜਾਂਦੇ ਆ ਤੇ ਸਰਕਾਰ ਮਾਰਕੀਟ ਦੇ ਵਿੱਚ ਮਨੀ ਪੰਪ ਕਰਨਾ ਸ਼ੁਰੂ ਕਰ ਦਿੰਦੀ ਹੈ। ਫਿਰ ਕਹਿੰਦਾ ਜੀ ਇੱਕ ਹੋਰ ਇਹਨਾਂ ਦੇ ਇਕਨੋਮਿਸਟ RBC ਦਾ ਨੇਥਨ ਜੈਨਸਨ ਐਂਡ ਕਲੇਅਰ ਫੈਨ, ਉਹਨਾਂ ਨੇ ਕਿਹਾ ਜੀ ਆਹ ਜਿਹੜੀ ਰਿਸੈਸ਼ਨ ਆ could be reversed once inflation settles enough for central banks to lower rates। ਜੇ ਇੱਕ ਵਾਰੀ ਇਹ 2-3% ਦੇ ਵਿੱਚ ਆਪਣੀ ਇਨਫਲੇਸ਼ਨ ਲੈ ਆਉਂਦੇ ਆ, ਫਿਰ ਬਾਕੀ ਬੈਂਕ ਵੀ ਜਿਹੜੇ ਆ ਹੌਲੀ ਹੌਲੀ ਰੇਟ ਡ੍ਰੌਪ ਕਰਨਗੇ। ਰੇਟ ਡ੍ਰੌਪ, ਪ੍ਰਾਈਸ ਅਪ, ਰੇਟ ਡ੍ਰੌਪ, ਇਹ ਜਿਹੜਾ ਕਤੀੜ ਖਾਨਾ ਜਿਹੜਾ ਸਾਰੀ ਉਮਰ ਇਹ ਚੱਲੀ ਜਾਣਾ। ਪ੍ਰਾਈਸਿਸ ਹਲੇ ਵੀ ਵੱਧ ਰਹੇ ਹੈ, ਕਹਿੰਦੇ ਇਨਫਲੇਸ਼ਨ ਹਲੇ ਵੀ ਵੱਧ ਰਹੀ ਹੈ ਤੇ ਇਟ ਵੋਂਟ ਸਲੋ ਸਸਟੇਨੇਬਿਲਿਟੀ ਅਨਲੈਸ ਡਿਮਾਂਡ ਟੋਟਲੀ ਕ੍ਰੈਸ਼। ਸੋ ਡਿਮਾਂਡ ਨੂੰ ਸਿੱਟਣ ਤੇ ਲੱਗੇ ਹੋਏ ਹੈ, ਬਟ ਵਾਂਸ ਦੈਟ ਹੈਪਨਸ, ਇਹ ਹੋਣਾ ਲੱਗ ਕਿ ਬੱਚੇ ਨੂੰ ਜੇ ਪੈਸੇ ਦੇ ਦਿਓ ਤੇ ਉਹਨੇ ਕਦੇ ਚਿੰਗਮ ਲੈਣੀ, ਕਦੇ ਚਾਕਲੇਟ ਲੈਣੀ, ਕਦੇ ਪੀਜ਼ਾ ਖਾਣਾ, ਤੇ ਇਹਦੇ ਕੋਲ ਪੈਸੇ ਖੋਣੇ ਸ਼ੁਰੂ ਕਰ ਦਿਓ, ਠੀਕ ਹੈ, ਤੇ ਵਿਚਾਰਾ ਕੀ ਬਾਏ ਕਰੂਗਾ। ਉਹੀ ਹਾਲ ਸਾਨੂੰ ਸਰਕਾਰ ਨੇ ਇੱਕ ਜਮਹੂਰੀਅਤ ਨੂੰ ਚਾਹਣ ਰਹੀ ਹੈ ਕਿ ਜਦੋਂ ਲੱਗਿਆ ਕਿ ਅਸੀਂ ਖੁਸ਼ ਹੋ ਰਹੇ ਹਾਂ, ਵੱਧ ਰਹੇ ਹਾਂ, ਬਾਏ ਕਰ ਰਹੇ ਹਾਂ, ਪੈਸੇ ਖਿੱਚ ਲਓ। ਜਦੋਂ ਸੁੱਗਣ ਗਏ, ਬਿਲਕੁਲ ਬੈਗ ਇਕੱਠੇ ਹੋ ਗਏ ਏਦਾਂ, ਉਹ ਕਹਿੰਦੇ ਲਿਆਓ ਚੱਕੋ ਪੈਸੇ, ਫਿਰ ਤਾਂ ਹੁਣ ਚੀਜ਼ਾਂ ਨਹੀਂ ਖਰੀਦਦੇ। ਸੋ ਸਾਰੀਆਂ ਚੀਜ਼ਾਂ ਇਹਨਾਂ ਦੇ ਕਨਵੀਨੀਅੰਸ ਤੇ ਹੋਣੀਆਂ,
ਇਹਨੂੰ ਕਹਿੰਦੇ ਕੈਪੀਟਲਿਸਟਿਕ ਸੁਸਾਇਟੀ। ਮੇਰੇ ਕਈ ਦੋਸਤ ਕੈਪੀਟਲਿਸਟਿਕ ਸੁਸਾਇਟੀ ਦੇ ਬੜੇ ਸਖਤ ਖਿਲਾਫ ਆ। ਜਦੋਂ ਮੇਰੀ ਗੱਲ ਸੁਣ ਲਈ ਤਾਂ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣੇ ਕੈਪੀਟਲਿਜ਼ਮ ਨੂੰ। ਕਹਿੰਦੇ ਆ CIBC ਕੈਪੀਟਲ ਮਾਰਕੀਟ ਥਿੰਕਸ ਰੇਟ ਕੱਟਸ ਕੁਡ ਬੀ ਕਮਿੰਗ ਸਮ ਟਾਈਮ ਆਫਟਰ 2023। ਸੋ 2023 ਦੇ ਬਾਅਦ ਜਾਂ ਦੌਰਾਨ ਜਿਹੜੇ ਆ ਰੇਟ ਕੱਟਣੇ ਸ਼ੁਰੂ ਹੋਏ। ਮੀਨਸ ਤੁਹਾਡੀ ਮੌਰਗੇਜ ਆ ਫਿਰ ਲੋਅਰ ਰੇਟ ਤੇ ਆ ਜਾਣਗੀਆਂ। ਆਹੀ ਕਹਾਣੀ ਚੱਲੀ ਜਾਣੀ ਆ। ਇਹ ਵੀ ਦਰਦ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਜਿਹੜੇ ਰਿਸੈਸ਼ਨ ਦੇ ਜਿਹੜੇ ਡਰ ਹੈਗਾ ਰਿਸੈਸ਼ਨ ਦਾ ਉਹ ਆਲਰੇਡੀ ਲੋਕਾਂ ਨੂੰ ਮਹਿਸੂਸ ਹੋ ਰਿਹਾ ਹੈ। ਹੁਣ ਮੈਂ ਟਿਕਟੌਕ ਤੇ ਇੱਕ ਵੀਡੀਓ ਦੇਖਦਾ ਕਿ ਮਕਾਨ ਬਾਏ ਕਰ ਲਓ ਜੇ 13 ਜੁਲਾਈ ਤੋਂ ਪਹਿਲਾਂ, ਉਸ ਤੋਂ ਬਾਅਦ ਕੀਮਤਾਂ ਬਹੁਤ ਡਿੱਗ ਜਾਣੀਆਂ ਜਾਂ ਵੇਚ ਲਓ। 13 ਜੁਲਾਈ ਤੋਂ ਪਹਿਲਾਂ ਵੇਚ ਲਓ, ਕੀਮਤਾਂ ਡਿੱਗ ਜਾਣੀਆਂ। ਭਾਈ 13 ਜੁਲਾਈ ਕੋਈ ਸਾਲਾ ਟਾਈਮ ਬੰਬ ਥੋੜੀ ਆ ਕਿ ਉਦੋਂ ਫਟ ਜਾਣਾ। ਕੀਮਤਾਂ ਤੇ 13 ਜੁਲਾਈ ਦੀ ਐਪਰੀਹੈਂਸ਼ਨ ਤੋਂ ਪਿਛਲੇ ਮਹੀਨੇ ਹੀ ਘਟੀਆਂ ਹੋਈਆਂ। ਠੀਕ ਹੈ, ਹੁਣ 13 ਕੋਈ ਡਰ ਨਹੀਂ ਹੈ ਕਿ ਉਹਨੇ ਘੁਮਾਇਆ ਤੇ ਰੇਟ ਇੱਕਦਮ ਥੱਲੇ ਡਿੱਗ ਗਏ। ਪਤਾ ਨਹੀਂ ਕਿਉਂ ਲੋਕੀ ਇਦਾਂ ਦਾ ਪੈਨਿਕ ਕ੍ਰੀਏਟ ਕਰਦੇ ਆ। ਤੁਸੀਂ ਆਪਣੇ ਆਪ ਨੂੰ ਮੂਰਖ ਸਾਬਤ ਕਰਦੇ ਹੋ ਜੋ ਤੁਸੀਂ ਇਦਾਂ ਦੀ ਗੱਲਾਂ ਕਰਦੇ ਹੋ। 13 ਜੁਲਾਈ ਤੋਂ ਬਾਅਦ ਪਤਾ ਨਹੀਂ ਕੀ ਹੋਣਾ। ਦਿਸ ਇਜ਼ ਨੋਟ ਏ ਬਾਰਡਰ ਲਾਈਨ ਥੋੜੀ ਹੈ ਕਿ ਜੰਪ ਕੀਤਾ ਤੇ 7 ਲੱਖ ਦਾ ਮਕਾਨ 4 ਲੱਖ ਦਾ ਹੋ ਜਾਣਾ। ਉਹ ਪਹਿਲਾਂ ਹੀ ਚੇਂਜ ਹੋ ਚੁੱਕੀ ਹੈ। ਪਿਛਲੇ ਮਹੀਨੇ, ਪਿਛਲੇ 15, 20, 30 ਦਿਨਾਂ ਤੋਂ ਲੋਕਾਂ ਨੇ ਇਹ ਦੇਖ ਕੇ ਕਿ 13 ਜੁਲਾਈ ਦੀ ਅਨਾਉਂਸਮੈਂਟ 'ਚ ਰੇਟ ਘਟਨੇ ਆ, ਰੇਟ ਵਧਣੇ ਆ ਮਾਰਗੇਜ ਦੇ, ਉਹਨਾਂ ਨੇ ਪਹਿਲਾਂ ਹੀ ਉਸੇ ਤਰ੍ਹਾਂ ਨਾਲ ਪ੍ਰਾਈਸ ਪ੍ਰੋਪਰਟੀ ਕੀਤੀਆਂ। ਇਹ ਸੋਚ ਕੇ ਕੀਤੇ ਕਿ ਵੀ ਲੋਕਾਂ ਨੂੰ ਤਕਲੀਫ ਹੋਣੀ। ਜਿਹੜਾ ਮਕਾਨ ਹੋ ਸਕਦਾ ਅੱਜ ਤੋਂ 7-8 ਮਹੀਨੇ ਪਹਿਲਾਂ ਮਿਲੀਅਨ ਦਾ ਲੱਗਦਾ, ਉਹ ਅੱਜ 8, 8.5 ਦਾ ਲੱਗਾ ਹੋਇਆ। ਪਹਿਲਾਂ ਹੀ ਉਹਨਾਂ ਨੇ ਰੇਟ ਐਡਜਸਟ ਕਰਕੇ ਲਾਏ ਆ। The people who have to sell, they will always be reasonable. People who speculate, they will always be unreasonable. ਭਾਵੇਂ ਬਾਇਰ ਹੋਣ ਜਾਂ ਉਹ ਸੈਲਰ ਹੋਣ। ਠੀਕ ਹੈ, ਸੈਲਰ ਕਹਿੰਦਾ ਯਾਰ ਤੂੰ ਐ ਕਰ 1.5 ਮਿਲੀਅਨ ਦੇ ਲਾ ਦੇ, ਵਿਕਦਾ ਵਿਕ ਨਹੀਂ ਤਾਂ ਨਾ ਸੀ। ਪਿਆ ਰਹਿੰਦੇ 200 ਦਿਨ ਮਾਰਕੀਟ। ਬੇਸਿਕਲੀ ਅੱਜ ਦੀ ਮਾਰਕੀਟ ਦੇ ਵਿੱਚ ਤੁਸੀਂ ਉਹ ਚੇਂਜ ਜਿਹੜੇ 13 ਜੁਲਾਈ ਤੋਂ ਬਾਅਦ ਹੋਣੇ ਆ ਪਹਿਲਾਂ ਹੀ ਆਇਆ। ਅਸੀਂ ਵੀ ਜਿਹੜਾ 20 ਰੈਂਟ ਫ੍ਰੀ ਲਿਸਟ ਕੀਤਾ ਉਹ ਸੋਚ ਕੇ ਹੀ ਲਿਸਟ ਕੀਤਾ। ਜੇ ਮਾਰਕੀਟ ਪਿਛਲੇ 4 ਮਹੀਨੇ ਪਹਿਲਾਂ ਲਿਸਟ ਕੀਤਾ ਹੁੰਦਾ ਸ਼ਾਇਦ ਅਸੀਂ ਇਹਨੂੰ ਮਿਲੀਅਨ ਦਾ ਲਿਸਟ ਕਰਦੇ। ਅਸੀਂ ਵੀ ਉਹਨੂੰ ਸੋਚ ਸਮਝ ਕੇ 8.5 ਲੱਖ ਦਾ ਲਿਸਟ ਕੀਤਾ ਕਿ ਨਹੀਂ ਬਈ ਹੁਣ ਇਹੀ ਇਹਦਾ ਰਿਪਰੈਜ਼ੈਂਟੇਟਿਵ ਪ੍ਰਾਈਸ ਹੈ, ਕਿਉਂਕਿ ਜਿਹੜੇ ਸੈਲਰ ਹੈਗੇ ਆ ਉਹ ਸੈਲ ਕਰਨਾ ਚਾਹੁੰਦੇ ਆ ਟੂ ਏ ਰੀਜ਼ਨੇਬਲ ਬਾਇਰ, ਤਾਂ ਕਿ ਉਹ ਅਗਲਾ ਅੱਗੇ ਆਪਣਾ ਫੈਸਲਾ ਕਰ ਸਕਣ। ਸੋ ਇਹਨਾਂ ਗੱਲਾਂ ਦੇ ਜਿਹੜੀਆਂ ਗੱਲਾਂ ਦਾ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਗੱਲਾਂ ਕਰਨ ਨੂੰ ਦੁਨੀਆ ਬਹੁਤ ਬੈਠੀ ਆ, ਪਰ ਤੁਸੀਂ ਇਹ ਦੇਖਣਾ ਕਿ ਯਾਰ ਇਹ ਰਾਈਟ ਗੱਲ ਆ ਕਿ ਰੋਂਗ ਗੱਲ ਆ। ਕਿਉਂਕਿ ਇਸ ਵਕਤ ਜੋ ਸਾਰੀ ਕਹਾਣੀ ਹੈ ਉਸ ਇਹ ਨਹੀਂ ਕਿ 13 ਜੁਲਾਈ ਕੱਟ ਅਪਡੇਟ ਹੈਗੀ ਹੈ। ਹੋ ਸਕਦਾ 13 ਜੁਲਾਈ ਨੂੰ 50 ਬੇਸਿਸ ਪੁਆਇੰਟ ਰੇਟ ਇਨਕਰੀਜ਼ ਹੋਵੇ। ਚਲੋ 75 ਦੇ ਚਾਂਸਸ ਬਹੁਤ ਜ਼ਿਆਦਾ। ਅਸੀਂ ਸਿਰਫ ਗੈਸ ਹੀ ਕਰ ਰਹੇ ਨਾ, ਸਾਨੂੰ ਕੀ ਪਤਾ ਕਿ ਬੈਂਕ ਨੇ ਉਦੋਂ ਕਰਨਾ, ਕੀ ਪਤਾ ਨਾ ਹੀ ਕਰੇ ਚੇਂਜ। ਪਰ ਐਂਟੀਸਪੇਸ਼ਨ ਇਹੀ ਲੋਕਾਂ ਦੀ ਹੈਗੀ ਕਿ 75 ਬੇਸਿਸ ਪੁਆਇੰਟ ਦਾ ਰੇਟ ਚੇਂਜ ਹੋਣਾ, ਵਧਣਾ ਰੇਟ। ਇਸ ਕਰਕੇ ਪ੍ਰਾਈਸ ਲੋਕਾਂ ਨੇ ਪਹਿਲਾਂ ਹੀ ਐਡਜਸਟ ਹੋਏ ਹੈ। ਸੋ ਕਿਉਂਕਿ ਜੇ ਕਿਸੇ ਨੇ ਪਿਛਲੇ ਮਹੀਨੇ ਮਕਾਨ ਬਾਏ ਵੀ ਕੀਤਾ, ਉਹਦੀ ਕਲੋਜ਼ਿੰਗ ਹੋ ਸਕਦਾ ਸਤੰਬਰ 'ਚ ਜਾ ਕੇ ਹੋਏ। ਸਤੰਬਰ ਦੇ ਵਿੱਚ ਅਪਰੇਜ਼ਲ ਘਟ ਜਾਣਾ ਤੇ ਅਗਲੇ ਨੂੰ ਹੁਣੇ ਪਤਾ ਯਾਰ ਪਹਿਲਾਂ ਹੀ ਪ੍ਰਾਈਸ ਉਹਨਾਂ ਦਵਾਂ ਕਿ ਮੈਂ ਇਹਨੂੰ ਹੈਂਡਲ ਕਰ ਸਕਾਂ। ਠੀਕ ਹੈ, ਇਹ ਨਾ ਹੋਵੇ ਕਿ $1 ਮਿਲੀਅਨ ਦੇ ਕੇ 8 ਲੱਖ ਦੀ ਅਪਰੇਜ਼ਡ ਵੈਲਿਊ ਆਏ ਤੇ ਬਾਕੀ ਪੈਸੇ ਕਿੱਥੋਂ ਆਣੇ ਆ। ਦੇ ਆਲਰੇਡੀ ਨੋ ਦਿਸ ਥਿੰਗ। ਸੋ ਇਹ ਜਿਹੜੀਆਂ ਚੱਲ ਬਲੇਲੀਆਂ ਗੱਲਾਂ ਨੇ ਉਹਨਾਂ ਤੋਂ ਬਚ ਕੇ ਰਹੋ। RBC ਜਿਹੜੀਆਂ ਹੈਗੀਆਂ ਨੇ ਉਹ ਇਹ ਕਹਿੰਦੇ ਕਿ ਬੈਂਕ ਜਿਹੜਾ ਬਹੁਤ ਜ਼ਿਆਦਾ ਸਟਰੋਂਗਲੀ ਹੈ ਕਿ ਬੈਂਕ ਆਫ ਕੈਨੇਡਾ 75 ਬੇਸਿਸ ਪੁਆਇੰਟ ਰੇਟ ਇਨਕਰੀਜ਼ ਕਰੂਗਾ ਅਗਲੇ ਇਸ ਵੈਨਸਡੇ ਨੂੰ। ਇਹ ਜਿਹੜਾ ਲਾਰਜੈਸਟ ਸਿੰਗਲ ਇਨਕਰੀਜ਼ ਹੋਊਗਾ 90 ਤੋਂ ਬਾਅਦ। May CPI growth of 7.7% is running well above bank's April forecast of 5.8% ਜਿਹੜੀ ਇਨਫਲੇਸ਼ਨ ਹੈਗੀ ਹੈ in the second quarter, and 60% of the prices tracked by measure are growing above Bank of Canada's 1% to 3% target range by our count. Worryingly, those higher price readings are beginning to seep into longer run inflation expectations. Most businesses and consumers still expect inflation to moderate toward pre-shock levels beyond the next 2 to 3 years. But the share expecting it to last longer is edging higher. So ਇਹ ਜਿਹੜੀ ਹੈ RBC ਦੀ ਨਵੀਂ ਪ੍ਰੈਡਿਕਸ਼ਨ ਹੈਗੀ ਹੈ ਜੀ ਕਿ ਤੁਸੀਂ
गर्म रहो, तैयार रहो। मकान बाय करना कर लो, अज कर सकते चक लो, कल का कोई भरोसा नहीं। अज सैल करना कर लो, पर रेट फ्यूचर का लैके चलो, इस तो पहला कि नवी इनक्रीज हो जाए, तुसी क्लोज प्रॉपर्टी करा सको। अदरवाइज कई लैंडर ने भी थोड़ा जिहा प्रोएक्टिवली काम किया, उन्होंने पहला ही अपने मापदंड जिहड़े चेंज किए हुए हैं कि जे क्लोजिंग 2-3 महीने लेट हो रही है तो उन्होंने रेट तुहानूं जिहड़ा देना वो अज ही एडजस्ट करके देना। मेरा ख्याल साडा प्रोग्राम अज इत्थे खत्म होने का वक्त आ गया जी। 11:32 हो गया। मैं भी इस वक्त भजना किचनर दे विच ओपन हाउस वास्ते। ओपन हाउस 2 बजे तो 4 बजे तक होगा जी। सदके आओ, यू आर मोस्ट वेलकम। जे तुसीं किचनर दे नेड़े रहंदे हो उत्थे आओ। 1 घंटे की ड्राइव है, बड़ी सौखी है, पर हाँ तुसीं थोड़ा ध्यान रखना, अजकल कंस्ट्रक्शन करके हाईवे 401 1-2 थावां ते टाइट हो जाता, थोड़ा टाइम लगता, बट ड्राइव विद केयर, लोगों ध्यान रख के ड्राइव करना। जान तो पहला जी मैं तुहानूं गल कहना चाहूँगा कि कई परिवारों के जी अजकल विछड़ गए। PC24 RETV उन्होंने सारे विछड़िया रूहां की शांति वास्ते वाहिगुरू अगे रब अगे अरदास करदा, परमात्मा उन्होंने अपने चरणों च निवास बख्शे, आवागमन के चक्कर तो मुक्त करे। साडी तुहाडे नाल पूरी सहानुभूति है जी, असीं तुहाडे दुख च शरीक हैं। परमात्मा थानूं इस सदमे चों उभरन दा बल बख्शे, उन्हें चंगियां चीज़ां चंगियां यादां लैके तुसीं अगे चलो। जिंदगी जिहड़ी है वो चलन का ही नाम है, रुक ही नहीं सकते। असीं सारे इक्को सिरे वल तुरे जाने आ, जिथे कि खत्म हो जाना साह। जिन्ने को साह परमात्मा दिते है उस तो एक साह उपर असीं लै ही नहीं सकते। तेरा भाना मीठा लागे, ना पदार्थ नानक मांगे। उहदी रजा च रजा जी, राजीमंद रहो, खुश रहो। परमात्मा तुहानूं बल बख्शे अपने सदमे तो उभरन दा ते जिंदगी नूं नवें सिरों जीउण दा। वाहिगुरू जी का खालसा, वाहिगुरू जी की फतेह। तुहाडे नाल दर्शन कल 10:30 बजे फिर होणगे। उद तक आज्ञा दे। सत श्री अकाल। PC24 ਦੇ ਅੱਜ ਦੇ ਪ੍ਰੋਗਰਾਮ 'ਚ ਪਾਲ ਚੀਮਾ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਅਸੀਂ ਜਿਹੜਾ ਪ੍ਰੋਗਰਾਮ ਅੱਜ ਤੁਹਾਡੇ ਲਈ ਲੈ ਕੇ ਪੇਸ਼ ਹੋਏ ਆ, ਉਹਦੇ 'ਚ ਸਾਡੀ ਹਮੇਸ਼ਾ ਵਾਂਗ ਸ਼ੁਭ ਕਾਮਨਾਵਾਂ, ਇੱਕ ਕੋਟ ਦੇਣ ਵਾਲੇ ਸੱਜਣ ਦੇ ਬਾਰੇ ਕੋਈ ਜਾਣਕਾਰੀ, ਉਸ ਤੋਂ ਇਲਾਵਾ ਅਸੀਂ ਮਾਫ ਕਰ ਦਿਓ ਥੋੜਾ ਜਿਹਾ ਕਾਲਾ ਮਾਲਾ ਹੀ ਹੋਈ ਜਾਂਦਾ। प्रोग्राम में हमेशा वांग असी शुभकामनावां लैके हाजिर होए हैं। तुहाडे लई एक कोट ते जिस बंदे ने कोट दित्ती है ਉਹਦੇ बारे कोई जिक्र लैके तुहाडे सामने हाजिर होए हैं। इस तो इलावा असी कुछ गल्लां करांगे रियल स्टेट मार्केट दियां, नाल गल्लां करांगे मॉर्गेज दियां, देखांगे इकोनॉमी किहड़े पासे मूव करदी है। तुसीं साडे नाल इदां ही जुड़े रहियो ते असी तुहानूं हमेशा वांग चंगी जानकारी देवांगे। जे तुसीं साडा प्रोग्राम YouTube ते देख रहे हो तो मेरी तुहानूं बेनती है कि YouTube के चैनल नूं लाइक करो, सबसक्राइब करो, अपने दोस्तों मित्रों नाल शेयर करो, क्योंकि ये जिहड़ी इन्फॉर्मेशन है यह तुहानूं होर किधरों नहीं मिलनी। यह PC24 RETV अपना टाइम खर्च करके तुहाडे लई इकट्ठी करके यह तुहाडे सामने हर रोज़ 10:30 तो 11:30 प्रस्तुत करदा। सवा संडे दे संडे नूं असीं ब्रेक लैण दा रुझान कीता। संडे नूं असीं मोस्टली जिहड़े पिछले एपीसोड्स हैगे वो प्ले कर दिंदे ते अज जिन्हां सज्जनां दे जन्म दिन है, जिन्हां परिवारां दे विच सालगिरह मनाई जा रही है, ते जिन्हां परिवारां दे विच नवें मैंबरस आए ने, वाधा होया उन्हां दे परिवारां जी वधे है, उन्हां सारिआं नूं पाल चीमा वल्लों लख लख वधाई होवे। परमात्मा अगे असीं अरदास करदे आ कि तुहाडी जिंदगी च खुशियां खेड़े का मेला लग्या रहे ते तुसीं इसे खुशी खेड़े नाल लोकां नूं हस के मिलो, उन्हां नूं प्रसन्नचित करो, ताकि सारा देश खुश रहे, तरक्कियां वल तुहाडे एक छोटे ਜਿਹੇ उद्यम दे नाल उपराले नाल देश किते दा किते जा सकदा।
ਹਮੇਸ਼ਾ ਇਸ ਤਰ੍ਹਾਂ ਜਿਹੜੀ ਅਸੀਂ ਕੋਟ ਲੈ ਕੇ ਆਏ ਆ, ਅੱਜ ਅਸੀਂ ਕੋਟ ਲੈ ਕੇ ਆਏ ਇੱਕ ਜਿਹੜਾ ਬੈਸਟ ਸਕੇਟਰ ਸੀ ਜਿਹਨੂੰ ਕਹਿੰਦੇ ਆ ਸਪੀਡ ਸਕੇਟਰ ਅਮਰੀਕਾ ਦਾ, ਉਹਦਾ ਨਾਮ ਸੀ ਜੀ ਬੋਨੀ ਕੈਥਲੀਨ ਬਲੇਅਰ। ਬੋਨੀ ਕੈਥਲੀਨ ਬਲੇਅਰ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਰਿਟਾਇਰਡ ਅਮਰੀਕਨ ਸਪੀਡ ਸਕੇਟਰ ਨੇ। ਸ਼ੀ ਇਜ਼ ਵਨ ਆਫ ਦਾ ਟਾਪ ਸਕੇਟਰ ਆਫ ਹਰ ਐਰਾ ਐਂਡ ਇੱਕ ਇਹੋ ਜਿਹੇ ਐਥਲੀਟ ਨੇ ਜਿਨ੍ਹਾਂ ਨੂੰ ਓਲੰਪਿਕ ਹਿਸਟਰੀ ਵਿੱਚ ਡੈਕੋਰੇਟ ਕੀਤਾ ਗਿਆ। ਬਲੇਅਰ ਨੇ ਆਪਣਾ ਇਹਨੇ ਕੰਪੀਟ ਕੀਤਾ ਸੀਗਾ ਫॉर ਦੀ ਯੂਨਾਈਟਿਡ ਸਟੇਟ ਇਨ 4 Olympics, winning 5 gold medals and 1 bronze medal. She never came back without a medal in her lap. ਸੋ ਪਹਿਲੀ ਵਾਰੀ ਇਹ ਸਰੀਓ ਦੇ ਵਿੱਚ 1984 ਦੇ ਵਿੱਚ ਇਹਨਾਂ ਨੇ ਕੰਪੀਟ ਕੀਤਾ, ਜਿੱਥੇ 8ਵੇਂ ਨੰਬਰ ਤੇ ਹੈ 500 ਮੀਟਰ ਦੀ ਜਿਹੜੀ ਇਹਨਾਂ ਦੀ ਸਪੀਡ ਸਕੇਟਿੰਗ ਸੀਗੀ। ਉਸ ਟਾਈਮ ਤੇ ਬਲੇਅਰ ਨੇ ਸ਼ਾਰਟ ਟਰੈਕ ਐਂਡ ਲੌਂਗ ਟਰੈਕ ਸਕੇਟਿੰਗ ਦੇ ਉੱਤੇ ਪ੍ਰੈਕਟਿਸ ਕੀਤੀ ਸੀ, ਤੁਸੀਂ ਟ੍ਰੇਨਡ ਆਪਣੇ ਆਪ ਨੂੰ ਕੀਤਾ ਸੀਗਾ। 1986 ਵਿੱਚ ਸ਼ਾਰਟ ਟਰੈਕ ਵਰਲਡ ਚੈਂਪੀਅਨਸ਼ਿਪ ਜਿੱਤੀ। Blair returned to Olympics in 1988, competing in long track at the 1988 Winter Olympics here in Calgary, Canada. ਉੱਥੇ ਨੇ ਫਸਟ ਓਲੰਪਿਕ ਗੋਲਡ ਮੈਡਲ ਜਿੱਤਿਆ 500 ਮੀਟਰ ਦੀ ਸਪੀਡ ਸਕੇਟਿੰਗ ਦੇ ਵਿੱਚ, ਤੇ ਇੱਕ ਬ੍ਰੌਂਜ਼ ਮੈਡਲ ਜਿੱਤਿਆ ਇਨ 1000 ਮੀਟਰ ਸਪੀਡ ਸਕੇਟਿੰਗ ਦੇ। ਹੁਣ ਅੱਜ ਕੱਲ ਇਹ ਰਿਟਾਇਰ ਹੋ ਗਏ ਜੀ, ਰਿਟਾਇਰ ਹੋ ਗਏ ਇਹ ਮੋਟੀਵੇਸ਼ਨਲ ਸਪੀਕਰ ਬਣ ਗਏ ਆ। ਇਹਨਾਂ ਨੂੰ ਸ਼ਿਕਾਗੋਲੈਂਡ ਸਪੋਰਟਸ ਹਾਲ ਆਫ ਫੇਮ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ, ਤੇ ਇਹਨਾਂ ਨੂੰ ਵਿਸਕੌਨਸਿਨ ਐਥਲੈਟਿਕ ਹਾਲ ਆਫ ਫੇਮ ਦੇ ਵਿੱਚ ਅਤੇ ਯੂਨਾਈਟਿਡ ਸਟੇਟਸ ਓਲੰਪਿਕ ਹਾਲ ਆਫ ਫੇਮ ਦੇ ਵਿੱਚ ਵੀ ਜਗ੍ਹਾ ਦਿੱਤੀ ਗਈ। ਇੱਥੋਂ ਤੱਕ ਕਿ ਇਹਨਾਂ ਨੂੰ ਅਜ਼ਰਬਾਈਜਾਨ ਦੀ ਜਿਹੜੀ ਸਟੈਂਪ ਆ, ਅਜ਼ਰਬਾਈਜਾਨੀ ਪੋਸਟੇਜ ਦੇ ਉੱਤੇ ਵੀ ਇਹਨਾਂ ਦਾ ਨਾਮ ਛਪ ਚੁੱਕਿਆ। ਇਹਨਾਂ ਨੇ ਆਪਣੀ ਤਰੀਕ ਕ੍ਰੀਏਟ ਕਰ ਦਿੱਤੀ ਹੈ, ਉੱਥੇ ਹਿਸਟਰੀ ਬਣਾ ਦਿੱਤੀ ਹੈ। ਇਹਨਾਂ ਨੂੰ ਜਿਹੜੀ ਅਵਾਰਡਸ ਮਿਲੇ ਆ, 3rd ਵਿੰਟਰ ਐਥਲੀਟ ਟੂ ਵਿਨ ਸੁਲੀਵਨ ਅਵਾਰਡ। Blair also won 1992 Oscar Matheson Award, being the first female winner of this award. 1992 ਦੇ ਵਿੱਚ ਬਲੇਅਰ ਨੂੰ she also received Golden Plate Award of the American Academy of Achievement. She also was the Female Athlete of the Year as selected by the Associated Press in 1994. Blair also won the World Cup Points Championship 11 times. Sports Illustrated named Blair their sportswoman of the year for 1994. By 1994, Blair's hometown of Champaign had renamed one of its street Bonnie Blair Drive. So Bonnie Blair Drive ਤੇ ਜੇ ਤੁਸੀਂ ਸ਼ੈਂਪੇਨ ਹੋਮਟਾਊਨ ਚ ਘੁੰਮ ਰਹੇ ਹੋ ਤਾਂ ਸਮਝ ਲਓ ਕਿ ਬੋਨੀ ਬਲੇਅਰ ਜਿਹਦੀ ਅਸੀਂ ਗੱਲ ਕਰ ਰਹੇ ਹਾਂ ਉਹਦੇ ਬਾਰੇ ਹੈਗੀ ਹੈ ਇਹ ਗੱਲਬਾਤ। ਅੱਜ ਕੱਲ ਇਹ ਮੋਟੀਵੇਸ਼ਨਲ ਸਪੀਕਰ ਬਣੇ ਹੋਏ ਆ ਜੀ। ਇਹਨਾਂ ਨੇ ਇੱਕ ਸਾਨੂੰ ਇੱਕ ਕੋਡ ਦਿੱਤੀ, ਜਿਹੜੀ ਕੋਡ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਹੈ। ਇਹ ਕਹਿੰਦੇ ਆ ਕਿ winning doesn't always mean being first. Winning means you are doing better than you have done before. ਇੱਕ ਕਨਸੈਪਟ, ਇੱਕ ਸੋਚ ਹਰ ਇੱਕ ਇਨਸਾਨ ਦੀ ਵੱਖੋ ਵੱਖਰੀ ਹੁੰਦੀ ਹੈ। ਉਹ ਕਹਿੰਦੇ ਜਿੱਤਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਪਹਿਲੇ ਨੰਬਰ ਤੇ ਆ ਗਏ, ਜਿੱਤਣ ਦਾ ਮਤਲਬ ਇਹ ਵੀ ਹੈਗਾ ਕਿ ਤੁਸੀਂ ਪਹਿਲਾਂ ਨਾਲੋਂ ਵਧੀਆ ਕੰਮ ਕੀਤਾ। ਇਸ ਸੋਚ ਦੇ ਨਾਲ ਅਸੀਂ ਆਪਣੇ ਪ੍ਰੋਗਰਾਮ 'ਚ ਅੱਗੇ ਵਧਣ ਚਾਹਾਂਗੇ। ਜਿਵੇਂ ਕਿ ਸਾਨੂੰ ਪਤਾ ਹੈ ਕਿ ਹਾਊਸਿੰਗ ਮਾਰਕੀਟ ਜਿਹੜੀ ਹੈ ਉਹ ਇੱਦਾਂ ਜਾ ਰਹੀ ਹੈ ਜਿਵੇਂ ਕਿ ਰਾਕਟ ਜਿਹੜਾ ਜ਼ਮੀਨ ਦੇ ਉੱਤੇ ਵਾਪਸ ਉਤਰ ਰਿਹਾ ਹੁੰਦਾ। ਪਹਿਲਾਂ ਉੱਪਰ ਚੜਿਆ ਸੀਗਾ, ਫਰਵਰੀ ਸਟੇਬਲ ਹੋਇਆ, ਉਸ ਤੋਂ ਬਾਅਦ ਇਹ ਥੱਲੇ ਆਉਣ ਲੱਗ ਗਿਆ ਤੇ ਇਹ ਰੁਕਣ ਦਾ ਹਲੇ ਨਾਮ ਨਹੀਂ ਲੈ ਰਹੇ। ਅਸੀਂ ਕੱਲ ਦੀ ਇੱਕ ਰਿਪੋਰਟ ਵਿੱਚ ਜ਼ਿਕਰ ਕੀਤਾ ਸੀ ਕਿ ਬੈਂਕ ਆਫ ਕੈਨੇਡਾ ਨੂੰ ਕੋਈ ਪ੍ਰੋਬਲਮ ਨਹੀਂ ਗੀ ਜੇ ਉਹਦੇ ਹਾਈ ਰੇਟ ਕਰਕੇ ਕੈਨੇਡਾ ਰਿਸੈਸ਼ਨ ਦੇ ਵਿੱਚ ਚਲਾ ਜਾਂਦਾ।
कि ये सॉफ्ट लैंडिंग होएगी, कि ये हार्ड लैंडिंग होएगी, कि ये जिहड़ी अपनी मीडियम इंटेंसिटी दी होएगी रिसैशन। छोटे पीरियड दी होएगी, लंबे पीरियड दी होएगी, बहुत लंबे पीरियड दी होएगी, ये तो वक्त ही दसेगा। पर इन्ना जरूर आ कि बैंक ऑफ कैनेडा ने जी तोड़ ला दिता अपना कि जिहड़ी इन्फ्लेशन दी जिहड़ी बैकबोन है, रीढ़ दी हड्डी है, ਉਹਨੂੰ ਕਿੱਦਾਂ ਤੋੜਿਆ ਜਾ ਸਕੇ। ਉਹਦਾ ਰਿਜ਼ਲਟ ਜਿਹੜਾ ਸਾਨੂੰ ਦਿਖ ਰਿਹਾ, ਉਹ ਦਿਖ ਰਿਹਾ ਕਿ ਬੈਂਕ ਲਗਾਤਾਰ ਬਹੁਤ ਜ਼ਿਆਦਾ ਰੇਟਾਂ ਉੱਤੇ ਵਾਧਾ ਕਰ ਰਿਹਾ। ਜਿਹੜਾ ਇਹਦਾ ਪਾਲਿਸੀ ਰੇਟ ਆ, ਜਿਹਨੂੰ ਓਵਰਨਾਈਟ ਲੈਂਡਿੰਗ ਰੇਟ ਵੀ ਕਹਿੰਦੇ ਆ, ਸਿਰਫ ਕੱਲ੍ਹ ਨੂੰ ਦਿਨੇ ਆ, ਪਰਸੋਂ ਤੁਹਾਡੇ ਅੱਗੇ ਨਵਾਂ ਪਾਲਿਸੀ ਰੇਟ ਆਊਗਾ ਤੇ ਬਹੁਤ ਜ਼ਿਆਦਾ ਕਿਆਸ ਅੜਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਇਹ 75 ਬੇਸਿਸ ਪੁਆਇੰਟ ਤੋਂ ਥੱਲੇ ਨਹੀਂ ਹੋਏਗਾ। ਜਦੋਂ ਤੱਕ ਅਨਾਉਂਸਮੈਂਟ ਨਹੀਂ ਹੁੰਦੀ, ਇਹ ਸਾਰੇ ਇੱਕ ਤੁਸੀਂ ਕਹਿ ਲਓ ਕਿ ਇੱਕ ਐਜੂਕੇਟਿਡ ਗੈਸ ਵਰਕ ਦੇ ਤੌਰ ਤੇ ਟ੍ਰੀਟ ਕਰਨੇ ਚਾਹੀਦੇ ਆ। ਪਰ 13 ਜੁਲਾਈ ਦੀ ਅਨਾਉਂਸਮੈਂਟ ਦਾ ਜਿਹੜਾ ਅਸਰ ਆ, ਇਹ 13 ਜੁਲਾਈ ਨੂੰ ਹੀ ਨਹੀਂ ਪੈਣਾ, ਇਹਦਾ ਅਸਰ ਆਲਰੇਡੀ ਮਾਰਕੀਟ ਉੱਤੇ ਪਿਛਲੇ ਮਹੀਨੇ ਤੋਂ ਪੈ ਗਿਆ। ਜਦੋਂ ਜਦ ਪਿਛਲੀ ਅਨਾਉਂਸਮੈਂਟ ਹੋਈ ਸੀ, ਉਸ ਤੋਂ ਬਾਅਦ ਲੋਕਾਂ ਨੇ ਇਹ ਦੇਖ ਲਿਆ ਕਿ ਵੀ ਰੇਟ ਹੋਰ ਡਿੱਗਣਗੇ ਤੇ ਜੁਲਾਈ ਦੀ ਅਨਾਉਂਸਮੈਂਟ ਦੇ ਵਿੱਚ ਇਹਨਾਂ ਦਾ ਹੋਰ ਗਿਰਾਵਟ ਆਉਣ ਦੇ ਨਾਲ ਕੀ ਹੈ, ਲੋਕਾਂ ਨੇ ਆਪਣੇ ਮਕਾਨਾਂ ਦੇ ਉੱਤੇ ਆਲਰੇਡੀ ਐਡਜਸਟਮੈਂਟਸ ਪ੍ਰਾਈਸ ਦੇ ਕਰਨੀ ਸ਼ੁਰੂ ਕਰ ਦਿੱਤੀ। ਜਿਹੜਾ ਮਕਾਨ 12 ਲੱਖ ਦਾ ਵਿਕ ਸਕਦਾ ਸੀਗਾ, ਜੇ ਲਿਸਟ ਹੋਇਆ ਤਾਂ ਉਹਨਾਂ ਨੇ ਆਲਰੇਡੀ ਨੂੰ 9 ਲੱਖ ਜਾਂ 1 ਮਿਲੀਅਨ ਦੇ ਪ੍ਰਾਈਸ ਤੇ ਆਲਰੇਡੀ ਉਹਨੂੰ ਲਗਾ ਦਿੱਤਾ ਥਾ ਕਿ ਜਿਹਦੀ ਕਲੋਜ਼ਿੰਗ ਜੁਲਾਈ 13 ਤੋਂ ਬਾਅਦ ਹੋਣੀ ਹੈ, ਉਹਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਕੁਝ ਕੁ ਲਿਸਟਿੰਗਾਂ ਹੋਣਗੀਆਂ ਜਿੱਥੇ ਕਿ ਸੈਲਰਸ ਹਲੇ ਵੀ ਉਸੇ ਰੁਝਾਨ 'ਚ ਤੁਰੇ ਫਿਰਦੇ ਆ ਕਿ ਨਹੀਂ ਯਾਰ, ਮੇਰੇ ਗੁਆਂਢੀ ਨੇ ਤਾਂ 18 ਦਾ ਵੇਚਿਆ ਜੀ, ਮੈਂ ਹੁਣ 11 ਦਾ ਕਿਉਂ ਵੇਚਾਂ। ਤੁਹਾਨੂੰ ਕੁਝ ਲਿਸਟਿੰਗਾਂ ਮਿਲ ਜਾਣਗੀਆਂ, ਪਰ ਉਹ ਜਿਹੜੇ ਸੈਲਰਸ ਹੈਗੇ ਆ, ਇਹਨੇ ਮੋਟੀਵੇਟਿਡ ਨਹੀਂਗੇ ਕਿ ਉਹ ਇਸ ਚੀਜ਼ ਨੂੰ ਸਮਝ ਲੈਣ ਕਿ ਭਾਈ ਮਾਰਕੀਟ ਕੱਲ ਵਾਲੀ ਨਹੀਂ ਰਹੀ। ਕਹਿੰਦੇ ਆ ਕਿ 2022 ਦੇ ਐਂਡ ਦੇ ਵਿੱਚ ਹੋਰ ਪ੍ਰਾਈਸ ਡਿੱਗਣਗੇ ਤੇ ਉਸ ਤੋਂ ਬਾਅਦ 2023 ਦੇ ਵਿੱਚ ਜੇ ਰਿਸੈਸ਼ਨ ਆਇਆ ਤੇ ਸ਼ਾਰਟ ਡਿਊਰੇਸ਼ਨ ਰਹੂਗਾ, ਮਾਈਲਡ ਇੰਟੈਂਸਿਟੀ ਦਾ ਰਹੂਗਾ ਤੇ ਉਹਦੇ ਨਾਲ ਜੋ ਬੈਂਕ ਜਿਹੜੇ ਆ ਉਸ ਤੋਂ ਬਾਅਦ ਰੇਟ ਘਟਾਉਣੇ ਸ਼ੁਰੂ ਕਰ ਦੇਣਗੇ ਜਦੋਂ ਇਨਫਲੇਸ਼ਨ ਇੱਕ ਵਾਰੀ ਉਹਨਾਂ ਦੀ ਮੁੱਠੀ 'ਚ ਆ ਗਈ। ਇਨਫਲੇਸ਼ਨ ਨੂੰ ਮੁੱਠੀ 'ਚ ਲੈ ਕੇ ਆਉਣ ਲਈ ਪੂਰਾ ਜੀ ਜਾਨ ਨਾਲ ਸਾਰੇ ਇੰਸਟੀਚਿਊਟ ਲੱਗੇ ਹੋਏ ਆ। ਉਹ ਚਾਹੁੰਦੇ ਹੀ ਨਹੀਂ ਕਿ ਤੁਸੀਂ ਮਨੀ ਬੋਰੋ ਕਰੋ, ਪਰ ਜੇ ਤੁਸੀਂ ਮਨੀ ਬੋਰੋ ਕਰੋਗੇ ਤਾਂ ਤੁਹਾਨੂੰ ਹਾਈ ਰੇਟ ਦੇਣਾ ਪਵੇਗਾ। ਹੁਣ ਜਿਹੜੇ ਬੰਦੇ ਹਾਈ ਰੇਟ ਦੇ ਸਕਦੇ ਆ, ਉਹਨਾਂ ਲਈ ਘੱਟ ਕੀਮਤ ਤੇ ਮਕਾਨ ਬਾਈ ਕਰਨਾ ਹੋ ਸਕਦਾ ਠੀਕ ਹੋਵੇ, ਪਰ ਜਿਹੜੇ ਬੰਦੇ ਵੱਧ ਰੇਟ ਨਹੀਂ ਦੇਣਾ ਚਾਹੁੰਦੇ, ਉਹਨਾਂ ਲਈ ਘੱਟ ਰੇਟ ਉੱਤੇ ਵੀ ਮਕਾਨ ਉਪਲਬਧ ਨਹੀਂ ਹੋਣਗੇ। ਜੇ ਤੁਸੀਂ ਮਕਾਨ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਜ ਆਪਣੇ ਸਾਰੇ ਆਪਸ਼ਨ ਯੂਜ਼ ਕਰ ਲੈਣੇ ਚਾਹੀਦੇ ਆ। ਦੇਖ ਲੈਣਾ ਚਾਹੀਦਾ ਕਿ ਮੈਂ ਇਹ ਕਰਾਂ ਤਾਂ ਮੇਰਾ ਇਹ ਮੰਥਲੀ ਕਮਿਟਮੈਂਟ ਹੈ, ਮੈਂ ਇਹ ਕਰਾਂ ਤਾਂ ਮੇਰੀ ਇਹ ਮੰਥਲੀ ਕਮਿਟਮੈਂਟ ਹੈ। ਅੱਜ ਹੀ ਟਾਈਮ ਹੈ, ਤੁਸੀਂ ਆਪਣੇ ਆਪ ਨੂੰ ਰੀਇਵੈਲੂਏਟ ਜ਼ਰੂਰ ਕਰੋ। ਅਸੀਂ ਹਾਊਸਿੰਗ ਮਾਰਕੀਟ ਬਾਰੇ ਗੱਲਾਂ ਕਰਦੇ ਰਵਾਂਗੇ, ਪਰ ਉਸ ਤੋਂ ਪਹਿਲਾਂ ਕਿਸੇ ਅੱਗੇ ਵਧੀਆ ਇੱਕ ਛੋਟਾ ਸੁਨੇਹਾ ਤੁਹਾਡੇ ਅੱਗੇ ਪ੍ਰੇ ਕਰਨਾ ਚਾਹਾਂਗੇ ਸਾਡੇ ਬਿਜ਼ਨਸ ਭੈਣਾਂ ਭਰਾਵਾਂ ਦਾ। ਇੱਥੇ ਰਹੋ, ਅਸੀਂ ਹੁਣੇ ਮੁੜ ਕੇ ਵਾਪਸ ਆਏ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at
7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪੌਲ ਚੀਮਾ ਤੇ ਆਪਾਂ ਅੱਜ ਗੱਲ ਕਰ ਰਹੇ ਹਾਂ ਹਾਊਸਿੰਗ ਮਾਰਕੀਟ ਦੀ, ਬੈਂਕ ਆਫ ਕੈਨੇਡਾ ਰਿਸੈਸ਼ਨ ਦੇ ਬਾਰੇ ਗੱਲ ਕਰ ਰਹੇ ਹਾਂ। ਨਾਲ ਅਸੀਂ ਮੌਰਗੇਜ ਦੇ ਉੱਤੇ ਕਿਹੜੇ ਚੇਂਜਸ ਆਉਣ ਜਾ ਰਹੇ ਆ ਤੇ ਮਕਾਨਾਂ ਦੀਆਂ ਕੀਮਤਾਂ ਦਾ ਕਿੱਦਾਂ ਰੱਦੋ ਬਦਲ ਹੇਰ ਫੇਰ ਹੋ ਰਿਹਾ ਉਹਦੇ ਬਾਰੇ ਆਪਾਂ ਕੁਝ ਗੱਲ ਕਰਾਂਗੇ। ਜੇ ਤੁਸੀਂ ਸਾਡਾ ਪ੍ਰੋਗਰਾਮ YouTube ਤੇ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਸਾਡੇ YouTube ਚੈਨਲ ਜਿਹੜਾ ਕਿ PC24-RETV ਦੇ ਨਾਂ ਨਾਲ ਬਣਾਇਆ ਗਿਆ ਉਹਨੂੰ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਉਹਨੂੰ ਤੁਸੀਂ ਸ਼ੇਅਰ ਵੀ ਕਰੋ। ਅਸੀਂ ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਕਿ ਤੁਸੀਂ ਸਾਨੂੰ ਸਪੋਰਟ ਕੀਤੀ। ਅਸੀਂ ਦੇਖ ਰਹੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੇ ਕਾਰਵਾਈ ਰੀਅਲ ਸਟੇਟ ਦੇ ਵਿੱਚ ਕੀ ਹੋਈ ਹੈ। ਜੇ ਅਸੀਂ ਗੱਲ ਕਰੀਏ ਤੇ ਰੀਅਲ ਸਟੇਟ ਦੇ ਵਿੱਚ ਪੀਲ ਰੀਜਨ ਦੇ ਵਿੱਚ ਜਿਹੜਾ ਕਿ ਬਰੈਂਪਟਨ, ਮਿਸੀਸਾਗਾ ਤੇ ਕੈਲੇਡੋਨ ਦੀਆਂ ਮਿਊਨਿਸਪੈਲਿਟੀਆਂ ਆਉਂਦੀਆਂ ਜਿਹਦੇ ਚ ਉਹਦੇ ਚ ਜਿਹੜੀਆਂ 485 ਲਿਸਟਿੰਗਾਂ ਮਾਰਕੀਟ ਦੇ ਵਿੱਚ ਆਈਆਂ, 485 ਲਿਸਟਿੰਗਸ ਅਵੇਲੇਬਲ ਹੈਗੀਆਂ ਤੇ ਕੁਝ ਕੁ ਲਿਸਟਿੰਗਾਂ ਨੇ ਆਪਣੇ ਪ੍ਰਾਈਸ ਵੀ ਚੇਂਜ ਕੀਤੇ ਆ ਜਿਨ੍ਹਾਂ ਦੀ ਗਿਣਤੀ 135 ਦੇ ਕਰੀਬ। 135 ਲਿਸਟਿੰਗਾਂ ਨੇ ਪ੍ਰਾਈਸ ਚੇਂਜ ਕੀਤੇ ਆ ਤੇ ਕਈਆਂ ਨੇ ਪ੍ਰਾਈਸ ਜਿਹੜੇ ਆ ਉੱਪਰ ਨੂੰ ਵਧਾਏ ਆ, ਕਈਆਂ ਨੇ ਪ੍ਰਾਈਸ ਜਿਹੜੇ ਆ ਥੱਲੇ ਨੂੰ ਵਧਾਏ ਆ, ਪਰ ਮੋਸਟਲੀ ਮਕਾਨਾਂ ਦੀ ਕੀਮਤਾਂ ਜਿਹੜੀਆਂ ਨੇ ਉਹ ਥੱਲੇ ਨੂੰ ਹੀ ਆਈਆਂ। ਜਿਵੇਂ ਕਿ ਜੇ ਮੈਂ ਤੁਹਾਨੂੰ ਦੱਸਾਂ ਕਿ ਇੱਕ ਮਕਾਨ ਲੱਗਾ ਸੀਗਾ 55 ਰਿਜ ਹਿਲ ਡਰਾਈਵ ਦੇ ਉੱਤੇ ਜਿਹਦਾ ਰੇਟ 1.9 ਮਿਲੀਅਨ ਤਕਰੀਬਨ $2 ਮਿਲੀਅਨ ਲਗਾਇਆ ਗਿਆ ਸੀਗਾ
पर इस वेले ਉਹਦਾ नवा प्राइस ਜਿਹੜਾ 1.4 मिलियन लगाया गया। $5 लाख ਦਾ ਸਿੱਧਾ ਹੀ प्राइस ड्रॉप किया गया जी। ਇਹ ਮਕਾਨ ਦੀ ਜਿਹੜਾ ਐਡਰੈਸ ਹੈਗਾ ਰਿਜ ਹਿਲ ਡਰਾਈਵ ਦੇ ਉੱਤੇ 55, ਮੇਰੀ ਲਿਸਟਿੰਗ ਨਹੀਂ ਕਿਸੇ ਹੋਰ ਦੀ ਲਿਸਟਿੰਗ ਹੈ ਜੀ। ਉਸ ਤੋਂ ਇਲਾਵਾ ਇੱਕ ਪ੍ਰਾਈਸ ਜਿਹੜਾ ਮਕਾਨ 8,99,000 ਲੱਗਾ ਸੀਗਾ ਐਡਿੰਗਟਨ ਕ੍ਰਿਸੈਂਟ ਦੇ ਉੱਤੇ ਨੰਬਰ 95, ਉਹਦਾ ਪ੍ਰਾਈਸ 8,99,000 ਤੋਂ ਬਦਲ ਕੇ $1,49,000 ਕਰ ਦਿੱਤਾ ਗਿਆ। ਸੋ ਇਹ ਮਕਾਨ ਦਾ ਰੇਟ ਵਧਿਆ। ਦੂਜੇ ਦਾ ਮਕਾਨ ਦਾ ਰੇਟ ਤੁਹਾਨੂੰ ਮੈਂ ਦੱਸਿਆ ਕਿ ਬਹੁਤ ਜ਼ਿਆਦਾ ਘਟਾਇਆ ਗਿਆ। ਇਸ ਕਰਕੇ ਮਾਰਕੀਟ ਜਿਹੜੀ ਹੈ ਉਹ ਐਕਸਪੈਰੀਮੈਂਟਲ ਬੇਸ ਤੇ ਚੱਲ ਰਹੀ ਹੈ। ਸੈਲਰ ਵੀ ਤਜਰਬਾ ਕਰ ਰਹੇ ਹੈ ਕਿ ਜੀ ਮਕਾਨਾਂ ਦੀਆਂ ਕੀਮਤਾਂ ਕਿੱਦਾਂ ਚੱਲ ਰਹੀਆਂ, ਉਸੇ ਹਿਸਾਬ ਨਾਲ ਉਹਨਾਂ ਨੇ ਆਪਣੇ ਕੀਮਤਾਂ ਦਾ ਹਿਸਾਬ ਕਿਤਾਬ ਰੱਖਿਆ। ਤੁਸੀਂ ਜੇ ਦੇਖੋਗੇ ਕਿ ਮਕਾਨ ਬਾਰ-ਬਾਰ ਮਾਰਕੀਟ 'ਚ ਆਇਆ ਤਾਂ ਉਹਦੇ ਬਾਰੇ ਇਨਫੋਰਮੇਸ਼ਨ ਲੈਣ ਲਈ ਮੈਨੂੰ ਹੋਰ ਕਾਲ ਕਰ ਸਕਦੇ 647 333 2273 ਦੇ ਉੱਤੇ। ਅਸੀਂ ਆਪਣੇ ਪ੍ਰੋਗਰਾਮ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਪ੍ਰੋਗਰਾਮ ਕਿਸੇ ਤਰ੍ਹਾਂ ਦੀ ਕੋਈ ਚੀਜ਼ ਸੈਲ ਨਹੀਂ ਕਰਦਾ, ਇਹ ਸਿਰਫ ਮਾਫ ਕਰਨਾ ਹੀ ਮੈਂ ਹੁਣੇ ਵਾਪਸ ਆਇਆ। ਹਾਊਸਿੰਗ ਮਾਰਕੀਟ ਦੇ ਬੈਂਕ ਆਫ ਕੈਨੇਡਾ ਸੈਸ਼ਨ ਦੇ ਬਾਰੇ ਗੱਲ ਕਰ ਰਹੇ ਹਾਂ, ਨਾਲ ਅਸੀਂ ਮੌਰਗੇਜ ਦੇ ਉੱਤੇ ਕਿਹੜੇ ਚੇਂਜਸ ਆਉਣ ਜਾ ਰਹੇ ਹੈ ਤੇ जी थोड़ा नाल टिकटॉक ਤੇ ਰਿਕਾਰਡ ਕਰ ਰਹੇ ਸੀ ਤੇ ਉਹਦੀ ਵੀ ਆਵਾਜ਼ ਵਾਪਸ ਆਣੀ ਸ਼ੁਰੂ ਹੋ ਗਈ। ਇਹਨਾਂ ਚੀਜ਼ਾਂ ਦਾ ਅਹਿਸਾਸ ਨਹੀਂ ਸੀ ਕਿ ਜਦੋਂ ਇਹ ਕਰਾਂਗੇ ਤਾਂ ਕੁਝ ਹੋਣਾ ਸ਼ੁਰੂ ਹੋ ਜਾਏਗਾ। ਪਰ ਚਲੋ ਜੀ ਇਹ ਰੌਣਕ ਮੇਲਾ ਚੱਲਦਾ ਰਹਿਣਾ। ਸੋ 135 ਮਕਾਨਾਂ ਨੇ ਰੇਟ ਬਦਲੇ ਹੈ। ਜਿਵੇਂ ਮੈਂ ਦੇਖ ਰਿਹਾ ਕਿ ਇਹਦੇ 'ਚ ਕੁਝ ਮਕਾਨਾਂ ਰੇਟ ਚੱਕੇ ਵੀ ਹੈਗੇ, ਜਿਵੇਂ ਮਾਰਚ ਬੈਂਕ ਕ੍ਰਿਸੈਂਟ ਦੇ ਉੱਤੇ $9,99,999 ਸਾਰੇ 99999 ਸੀਗੇ। ਉਹਨਾਂ ਨੇ ਤਕਰੀਬਨ ਪ੍ਰਾਈਸ ਦੇ ਉੱਤੇ ਕੋਈ ਮੇਰਾ ਖਿਆਲ $1,00,000 ਚੇਂਜ ਕੀਤਾ, ਵਧਾਇਆ, ਹੁਣ 11,79,000 ਸਮਥਿੰਗ ਦਾ ਲਿਸਟ ਕੀਤਾ ਜੀ। ਫਿਰ ਮੋਸਟਲੀ ਮਕਾਨਾਂ ਦੇ ਜਿਹੜੇ ਰੇਟ ਹੈ ਉਹ ਡਿੱਗੇ ਆ ਕੁਛ ਕੁ ਨੂੰ ਛੱਡ ਕੇ। ਇੱਕ 2.1 ਮਿਲੀਅਨ ਦਾ ਮਕਾਨ ਜਿਹੜਾ ਇੰਡਲ ਬੋਰੋ ਡਰਾਈਵ ਤੇ ਲੱਗਾ ਸੀਗਾ ਉਹ 21 ਲੱਖ ਦਾ ਲੱਗਾ ਸੀਗਾ, ਹੁਣ 19,99,000 ਦਾ ਮਾਰਕੀਟ ਦੇ ਵਿੱਚ ਆਇਆ। ਤੇ ਜ਼ਿਆਦਾਤਰ ਮਕਾਨਾਂ ਦੀ ਕੀਮਤਾਂ ਜੀ ਡ੍ਰੌਪ ਹੋਈਆਂ, ਸਵਾ 1-2 ਨੂੰ ਛੱਡ ਕੇ ਜਿਨ੍ਹਾਂ ਨੇ ਪ੍ਰਾਈਸ ਉੱਪਰ ਨੂੰ ਰਿਵਾਈਜ਼ ਕੀਤੇ ਹੈ। ਇਹ ਤਾਂ ਹੈਗੀ ਆ ਮਕਾਨਾਂ ਦੇ ਪ੍ਰਾਈਸ ਹੋਣ ਦੀ ਤੇ ਕਿੰਨੇ ਕੁ ਲਿਸਟਿੰਗ ਆਈਆਂ। ਜੇ ਹੁਣ ਅਸੀਂ ਗੱਲ ਕਰੀਏ ਕਿ ਇਸ ਵਕਤ ਲਿਸਟਿੰਗ ਐਕਸਟੈਂਡ ਵੀ ਹੋ ਰਹੀ ਹੈ। ਐਕਸਟੈਂਸ਼ਨ ਦਾ ਮਤਲਬ ਇਹ ਹੈ ਕਿ ਮਾਰਕੀਟ ਦੇ ਵਿੱਚ ਮਕਾਨ ਲੱਗਾ, ਉਹਦੀ ਲਿਸਟਿੰਗ ਖਤਮ ਹੋ ਗਈ, ਟਾਈਮ ਪੂਰਾ ਹੋ ਗਿਆ, ਪਰ ਸੈਲਰ ਨੇ ਉਹਨੂੰ ਐਕਸਟਰਾ ਟਾਈਮ ਦੇ ਦਿੱਤਾ ਕਿ ਤੁਸੀਂ ਇਹਨੂੰ ਹੋਰ ਅੱਗੇ ਲੈ ਜਾਓ, ਰੀਨਿਊ ਕਰ ਲਵੋ। ਉਹ ਕਿ ਸਾਡੇ ਕੋਲ 6 ਮਕਾਨ ਨੇ ਜਿਹੜੇ ਕਿ 9,99,000 ਤੋਂ ਲੈ ਕੇ 29,99,000 ਤੱਕ ਲੱਗੇ ਹੋਏ। 29,99,000 ਦਾ ਮਕਾਨ 43 ਲੌਂਜੇਵਿਟੀ ਤੇ ਲੱਗਾ ਜੀ ਤੇ 13 ਮਕਾਨਾਂ ਦੇ ਡੀਲਾਂ ਟੁੱਟ ਗਈਆਂ। ਆਹ ਚੀਜ਼ ਜਿਹੜੀ ਹੈ ਬੜੀ ਡਿਸਟਰਬ ਕਰਨ ਵਾਲੀ। 13 ਹਾਊਸਿਸ ਦੇ ਲਾਸਟ देयर ਡੀਲਸ। ਹੁਣ ਇਹਦਾ ਕਾਰਨ ਕੀ ਹੋ ਸਕਦਾ? ਇਹਦਾ ਸਭ ਤੋਂ ਵੱਡਾ ਕਾਰਨ ਤੇ ਇਹ ਹੋ ਸਕਦਾ ਹੈ ਕਿ ਜਦੋਂ ਇਹਨਾਂ ਨੇ ਆਫਰ ਦਿੱਤੇ ਸੀਗੇ, ਫੋਰ ਐਗਜ਼ਾਮਪਲ ਮੈਂ ਇੱਕ ਲਿਸਟਿੰਗ ਪਿਕ ਕਰਦਾ ਤੁਹਾਡੀ ਨੌਲੇਜ ਵਾਸਤੇ, ਜਿਹੜੀ DFT ਹੋਈ ਹੈ, ਉਹਨਾਂ ਦਾ ਜਿਹੜਾ 120 ਦਿਨ ਪ੍ਰਾਪਰਟੀ ਉਹ ਮਾਰਕੀਟ ਤੇ ਰਹੀ ਹੈ। ਹੁਣ ਉਹਨਾਂ ਨੇ ਉਹਦੀ ਜੇ ਮੈਂ ਹਿਸਟਰੀ ਲੱਭਣ ਦੀ ਕੋਸ਼ਿਸ਼ ਕਰਾਂ ਆਪਣੇ ਸਾਹਮਣੇ ਤੇ ਇਹ ਪ੍ਰਾਪਰਟੀ ਜਿਹੜੀ ਹੈ ਇਹ ਸੇਲ ਤੇ ਚਲੀ ਗਈ ਸੀਗੀ 30 ਜੂਨ 2022 ਨੂੰ। ਉਸ ਤੋਂ ਬਾਅਦ 6 ਜੁਲਾਈ ਨੂੰ ਇਹ ਲਿਸਟਿੰਗ ਜਿਹੜੀ ਹੈ ਮਾਰਕੀਟ ਚੋਂ ਜਿਹੜੀ ਹੈ ਇਹਦੀ ਜੋ ਆਫਰ ਸੀਗਾ ਉਹ ਸਿਰੇ ਨਹੀਂ ਲੱਗਿਆ, ਉਹ ਡੀਲ ਫੈਲ ਥਰੂ ਹੋ ਗਈ। ਡੀਲ ਫੈਲ ਥਰੂ ਦਾ ਮਤਲਬ ਇਹ ਹੁੰਦਾ ਹੈ ਕਿ ਜੀ ਇਹ ਕਿਸੇ ਵਜ੍ਹਾ ਕਰਕੇ ਸਿਰੇ ਨਹੀਂ ਲੱਗੀ। ਸੌਰੀ 30 ਜੂਨ ਨੂੰ ਉਹਦੀ ਕਲੋਜ਼ਿੰਗ ਡੇਟ ਸੀ, ਇਹਦੀ ਕਲੋਜ਼ਿੰਗ ਡੇਟ ਹੋਈ ਨਹੀਂ। 29 ਅਪ੍ਰੈਲ ਨੂੰ ਇਹ ਵਿਕੀ ਸੀਗੀ, 30 ਜੂਨ ਨੂੰ ਦੀ ਕਲੋਜ਼ਿੰਗ ਸੀਗੀ ਤੇ ਇਹ ਜਿਹੜੀ ਹੈ 6 ਜੁਲਾਈ ਨੂੰ
ਮਾਰਕੀਟ ਵਿੱਚ ਜਿਹੜੀ ਵਿਕ ਨਹੀਂ ਸਕੀ, DFT ਹੋ ਗਈ। ਇਹਦੀ ਜਿਹੜੀ ਮੈਂ ਤੁਹਾਨੂੰ ਵਜ੍ਹਾ ਦੱਸ ਦਿੰਦਾ, ਉਹ ਇੱਕੋ ਹੋ ਸਕਦੀ ਹੈ ਕਿ ਫਾਈਨੈਂਸਿੰਗ ਦਾ ਜਿਹੜਾ ਚੱਕਰ ਆ ਉਹ ਪੈ ਗਿਆ। ਠੀਕ ਹੈ। ਇਸੇ ਤਰ੍ਹਾਂ ਅਸੀਂ ਨੋਟਿਸ ਪੇਜ ਜਿਹੜਾ ਸਾਡੇ ਕੋਲ ਹੈਗਾ, ਅਸੀਂ DFT ਦੀ ਇੱਕ ਹੋਰ ਲਿਸਟਿੰਗ ਬਾਰੇ ਤੁਹਾਡੇ ਨਾਲ ਡਿਸਕਸ ਕਰਨਾ ਚਾਹੀਏ। ਉਹਦੇ ਵਿੱਚ ਕੀ ਹੈ ਕਿ ਮੈਂ ਹੁਣ ਇੱਕ ਲਿਸਟਿੰਗ ਚੱਕਣ ਲੱਗਾ ਜਿਹੜੀ 18,99,000 ਦੀ ਹੈਗੀ। ਇਹ ਲਿਸਟਿੰਗ 18 ਦਿਨ ਮਾਰਕੀਟ ਤੇ ਰਹੀ। ਇਹਦੇ ਚ ਕੀ ਕਹਾਣੀ ਹੋਈ ਹੈ ਕਿ 24 ਮਾਰਚ ਨੂੰ ਇਹ ਪ੍ਰਾਪਰਟੀ ਸੈਲ ਹੋਈ। ਇਹਦੀ ਕਲੋਜ਼ਿੰਗ ਜਿਹੜੀ ਆ 28 ਅਪ੍ਰੈਲ ਦੀ ਦੱਸੀ ਗਈ ਹੈ, ਪਰ 28 ਅਪ੍ਰੈਲ ਨੂੰ ਵੀ ਇਹ ਪ੍ਰਾਪਰਟੀ ਜਿਹੜੀ ਹੈ ਮਾਰਕੀਟ ਤੇ ਨਹੀਂ ਆਈ ਤੇ ਜੁਲਾਈ 10 ਨੂੰ ਇਹਨੂੰ ਉਹਨਾਂ ਨੇ DFT ਕਰ ਦਿੱਤਾ ਕਿ ਜੀ ਕਿਸੇ ਵਜ੍ਹਾ ਕਰਕੇ ਇਹ ਪ੍ਰਾਪਰਟੀ ਜਿਹੜੀ ਹੈ ਉਹ ਵਿਕ ਨਹੀਂ ਸਕੀ। ਹੁਣ ਜੇ ਤੁਸੀਂ ਸਿਆਣੇ ਹੋ ਤਾਂ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗ ਜਾਣਾ ਚਾਹੀਦਾ ਕਿ ਇਹ ਸਾਰੀਆਂ ਉਹ ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਸੇਲ ਅਪ੍ਰੈਲ ਜਾਂ ਅਪ੍ਰੈਲ ਤੋਂ ਪਹਿਲਾਂ ਦੀ ਮੋਸਟਲੀ ਹੋਈ ਹੈ ਕਿਉਂਕਿ ਉਸ ਤੋਂ ਬਾਅਦ ਤੇ ਮਾਰਕੀਟ ਦਾ ਰੁਝਾਨ ਹੀ ਸਾਰਾ ਬਦਲ ਗਿਆ। ਉਸ ਤੋਂ ਪਹਿਲਾਂ ਹੁਣ ਇੱਕ ਲਿਸਟਿੰਗ ਹੋਰ ਤੁਹਾਡੇ ਅੱਗੇ ਮੈਂ ਸ਼ੇਅਰ ਕਰਨ ਲੱਗਾ। ਇਹ ਲਿਸਟਿੰਗ ਜਿਹੜੀ ਹੈ ਇਹ ਵਿਕੀ ਸੀਗੀ 27 ਮਾਰਚ ਨੂੰ। ਇਹਦੀ ਕਲੋਜ਼ਿੰਗ ਡੇਟ ਸੀਗੀ 30 ਮਈ। 4 ਜੁਲਾਈ ਨੂੰ ਇਹਨੂੰ ਦੱਸ ਦਿੱਤਾ ਗਿਆ ਕਿ ਇਹ DFT ਹੋ ਗਈ, ਮਤਲਬ ਡੀਲ ਫੈਲ ਥਰੂ ਹੋ ਗਈ। ਡੀਲ ਫੈਲ ਥਰੂ ਦਾ ਵਜ੍ਹਾ ਜਿਹੜੀ ਮੈਂ ਤੁਹਾਨੂੰ ਦੱਸਦਾ ਮੇਜਰ ਕੀ ਹੋ ਰਹੀ ਹੈ ਕਿ ਉਦੋਂ ਲੋਕਾਂ ਨੇ ਜਿਨ੍ਹਾਂ ਨੇ 3 ਮਹੀਨੇ ਦੇ ਕਲੋਜ਼ਿੰਗਾਂ ਲਿੱਤੀਆਂ ਸੀਗੀਆਂ, ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਸੀਗਾ ਕਿ ਮਾਰਕੀਟ ਇੰਨੀ ਜ਼ਿਆਦਾ ਚੇਂਜ ਹੋ ਜਾਏਗੀ। ਉਹਨਾਂ ਨੇ ਉਸ ਵੇਲੇ ਜਦੋਂ ਮਕਾਨ ਲਿੱਤੇ ਆ ਚੰਗੀ ਉਮੀਦ ਨਾਲ ਲਿੱਤੇ ਸੀਗੇ ਕਿ ਬੈਂਕ ਇਹਨਾਂ ਨੂੰ ਅਪਰੂਵ ਕਰ ਦੇਗਾ। ਬੈਂਕ ਅਪਰੂਵਲ ਕਰ ਵੀ ਦਿੰਦਾ, ਦਿੱਤੀ ਵੀ ਇਹਨੇ ਅਪਰੂਵਲ, ਪਰ ਜ਼ਰੂਰੀ ਨਹੀਂ ਕਿ ਅਪਰੇਜ਼ਲ ਸੇਮ ਟਾਈਮ ਤੇ ਕੀਤਾ ਗਿਆ ਹੋਵੇ। So when they didn't do appraisal at the same time, now when it comes closer to closing date, the bank may have ordered an appraisal, and appraised value now is coming very low. If you paid $1.8 million on a property and that being appraised for, let's say, $1.5 or $1.3 million, it is very difficult for a buyer to compensate the shortfall. They have no resources. They will not even get a private funding because private mortgage people will also look at equity level. If equity is negative, they are not going to fund the deal. So इसलिए मैं बार-बार ਇੱਕੋ ਗੱਲ ਕਹਿੰਦਾ ਆ ਰਿਹਾ ਪਿਛਲੇ ਲਗਾਤਾਰ ਕੁਝ ਦਿਨਾਂ ਤੋਂ ਕਿ ਤੁਸੀਂ ਪ੍ਰਾਪਰਟੀ ਬਾਏ ਕਰਨੀ ਹੈ ਹੁਣ ਐਂਟੀਸਪੇਟ ਕਰਕੇ ਕਿ ਕਲੋਜ਼ਿੰਗ ਟਾਈਮ ਦੇ ਉੱਤੇ ਇਹਦੀ ਕੀਮਤ ਕੀ ਹੋ ਸਕਦੀ ਹੈ ਅਪਰੇਜ਼ਡ ਵੈਲਿਊ ਦੇ ਹਿਸਾਬ ਨਾਲ। It is really very significant that you understand the repercussion of buying a property today at today's price, not at future price. Future price ਦੇ ਉੱਤੇ ਜਿਹੜੀਆਂ ਪ੍ਰਾਪਰਟੀਆਂ ਨੇ ਜੇ ਤੁਸੀਂ ਉੱਦਾਂ ਲੈ ਕੇ ਚੱਲੋਗੇ, ਮੰਨ ਲਓ ਅੱਜ ਪ੍ਰਾਪਰਟੀ 18 ਲੱਖ ਦੀ ਲੱਗੀ ਹੈ, ਤੁਹਾਨੂੰ ਪਤਾ ਹੈ ਕਿ 75 ਬੇਸਿਸ ਪੁਆਇੰਟ ਪਿਛਲੇ ਮਹੀਨੇ ਤੋਂ ਖਬਰ ਉੱਡ ਰਹੀ ਹੈ ਕਿ ਬੈਂਕ ਆਫ ਕੈਨੇਡਾ ਨੇ ਇਹ ਰੇਟ ਇਨਕਰੀਜ਼ ਕਰਨਾ ਹੈ 13 ਜੁਲਾਈ ਨੂੰ। ਤੁਸੀਂ 13 ਜੁਲਾਈ ਤੋਂ ਪਹਿਲਾਂ ਮਕਾਨ ਬਾਏ ਕਰਕੇ ਤੁਸੀਂ ਦੀ ਕਲੋਜ਼ਿੰਗ ਜਿਹੜੀ ਹੈ ਕਰਨ ਅਗਸਤ ਜਾਂ ਸਪਟੰਬਰ ਦੇ ਵਿੱਚ you have to make sure you are budgeting for that shortfall। ਜਾਂ ਤੇ ਤੁਸੀਂ ਉਹਦੇ ਚ ਕਲਾਜ਼ ਲੈ ਕੇ ਚੱਲੋ ਕਿ ਜੇ ਅਪਰੇਜ਼ਡ ਵੈਲਿਊ ਘੱਟ ਆਈ seller will adjust the price accordingly, ਕਿਉਂਕਿ ਅਪਰੇਜ਼ਡ ਵੈਲਿਊ ਤੁਹਾਡੇ ਹੱਥ 'ਚ ਹੈ ਨਹੀਂ, ਬੈਂਕ ਦੇ ਹੱਥ ਵਿੱਚ ਵੀ ਨਹੀਂ ਗਈ, ਥਰਡ ਪਾਰਟੀ ਨੇ ਅਪਰੇਜ਼ਲ ਕਰਨਾ ਹੈ and they do appraisal based on economic conditions as well। economic condition ਦੀ ਜਿਹੜੀ prediction ਹੈ analysis ਹੈ ਉਹ ਕਰਦੇ ਹੈ before they give a appraised value। so ਜੇ ਤੁਸੀਂ clause ਪਾ ਲੈਂਦੇ ਹੋ seller agree ਕਰ ਜਾਂਦਾ ਹੈ you are okay with the sale, ਪਰ ਜੇ ਤੁਸੀਂ ਨਹੀਂ ਕਰਦੇ ਆ ਕੁਛ ਹੋਣਾ। ਤੁਹਾਡੇ ਸੁਪਨੇ ਦੇ ਮਕਾਨ 13 ਸੁਪਨੇ ਜਿਹੜੇ ਹੈ ਢਹਿ ਢੇਰੀ ਹੋ ਗਏ ਪਿਛਲੇ ਹਫਤੇ ਦੇ ਅੰਦਰ। ਇਹਨਾਂ ਲੋਕਾਂ ਨੇ ਪਤਾ ਨਹੀਂ ਕਿਹੜੀ ਉਮੀਦ ਦੇ ਨਾਲ ਇਹ ਮਕਾਨ ਖਰੀਦੇ ਹੈ।
ये खरीदे नहीं, इन्होंने मकान अपने वेचे भी होने हैं, क्योंकि ਜਿਹੜੇ ਬੰਦੇ 18 ਲੱਖ ਦੇ ਜਾਂ 24 ਲੱਖ ਦੇ ਮਕਾਨ ਲੈ ਰਹੇ ਆ, ਉਹ ਤੁਸੀਂ ਇਮੇਜਿਨ ਕਰਕੇ ਚੱਲੋ ਕਿ ਪੁਰਾਣਾ ਮਕਾਨ ਸੈੱਲ ਕਰਕੇ ਹੀ ਅੱਗੇ ਲੈ ਰਹੇ। ਉਹ ਲਿਆ ਨਹੀਂ, ਉਹ ਵੇਚਿਆ ਨਹੀਂ, ਜਾਂ ਉਹ ਵੇਚਦਾ ਅਗਲਾ ਮਿਲ ਨਹੀਂ ਸਕਿਆ, ਹੁਣ ਆਪਾਂ ਜਿਹੜੇ ਆ ਫਸ ਗਏ। 13 ਸੁਪਨੇ ਟੁੱਟੇ ਆ, 13 ਸੁਪਨੇ, ਸਿਰਫ ਇਸ ਕਰਕੇ ਕਿ ਮਾਰਕੀਟ ਇੱਕਦਮ ਪਲੰਜ ਕਰ ਗਈ ਹੈ। ਕੀ ਇਹ ਲਿਸਟਿੰਗਾਂ ਮਾਰਕੀਟ 'ਚ ਵਾਪਸ ਆਈਆਂ? ਵੀ ਕੈਨ ਆਲਵੇਜ਼ ਚੈੱਕ ਦੈਟ ਆਊਟ। ਪਰ ਇਸ ਵਕਤ ਜਿਹੜੀਆਂ ਕੰਡੀਸ਼ਨਲ ਸੋਲਡ ਪ੍ਰਾਪਰਟੀਜ਼ ਨੇ ਪੀਲ ਰੀਜਨ ਦੇ ਵਿੱਚ 78 ਹੈ। ਇਹ 13 ਮਕਾਨ ਜਿਹੜੇ DFT ਹੋਏ ਆ, ਡੀਲ ਫੈਲ ਥਰੂ ਹੋਏ ਆ, ਇਹ ਬਰੈਂਪਟਨ, ਮਿਸਾਗਾ ਤੇ ਕੈਲੇਡੋਨ ਦੇ ਆ। ਠੀਕ ਹੈ, ਹੁਣ ਤੁਸੀਂ ਓਨਟਾਰੀਓ ਵਾਈਡ ਦੇਖ ਲਓ, GTA ਵਾਈਡ ਦੇਖ ਲਓ, ਦ ਨੰਬਰ ਵਿਲ ਬੀ ਵੈਰੀ ਲਾਰਜ। 13 ਮਕਾਨ 78 ਮਕਾਨ ਜਿਹੜੇ ਆ ਉਹ ਕੰਡੀਸ਼ਨਲੀ ਸੇਲ ਹੋ ਗਏ, ਸੁਪਨੇ ਵਿਕ ਚੁੱਕੇ ਆ, ਲੋਕਾਂ ਨੇ ਲੈ ਲਏ ਆ। ਇੰਸਪੈਕਸ਼ਨ ਦੇ ਕੰਡੀਸ਼ਨਾਂ, ਫਾਈਨਲ ਦੇ ਕੰਡੀਸ਼ਨਾਂ, ਮਾਰਕੀਟ ਹੈਗੀਆਂ ਕੰਡੀਸ਼ਨਾਂ ਸਾਰੇ ਦੇਖ ਰਹੀ ਆ, ਸਾਰੇ ਕੰਡੀਸ਼ਨਲ ਸੇਲ ਆ। 78 ਕੰਡੀਸ਼ਨਲ ਸੇਲਸ ਕਿੱਥੇ ਸੀ ਪਹਿਲਾਂ ਕੰਡੀਸ਼ਨਾਂ? ਯਾਰ ਹੁਣ ਆ ਗਈਆਂ ਨਾ, ਪਿਛਲੇ ਪੀਰੀਅਡ ਦੇ ਦੇਖੀਏ ਤਾਂ ਕੰਡੀਸ਼ਨਾਂ ਦੇਖਿਆ ਹੀ ਨਹੀਂ ਕਿਸੇ ਨੂੰ। ਪਰ ਚੰਗੀ ਗੱਲ ਆ ਕਿ ਦਾਇਰਾ ਜਿਹੜਾ ਪ੍ਰੋਟੈਕਟਡ ਆ। ਉਸ ਤੋਂ ਇਲਾਵਾ ਜਿਹੜੇ ਮਕਾਨ ਵਿਕੇ ਆ, 152 ਮਕਾਨ ਵਿਕੇ। 152 houses sold within the last 7 days in the region of Peel, that is Brampton, Mississauga and Caledon. ਹੁਣ ਜਿਹੜੇ ਮਕਾਨ ਵਿਕੇ ਆ ਉਹਨਾਂ ਦੀਆਂ ਕੀਮਤਾਂ ਜਿਹੜੀਆਂ ਨੇ, ਤੁਸੀਂ ਦੇਖੋ ਕਿ ਇੱਕ ਮਕਾਨ 8.5 ਲੱਖ ਦਾ ਲੱਗਾ ਸੀਗਾ, 8.11 ਦਾ ਵਿਕਿਆ। ਇੱਕ ਮਕਾਨ 8,80,000 ਦਾ ਵਿਕਿਆ, ਜਿਹੜਾ ਕਿ 9,27,000 ਦਾ ਲਿਸਟ ਕੀਤਾ ਸੀਗਾ। ਮਤਲਬ ਕੋਈ ਮੈਥ ਲਗਾਓ ਜੀ, ਕੋਈ ਆ ਨਾ, 987 - 880, ਇਹ ਮਕਾਨ ਦਾ ਜਿਹੜਾ ਰੇਟ ਤੁਹਾਡਾ ਵਿਕਿਆ 440,000 ਥੱਲੇ, 47,000 ਥੱਲੇ। ਉਸ ਤੋਂ ਇਲਾਵਾ ਇੱਕ ਮਕਾਨ ਇਹੋ ਜਿਹਾ ਵੀ ਸੀ ਜਿਹੜਾ 9,99,000 ਦਾ ਲੱਗ ਕੇ ਤੇ $1 ਮਿਲੀਅਨ 55,000 ਦਾ ਵਿਕਿਆ। ਮੋਸਟਲੀ ਮਕਾਨਾਂ ਜਿਹੜੇ ਕੀਮਤਾਂ ਨੇ ਕੁਛ ਨੂੰ ਕੋਈ ਛੱਡ ਕੇ ਲਿਸਟ ਪ੍ਰਾਈਸ ਤੋਂ ਥੱਲੇ ਹੀ ਵਿਕਿਆ ਨੇ। ਇਹ ਵੀ ਡਾਟਾ ਬੜਾ ਇੰਪੋਰਟੈਂਟ ਹੈ। ਇਹਦੇ ਬਾਰੇ ਆਪਾਂ ਥੋੜੀ ਅਗਲੇ ਐਪੀਸੋਡ ਤੋਂ ਬਾਅਦ ਥੋੜੀ ਤੋੜਪੰਨ ਕਰਨੀ ਸ਼ੁਰੂ ਕਰ ਦਾਂਗੇ ਕਿ ਇੱਕ ਹਫ਼ਤੇ ਦੇ ਵਿੱਚ ਇਹ ਡਾਟਾ ਕਿੱਦਾਂ ਮੈਨੀਪੂਲੇਟ ਹੋਇਆ, ਰਾਦਰ ਦੈਨ ਕਿ ਅਸੀਂ ਬੋਰਡ ਵੱਲੋਂ ਸਪਲਾਈ ਕੀਤਾ ਡਾਟਾ ਯੂਜ਼ ਕਰੀਏ। ਵੀ ਕੈਨ ਆਲਵੇਜ਼ ਯੂਜ਼ ਦਿਸ ਡਾਟਾ to give you a more pinpointed information. ਮਕਾਨਾਂ ਦੀ ਕੀਮਤਾਂ ਪਹਿਲਾਂ ਹੀ ਠੀਕ ਲੱਗੀਆਂ ਸੀਗੀਆਂ, ਜ਼ਿਆਦਾ ਫਰਕ ਨਹੀਂ ਪਿਆ, ਸਵਾ ਕੁਝ ਕੁ ਮਕਾਨਾਂ ਨੂੰ ਛੱਡ ਕੇ ਜਿਹੜੇ ਕਿ ਬਹੁਤ ਥੱਲੇ ਜਾ ਕੇ ਵਿਕੇ ਆ। ਹੱਟ ਲਈ ਦੇ ਉੱਤੇ ਮਕਾਨ 8.5 ਦਾ ਲੱਗਾ ਸੀ, 8.60 ਦਾ ਵਿਕ ਗਿਆ, ਬੜੀ ਵਧੀਆ ਗੱਲ ਹੈ ਜੀ। 7.5 ਦਾ ਲੱਗਾ ਸੀ, 6.90 ਦਾ ਵਿਕਿਆ, ਤਕਰੀਬਨ 50,000 ਦਾ ਫਰਕ ਪੈ ਗਿਆ। 7.879 ਦਾ ਵਿਕਿਆ, ਵਿਕ ਕੇ ਲੱਗ ਕੇ 8.30 ਦਾ ਵਿਕ ਗਿਆ। ਸੋ ਚੰਗੇ ਮਕਾਨ ਤੇ ਮਤਲਬ ਲੋਕਾਂ ਨੂੰ ਚੰਗੇ ਮਕਾਨ ਮਿਲ ਗਏ ਚੰਗੀਆਂ ਕੀਮਤਾਂ ਉੱਤੇ। ਜਿਹੜੇ ਮਕਾਨਾਂ ਦੇ ਰੇਟ ਉੱਪਰ ਗਏ ਆ ਲਿਸਟਡ ਪ੍ਰਾਈਸ ਨਾਲੋਂ, ਉਹ ਡੈਫੀਨੇਟਲੀ ਅੰਡਰ ਪ੍ਰਾਈਸ ਮਕਾਨ ਲਗਾਏ ਗਏ ਸੀ। ਲੰਡਨ ਦੇ ਵਿੱਚ ਇੱਕ ਹਾਊਸਿੰਗ ਅਪਰਚੁਨਿਟੀ ਹੈ ਜੀ, ਜੇ ਤੁਸੀਂ ਲੈਣਾ ਚਾਹੁੰਦੇ ਹੋ। ਲੰਡਨ ਦੇ ਵਿੱਚ ਮਕਾਨ ਹੈ, ਜੇ ਕੁਇਕ ਕਲੋਜ਼ਿੰਗ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਸਸਤਾ ਮਿਲ ਸਕਦਾ। ਕਿਹੜਾ ਮਕਾਨ ਹੈ ਮੈਂ ਦੱਸ ਨਹੀਂ ਸਕਦਾ, ਕੌਨਫੀਡੈਂਸ਼ੀਅਲ ਐਗਰੀਮੈਂਟ ਸਾਈਨ ਕਰਨਾ ਪਏਗਾ, ਤੁਹਾਡਾ ਆਫਰ ਪਵਾਇਆ ਜਾ ਸਕਦਾ, ਤੁਹਾਨੂੰ ਬੈਟਰ ਡੀਲ ਦਵਾਈ ਜਾ ਸਕਦੀ ਹੈ। ਇਸ ਵਕਤ ਜਿਹੜੀ ਇਹ ਆਪਾਂ ਗੱਲ ਕਰਦੇ ਹਾਂ ਕਿ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ। ਹੁਣ ਅਸੀਂ ਗੱਲ ਕਰਦੇ ਹਾਂ ਜਿਹੜੀਆਂ ਲਿਸਟਿੰਗਾਂ ਟਰਮੀਨੇਟ ਹੋਈਆਂ। ਅਸੀਂ ਗੱਲ ਕੀਤੀ ਨਵੀਆਂ ਲਿਸਟਿੰਗਾਂ ਦੀ, ਅਸੀਂ ਗੱਲ ਕੀਤੀ ਜਿਹੜੀਆਂ ਲਿਸਟਿੰਗਾਂ ਐਕਸਪਾਇਰ ਹੋ ਗਈਆਂ, ਅਸੀਂ ਗੱਲ ਕੀਤੀ ਜਿਹੜੀਆਂ ਲਿਸਟਿੰਗਾਂ ਟੁੱਟ ਗਈਆਂ, ਡੀਲਾਂ ਟੁੱਟ ਗਈਆਂ, ਅਸੀਂ ਗੱਲ ਕੀਤੀ ਜਿਹੜੀਆਂ ਲਿਸਟਿੰਗਾਂ ਸੋਲਡ ਹੋਈਆਂ। ਹੁਣ ਅਸੀਂ ਗੱਲ ਕਰਦੇ ਹਾਂ ਲਿਸਟਿੰਗਾਂ ਟਰਮੀਨੇਟ ਕਿੰਨੀਆਂ ਹੋਈਆਂ, 239। 239 ਜਿਹੜੀਆਂ ਲਿਸਟਿੰਗਾਂ ਟਰਮੀਨੇਟ ਹੋਈਆਂ। ਜ਼ਰੂਰੀ ਨਹੀਂ ਕਿ ਇਹ ਦੁਬਾਰਾ ਮਾਰਕੀਟ ਨਹੀਂ ਆਈਆਂ ਹੋਣਗੀਆਂ, ਇਹਨਾਂ ਚੋਂ ਲਿਸਟਿੰਗਾਂ ਵਾਪਸ ਵੀ ਆਈਆਂ ਨੇ। ਠੀਕ ਹੈ ਜੀ, ਅਸੀਂ ਇਹਨਾਂ ਨੂੰ ਹੁਣ ਤੋੜਾਂਗੇ ਕਿਉਂਕਿ ਇੱਕ ਇੱਕ ਲਿਸਟ ਨੂੰ ਦੇਖਣਾ ਬੜਾ ਮੁਸ਼ਕਿਲ ਆ। we can bring it back, we can just correlate ਕਿ ਕਿਹੜੀ ਲਿਸਟਿੰਗ ਦੁਆਰਾ ਆਈ ਹੈ, but that needs some work to do. 239 listings came back on market. ਠੀਕ ਹੈ ਜੀ, ਇਹ ਤੁਹਾਡਾ ਇਸ ਵਕਤ ਇੱਕ ਹਫ਼ਤੇ ਦੀ ਜਿਹੜੀ ਰੁਝਾਨ ਹੈ ਮਾਰਕੀਟ ਦਾ ਉਹ ਹੈਗਾ ਜੀ। ਜੇ ਅਸੀਂ ਦੇਖੀਏ ਤੇ 33 ਆਰਗਾਈਲ ਕ੍ਰਸੈਂਟ ਲੱਗੀ ਸੀ 7,99,999 ਦੀ,
10 ਜੁਲਾਈ ਨੂੰ ਇਹ ਟਰਮੀਨੇਟ ਹੋਈ ਹੈ ਜੀ। ਉਸ ਤੋਂ ਇਲਾਵਾ ਉਸ ਤੋਂ ਬਾਅਦ ਇਹ ਮਾਰਕੀਟ ਜਿਹੜੀ ਹੈ 24 ਜੂਨ ਨੂੰ ਲਿਸਟਿੰਗ ਹੋਈ ਸੀ ਪ੍ਰੋਪਰਟੀ ਦੀ, ਠੀਕ ਹੈ, ਜੁਲਾਈ ਟਰਮੀਨੇਟ ਹੋ ਗਈ, ਪਰ ਇਹ ਦੁਬਾਰਾ ਫੇਰ ਮਾਰਕੀਟ 'ਚ ਆ ਗਈ ਹੈ ਜੀ। ਇਸ ਵਕਤ ਇਹ 7,59,000 ਤੇ ਲਿਸਟ ਹੋਈ। 7,99,000 ਤੋਂ ਬਦਲ ਕੇ 7,59,000 ਦੇ ਉੱਤੇ ਇਹ ਪ੍ਰਾਪਰਟੀ ਦੁਆਰਾ ਲਿਸਟ ਹੋਈ ਆ ਮਾਰਕੀਟ ਦੇ ਵਿੱਚ। ਸਿਰਫ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਇਹ ਮਾਰਕੀਟ ਜਿਹੜੀ ਆ ਉਹ ਕਿੱਦਾਂ ਮੂਵ ਕਰਦੀ ਹੈ। ਜੇ ਅਸੀਂ ਹੁਣ ਗੱਲ ਕਰੀਏ 73 ਐਡਿੰਗਟਨ ਕ੍ਰਿਸੈਂਟ ਦੀ, ਜਿਹੜੀ ਕਿ ਲੱਗੀ ਸੀਗੀ 9,99,000 ਦੀ ਜੀ। ਅਸੀਂ ਜੇ ਹੁਣ ਦੇਖਣ ਦੀ ਕੋਸ਼ਿਸ਼ ਕਰੀਏ ਇਹਦਾ ਹੁਣ ਨਵਾਂ ਕੀ ਹੋਇਆ ਪ੍ਰਾਈਸ, ਤੇ 9,99,000 ਦੀ ਪਹਿਲਾਂ ਲੱਗੀ ਸੀ, 9,99,000 ਦੀ ਇਹਨਾਂ ਨੇ ਦੁਬਾਰਾ ਫੇਰ ਲਿਸਟ ਕੀਤੀ ਹੈ। ਸੈਲਰ ਨਹੀਂ ਮੰਨਦੇ ਕਿ ਅਸੀਂ ਇਹ ਪ੍ਰਾਪਰਟੀ ਨੂੰ ਹਲੇ ਘੱਟ ਪ੍ਰਾਈਸ ਦੇ ਵੇਚਣਾ। ਫਿਰ ਇੱਕ ਪ੍ਰਾਪਰਟੀ ਹੈ ਬਰੈਂਪਟਨ ਵਿੱਚ ਬੈਲਮੌਂਟ ਡਰਾਈਵ ਦੇ ਉੱਤੇ, ਇਹਦਾ ਇਹ ਲਿਸਟਿੰਗ ਜਿਹੜੀ ਆ ਅਵੇਲੇਬਲ ਹਲੇ ਨਹੀਂ ਹੈਗੀ। ਪਨਾਮਾ ਪੈਲੇਸ ਦੇ ਉੱਤੇ ਲਿਸਟਿੰਗ ਲੱਗੀ ਸੀਗੀ ਤੁਹਾਡੀ 9,99,000 ਦੀ, ਤੇ ਇਹ ਜਿਹੜੀ ਪ੍ਰਾਪਰਟੀ ਹੈ ਇਹ ਵੀ ਹਲੇ ਇਦਾਂ ਹੀ ਹੈ ਜੀ। ਹੋ ਸਕਦਾ ਇਹਨਾਂ ਨੇ ਲਿਸਟਿੰਗ ਐਗਰੀਮੈਂਟ ਸਾਈਨ ਕੀਤੇ ਹੋਣ, ਪਰ ਡੇਟਾ ਤੇ ਹਲੇ ਨਹੀਂ ਪਾਏ ਮਕਾਨ, ਤੇ ਜਦੋਂ ਪਾਉਣਗੇ ਤਾਂ ਪਤਾ ਲੱਗ ਜਾਊਗਾ। ਕਈ ਲੋਕ ਡਿਸਅਪੁਆਇੰਟ ਹੋ ਗਏ ਆ ਕਿ ਨਹੀਂ ਯਾਰ ਅਸੀਂ ਵੇਚ ਨਹੀਂ ਸਕਦੇ ਮਕਾਨ, ਇਹਦਾ ਬਹੁਤ ਹੀ ਘੱਟ ਆ ਕੀਮਤਾਂ, ਸਾਨੂੰ ਨਹੀਂ ਕੰਮ ਸਾਡਾ ਸਰਦਾ। ਕੈਲਡਰ ਸਟੋਨ ਜਿਹੜੀ ਹੈ ਇਸ ਵਕਤ 1,29,000 ਦੀ ਲੱਗੀ ਹੈ, ਇਹ ਜਦੋਂ ਪਹਿਲਾਂ ਲੱਗੀ ਸੀਗੀ 1,59,000 ਦੀ ਲੱਗੀ ਸੀਗੀ। $30,000 ਦਾ ਡ੍ਰੌਪ ਇਨ ਪ੍ਰਾਈਸ ਹੈਗਾ। ਸਾਡੇ ਨਾਲ ਜੁੜੇ ਰਹੋ, ਅਸੀਂ ਹੋਰ ਬੜੀ ਰੋਚਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਮੁੜ ਕੇ ਹੁਣੇ ਵਾਪਸ ਆਏ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Unit number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse.
D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਤੁਹਾਡਾ ਮੁੜ ਤੋਂ ਸਵਾਗਤ ਹੈ। ਮੈਂ ਤੁਹਾਡਾ ਹੋਸਟ ਪਾਲ ਚੀਮਾ ਤੇ ਆਪਾਂ ਗੱਲ ਕਰਦੇ ਸੀ ਹਾਊਸਿੰਗ ਮਾਰਕੀਟ ਦੀ। ਆਪਾਂ ਗੱਲ ਕਰਦੇ ਸੀ ਪਿਛਲੇ ਦਿਨੀ ਮਕਾਨ ਜਿਹੜੇ ਵਿਕੇ ਆ ਜਾਂ ਮਾਰਕੀਟ 'ਚ ਆਏ ਆ ਉਹ ਕਿੰਨੇ ਕੁ ਦੇ ਵਿਕੇ ਆ, ਕਿੰਨੇ ਮਕਾਨ ਮਾਰਕੀਟ 'ਚ ਆਏ, ਕਿੱਦਾਂ ਟੁੱਟੇ ਭੱਜੇ ਹੈਗੇ ਆ। ਤੇ ਤੁਹਾਨੂੰ ਇਹ ਦੱਸਿਆ ਕਿ ਇਸ ਵਕਤ 239 ਮਕਾਨ ਜਿਹੜੇ ਆ ਉਹਨਾਂ ਦੇ ਲਿਸਟਿੰਗ ਕੈਂਸਲ ਕਰ ਦਿੱਤੀਆਂ ਗਈਆਂ। ਲੋਕੀ ਇਸ ਵਕਤ ਉਹਨਾਂ ਨੂੰ ਸੈੱਲ ਕਰਨ ਦੇ ਵਿੱਚ ਨਹੀਂ ਹੈਗੇ ਬਿਜ਼ੀ। ਕੁਝ ਲਿਸਟਿੰਗ ਜਿਹੜੇ ਨੇ ਸਸਪੈਂਡ ਕਰ ਦਿੱਤੀਆਂ ਗਈਆਂ, ਜਿਹੜੀ ਕਿ 59 ਹੈ। ਸਸਪੈਂਡ ਲਿਸਟਿੰਗ ਉਹ ਹੁੰਦੀ ਹੈ ਜਿਹੜੀ ਹਲੇ ਵੀ ਲਿਸਟਡ ਆ, ਇਹਨੂੰ ਹੋਰ ਕੋਈ ਬ੍ਰੋਕਰੇਜ ਟੱਚ ਨਹੀਂ ਕਰ ਸਕਦੀ, ਪਰ ਇਸ ਤੇ ਸ਼ੋਅਿੰਗ ਜਿਹੜੀਆਂ ਉਹ ਨਹੀਂ ਹੋ ਰਹੀਆਂ। ਇਹ ਮਾਰਕੀਟ 'ਚ ਇਦਾਂ ਹੀ ਲਟਕੀਆਂ ਰਹਿਣਗੀਆਂ ਜਦ ਤੱਕ ਇਹਨਾਂ ਦਾ ਪੀਰੀਅਡ ਖਤਮ ਨਹੀਂ ਹੋ ਜਾਂਦਾ। ਇਹਨੂੰ ਕਹਿੰਦੇ ਆ ਸਸਪੈਂਡ ਲਿਸਟਿੰਗ। ਇਸ ਵਕਤ 15 ਲਿਸਟਿੰਗਾਂ ਐਕਸਪਾਇਰ ਹੋਈਆਂ ਜਿਹੜੀਆਂ ਨਹੀਂ ਵਿਕੀਆਂ। ਇਹਨਾਂ 'ਚ ਕੁਝ ਕੁ ਵਾਪਸ ਵੀ ਜ਼ਰੂਰ ਆਈਆਂ ਹੋਣਗੀਆਂ। ਲਿਸਟਿੰਗਾਂ ਰਿਵਾਈਜ਼ ਕਿੰਨੀਆਂ ਹੋਈਆਂ? ਰਿਵਾਈਜ਼ ਲਿਸਟਿੰਗ ਹੋਈਆਂ 1419। ਸੋ ਰਿਵੀਜ਼ਨ ਦਾ ਮਤਲਬ ਕੀ ਹੈ ਕਿ ਰਿਵੀਜ਼ਨ ਕਈ ਤਰ੍ਹਾਂ ਦੀ ਹੋ ਸਕਦੀ ਹੈ। ਹੋ ਸਕਦਾ ਉਹਨਾਂ ਨੇ ਉਹਦੇ 'ਚ ਜਾਂ ਪ੍ਰਾਈਸ ਚੇਂਜ ਕੀਤਾ ਹੋਵੇ ਜਾਂ ਉਹਦੇ 'ਚ ਉਹਨਾਂ ਨੇ ਕੋਈ ਡਿਸਕ੍ਰਿਪਸ਼ਨ ਚੇਂਜ ਕੀਤੀ ਹੋਵੇ, ਕਿਉਂਕਿ ਹਰ ਤਰ੍ਹਾਂ ਦਾ ਲੋਕੀ ਹਿਸਾਬ ਕਿਤਾਬ ਲਗਾ ਰਹੇ ਆ। ਜਿਵੇਂ ਆਪਾਂ ਇੱਕ ਲਿਸਟਿੰਗ ਲਈ ਉਹਨਾਂ ਨੇ ਆਪਣਾ ਕਿਰਾਇਆ ਘਟਾਇਆ, 2800 ਤੋਂ ਘਟਾ ਕੇ ਉਹਨਾਂ ਨੇ ਥੱਲੇ ਲੈ ਕੇ ਆਏ ਆ। ਇਸ ਤਰ੍ਹਾਂ ਆਰਗਾਈਲ ਜਿਹੜੀ ਆਪਾਂ ਗੱਲ ਕੀਤੀ ਸੀਗੀ ਉਹ ਲਿਸਟਿੰਗ ਜਿਹੜੀ ਹੈ 799 ਦੀ ਟੁੱਟ ਗਈ ਸੀ, ਉਹ ਹੋ ਗਿਆ ਸੀ। ਇਹ ਹੋ ਗਿਆ ਸਾਰਾ ਰਿਵੀਜ਼ਨ ਜਿਹੜੀ ਉੱਥੇ ਹੈਗੀ ਆ ਉਹਦੇ ਸਿਸਟਮ ਤੇ ਹੈਗੀ ਹੈ। ਇੱਦਾਂ ਲੋਕੀ ਰਿਮਾਰਕਸ ਐਡ ਕਰਦੇ ਆ, ਚੇਂਜ ਕਰਦੇ ਆ। 1400 ਤੋਂ ਉੱਪਰ ਇਹ ਲਿਸਟਿੰਗ ਜਿਹੜੀਆਂ ਨੇ ਮਾਰਕੀਟ 'ਚ ਇੱਦਾਂ ਹੀ ਤੁਹਾਨੂੰ ਮਿਲ ਜਾਣਗੀਆਂ ਜਿਨ੍ਹਾਂ ਦੇ ਕਿ ਪ੍ਰਾਈਸ ਜਿਹੜੇ ਆ ਉੱਤੇ ਹੋਏ ਆ, ਰਿਵੀਜ਼ਨਸ ਹੋਏ ਆ। ਉਹ ਰਿਵੀਜ਼ਨ ਦੇ ਕਈ ਕਾਰਨ ਹੋ ਸਕਦੇ ਆ, ਜ਼ਰੂਰੀ ਨਹੀਂ ਕਿ ਪ੍ਰਾਈਸ ਹੀ ਹੋਵੇ। ਜਦੋਂ ਵੀ ਕੋਈ ਬੰਦਾ ਆਲਟਰ ਕਰਦਾ ਉਹਦੇ ਤੇ ਸਾਡੇ ਚੇਂਜ ਜਿਹੜੇ ਆ ਉਹ ਸ਼ੋ ਕਰਦੇ ਆ। ਜੇ ਪ੍ਰਾਈਸ ਚੇਂਜ ਕੀਤਾ ਇੱਕ ਲਿਸਟਿੰਗ ਨੇ, ਦੇਖੋ ਜੀ ਨਹੀਂ ਪ੍ਰਾਈਸ ਨਹੀਂ, ਉਹ ਸੌਰੀ ਮਿਕਸਅਪ ਹੋ ਗਿਆ। 15,49,900 15,49,900 ਸਿਰਫ ਡਿਸਕ੍ਰਿਪਸ਼ਨਾਂ ਤੇ ਚੇਂਜ ਕੀਤੇ ਆ। ਸੋ 2000 ਦਾ ਰਿਵੀਜ਼ਨ, ਨਨ ਆਫ ਵੈਰੀ ਸਿਗਨੀਫਿਕੈਂਟ। ਇਸ ਵਕਤ ਮਾਰਕੀਟ ਦੇ ਵਿੱਚ ਜੋ ਵੀ ਰੱਦੋ ਬਦਲ ਹੋ ਰਿਹਾ ਉਹ ਹੋ ਰਿਹਾ ਮੌਰਗੇਜ ਰੇਟਾਂ ਕਰਕੇ। ਬੈਂਕ ਆਫ ਕੈਨੇਡਾ ਦਾ ਜਿਹੜਾ 75 ਬੇਸਿਸ ਪੁਆਇੰਟ ਦਾ ਇਨਕਰੀਜ਼ ਆ ਉਹ ਪੱਕਾ ਹੀ ਹੋਇਆ ਇੱਕ ਕਿਸਮ ਦਾ, ਜਿੰਨੀ ਕੁ ਸਾਨੂੰ ਇਸ ਵਕਤ ਸਮਝ ਹੈਗੀ ਆ। ਇਟ ਇਜ਼ ਨਾਟ ਗੋਇੰਗ ਟੂ ਚੇਂਜ। Markets and economists alike are overwhelmingly expecting the Bank of Canada to lift its policy rate by 75 basis points when it meets this Wednesday. ਕਹਿੰਦੇ ਜੇ ਇਹ ਕਰੂਗਾ, this would be Bank of Canada's largest rate hike since 1998. ਉਹ ਕਹਿੰਦੇ ਹੈ ਕਿ this would take the bank's target overnight rate to 2.25 and implies a prime rate upon which variable rate mortgages and lines of credit are priced 4.45%. ਪਿਛਲੀ ਵਾਰੀ ਜਦੋਂ ਕਹਿੰਦੇ ਆ ਪ੍ਰਾਈਮ ਰੇਟ 4% ਤੋਂ ਉੱਪਰ ਗਿਆ ਸੀਗਾ, ਉਹ ਸੀਗਾ 2008 ਦੇ ਵਿੱਚ। ਜਿਹੜੇ ਐਕਸਪਰਟ ਹੈਗੇ ਆ ਉਹ ਐਗਰੀ ਕਰਦੇ ਆ ਕਿ ਇਨਫਲੇਸ਼ਨ ਹਲੇ ਵੀ ਜਿਹੜੀ ਇੱਕ ਜਿਹੜੇ ਕਹਿੰਦੇ ਆ ਨਾ ਕਿ ਭੁੱਸਰਿਆ ਹੋਇਆ ਸਾਂਢ ਆ ਉਹਦੇ ਵਾਂਗ 7.7% ਤੇ ਖੜੀ ਹੈ। ਬੈਂਕ ਆਫ ਕੈਨੇਡਾ ਦੀ ਮਜਬੂਰੀ ਹੈ ਕਿ ਉਹਨੇ ਜਿੰਨਾ ਵੀ ਜ਼ੋਰ ਲੱਗਿਆ ਲਾ ਕੇ ਇਹਨੂੰ ਥੱਲੇ ਲੈ ਕੇ ਆਉਣਾ। It is going to break consumer expectations of lingering
high inflation. High inflation ਦੀ ਵਜ੍ਹਾ ਗੈਸ ਪ੍ਰਾਈਸ, ਹਾਈ ਵੇजेस, ਕਮੋਡਿਟੀ ਪ੍ਰਾਈਸਿਸ ਹਾਈ ਹੈਗੇ ਆ, ਉਹ ਸਾਰੇ ਕਰਾ ਕੇ ਤਿਆਰ ਹੈ। ਦੂਸਰੀ ਰੱਬ ਪੁਟਿਨ ਨੂੰ ਅਕਲ ਦੇਵੇ ਜਿੰਨੇ ਕਿ ਯੂਕਰੇਨ ਦੇ ਨਾਲ ਪੰਗਾ ਲੈ ਕੇ ਸਾਰੇ ਦੇਸ਼ਾਂ ਨੂੰ ਇਹੋ ਜਿਹੀ ਭੰਬਲ ਭੂਸੇ 'ਚ ਪਾਇਆ। ਜਦੋਂ ਤੱਕ ਬੈਂਕ ਆਫ ਕੈਨੇਡਾ ਇਨਫਲੇਸ਼ਨ ਸਾਈਕੋਲੋਜੀ ਨੂੰ ਬ੍ਰੇਕ ਨਹੀਂ ਕਰ ਦਿੰਦਾ ਵਿਦ ਕਨਵਿੰਸਿੰਗ ਹਾਈਕਸ this month and in September and or oil price dive, CPI's return to 2% could take more than 2 years. That is so true. मैं पहले भी किया सी कि जिथे इन्फ्लेशन इन्नी ज़्यादा हैगी आ, इन्होंने टारगेट सीगा कि 2 to 3% से लेके आनी है, पर नहीं आ रही। हम बैंक जड़ा वो रस्सियां खिंची जा रहा है, जिथों हथ पैंदा इधरों खिंच, इधरों खिंच, इधरों खिंच, इधरों खिंच, पूरा जोर ला के उन्हें इनू कब्जे च करने की कोशिश कर रहा है। पर 2 साल लग जाएंगे कि जे बैंक ऑफ कैनेडा इन्फ्लेशन साइकोलॉजी ਨੂੰ ब्रेक नहीं कर सकिया। ਹੁਣ ਜਿਹੜੀ ਹੈਗੀ ਆ ਪਾਸਟ ਇਨਫਲੇਸ਼ਨ ਸਪਾਈਕਸ ਤੋਂ ਬੜਾ ਸਾਬਤ ਹੋ ਜਾਂਦਾ ਕਿ ਇਹੀ ਕੁਝ ਹੋਣਾ। ਜਿਹੜੇ ਕੁਝ ਕਮੈਂਟਸ ਵਗੈਰਾ ਹੈਗੇ ਦਾ ਆਊਟਲੁੱਕ ਚ ਰਿਲੀਜ਼ ਹੋਈਆਂ ਸੀਗੀਆਂ ਰਿਲੇਟਡ ਬੈਂਕ ਆਫ ਕੈਨੇਡਾ ਦਾ ਅਪਕਮਿੰਗ ਮੀਟਿੰਗ, ਉਹ ਇਦਾਂ ਦੇ ਨੇ। ਔਨ ਰੇਟ ਹਾਈਕ ਐਕਸਪੈਕਟੇਸ਼ਨ ਆਰਬੀਸੀ ਨੇ ਕੀ ਕਿਹਾ? ਆਰਬੀਸੀ ਕਹਿੰਦਾ ਕਿ ਵੀ ਐਕਸਪੈਕਟ the economic growth risk from hiking rates too aggressively in the near term will be overshadowed by the medium-term cost of not doing enough. The overnight rate remains too low at 1.5%, and the 75 basis point hike we expect this week would still leave it toward the lower end of the bank's estimate of its neutral range, 2 to 3%. National Bank of Canada's the expectation is that although markets have moved well off of peak hawkishness for 2023, for example, 4% plus policy rate, there has been nothing to upend the ultra aggressive near-term trajectory. Quite the contrary, another blistering inflation surprise in Canada last month means the fire under Bank of Canada's feet has only grown hotter. A fresh jobs report that technically showed net job losses was much stronger than it appeared and is sympathetic of an exceedingly tight labor market. We expect Bank of Canada to increase its overnight target by 75 basis points on Wednesday, noting that they will continue to act forcefully to bring down inflation. That should mean an above 25 basis point hike in September. But I expect Bank of Canada to keep the 50s versus 75 debate up in air and data dependent. Inflation with the National Bank of Canada ਕਹਿੰਦਾ another upside inflation surprise in May's CPI report has us tracking to overshoot the Bank of Canada's Q2 inflation projection, which was laid down just 3 months ago by 1.7% points. While inflation forecast misses have been a staple of the past year, this one is said to be the biggest miss yet. So once again, expect near-term inflation projections to be revised higher in NPR. So this is what's going on. Employment data हैगा TD Economics ਦੇ ਹਿਸਾਬ ਨਾਲ June's employment report which featured a weak headline but better details is unlikely to sway the Bank of Canada's aggressive stance, particularly with job market so tight and wages accelerating rapidly. Policymakers are resolute in their determination to rein in inflation and prevent expectations from becoming further unanchored. As such, we still expect them to hike by 75 basis points at the next policy rate meeting. Scotia Bank ਦੇ ਹਵਾਲੇ ਨਾਲ ਗੱਲ ਕਰੀਏ, ਉਹ ਕਹਿੰਦੇ ਇਹ Bank of Canada is very likely to ignore a surprise loss of 43,000 jobs in June. Their fixation is upon their inflation mandate, with inflation running at about 4 times their 2% target. So ਜਿਹੜਾ focus बैंक ऑफ कैनेडा आज जिन्ना भी लगा हुआ है वो लगा हुआ है इन्फ्लेशन को कंट्रोल करने और उन्होंने
ਕੋਈ ਕਿਸੇ ਚੀਜ਼ ਤੇ ਦਿਮਾਗ ਨਹੀਂਗਾ। ਲੇਟੈਸਟ ਰੇਟ ਫੋਰਕਾਸਟ ਜਿਹੜੇ ਹੈਗੇ ਆ, ਟਾਰਗੇਟ ਰੇਟ ਈਅਰ ਐਂਡ ਦੇ ਉੱਤੇ BMO ਬੈਂਕ ਆਫ ਮੌਂਟਰੀਅਲ ਦਾ 3.25% ਹੈ ਜੀ, ਜਿਹੜਾ ਕਿ 25 ਬੇਸਿਸ ਪੁਆਇੰਟ ਹਾਇਰ ਹੈ। CIBC 3% ਹੈ, ਜਿਹੜਾ 75 ਬੇਸਿਸ ਪੁਆਇੰਟ ਹਾਇਰ ਹੈ ਜੀ। NBC 3.25 ਜਿਹੜਾ 75 ਬੇਸਿਸ ਪੁਆਇੰਟ ਹਾਇਰ ਹੈ ਜੀ। RBC 3.25, Scotia 3%, TD 3% with 50 basis point plus। ਟਾਰਗੇਟਡ ਈਅਰ ਐਂਡ ਦੇ ਉੱਤੇ ਜਿਹੜਾ ਜੀ ਸੇਮ ਹੀ ਹੈ ਤਕਰੀਬਨ ਜਿਹੜੇ ਆਪਾਂ ਬੈਂਕਾਂ ਦਾ ਕੀਤਾ, ਐਕਸੈਪਟ RBC which will be at 3%, Scotia 3%, TD will go up 3.25%। 5-year ਬੈਂਕ ਆਫ ਕੈਨੇਡਾ ਜਿਹੜੀ ਯੀਲਡ ਹੈਗੀ ਈਅਰ ਐਂਡ 2022 ਦੇ ਵਿੱਚ ਕਹਿੰਦੇ 3.35 plus 45 basis point, 3.55% plus 50 basis point, 2.80 plus 20 basis point, 3.10 10 basis point, 3.65 7 plus 75 basis point। ਇਹ ਤੁਹਾਡੀ ਜਿਹੜੀ ਹੈ ਰਿਪੋਰਟ ਹੈਗੀ ਹੈ ਜੀ ਕੈਨੇਡੀਅਨ ਮੌਰਗੇਜ ਟ੍ਰੈਂਡ ਦੇ ਹਵਾਲੇ ਨਾਲ। ਜਿਹੜੀ ਹੁਣ ਤੁਸੀਂ ਐਮਪਲੋਇਮੈਂਟ ਬਾਰੇ ਜਿਹੜਾ ਜ਼ਿਕਰ ਕਰੀਏ ਕਿ ਐਮਪਲੋਇਮੈਂਟ ਕਿੱਧਰ ਨੂੰ ਜਾ ਰਹੀ ਹੈ, ਇਸ ਵਕਤ ਕੈਨੇਡੀਅਨ ਐਮਪਲੋਇਮੈਂਟ ਜਿਹੜੀ ਹੈ ਜੂਨ ਦੇ ਵਿੱਚ ਬੜੀ ਲੋ ਚਲੀ ਗਈ ਹੈ। 43,000 ਜੌਬਾਂ ਜਿਹੜੀਆਂ ਨੇ ਘਟੀਆਂ ਨੇ ਜੀ ਜੂਨ ਦੇ ਮਹੀਨੇ 'ਚ on a lack of available workers। The unemployment rate ticked down to 4.9% on a drop in labor force participation. Wage growth accelerating up to 5.2% year over year in June। ਪਿਛਲੇ ਸਾਲ ਨਾਲੋਂ ਇਸ ਸਾਲ 5.2% wages ਹਾਇਰ ਨੇ। ਜਿਹੜੇ ਬੰਦੇ ਪਹਿਲਾਂ 40,000 ਕਮਾਉਂਦੇ ਸੀਗੇ ਹੁਣ ਉਹਦਾ 40,000 ਦਾ 5% ਲਗਾ ਲਓ, $2,000 ਹੋਇਆ ਹੀ ਉੱਪਰ ਚਲਾ ਗਿਆ। Near term hiring momentum still very strong but expected to slow as year progresses। ਜਿਹੜਾ ਇਹ ਡਿਕਲਾਈਨ ਹੋਇਆ ਜੀ ਕਹਿੰਦੇ ਆ ਐਮਪਲੋਇਮੈਂਟ ਦੇ ਵਿੱਚ since January and the first outside of a significant pandemic lockdown since November 2019। ਪਹਿਲਾ ਡਿਕਲਾਈਨ ਹੈ ਜੀ। The drop still reflects more labor supply issues than any significant slowing in hiring demand। ਹਾਇਰਿੰਗ ਡਿਮਾਂਡ ਉੱਥੇ ਦੇ ਉੱਤੇ ਖੜੀ ਹੈ ਪਰ ਲੇਬਰ ਫੋਰਸ ਪਾਰਟਿਸਿਪੇਟ ਨਹੀਂ ਕਰ ਰਹੀ। ਤਾਂ ਅਨਐਮਪਲੋਇਮੈਂਟ ਜਿਹੜੀ ਰੇਟ ਆ 4.9% ਘਟਿਆ ਕਿਉਂਕਿ ਲੇਬਰ ਫੋਰਸ ਪਾਰਟਿਸਿਪੇਟ ਘਟੀ ਆ। ਇਨ ਪਾਰਟ ਔਨ ਏ ਟਿਕ ਅਪ ਇਨ ਵਰਕਰ ਰਿਟਾਇਰਮੈਂਟਸ ਵੀ ਵਧੇ ਇਸ ਕਰਕੇ। The number of job openings has still been running almost 70% above pre-pandemic levels, and the number of hours worked rose 1.3% despite the pullback in job count। Tight labor market ਕਹਿੰਦੇ ਆ report ਕਿ continues to push wages higher with average hourly earning growth surging to 5.2% year over year from 3.9% in May। ਪਿਛਲੇ ਮਹੀਨੇ ਦੀ ਗੱਲ ਹੈ ਜੂਨ ਦੇ ਵਿੱਚ 5.2 ਹੋਈ ਹੈ, ਮਈ 3.9% ਸੀ। ਬੈਂਕ ਆਫ ਕੈਨੇਡਾ's quarter second business outlook survey showed businesses expecting to increase wages by 5.8%। ਐਵਰੇਜ ਦੀ ਗੱਲ ਕਰੀਏ ਤਾਂ ਇਹ ਅਗਲੇ ਸਾਲ ਦੀ ਆਪਾਂ ਗੱਲ ਕਰਦੇ ਹਾਂ। ਵਰਚੁਅਲੀ ਕਹਿੰਦੇ all industries struggling with labor shortages including in the travel and hospitality sectors। ਤਾਂ ਹੀ ਤੁਹਾਡੇ ਜਿਹੜੇ ਕਿਰਾਏ ਬਹੁਤ ਮਹਿੰਗੇ ਹੈ ਜੀ ਜਹਾਜ਼ਾਂ ਦੇ ਤੇ ਡਿਮਾਂਡ ਬੜੀ ਵਧੀ ਹੈ ਪਰ ਲੇਬਰ ਘਟੀ ਆ। ਅਸੀਂ ਵੀ ਦੇਖਦੇ ਹੀ ਹੋਟਲਾਂ ਦੀ ਬੜੀ ਘੱਟ ਬੰਦੇ ਆ, ਤੁਹਾਨੂੰ ਸਰਵਿਸ ਲਈ ਬੜਾ ਟਾਈਮ ਉੱਥੇ ਲਾਉਣਾ ਪੈਂਦਾ। ਜੌਬ ਮਾਰਕੀਟ ਹਾਲੀ ਬੜੀ ਸਟਰੋਂਗ ਹੈ, likely to remain that way near term with job postings still very high। Central banks globally are now aggressively hiking interest rates। ਠੀਕ ਹੈ ਜੀ। ਇਹ we look for Bank of Canada to hike the overnight lending rate 75 basis point। ਸੋ ਮੇਰੇ ਮਿੱਤਰੋ ਤਿਆਰ ਹੋ ਜਾਓ, ਇਹ ਰੇਟ ਵਧਣ ਵਾਲੇ ਆ ਤੇ ਹੋਰ ਵਧਣਗੇ ਹੋਰ ਵਧਣਗੇ ਹੋਰ ਵਧਣਗੇ ਜਦ ਤੱਕ ਤੁਸੀਂ ਮਕਾਨ ਲੈਣਾ ਛੱਡ ਨਹੀਂ ਦਿੰਦੇ, ਜਦੋਂ ਤੱਕ ਗਰੋਸਰੀ ਨਹੀਂ ਘਟ ਜਾਂਦੀ, ਜਦੋਂ ਤੱਕ ਇਨਫਲੇਸ਼ਨ ਜਿਹੜੀ ਹੈ ਉਹ 2 to 3 ਜਾਂ 3.5 ਤੱਕ ਨਹੀਂ ਆ ਜਾਂਦੀ। Bank of Canada is going to keep hammering on it। ਉਮੀਦ ਹੈ ਤੁਹਾਨੂੰ ਅੱਜ ਤੱਕ ਦਾ ਪ੍ਰੋਗਰਾਮ ਜਿਹੜਾ ਸਾਡਾ ਚੰਗਾ ਲੱਗ ਰਿਹਾ ਹੋਵੇਗਾ। ਅਸੀਂ ਗੱਲ ਕਰ ਰਹੇ ਹਾਂ ਹਾਊਸਿੰਗ ਮਾਰਕੀਟ ਬਾਰੇ, ਰੀਅਲ ਏਸਟੇਟ ਬਾਰੇ ਤੇ ਮੌਰਗੇਜ ਰੇਟਾਂ ਬਾਰੇ ਅਸੀਂ ਉਹਨਾਂ ਗੱਲ ਕਰਾਂਗੇ। ਤੁਹਾਡਾ ਇਹਦੇ 'ਚ ਕੀ ਵਿਚਾਰ ਹੈ, ਮਾਰਕੀਟ ਕਿਹੜੇ ਪਾਸੇ ਤੁਹਾਡੇ ਹਿਸਾਬ ਨਾਲ ਜਾਊਗੀ, ਤੁਸੀਂ ਮਕਾਨ ਜੇ ਖਰੀਦਿਆ ਤਾਂ ਉਹਦਾ ਅੱਜ ਕੀ ਹਾਲ ਹੋ ਰਿਹਾ।
ਇਹ ਮੈਨੂੰ ਤੁਸੀਂ ਜ਼ਰੂਰ ਦੱਸਣਾ ਮੈਸੇਜ ਕਰਕੇ। ਮੈਨੂੰ ਖੁਸ਼ੀ ਹੋਗੀ ਤੁਹਾਡੇ ਨਾਲ ਪਾਰਟਿਸਿਪੇਟ ਕਰਕੇ, ਤੁਹਾਡੀ ਨੌਲੇਜ, ਤੁਹਾਡਾ ਬ੍ਰੇਨ ਪਿਕ ਕਰਕੇ ਕਿ ਇੱਕ ਕੰਜ਼ਿਊਮਰ ਕੀ ਸੋਚ ਰਿਹਾ ਹੈ ਕਿ ਮਾਰਕੀਟ ਉਹਦੇ ਲਈ ਕਿਹੋ ਜਿਹਾ ਪੋਟੈਂਸ਼ੀਅਲ ਲੈ ਕੇ ਆ ਰਹੀ ਹੈ, ਕਿਉਂਕਿ ਮਾਰਕੀਟ ਤੁਹਾਡੇ ਨਾਲ ਹੈ, ਤੁਸੀਂ ਮਾਰਕੀਟ ਦੇ ਨਾਲ ਨਹੀਂ। ਯੂ ਆਰ ਦ ਪੀਪਲ ਹੂ ਮੇਕ ਐਂਡ ਰਨ ਮਾਰਕੀਟ, ਯੂ ਆਰ ਦ ਪੀਪਲ ਹੂ ਸੈਟ ਪ੍ਰਾਈਸਿਸ, you are the people who guide suppliers what and how much and for how much they should supply the item. So ਤੁਹਾਡੀ ਡਿਮਾਂਡ ਦੇ ਉੱਤੇ ਹੁਣ ਜਿਹੜਾ ਕੋਹੜਾ ਚੱਲ ਰਿਹਾ, ਘਟਾਈ ਜਾ ਰਹੀ ਹੈ ਕਿ ਤੁਸੀਂ ਘੱਟ ਖਰੀਦੋ। ਸੈਲਰ ਮਜਬੂਰ ਹੋ ਜਾਣ ਆਪਣੇ ਖਰਚੇ ਘਟਾਉਣ ਨੂੰ, ਪ੍ਰਾਈਸ ਘਟਾਉਣ ਨੂੰ। ਇਨਫਲੇਸ਼ਨ ਤਾਂ ਹੀ ਘਟਣੀ ਹੈ ਜੇ ਕੀਮਤਾਂ ਘਟਣਗੀਆਂ, ਡਿਮਾਂਡ ਘਟੂਗੀ। ਸਪਲਾਈ ਜਿਹੜੀ ਆ ਵੱਧ ਰਹੀ ਹੈ, ਦਿਨੋਂ ਦਿਨ ਮਕਾਨਾਂ ਦੀ ਆਮਦ ਜਿਹੜੀ ਆ ਮਾਰਕੀਟ ਤੇ ਵੱਧ ਰਹੀ ਹੈ। ਇਸ ਵਕਤ ਬਹੁਤ ਮਕਾਨ ਅਵੇਲੇਬਲ ਹੈ ਜੀ, ਜਿਸ ਤੁਹਾਨੂੰ ਇੰਡੀਵਿਜੂਅਲ ਡਾਟਾ ਲਿਆ ਕੇ ਦਈਏ ਕਿ ਇਸ ਵਕਤ ਮਾਰਕੀਟ ਦੇ ਵਿੱਚ ਕੀ ਕੁਝ ਚੱਲ ਰਿਹਾ। ਤੇ ਮੈਂ ਤੁਹਾਡੇ ਨਾਲ ਜੇ ਸਿਰਫ ਪੀਲ ਰੀਜਨ ਦੀ ਗੱਲ ਕਰਾਂ, ਸਾਡੇ 3 ਮਿਊਨਿਸਪੈਲਿਟੀਆਂ ਮਿਸਾਗਾ, ਬਰੈਂਪਟਨ ਤੇ ਕੈਲੇਡਨ ਦੇ ਵਿੱਚ ਇਸ ਵਕਤ 3137 ਐਕਟਿਵ ਲਿਸਟਿੰਗਸ ਅਵੇਲੇਬਲ ਹੈ। ਜਿਹੜੀਆਂ ਵਿਕੀਆਂ ਨੇ ਉਹ ਵਿਕੀਆਂ ਨੇ 241। ਹਾਲੇ ਤੱਕ 9452 ਲਿਸਟਿੰਗ ਵਿਕੀਆਂ ਨੇ। ਐਵਰੇਜ ਪ੍ਰਾਈਸ ਬਰੈਂਪਟਨ ਦੇ ਵਿੱਚ ਮਕਾਨਾਂ ਦਾ $1,35,877 ਗਿਆ। ਕੈਲੇਡਨ ਦੇ ਵਿੱਚ $1,08,44,355 ਗਿਆ। ਮਿਸਿਸਾਗਾ ਦੇ ਵਿੱਚ $9,85,237 ਗਿਆ। ਇਹ ਮਤਲਬ ਐਵਰੇਜ ਹੈਗੇ। ਜੇ ਮਿਸਿਸਾਗਾ ਦੇ ਆਪਾਂ ਡੀਟੇਲਸ ਹੋਮ ਦੀ ਗੱਲ ਕਰੀਏ, ਇੱਕ ਐਵਰੇਜ ਡੀਟੇਲਸ ਹੋਮ ਜਿਹੜਾ ਵਿਕਿਆ ਉੱਥੇ 31 ਮਕਾਨਾਂ ਦੀ ਸੇਲ ਹੋਈ ਹੈ, ਉਹਦਾ ਰੇਟ ਤਕਰੀਬਨ $1.4 ਮਿਲੀਅਨ ਦਰਜ ਕੀਤਾ ਗਿਆ। ਕੈਲੇਡਨ ਦੇ ਵਿੱਚ ਡੀਟੇਲਸ ਦਾ ਮਕਾਨ $2,03,0286 ਆ ਰਿਹਾ ਜੀ, 7 ਲਿਸਟਿੰਗਾਂ ਦੇ ਐਵਰੇਜ ਤੋਂ। ਪਰ ਸਾਲ ਦੇ ਵਿੱਚ ਇੱਥੇ 399 ਡੀਟੇਲਸ ਮਕਾਨ ਵਿਕੇ ਹੈ। ਉਹਨਾਂ ਦੇ ਹਿਸਾਬ ਨਾਲ ਐਵਰੇਜ ਪ੍ਰਾਈਸ 19,41,368 ਆਇਆ ਸਾਲ ਤੱਕ ਜਿਹੜੇ ਵਿਕੇ ਆ। ਪਰ ਕਰੰਟਲੀ 2.3 ਮਿਲੀਅਨ ਤੇ ਵਿਕ ਰਹੇ ਆ ਜੀ। ਉਸ ਤੋਂ ਇਲਾਵਾ ਜਿਹੜਾ ਮੈਕਸਿਮਮ ਪ੍ਰਾਈਸ ਮਕਾਨ ਵਿਕ ਰਿਹਾ 15 ਲੱਖ ਦੀ ਰੇਂਜ ਵਿਕ ਰਹੇ ਆ। ਫਿਰ ਆ ਜਾਵੇ ਬਰੈਂਪਟਨ ਉੱਤੇ, ਬਰੈਂਪਟਨ ਵਿੱਚ ਡੀਟੇਲਸ ਦਾ ਮਕਾਨ ਦਾ ਰੇਟ ਇਸ ਤੋਂ $12,48,207 ਹੈ ਜੀ। ਜੇ ਅਸੀਂ ਸਾਲ ਦੀ ਐਵਰੇਜ ਕੱਢੀਏ ਤਾਂ $14,94,408 ਕੀਮਤ। ਇਹ ਹੈਗੀ ਜੀ ਸਾਰੇ ਮਕਾਨਾਂ ਦੀ ਹਿਸਾਬ ਕਿਤਾਬ। ਜੇ ਤੁਹਾਨੂੰ ਇਸ ਤੋਂ ਜ਼ਿਆਦਾ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਮੇਰੇ ਨਾਲ ਗੱਲ ਕਰ ਲਿਓ। ਅਸੀਂ ਹੁਣ ਰੀਜ਼ਨ ਸਾਡੇ ਕੋਲ ਬਹੁਤ ਹੈ, ਜੇ ਅਸੀਂ ਡਿਸਕਸ ਕਰਨ ਲੱਗ ਜਾਈਏ ਤੇ ਮੇਰਾ ਖਿਆਲ ਸਾਨੂੰ ਅੱਧਾ ਘੰਟਾ ਉਹਦੇ ਵਾਸਤੇ ਹੋਰ ਚਾਹੀਦਾ। ਅਰੋਰਾ ਦੇ ਵਿੱਚ ਐਵਰੇਜ ਪ੍ਰਾਈਸ 12,99,000 ਚੱਲ ਰਿਹਾ ਜੀ। ਈਸਟ ਗੁਲਿੰਬਰੀ ਦੇ ਵਿੱਚ 11,21,000 ਚੱਲ ਰਿਹਾ ਜੀ। ਜਾਰਜੀਨਾ 'ਚ 9,61,417 ਚੱਲ ਰਿਹਾ। ਕਿੰਗ ਦੇ ਵਿੱਚ 16,17,000 ਚੱਲ ਰਿਹਾ ਜੀ। ਮਾਰਕਮ ਦੇ ਵਿੱਚ 12,72,000 ਚੱਲ ਰਿਹਾ। 11,60,000 ਚੱਲ ਰਿਹਾ ਨਿਊ ਮਾਰਕੀਟ ਦੇ ਵਿੱਚ। 15,34,000 ਚੱਲ ਰਿਹਾ ਰਿਚਮੰਡ ਦੇ ਵਿੱਚ। 11,35,000 ਚੱਲ ਰਿਹਾ ਵਾਨ ਦੇ ਵਿੱਚ। ਵਿਟਚਰਚ ਸਟੋਫੀਲਡ ਦੇ ਵਿੱਚ ਚੱਲ ਰਿਹਾ $11,59,633 ਦਾ ਕੀਮਤ ਚੱਲ ਰਹੀ ਹੈ ਜੀ। ਇਹ ਸਾਰੇ ਮਕਾਨਾਂ ਦੀ ਕੀਮਤਾਂ ਤੁਹਾਡੇ ਸਾਹਮਣੇ ਹਾਜ਼ਰ ਨੇ। ਤੁਸੀਂ ਇਹਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਏ ਮੈਨੂੰ ਕਾਲ ਕਰ ਲਿਓ। ਇਹ 10 ਜੁਲਾਈ ਦਾ ਡਾਟਾ ਜੀ। ਅੱਜ ਹੈਗੀ 11 ਤਰੀਕ। ਕੱਲ ਤੱਕ ਦਾ ਡਾਟਾ ਇਹ ਤੁਹਾਨੂੰ ਡਿਸਕਸ ਕੀਤਾ ਤੇ ਇਹ ਲੇਟੈਸਟ ਮਕਾਨਾਂ ਦੀ ਕੀਮਤ ਅਸੀਂ ਬੜੀ ਜਲਦੀ ਸਿਸਟਮ ਤੇ ਅਪਡੇਟ ਕਰਾਂਗੇ। ਜਿਹੜਾ ਸਾਡਾ ਇਹ ਉੱਪਰਲੇ ਪਾਸੇ ਟਿੱਕਰ ਚੱਲ ਰਿਹਾ, ਤੁਸੀਂ ਇਸ ਤੇ ਨਜ਼ਰ ਗੜਾ ਕੇ ਰੱਖਿਆ ਕਰੋ। ਇਹ ਤੁਹਾਨੂੰ ਦੱਸੂਗਾ ਕਿ ਮਾਰਕੀਟ 'ਚ ਕਿੱਦਾਂ ਉਤਾਰ ਚੜਾਅ ਹੋ ਰਿਹਾ। ਜਾਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਸੱਜਣਾਂ ਦੇ ਨਾਲ ਦੁੱਖ ਸਾਂਝਾ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਜੀਆਂ ਨੂੰ ਗਵਾ ਲਿਆ, ਅੱਜ ਚਲੇ ਗਏ। ਪਰਮਾਤਮਾ ਉਹਨਾਂ ਨੂੰ ਮੁਕਤੀ ਦੇਵੇ, ਆਵਾਗਮਨ ਦੇ ਚੱਕਰ ਤੋਂ ਬਚਾਏ ਤੇ ਉਹਨਾਂ ਦੀ ਆਤਮਾ ਲਈ ਅਸੀਂ ਸ਼ਾਂਤੀ ਦੀ ਅਰਦਾਸ ਕਰਦੇ ਹਾਂ। ਤੁਹਾਡੇ ਲਈ ਅਸੀਂ ਇਹ ਦੁਆ ਕਰਾਂਗੇ ਕਿ ਤੁਹਾਨੂੰ ਰੱਬ ਭਾਣਾ ਮੰਨਣ ਦਾ ਬਲ ਬਖਸ਼ੇ। ਤੁਸੀਂ ਆਪਣੀ ਜ਼ਿੰਦਗੀ ਨੂੰ ਅਗਲੇ ਜਿਹੜਾ ਤੁਹਾਡਾ ਪਹਿਰਾ ਲਾਈਫ ਉੱਥੇ ਲੈ ਕੇ ਜਾਓ। ਚੰਗੀਆਂ ਯਾਦਾਂ ਸਮੋਵੋ ਜਾਣ ਵਾਲੇ ਸੱਜਣਾਂ ਦੀਆਂ, ਉਹਨਾਂ ਦੀ ਲੈਗੇਸੀ ਨਾਲ ਜੀਓ। 1 ਵੇ ਟ੍ਰੈਫਿਕ ਹੈ ਜੀ, ਯੂ ਟਰਨ ਹੈ ਨਹੀਂ। ਸਾਰਿਆਂ ਨੇ ਉੱਥੇ ਜਾਣਾ। ਸੋ ਇਹਨੂੰ ਰੱਬ ਦਾ ਪਾਣਾ ਮੰਨਣ 'ਚ ਹੀ ਅਕਲਮੰਦੀ ਹੈ।
आज्ञा दो जी। 11:03 होने वाले है। ਅਸੀਂ ਤੁਹਾਨੂੰ ਕੱਲ 10:30 ਵਜੇ ਫਿਰ ਇਦਾਂ ਮਿਲਾਂਗੇ, ਗੁਫ਼ਤਗੂ ਕਰਾਂਗੇ ਤੁਹਾਡੇ ਨਾਲ ਤੇ ਤੁਹਾਡੇ ਨਾਲ ਰੀਅਲ ਏਸਟੇਟ ਬਾਰੇ ਹੋਰ ਜਾਣਕਾਰੀ ਸਾਂਝੀ ਕਰਾਂਗੇ। ਤੁਹਾਡਾ ਕੋਈ ਵਿਚਾਰ ਹੋਵੇ ਪ੍ਰੋਗਰਾਮ ਬਾਰੇ ਜ਼ਰੂਰ ਦੱਸਣਾ। ਸਾਡੇ YouTube ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hello, mic testing 1 2 3. Hello, mic testing. PC24 ਦੇ ਅੱਜ ਦੇ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਫਾਲਚੀਨਾ। ਗੁਸਤਾਖੀ ਦੀ ਮਾਫੀ ਮੰਗਦੇ ਹਾਂ ਕਿਉਂਕਿ ਸਿਸਟਮ ਰੀਸਟਾਰਟ ਹੋਏ ਆ ਅਪਡੇਟਸ ਤੋਂ ਬਾਅਦ। ਕਈ ਸੈਟਿੰਗਸ ਆਟੋਮੈਟਿਕਲੀ ਚੇਂਜ ਹੋ ਗਈਆਂ। ਸਾਨੂੰ ਉਦੋਂ ਤੱਕ ਪਤਾ ਨਹੀਂ ਲੱਗਦਾ ਜਦੋਂ ਤੱਕ ਅਸੀਂ ਉਹਨੂੰ ਪਲੱਗ ਇਨ ਨਹੀਂ ਕਰ ਲੈਂਦੇ ਤੇ ਆਪਣੀ ਵੀਡੀਓ ਸ਼ੁਰੂ ਨਹੀਂ ਕਰ ਲੈਂਦੇ। ਜਿਹੜਾ ਡਾਟਾ ਤੁਸੀਂ ਤੁਹਾਡੀ ਸਕਰੀਨ ਤੇ ਦੇਖ ਰਹੇ ਹੋ ਇਹ ਲੇਟੈਸਟ ਡਾਟਾ ਨਹੀਂ ਹੈਗਾ, ਥੋੜਾ ਜਿਹਾ ਪੁਰਾਣਾ ਡਾਟਾ। ਈਵਨ 27 ਜੂਨ ਦਾ ਵੀ ਨਹੀਂਗਾ ਡਾਟਾ, ਇੰਨਾ ਪੁਰਾਣਾ ਵੀ ਨਹੀਂਗਾ, ਪਰ ਕਿਸੇ ਕਾਰਨ ਕਰਕੇ ਇਹ ਅਪਡੇਟ ਨਹੀਂ ਕੀਤਾ ਜਾ ਸਕਿਆ। ਪਰ ਇਹ ਤੁਸੀਂ ਸਮਝ ਲਓ ਕਿ 4-5 ਦਿਨ ਪੁਰਾਣਾ ਹੀ ਡਾਟਾ ਹੋ ਸਕਦਾ। ਅਸੀਂ ਤੁਹਾਡੇ ਨਾਲ ਹਮੇਸ਼ਾ ਤਰ੍ਹਾਂ ਕਈ ਗੱਲਾਂ ਕਰਾਂਗੇ ਜਿਹਦੇ ਕਿ ਜਿਹੜਾ ਤੁਹਾਨੂੰ ਜਾਣਕਾਰੀ ਮਿਲੇ ਮਾਰਕੀਟ ਦੇ ਵਿੱਚ ਕੀ ਹੋਵੇ। ਅੱਜ ਕੱਲ ਇੱਕ ਬੜੀ ਵੱਡੀ ਖਬਰ ਚੱਲ ਰਹੀ ਹੈ, ਉਹ ਚੱਲ ਰਹੀ ਹੈ ਕਿ ਜਿਹੜਾ ਮੈਂ ਤੁਹਾਨੂੰ ਸ਼ੇਅਰ ਹੀ ਕਰਦਾ ਉਹ ਖਬਰ। ਮੇਰੇ ਨਾਲ ਤੁਸੀਂ 1 ਸਕਿੰਟ ਦਾ ਜਿਹੜਾ ਮੈਨੂੰ ਤੁਸੀਂ ਦਿਓ ਕਿ ਤੁਹਾਨੂੰ ਮੈਂ ਇੱਕ ਬੜੀ ਇੰਪੋਰਟੈਂਟ ਬ੍ਰੇਕਿੰਗ ਨਿਊਜ਼ ਜਿਹੜੀ ਹੈ ਸਾਂਝੀ ਕਰਨ ਲੱਗਾ। ਤੁਸੀਂ ਹੈਰਾਨ ਹੋ ਜਾਣਾ ਕਿ ਚੱਲ ਕੀ ਰਹੀ ਹੈ ਮਾਰਕੀਟ ਦੇ ਵਿੱਚ। ਕਿ ਮਾਰਕੀਟ ਦੇ ਵਿੱਚ ਇਸ ਇੱਕ ਬ੍ਰੇਕਿੰਗ ਨਿਊਜ਼ ਨੇ ਪੂਰੀਆਂ ਧੁੰਮਾਂ ਪਾਈਆਂ ਹੋਈਆਂ। ਹਰ ਕੋਈ ਬੰਦਾ ਜਿਹੜਾ ਇੱਥੇ ਚੱਲ ਰਿਹਾ ਤੇ ਸੁਣਨ ਚ ਆਇਆ ਕਿ ਇਸ ਵਕਤ ਆਹ ਜਿਹੜੀ ਸਿਚੁਏਸ਼ਨ ਹੈ ਮਾਰਕੀਟ ਦੀ, ਸੋਸ਼ਲ ਮੀਡੀਆ ਦੀ ਆ ਸਕਰੀਨ ਦੇ ਉੱਤੇ ਤੁਹਾਨੂੰ ਮਿਲ ਗਈ ਹੈ ਬ੍ਰੇਕਿੰਗ ਨਿਊਜ਼। ਸੋਸ਼ਲ ਮੀਡੀਆ overflowing with realtors and mortgage brokers or agents videos on the Bank of Canada's rate hike and what to do now, the world is crashing hashtag। ਇਹ ਅਸੀਂ ਸੁਣਨ ਚ ਸਾਨੂੰ ਆ ਰਿਹਾ ਕਿ ਬਹੁਤ ਜ਼ਿਆਦਾ ਭੜਥੂ ਪਿਆ ਵੀਡੀਓਜ਼ ਦਾ। ਲੋਕੀ ਕੀ ਜੀ, ਮੈਂ ਤੁਹਾਨੂੰ ਦੱਸਾਂ ਕਿ ਇੰਨਾ ਰਿਸਪੌਂਸਿਵ ਮੀਡੀਆ ਸ਼ਾਇਦ ਮੈਂ ਨਹੀਂ ਦੇਖਿਆ ਹੋਣਾ ਜਿੰਨਾ ਕਿ ਅਸੀਂ 13 ਜੁਲਾਈ ਨੂੰ 10:05 11:05 ਦੇ ਉੱਤੇ ਜੋ ਭੜਥੂ ਪਿਆ ਵੀਡੀਓ ਦਾ, ਭਾਈ ਗੁੱਡਨੈਸ, everybody was in a race to promote this news, to be the first to declare this news to the audience, and I'm the person who is declaring. I wanted to do a video for this in a different perspective, not the fear mongering, but just informational idea and how to get over this. But then I decided not to do that. I thought it is okay if people can absorb all this news from 1, 2, 3, 4, 50, 60, 100, 200, 3,000 people, that Bank of Canada has actually increased 100 basis point
That was a news. Oh boy. Trust me, this crashed the social media. Check up TikTok videos on this. You will see what I'm saying. ਇਸ ਤੋਂ ਪਹਿਲਾਂ ਕਿਸੇ ਅੱਗੇ ਚੱਲੀਏ, ਅਸੀਂ ਆਪਣੇ ਸਾਰੇ ਉਹਨਾਂ ਸੱਜਣਾਂ ਨੂੰ ਜਿਨ੍ਹਾਂ ਦੇ ਅੱਜ ਜਨਮ ਦਿਨ ਅੱਜ ਦੀ ਤਰੀਕ ਦੇ ਉੱਤੇ ਆਏ ਨੇ ਜੀ, ਜਿਨ੍ਹਾਂ ਦੀਆਂ ਸਾਲਗਿਰਾਵਾਂ ਅੱਜ ਆਈਆਂ ਨੇ ਤੇ ਜਿਨ੍ਹਾਂ ਦੇ ਘਰ ਨਵੇਂ ਜੀ ਆਏ ਨੇ ਜੀ, ਉਹਨਾਂ ਸਾਰਿਆਂ ਨੂੰ ਪਾਲਚੀ ਮੋਹਰ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਤੁਹਾਨੂੰ ਏਦਾਂ ਹੀ ਖੁਸ਼ੀਆਂ 'ਚ ਬਿਲਕੁਲ ਲਿਪਤ ਰੱਖੇ। ਤੁਸੀਂ ਉਹੀ ਖੁਸ਼ੀਆਂ ਆਪਣੇ ਮੁਹੱਲੇ, ਆਪਣੀ ਕਮਿਊਨਿਟੀ, ਆਪਣੇ ਪਿੰਡ, ਸ਼ਹਿਰ, ਸਟੇਟ, ਦੇਸ਼ ਦੇ ਵਿੱਚ ਫੈਲਾਓ ਤਾਂ ਕਿ ਸਾਰੀ ਦੁਨੀਆ ਨੂੰ ਇੱਕ ਸ਼ਾਂਤਮਈ ਮਾਹੌਲ ਦਿੱਤਾ ਜਾ ਸਕੇ। ਜਿਹੜੀ ਕਿ ਦੁਨੀਆ ਬੜੀ ਪੱਕੀ ਪਈ ਆ, ਹਰ ਮਸਲੇ, ਹਰ ਗੱਲ ਦਾ ਇਲਾਜ ਬੰਦੂਕ ਸਮਝਿਆ ਜਾਣ ਲੱਗਿਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਸ਼ਾਇਦ ਇੱਕ ਗਲੈਮਰਾਈਜੇਸ਼ਨ ਬਹੁਤ ਜ਼ਿਆਦਾ ਹੋ ਗਈ ਹੈ। ਪਹਿਲਾਂ ਜਦੋਂ ਇਹ ਸੋਸ਼ਲ ਮੀਡੀਆ ਨਹੀਂ ਸੀ ਹੁੰਦੇ, ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਨਹੀਂ ਸੀ ਲੱਗਦਾ ਕਿ ਕਿੱਥੇ ਕੀ ਹੋਇਆ, ਕਿੱਥੇ ਕੀ ਨਹੀਂ ਹੋਇਆ। ਪਰ ਹੁਣ ਕਿਉਂਕਿ ਹਰ ਇੱਕ ਚੀਜ਼ ਜਿਹੜੀ ਹੈ ਲਾਈਵ ਆ, ਦਿਖਦੀ ਹੈ, ਲੋਕੀ ਉਹਨੂੰ ਪੜ੍ਹ ਸਕਦੇ ਆ, ਦੇਖ ਸਕਦੇ ਆ। ਹਰ ਇੱਕ ਬੰਦਾ 5 ਸਾਲ ਤੋਂ ਲੈ ਕੇ 90 ਸਾਲ ਤੱਕ ਇੱਕ ਕੀ ਕਹਿੰਦੇ ਆ ਨਿਊਜ਼ ਰਿਪੋਰਟਰ ਬਣ ਗਿਆ। ਹਰ ਇੱਕ ਚੀਜ਼ ਫਟਾਫਟ ਰਿਕਾਰਡ ਹੋ ਕੇ ਲੋਕਾਂ ਤੱਕ ਜਾ ਰਹੀ। ਬਟ ਐਨੀਵੇਜ਼, ਇਹਨਾਂ ਗੱਲਾਂ ਦਾ ਹਿਸਾਬ ਕਿਤਾਬ ਅਸੀਂ ਬਹੁਤ ਲੰਬਾ ਚੌੜਾ ਕਰਾਂਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ, ਕਿਉਂਕਿ ਬੈਂਕ ਆਫ ਕੈਨੇਡਾ ਨੇ ਜਿਹੜਾ ਰੇਟ ਚੱਕਿਆ, ਹੁਣ ਸਾਨੂੰ ਕੀ ਕਰਨਾ ਚਾਹੀਦਾ। ਕੀ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡਾ ਜਿਹੜਾ ਸੁਪਨਾ ਸੀ ਮਕਾਨ ਖਰੀਦਣ ਦਾ ਉਹ ਹਵਾ ਹੋ ਗਿਆ? ਕੀ ਤੁਹਾਨੂੰ ਇਹ ਲੱਗਦਾ ਹੈ ਕਿ ਹੁਣ ਜਿਹੜੇ ਇਨਵੈਸਟਰ ਹੈਗੇ ਆ ਉਹ ਤੁਹਾਡਾ ਮਕਾਨ ਕੋੜੀਆਂ ਦੇ ਮੁੱਲ ਖਰੀਦਣਗੇ? ਇੰਨਾ ਡਰਨ ਦੀ ਜ਼ਰੂਰਤ ਨਹੀਂ, ਹਲੇ ਜੰਗਲ ਦਾ ਕਾਨੂੰਨ ਨਹੀਂ ਲੱਗਿਆ ਇੱਥੇ। ਮਕਾਨ ਦੀ ਮਲਕੀਤੀ ਹਲੇ ਵੀ ਤੁਹਾਡੀ, ਮਾਲਕ ਤੁਸੀਂ ਹੋ। ਹੁਣ ਤੁਸੀਂ ਇਸ ਮਾਹੌਲ ਦੇ ਵਿੱਚੋਂ ਕਿੱਦਾਂ ਨਿਕਲਣਾ ਹੈ, ਅਸੀਂ ਉਹਦੇ ਬਾਰੇ ਥੋੜ੍ਹੇ ਜਿਹਾ ਵਿਚਾਰ ਵਟਾਂਦਰਾ ਤੁਹਾਡੇ ਨਾਲ ਕਰਨਾ ਚਾਹਾਂਗੇ। ਜੇ ਤੁਸੀਂ ਚਾਹੋ ਤਾਂ ਸਾਡੇ ਨਾਲ ਪਾਰਟਿਸਿਪੇਟ ਕਰ ਸਕਦੇ ਹੋ। ਤੁਸੀਂ ਸਾਨੂੰ ਜਿਹੜੇ ਮੀਡੀਅਮ ਦੇ ਉੱਤੇ ਤੁਸੀਂ ਇਹ ਵੀਡੀਓਜ਼ ਦੇਖ ਰਹੇ ਹੋ, ਉੱਥੇ ਜਾ ਕੇ ਜੇ ਤੁਸੀਂ ਸਾਨੂੰ ਟੈਕਸਟ ਮੈਸੇਜ ਕਰੋਗੇ ਜਾਂ ਜੋ ਵੀ ਕਮੈਂਟ ਕਰੋਗੇ, ਸਾਡੇ ਸਾਹਮਣੇ ਸਕਰੀਨ ਤੇ ਆਏਗਾ। ਅਸੀਂ ਦੇਖਦੇ ਸਾਰੀ ਤੁਹਾਨੂੰ ਉਹਦਾ ਜਵਾਬ ਦੇਵਾਂਗੇ। ਅੱਜ ਅਸੀਂ ਇੱਕ ਸ਼ਖਸੀਅਤ ਬਾਰੇ ਗੱਲ ਕਰਨੀ ਚਾਹਾਂਗੇ ਜੀ, ਜਿਨ੍ਹਾਂ ਦਾ ਨਾਮ ਰਾਬਰਟ ਕੋਲੀਅਰ ਹੈਗਾ ਜੀ। 19 ਅਪ੍ਰੈਲ 1885 ਸੇਂਟ ਲੂਇਸ ਮਿਜ਼ੂਰੀ 'ਚ ਪੈਦਾ ਹੋਏ ਤੇ ਜਨਵਰੀ 9 1950 ਨੂੰ ਇਸ ਦੁਨੀਆ ਨੂੰ ਇਹ ਅਲਵਿਦਾ ਕਹਿ ਕੇ ਚਲੇ ਗਏ। ਇਹਨਾਂ ਬਾਰੇ ਜ਼ਿਆਦਾ ਜਾਣਕਾਰੀ ਅਵੇਲੇਬਲ ਤਾਂ ਨਹੀਂ ਹੈਗੀ, ਸ਼ਾਇਦ ਡਾਟਾ ਉਸ ਤੱਕ ਦਾ ਇਕੱਠਾ ਨਹੀਂ ਹੋਇਆ, ਪਰ ਇਹਨਾਂ ਬਾਰੇ ਇਹ ਪ੍ਰਚਲਿਤ ਹੈ ਜੀ ਕਿ ਇਹ ਅਮਰੀਕਨ ਆਥਰ ਆਫ ਸੈਲਫ ਹੈਲਪ ਐਂਡ ਨਿਊ ਥਾਟ ਮੈਟਾਫਿਜ਼ੀਕਲ ਬੁੱਕਸ ਦੇ ਆਥਰ ਰਹੇ ਹੈ ਜੀ ਆਫ ਦਾ 20th ਸੈਂਚੁਰੀ। ਇਹ ਪੀਟਰ ਫੈਨਲਨ ਕੋਲੀਅਰ ਜਿਹੜੇ ਕਿ ਫਾਊਂਡਰ ਸੀਗੇ ਜੀ ਕੋਲੀਅਰਸ ਵੀਕਲੀ, ਉਹਨਾਂ ਦੇ ਭਤੀਜੇ ਰਹੇ ਹੈ ਜੀ। He was involved in writing, editing and research for most of his life. ਉਹਨਾਂ ਦੀ ਕਿਤਾਬ ਆ Secret of the Ages 1926 ਦੇ ਵਿੱਚ ਪਬਲਿਸ਼ ਹੋਈ ਸੀ। ਇਹ 3 ਲੱਖ ਕਾਪੀਆਂ ਵਿਕੀਆਂ ਉਹਨਾਂ ਦੀ ਜ਼ਿੰਦਗੀ ਦੇ ਦੌਰਾਨ। ਕੋਲੀਅਰ ਨੇ ਲਿਖਿਆ ਪ੍ਰੈਕਟੀਕਲ ਸਾਈਕੋਲੋਜੀ ਆਫ ਐਬੰਡੈਂਸ, ਡਿਜ਼ਾਇਰ, ਫੇਥ, ਵਿਜ਼ੂਅਲਾਈਜੇਸ਼ਨ, ਕੌਨਫੀਡੈਂਟ ਐਕਸ਼ਨ ਐਂਡ ਪਰਸਨਲ ਡਿਵੈਲਪਮੈਂਟ। ਇਹਨਾਂ ਬਾਰੇ ਉਹਨੇ ਆਰਟੀਕਲਸ ਲਿਖੇ ਜੀ। ਪੀਟਰ ਕੋਲੀਅਰ ਪਬਲਿਕੇਸ਼ਨਸ ਇੰਕ still exist through the efforts of his widow and now his children, grandchildren and great-grandchildren. Collier's books, which have been popular with self-help and new thought groups, have been brought back to prominence from being referenced in the popular metaphysical movie The Secret. In the book The Secret, Rhonda Byrne writes, "The glimpse came in a 100-year-old book given to me by my daughter Haley." ਮਈ 1929 ਦੇ ਵਿੱਚ ਕੋਲੀਅਰ ਆਰਗੇਨਾਈਜੇਸ਼ਨ ਨੇ ਇੱਕ ਮੰਥਲੀ ਮੈਗਜ਼ੀਨ ਪਬਲਿਸ਼ ਕਰਨਾ ਸ਼ੁਰੂ ਕੀਤਾ ਜਿਹਦਾ ਨਾਮ ਰੱਖਿਆ ਗਿਆ ਮਾਈਂਡ ਇੰਕ। ਮੈਗਜ਼ੀਨ ਜਿਹੜਾ ਸੀਗਾ ਇਨੀਸ਼ੀਅਲੀ ਹਾਫ ਫਿਕਸ਼ਨ ਸੀ with much of the material religious in nature.
1932 तक almost all the fiction had disappeared. The title changed to Mind magazine with the May 1932. It continued to appear until at least 1939. कुछ किताबां ਜਿਹੜੀਆਂ Collier ने लिखियां ਸੀਗੀਆਂ, copywriting and direct marketing, the Robert Collier letter book, how to make money at home in spare time by mail, शायद ਹੁਣ ਕੰਮ ਨਾ करे, the God in you, the magic word, the secret of the ages 1926, the secret power, riches within your reach, the law of higher potential, be rich, the science of getting what you want, the book of life, volumes 1 to 7, 1925. ਇਹਨਾਂ ਨੇ ਕਈ ਚੰਗੀਆਂ ਕੋਟਸ ਦਿੱਤੀਆਂ। ਇਹਨਾਂ ਜਿਹੜੀ ਇੱਕ ਕੋਟ ਤੁਹਾਨੂੰ ਸਾਂਝੀ ਕਰਾਂਗੇ ਉਹ ਹੈਗੀ ਜੀ ਇਹ। ਇਹਨਾਂ ਨੇ ਕਿਹਾ the sum of the success is the sum of all efforts. Success is the sum of small efforts repeated day in and day out. Success is the sum of small efforts repeated day in and day out. ਇਹਦਾ ਭਾਵ ਇਹ ਹੋਇਆ ਕਿ ਛੋਟੇ ਛੋਟੇ ਕਦਮਾਂ ਦੇ ਨਾਲ ਤੁਸੀਂ ਸਕਸੈਸ ਨੂੰ ਅਚੀਵ ਕਰ ਸਕਦੇ ਹੋ। ਰੁਕ ਜਾਣਾ ਨਹੀਂ ਤੂੰ ਕਹੀਂ ਹਾਰ ਕੇ। ਇਹ ਗਾਣੇ ਵੀ ਉੱਥੇ ਹੀ ਬਣੇ ਹੋਏ ਆ ਜਿਹੜੇ ਕਿ ਇਸ ਚੀਜ਼ ਨੂੰ ਸਾਬਿਤ ਕਰਦੇ ਆ। ਸੋ ਮੇਰਾ ਖਿਆਲ ਹੈ ਤੁਹਾਨੂੰ ਇਹ ਕੋਟ ਮੈਂ ਪਾਜ਼ ਇਸ ਲਈ ਲਿਆ ਕਿ ਤੁਹਾਨੂੰ ਇਹ ਕੋਟ ਜਿਹੜੀ ਹੈ ਜਜ਼ਬ ਹੋ ਜਾਏ, ਤੁਸੀਂ ਇਹਨੂੰ ਮਤਲਬ ਸਮਝ ਲਵੋ। ਪੀਟਰ ਰੋਬਰਟ ਖੋਲੀਅਰ ਨੇ ਜਿਹੜੀ ਕਿਤਾਬ ਲਿਖੀ, ਜਿਹੜੀ ਕੋਟ ਦਿੱਤੀ ਹੈ, ਸਕਸੈਸ ਇਜ਼ ਦੀ ਸਮ ਆਫ ਸਮਾਲ ਐਫਰਟਸ ਰਿਪੀਟਡ ਡੇ ਇਨ ਐਂਡ ਡੇ ਆਊਟ। ਦਿਨ ਰਾਤ ਤੁਸੀਂ ਇਹੀ ਆਰਾਮ ਖਾਨੀ ਕਰਨੀ ਹੈ ਤੇ ਉਹ ਤੁਹਾਨੂੰ ਕਾਮਯਾਬੀ ਵੱਲ ਲੈ ਜਾਏਗੀ। ਹੁਣ ਅਸੀਂ ਗੱਲ ਕਰੀਏ ਤਾਂ ਕੀ ਕਰੀਏ? ਮਾਰਕੀਟ ਦੇ ਵਿੱਚ ਤੁਹਾਡੇ ਹਿਸਾਬ ਨਾਲ ਕੀ ਪਟਾਕੇ ਪੈ ਗਏ? ਮਾਰਕੀਟ ਦੇ ਵਿੱਚ ਪੂਰੀ ਤਰ੍ਹਾਂ ਠੱਲ ਪੈ ਗਈ ਹੈ, ਜਿਵੇਂ ਇੱਕ ਕਿਸਮ ਦੀਆਂ ਬ੍ਰੇਕਾਂ ਲੱਗ ਗਈਆਂ। ਪਰ ਕੀ ਬੈਂਕ ਆਫ ਕੈਨੇਡਾ ਇਹਦੇ ਵਾਸਤੇ ਜ਼ਿੰਮੇਵਾਰ ਹੈ? ਬੈਂਕ ਆਫ ਕੈਨੇਡਾ ਦਾ ਇੱਕੋ ਇੱਕ ਮੈਂਡੇਟ ਹੈ ਜੀ, ਉਹ ਇਹ ਹੈ ਕਿ ਇਨਫਲੇਸ਼ਨ ਨੂੰ ਕੰਟਰੋਲ ਕਿੱਦਾਂ ਕੀਤਾ ਜਾ ਸਕੇ ਤਾਂ ਕਿ ਲੋਕਾਂ ਦੇ ਜਿਹੜੇ ਪੈਸੇ ਆ ਉਹਨਾਂ ਦੀ ਕੀਮਤ ਬਰਕਰਾਰ ਰੱਖੀ ਜਾ ਸਕੇ। ਜਿਹੜੀ ਇਨਫਲੇਸ਼ਨ ਹੈ ਉਹ ਤੁਹਾਡੇ ਪੈਸੇ ਦੀ ਵੈਲਿਊ ਨੂੰ ਖੋਖਲਾ ਕਰ ਦਿੰਦੀ। ਜਿਹੜੀ ਚੀਜ਼ $100 ਚ ਮਿਲਦੀ ਸੀਗੀ ਉਹ $108 ਦੀ ਹੋ ਜਾਣੀ। ਅਗਲੇ ਸਾਲ ਉਹਦੇ ਚ $8-9 ਹੋਰ ਐਡ ਹੋ ਜਾਣੇ ਆ। ਇਹ ਸਿਲਸਿਲਾ ਜਿਹੜਾ ਇਹ ਚੱਲਦਾ ਰਹਿਣਾ। ਤੁਹਾਡੇ ਬੈਂਕ ਦੇ ਵਿੱਚ ਤੁਹਾਨੂੰ ਭਾਵੇਂ 1 ਮਿਲੀਅਨ ਦੇ ਨੰਬਰ ਦਿਖਦਾ ਰਹੇ, 1 ਲੱਖ ਦਾ ਨੰਬਰ ਦਿਖਦਾ ਰਹੇ, ਪਰ 1 ਲੱਖ ਰਹਿ ਨਹੀਂ ਜਾਂਦਾ। ਉਹ 1 ਲੱਖ ਦੀ ਜਿਹੜੀ ਕੀਮਤ ਆ ਉਹ ਮੇਬੀ 80,000 75,000 ਰਹਿ ਜਾਂਦੀ। ਸੋ ਬੈਂਕ ਆਫ ਕੈਨੇਡਾ ਉਸ ਚੀਜ਼ ਨੂੰ ਮੇਨਟੇਨ ਕਰਨ ਲਈ ਉਪਰਾਲੇ ਕਰਦਾ ਕਿ ਭਾਈ ਜੇ ਇਹਨਾਂ ਨੂੰ ਪਹਿਲਾਂ $100 ਦੀ ਚੀਜ਼ ਮਿਲਦੀ ਸੀ ਤੇ ਚਲੋ ਵੱਧ ਤੋਂ ਵੱਧ ਇਹਨਾਂ ਨੂੰ 1 ਸਾਲ ਦੇ ਬਾਅਦ $103 ਦੀ ਮਿਲ ਜੇ, ਠੀਕ ਹੈ। ਮਤਲਬ ਹੈ ਕਿ 2 ਤੋਂ 3% ਬੈਂਕ ਦਾ ਗੋਲ ਹੁੰਦਾ ਹੈ ਕਿ ਤੁਹਾਡੀ ਜਿਹੜੀ ਇਨਫਲੇਸ਼ਨ ਨੂੰ ਉੱਪਰ ਜਾਣ ਨਾ ਦੇਵੇ। ਪਰ ਇਨਫਲੇਸ਼ਨ ਜਿਹੜੀ ਹੈ ਇੱਕ ਅੱਜ ਕੱਲ ਜਿਹੜੀ ਹੈ ਇੱਕ ਘੋੜੇ ਵਾਂਗ ਜਿਹੜਾ ਕਿ ਬੇਲਗਾਮ ਹੋ ਗਿਆ, ਜਿਹਦੇ ਤੇ ਕੋਈ ਕੰਟਰੋਲ ਨਹੀਂਗਾ, ਉਹ ਵਧੀ ਹੀ ਜਾ ਰਹੀ ਹੈ, ਰੁਕਣ ਦਾ ਨਾਂ ਨਹੀਂ ਲੈ ਰਹੀ, ਜਿਸ ਨੇ ਸਰਕਾਰ ਨੂੰ ਬਹੁਤ ਜ਼ਿਆਦਾ ਚਿੰਤਾ 'ਚ ਪਾਇਆ। ਸਰਕਾਰ ਨੂੰ ਸਮਝ ਨਹੀਂ ਆ ਰਿਹਾ ਕਿ ਇਹਨੂੰ ਥੱਲੇ ਲੈ ਕੇ ਆਏ ਤਾਂ ਕਿੱਦਾਂ ਲੈ ਕੇ ਆਏ। ਉਹਦਾ ਇੱਕੋ ਇੱਕ ਇਲਾਜ ਉਹਨਾਂ ਨੂੰ ਸਮਝ ਆਉਂਦਾ ਕਿ ਰੇਟ ਇੰਨੇ ਕੁ ਉੱਪਰ ਚੱਕ ਦਿਓ ਕਿ ਲੋਕਾਂ ਦੀ ਜਿਹੜੀ ਪਰਚੇਜ਼ ਪਾਵਰ ਹੈਗੀ ਆ ਉਹ ਖਤਮ ਸਾਰੀ ਹੋ ਜਾਏ। ਜੇ ਤੁਸੀਂ ਮਾਰਕੀਟ 'ਚੋਂ ਚੀਜ਼ਾਂ ਬਾਈ ਨਹੀਂ ਕਰੋਗੇ, ਆਟੋਮੈਟਿਕਲੀ ਜਿਹੜੇ ਸਪਲਾਇਰਸ ਹੈਗੇ ਆ ਉਹਨਾਂ ਦੀ ਪ੍ਰੋਡਕਸ਼ਨ ਘਟੇ। ਜੇ ਉਹਨਾਂ ਦੀ ਪ੍ਰੋਡਕਸ਼ਨ ਘਟੇਗੀ ਤੇ ਜਿਹੜੇ ਮੈਨੂਫੈਕਚਰਰ ਰਾ ਮਟੀਰੀਅਲ ਸਪਲਾਈ ਕਰਦੇ ਆ ਉਹ ਰਾ ਮਟੀਰੀਅਲ ਦੀ ਸਪਲਾਈ ਤੇ ਰੋਕ ਪਏਗੀ। ਜੇ ਰਾ ਮਟੀਰੀਅਲ ਸਪਲਾਈ ਰੁਕਦੀ ਹੈ, ਉਹ ਬੰਦ ਹੁੰਦੀ ਹੈ ਤਾਂ ਟਰਾਂਸਪੋਰਟੇਸ਼ਨ ਖੜਦੀ ਹੈ। ਜੇ ਟਰਾਂਸਪੋਰਟੇਸ਼ਨ ਖੜਦੀ ਹੈ ਤੇ ਕਈ ਲੋਕਾਂ ਦੇ ਘਰਾਂ ਦੀਆਂ ਬਿਜਲੀਆਂ ਬੰਦ ਹੁੰਦੀਆਂ, ਰੋਟੀ ਪਾਣੀ ਬੰਦ ਹੁੰਦਾ। ਸੋ ਇਹਦੇ 'ਚ ਹੁੰਦਾ ਕੀ ਹੈ ਕਿ ਜਦੋਂ ਤੁਹਾਡੀ ਡਿਮਾਂਡ ਘਟ ਜਾਣੀ, ਜਿਹੜੇ ਸਪਲਾਇਰ ਹੈਗੇ ਆ, ਮੈਨੂਫੈਕਚਰ ਆਫ ਗੁੱਡਸ ਹੈਗੇ ਆ, ਉਹਨਾਂ ਨੂੰ ਰੇਟ ਘਟਾਉਣੇ ਪੈਣੇ।
ਉਹ ਰੇਟ ਤਾਂ ਹੀ ਘਟਣਗੇ ਜੇ ਪਿੱਛੋਂ ਰਾ ਮਟੀਰੀਅਲ ਦੀ ਕਾਸਟ ਘਟੇਗੀ। ਜੇ ਰਾ ਮਟੀਰੀਅਲ ਦੀ ਕਾਸਟ ਘਟੂਗੀ ਤਾਂ ਟਰਾਂਸਪੋਰਟੇਸ਼ਨ ਦੀ ਕਾਸਟ ਘਟੂਗੀ, ਜੇ ਟਰਾਂਸਪੋਰਟੇਸ਼ਨ ਦੀ ਕਾਸਟ ਘਟੂਗੀ ਤੇ ਓਵਰਆਲ ਇਕਨੋਮੀ ਜਿਹੜੀ ਆ ਉਹ ਮੂਵਿੰਗ ਦੇ ਵਿੱਚ ਆਏਗੀ। ਜਦੋਂ ਤੁਹਾਡੀ ਇਨਫਲੇਸ਼ਨ ਨੂੰ ਕੰਟਰੋਲ ਕਰਨ ਲਈ ਰੇਟ ਉੱਪਰ ਚੱਕੇ ਜਾਂਦੇ, ਇੰਟਰਸਟ ਰੇਟ ਦੀ ਆਪਾਂ ਗੱਲ ਕਰ ਰਹੇ, ਕਿਉਂਕਿ ਹਰ ਇੱਕ ਬੰਦੇ ਨੇ ਘਰ ਰੋਟੀ ਕਮਾਣੀ, ਰੋਟੀ ਕਮਾਉਣ ਲਈ ਚੀਜ਼ ਵੇਚਣੀ ਜ਼ਰੂਰੀ ਹੈ, ਸਰਵਿਸ ਹੋਵੇ ਜਾਂ ਗੁੱਡਸ ਹੋਣ। ਇਹ ਦੋ ਚੀਜ਼ਾਂ ਵੇਚਣ ਲਈ ਉਹਨਾਂ ਨੂੰ ਜ਼ਰੂਰੀ ਹੈ ਕਿ ਇਹਨਾਂ ਚੀਜ਼ਾਂ ਦੀ ਡਿਮਾਂਡ ਨੂੰ ਬਰਕਰਾਰ ਰੱਖਣ ਲਈ ਰੇਟ ਇੰਨਾ ਕੁ ਵਾਜਬ ਰੱਖੇ ਕਿ ਲੋਕੀ ਉਹਨੂੰ ਖਰੀਦ ਸਕਣ। ਇਸ ਕਰਕੇ ਜਦੋਂ ਡਿਮਾਂਡ ਘਟਦੀ ਹੈ, ਲੋਕਾਂ ਦੇ ਖਰਚੇ ਹੱਦ ਤੋਂ ਵੱਧ ਹੋ ਜਾਂਦੇ ਹੈ, ਸਰਕਾਰ ਰੇਟ ਉੱਪਰ ਕਰ ਦਿੰਦੀ ਹੈ, ਲੋਕੀ ਚੀਜ਼ਾਂ ਖਰੀਦਣੀਆਂ ਬੰਦ ਕਰ ਦਿੰਦੇ। ਕੋਈ ਅੱਗੇ ਹੀ ਟਾਈਟ ਹੈ, ਹੁਣ ਰੇਟ ਵਧਣ ਕਰਕੇ ਹੋਰ ਟਾਈਟ ਹੋ ਗਏ, ਉਹ ਚੀਜ਼ਾਂ ਜਿਹੜੀਆਂ ਨੇ ਵਿਕਣੀਆਂ ਨਹੀਂ ਗਈਆਂ। ਜੋ ਵਿਕਣੀਆਂ ਨਹੀਂ ਗਿਆ, ਸਪਲਾਇਰ ਨੇ ਕਹਿਣਾ ਭਾਈ ਤੂੰ ਐ ਕਰ, ਇਹ $50 ਦੀ ਬਜਾਏ ਤੂੰ ਮੈਨੂੰ ਹੁਣ $25 ਦੇ ਦੇ, ਘੱਟੋ ਘੱਟ ਜਿਹੜੀ ਮੇਰੀ ਕਾਸਟ ਤੇ ਕਵਰ ਹੋਏ, ਕਿਉਂਕਿ ਬਿਜ਼ਨਸ ਦੇ ਵੀ ਖਰਚੇ ਹੈ, ਉਹਨਾਂ ਦੇ ਵੇਰੀਏਬਲ ਖਰਚੇ, ਉਹਨਾਂ ਦੇ ਫਿਕਸਡ ਖਰਚੇ। ਵੇਰੀਏਬਲ ਖਰਚੇ ਜਿਵੇਂ ਤਨਖਾਹ ਹੋ ਗਈ ਆ, ਠੀਕ ਹੈ, ਫਿਕਸਡ ਖਰਚੇ ਜਿਵੇਂ ਜਿਹੜੀ ਜਗ੍ਹਾ ਦਾ ਰੈਂਟ ਹੋ ਗਿਆ ਜਾਂ ਮਾਰਗੇਜ ਪੇਮੈਂਟਾਂ ਹੋ ਗਈਆਂ, ਜੇ ਉਹਨਾਂ ਨੂੰ ਪ੍ਰਾਪਰਟੀ ਬਾਏ ਕੀਤੀ ਹੋਈ ਜਿੱਥੇ ਬਿਜ਼ਨਸ ਕਰਦੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਜ਼ਰ 'ਚ ਰੱਖੀਏ ਤਾਂ ਬੈਂਕ ਆਫ ਕੈਨੇਡਾ ਦਾ ਐਕਸ਼ਨ ਸਾਨੂੰ ਬੜਾ ਵਾਜਬ ਲੱਗਦਾ। ਪਰ ਹਲੇ ਵੀ ਜਿਹੜੀ ਇਨਫਲੇਸ਼ਨ ਹੈ ਉਹ ਕੰਟਰੋਲ ਤੋਂ ਬਾਹਰ। ਮੈਂ ਤੁਹਾਡੇ ਨਾਲ ਇਸ ਤੋਂ ਪਹਿਲਾਂ ਕਿ ਅੱਗੇ ਆਪਾਂ ਗੱਲ ਕਰੀਏ ਕਿ ਇਹਨੂੰ ਕਿੱਦਾਂ ਸਾਡਾ ਹੁਣ ਇੱਥੇ ਵਿਚਾਰ ਕੀ ਸਾਡਾ ਹੋਣਾ ਚਾਹੀਦਾ। ਚਲੋ ਪਹਿਲਾਂ ਇਹੀ ਗੱਲ ਕਰ ਲੈਂਦੇ, ਸਾਡਾ ਵਿਚਾਰ ਕੀ ਹੋਣਾ ਚਾਹੀਦਾ, ਸਾਡੇ ਕੋਡ ਆਫ ਕੰਡਕਟ, ਸਾਡੀ ਲਾਈਫ ਸਟਾਈਲ ਕਿੱਦਾਂ ਆਲਟਰ ਹੋਏਗੀ। ਹੁਣ ਜੇ ਤੁਸੀਂ ਬੈਠ ਕੇ ਆਪਣੇ ਐਕਸਪੈਂਸਿਸ ਨੂੰ ਲਾਈਨ ਅਪ ਕਰੋਗੇ ਕਿ ਮੈਂ ਮਹੀਨੇ ਦੇ ਵਿੱਚ ਕਿਹੜੀ ਜਗ੍ਹਾ ਤੇ ਖਰਚਾ ਕਰਦਾ, ਪਿਛਲੇ ਸਟੇਟਮੈਂਟ ਕੱਢ ਲਵੋ। ਅੱਜ ਕੱਲ ਤਾਂ ਸਾਰਾ ਕੰਮ ਕ੍ਰੈਡਿਟ ਕਾਰਡ ਤੇ ਹੁੰਦਾ, ਪਿਛਲੇ 6 ਮਹੀਨੇ ਦੇ ਕ੍ਰੈਡਿਟ ਕਾਰਡ ਸਟੇਟਮੈਂਟ ਕੱਢ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੇ ਪੈਸੇ ਕਿੱਥੇ ਕਿੱਥੇ ਖਰਚ ਹੋ ਰਹੇ ਆ। ਵੈਸੇ ਤਾਂ ਕਿ ਬੈਂਕਾਂ ਨੇ ਕੈਟਾਗਰੀਜ਼ ਕਰ ਦਿੱਤੀਆਂ ਨੇ ਕਿ ਤੁਹਾਡੇ ਕਿਹੜੇ ਪੈਸੇ ਕਿੱਥੇ ਜਾ ਰਹੇ, ਪਰ ਫਿਰ ਵੀ ਤੁਹਾਨੂੰ ਆਪਣੀ ਕੈਟਾਗਰੀ ਜ਼ਿਆਦਾ ਕ੍ਰੀਏਟ ਕਰਨੀ ਸੌਖੀ ਰਹੇਗੀ। ਜੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੀ ਕਾਫੀ ਉੱਤੇ ਮਹੀਨੇ ਦੇ ਡੇਲੀ ਦਾ ਮੰਨ ਲਓ $18 ਜਾਂ $15 ਦਾ ਖਰਚਾ, ਠੀਕ ਹੈ, 15 ਤੇ 45 $450 ਤੇ ਇਹੀ ਹੋ ਜਾਂਦਾ। ਚਲੋ 450 ਨੂੰ ਛੱਡੋ, $200 ਲਾ ਲਓ। $200 ਦਾ ਮਤਲਬ ਹੈ ਕਿ ਤਕਰੀਬਨ ਤੁਸੀਂ $9-10 ਡੇਲੀ ਦੇ ਤੁਸੀਂ ਕਾਫੀ ਦੇ ਖਰਚ ਕਰਦੇ। ਤੇ $200 ਵਿੱਚੋਂ ਤੁਸੀਂ $100 ਵੀ ਬਚਾ ਲਓ, ਉਹ ਤੁਹਾਡੀ ਵਧੀ ਹੋਈ ਮੌਰਗੇਜ ਦੀ ਪੇਮੈਂਟ ਕੱਢ ਸਕਦੀ। ਦੂਸਰੀ ਗੱਲ, ਤੁਸੀਂ ਕਿੰਨਾ ਕੁ ਖਾਣਾ ਬਾਹਰ ਖਾਂਦੇ ਹੋ। ਉਬਰ ਨੇ ਇੰਨਾ ਕੁ ਸੌਖਾ ਕਰ ਦਿੱਤਾ ਕਿ ਲੋਕਾਂ ਨੂੰ ਘਰ 'ਚ ਖਾਣਾ ਬਣਾਉਣਾ ਔਖਾ ਲੱਗਣ ਲੱਗ ਗਿਆ। ਕਰਨਾ ਕੀ ਹੈ, ਐਪ ਤੇ ਜਾਣਾ ਤੇ ਸਿੱਧਾ ਆਰਡਰ ਕਰ ਦੇਣਾ। ਉਹਨਾਂ ਨੇ ਤੁਹਾਡੇ ਤੋਂ 5-7 ਐਕਸਟਰਾ ਡਾਲਰ ਲੈਣੇ, ਤੁਹਾਡੇ ਘਰ ਫੂਡ ਆ ਗਿਆ। ਕਨਵੀਨੀਅੰਸ ਹੈ, ਤੁਸੀਂ ਟੀਵੀ ਵਾਚ ਕਰੋ। ਕੋਈ ਵਿਚਾਰਾ ਜਿਹਨੂੰ ਨੌਕਰੀ ਚਾਹੀਦੀ ਹੈ, ਜਿਹਨੂੰ ਪੈਸੇ ਚਾਹੀਦੇ ਆ, ਉਹ ਆਪਣੀ ਗੱਡੀ ਦੀ ਗੈਸ ਫੂਕ ਕੇ ਤੁਹਾਡੇ ਘਰ ਡੋਰ ਤੇ ਫੂਡ ਰੱਖ ਜਾਂਦਾ। ਕਨਵੀਨੀਅੰਸ ਨੇ ਲੋਕਾਂ ਨੂੰ ਲੇਜ਼ੀ ਕਰ ਦਿੱਤਾ। ਸਾਡੇ ਵੀ ਇਹੀ ਚੱਲਦਾ, ਸਾਡਾ ਘਰ ਕੋਈ ਐਕਸੈਪਸ਼ਨ ਨਹੀਂ। ਅਸੀਂ ਵੀ ਉਹਨਾਂ ਵਰਗੀਆਂ ਜਿਹੜੇ ਜਿਵੇਂ ਕਿ ਆਮ ਸਾਰੇ ਬੰਦੇ। ਸਾਨੂੰ ਵੀ ਕਈ ਵਾਰ ਲੱਗਦਾ ਯਾਰ ਥੱਕ ਗਏ, ਅੱਜ ਰੋਟੀ ਐਂਕਰੀ ਬਾਹਰੋਂ ਲੈ ਕੇ ਆਈਏ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਦੋਂ ਇਹ ਸਹੂਲਤਾਂ ਨਹੀਂ ਹੁੰਦੀਆਂ ਸੀ, 1990 ਦੀ ਗੱਲ ਲੈ ਲਈ, ਜਦੋਂ ਇਹ ਸਹੂਲਤਾਂ ਨਹੀਂ ਹੁੰਦੀਆਂ ਸੀਗੀਆਂ, ਅਸੀਂ ਕਿੰਨਾ ਕੁ ਫੂਡ ਬਾਹਰੋਂ ਲੈ ਕੇ ਖਾਇਆ ਕਰਦੇ। ਅਸੀਂ ਤਕਰੀਬਨ ਸਾਰਾ ਖਾਣਾ ਘਰ ਬਣਾਇਆ ਕਰਦੇ ਸੀ। ਇੱਥੋਂ ਤੱਕ ਕਿ ਸਬਜ਼ੀਆਂ ਤੱਕ ਘਰਾਂ ਵਿੱਚ ਲੋਕੀ ਉਗਾਇਆ ਕਰਦੇ ਤਾਂ ਕਿ ਪੈਸੇ ਦੀ ਬਚਤ ਹੋ ਜਾਏ। ਜਿਹੜੀ ਜਗ੍ਹਾ ਉਹਨਾਂ ਦੇ ਘਰ 'ਚ ਹੈਗੀ ਆ ਉਹਦੀ ਵਰਤੋਂ ਕੀਤੀ ਜਾ ਸਕੇ ਇਨ ਏ ਵੈਰੀ ਪ੍ਰੋਡਕਟਿਵ ਮੈਨਰ। ਹੁਣ ਤਾਂ ਖੈਰ ਅਸੀਂ ਪਨੀਰੀਆਂ ਲੈ ਆਉਂਦੇ ਨਾ, ਪਹਿਲਾਂ ਤਾਂ ਲੋਕੀ ਬੀਜ ਵੀ ਆਪ ਉਗਾ ਲਿਆ ਕਰਦੇ। ਕਿਉਂਕਿ ਸਾਨੂੰ ਲੱਗਦਾ ਸਾਡੇ ਤੋਂ ਪਨੀਰ ਹੀ ਸੌਖੀ ਰਹਿਣੀ ਆ। ਚੰਗਾ ਭਲਾ ਹੈਲਦੀ ਬੂਟਾ ਲਿਆ ਤਾਂ ਜ਼ਮੀਨ 'ਚ ਕੱਢ ਦਿੱਤਾ, ਉਹ ਵੀ ਇੱਕ ਕਨਵੀਨੀਅੰਸ ਦੀ ਫਾਰਮ ਹੈ। ਜਿੱਥੇ ਕਿ ਸੀਡ ਜਿਹੜੇ ਸਸਤੇ ਪੈਂਦੇ ਆ, ਬੂਟੇ ਮਹਿੰਗੇ ਪੈਂਦੇ। ਤੁਸੀਂ $2 ਇੱਕ ਬੂਟਾ 4 ਬੀਜ ਲੈ ਕੇ ਆਓਗੇ ਟਮਾਟਰ ਦੇ ਬੂਟੇ, ਤੇ ਜੇ ਤੁਸੀਂ ਉਹੀ $2 ਸੀਡ ਲੈ ਕੇ ਸਿੱਟ ਦੋ, ਸ਼ਾਇਦ ਤੁਸੀਂ ਤੇ 40 ਬੂਟੇ ਉਗਾ ਲਓ। ਤਾਂ ਹਰ ਇੱਕ ਚੀਜ਼ ਦੀ ਜਿਹੜੀ ਕਨਵੀਨੀਅੰਸ ਲੋਕਾਂ ਨੂੰ ਦਿੱਤਾ ਕਿ ਓਕੇ ਠੀਕ ਹੈ ਤੁਸੀਂ ਨਹੀਂ ਉਗਾ ਸਕਦੇ, ਮੇਰੇ ਤੋਂ ਬੂਟੇ ਦੀ ਤੁਸੀਂ ਪਨੀਰੀ ਲੈ ਜਾਓ। ਇਹ ਚੀਜ਼ਾਂ ਨੇ ਸਾਨੂੰ ਜਿਹੜਾ ਸਾਡਾ ਸਿਸਟਮ ਲਾਈਫ ਸਟਾਈਲ ਬਦਲਦਾ। ਹੁਣ ਜਦੋਂ ਬੈਂਕ ਆਫ ਕੈਨੇਡਾ ਨੇ ਰੇਟ ਉੱਤੇ ਚੱਕਤੇ, ਤੁਸੀਂ ਮਕਾਨ ਬਾਏ ਕਰਨਾ ਚਾਹੁੰਦੇ ਹੋ ਜਾਂ ਜੇ ਤੁਹਾਡੇ ਕੋਲ ਮਕਾਨ ਆਲਰੇਡੀ ਹੈਗਾ ਵੇਰੀਏਬਲ ਜਾਂ ਫਿਕਸ ਮੌਰਗੇਜ ਜਿਸ ਤੇ ਵੀ ਹੈਗਾ,
ਤੁਸੀਂ ਉਹਦੀਆਂ ਜਿਹੜੀਆਂ ਪੇਮੈਂਟਾਂ ਵੱਧ ਰਹੀਆਂ ਨੇ ਉਹਨੂੰ ਕੰਪਨਸੇਟ ਕਰਨ ਲਈ ਤੁਹਾਨੂੰ ਦੂਜੇ ਪਾਸਿਓਂ ਦੂਜੀ ਬਾਸਕਟ ਚ ਪੈਸੇ ਕੱਢ ਕੇ ਆਪਣੀ ਪਹਿਲੀ ਬਾਸਕਟ ਚ ਪਾਣੇ ਪੈਣੇ। ਠੀਕ ਹੈ, ਆਹ ਤੁਹਾਡੀ ਖਰਚੇ ਦੀ ਬਾਸਕਟ ਆ, ਆਹ ਤੁਹਾਡੀ ਫਜ਼ੂਲ ਖਰਚੇ ਦੀ ਬਾਸਕਟ ਆ, ਆਹ ਤੁਹਾਡੀ ਇਨਕਮ ਆ, ਆਹ ਤੁਹਾਡਾ ਮਕਾਨ ਹੈ। ਠੀਕ ਹੈ, ਹੁਣ ਪਹਿਲਾਂ ਤਾਂ ਅਸੀਂ ਫਜ਼ੂਲ ਖਰਚੀ ਚੋਂ ਕੱਢਾਂਗੇ ਪੈਸੇ ਜਿਹੜੇ ਕਰਦੇ ਆ ਵੀ ਚੱਲ ਯਾਰ ਇਹਨੂੰ ਕੱਢ ਕੇ ਆਪਾਂ ਇਹਨੂੰ ਮੌਰਗੇਜ ਪਾ ਦਈਏ। ਫਜ਼ੂਲ ਖਰਚੀ ਮੇਰੇ ਹਿਸਾਬ ਨਾਲ ਕਾਫੀ, ਜੇ ਤੁਸੀਂ 2 ਕੱਪ ਕਾਫੀ ਦੇ ਰੋਜ਼ ਪੀਂਦੇ ਹੋ, ਇੱਕ ਤੇ ਆ ਜਾਓ, ਘਰੋਂ ਬਣਾ ਕੇ ਲੈ ਜਾਓ ਕਾਫੀ। ਠੀਕ ਹੈ, ਤੁਸੀਂ $200 ਜੇ ਬਚਾਇਆ ਤੇ ਤੁਹਾਨੂੰ ਫਰਕ ਨਹੀਂ ਪੈਂਦਾ, ਮੌਰਗੇਜ ਵਧੀ ਹੈ ਯਾਨੀ ਇਹ ਕਿਹੜਾ ਸਾਰੀ ਉਮਰ ਅਸੀਂ ਕਰਨਾ, ਇਹ ਤਾਂ ਥੋੜੇ ਟਾਈਮ ਲਈ ਹੈ ਨਾ। ਜਦੋਂ ਮੌਰਗੇਜ ਵਾਪਸ ਆਈ ਦੂਜੀ ਥਾਂ ਤੁਸੀਂ 4 ਕੱਪ ਕਾਫੀ ਦੇ ਪੀ ਲਿਆ ਕਰੋ ਬਾਹਰੋਂ ਜਾ ਕੇ। ਠੀਕ ਹੈ, ਹੋ ਸਕਦਾ ਲੋਕੀ ਜੇ ਕਾਫੀ ਘੱਟ ਪੀਣੀ ਸ਼ੁਰੂ ਕਰ ਦੇਣ, ਟਿਮ ਹਾਰਟਨ ਵਾਲੇ ਵੀ ਜਿਹੜੇ ਰੇਟ ਘਟਾਣੇ ਸ਼ੁਰੂ ਕਰ ਦੇਣ। ਸੋ ਜੇ ਤਾਂ ਲੱਗਦਾ ਕਿ ਫਜ਼ੂਲ ਖਰਚੀ ਤੁਹਾਡੀ ਸਾਰੀ ਯੂਟਿਲਾਈਜ਼ ਹੋ ਗਈ, ਫਿਰ ਵੀ ਖਰਚੇ ਨਹੀਂ ਪੂਰੇ ਆ ਰਹੇ, ਤੁਹਾਡੀ ਮੌਰਗੇਜ ਨਹੀਂ ਜਾ ਰਹੀ, ਫਿਰ ਤੁਸੀਂ ਖਰਚੇ ਵਾਲੀ ਬਾਸਕਟ ਤੇ ਹੋ। ਦੇਖੋ ਕਿ ਜਿਹੜਾ ਤੁਸੀਂ ਫੂਡ ਲੈ ਕੇ ਆਉਂਦੇ ਹੋ ਘਰ, ਉਹ ਸਾਰਾ ਫੂਡ ਵਰਤੋਂ 'ਚ ਵੀ ਆ ਰਿਹਾ ਕਿ ਕੁਝ ਫੂਡ ਤੁਹਾਨੂੰ ਸਿੱਟਣਾ ਪੈਂਦਾ ਹਰ ਹਫ਼ਤੇ ਕਿਉਂਕਿ ਲੈ ਤੇ ਆਏ ਪਰ ਵਰਤੋਂ 'ਚ ਨਹੀਂ ਆਇਆ। ਜ਼ਿਆਦਾ ਪੈਰਿਸ਼ੇਬਲ ਚੀਜ਼ਾਂ ਆ ਗਈਆਂ ਜਿਹੜੇ ਕਿ 3-4 ਦਿਨ 'ਚ ਜੇ ਨਹੀਂ ਬਣਾਇਆ ਤਾਂ ਖਤਮ ਹੋ ਗਈਆਂ। ਸੋ ਯੂ ਕੈਨ ਰੀਸੈਟ ਯੂਰ ਬਜਟ। It is very easy to do. Trust me, if you start working that way, ਤੁਹਾਨੂੰ ਰੇਟ ਵਧੇ ਜਾਂ ਘਟੇ, ਪੇਮੈਂਟ ਵਧੇ ਜਾਂ ਘਟੇ, it's not going to affect you. ਜਿਹੜੇ ਲੋਕੀ ਅੱਜ ਦੀ ਡੇਟ ਦੇ ਵਿੱਚ ਨੈਗੇਟਿਵ ਪ੍ਰੋਪੇਗੈਂਡਾ ਕਰ ਰਹੇ ਆ, ਤੁਹਾਨੂੰ ਡਰਾ ਰਹੇ ਆ, ਉਹਨਾਂ ਦੇ ਆਪਣੇ ਡਿਜ਼ਾਈਨਸ ਹੋ ਸਕਦੇ ਆ, ਹੋ ਸਕਦਾ ਹੈ ਕਿ ਉਹਦੇ ਨਾਲ ਉਹਨਾਂ ਦਾ ਕੋਈ ਇਹੋ ਜਿਹਾ ਐਂਡ ਮੀਟ ਕਰਦਾ ਹੋਵੇ ਜਿਹੜਾ ਕਿ ਤੁਹਾਨੂੰ ਅੱਜ ਸਮਝ ਨਹੀਂ ਆ ਰਿਹਾ, ਜਾਂ ਉਹਨਾਂ ਨੂੰ ਖੁਦ ਵੀ ਸਮਝ ਨਾ ਹੋਏ ਕਿ ਉਹ ਕਹਿ ਰਹੇ ਆ ਤਾਂ ਕਿਉਂ ਕਹਿ ਰਹੇ ਆ, ਉਹਦੀ ਰਿਪਰਕਸ਼ਨ ਕੀ ਹੈ। ਜ਼ਰੂਰੀ ਨਹੀਂ ਕਿ ਇੰਡਸਟਰੀ ਜਿਹੜਾ ਬੰਦਾ ਗੱਲ ਕਰਦਾ ਉਹ ਬਹੁਤ ਹੀ ਅਕਲਮੰਦ ਬੰਦਾ ਹੋ ਸਕਦਾ। ਹਰ ਇੱਕ ਦੀ ਅਕਲ ਦੀ ਇੱਕ ਲਿਮਿਟ ਹੈ, ਉਸ ਲਿਮਿਟ ਤੋਂ ਅੱਗੇ ਕੋਈ ਜਾ ਨਹੀਂ ਸਕਦਾ। ਸੋ ਇਟ ਇਜ਼ ਅ ਟਾਈਮ ਟੂ ਰੀਐਡਜਸਟ ਯੂਰ ਲਾਈਫ ਸਟਾਈਲ। ਤੁਸੀਂ ਬਹੁਤ ਘੁੰਮਦੇ ਹੋ, ਵੈਕੇਸ਼ਨ ਤੇ ਜਾਂਦੇ, ਯੂ ਮੇ ਹੈਵ ਟੂ ਕੱਟ ਡਾਊਨ ਔਨ ਮੇਬੀ 1 ਵੈਕੇਸ਼ਨ। ਜੇ ਤੁਹਾਡਾ ਇੱਕ ਵੈਕੇਸ਼ਨ ਦਾ $3000 ਦਾ ਖਰਚਾ ਹੈ ਜਾਂ $2000 ਦਾ ਖਰਚਾ ਹੈ ਤੇ ਦੇਖ ਲਓ $2000 ਦਾ ਖਰਚਾ ਜੇ $200 ਦੀ ਕਿਸ਼ਤ ਵਧੀ ਹੈ ਤਾਂ 10 ਮਹੀਨੇ ਦੀ ਤੁਹਾਡੀ ਕਾਸਟ ਕਵਰ ਕਰਦਾ। ਮੈਂ ਨਹੀਂ ਕਹਿੰਦਾ ਤੁਸੀਂ ਹੁਣ ਹਾਊਸ ਅਰੈਸਟ ਹੋ ਜਾਓ, ਕਰੋ ਫਨ ਕਰਨਾ। ਇਹ ਤਾਂ ਕੁਝ ਆਈਡੀਆਜ਼ ਨੇ, ਹੋ ਸਕਦਾ ਤੁਸੀਂ ਇਹਨਾਂ ਚੋਂ ਇੱਕ ਅਪਲਾਈ ਕਰੋ ਜਾਂ 2 ਅਪਲਾਈ ਕਰੋ ਜਾਂ ਨਾ ਹੀ ਅਪਲਾਈ ਕਰੋ। ਕੋਈ ਯਾਰ ਇਹ ਤਾਂ ਬੰਦਾ ਫਜ਼ੂਲ 'ਚ ਹੀ ਗੱਲਾਂ ਕਰੀ ਜਾਂਦਾ, ਹੁਣ ਅਸੀਂ ਸੰਤ ਥੋੜੀ ਬਣ ਜਾਣ। ਨਾ ਬਣੋ ਸੰਤ। ਜੇ ਤੁਸੀਂ ਸੰਤ ਨਹੀਂ ਬਣਨਾ ਤੇ ਭਾਈ ਇਨਵੈਸਟਰ ਦੇ ਪਿੱਛੇ ਬੈਠੇ ਹੀ ਹੈ ਨਾ ਮਕਾਨ ਖਰੀਦਣ ਵਾਸਤੇ। ਮਾੜੇ ਹਾਲਾਤ ਦੇ ਵਿੱਚ ਮਕਾਨ ਤੇ ਕੋਈ ਵੀ ਖਰੀਦ ਸਕਦਾ। ਲੋਕਾਂ ਨੇ ਪੈਸੇ ਕਢਾ ਕੇ ਰੱਖੇ ਆ, ਹਾਲੇ ਵੀ ਉਹਨਾਂ ਦੀ ਐਕੁਇਟੀ ਹੈਗੀ ਆ, ਪੇਮੈਂਟ ਪਈ ਹੈ ਉਹਨਾਂ ਦੇ ਬੈਂਕਾਂ ਦੇ ਵਿੱਚ, ਉਹ ਡੈਫੀਨੇਟਲੀ ਤੁਹਾਡੇ ਮਕਾਨ ਨੂੰ ਗ੍ਰੈਬ ਕਰਨ ਦੀ ਕੋਸ਼ਿਸ਼ ਕਰਨਗੇ ਕਿਉਂਕਿ ਜਿਹੜੀਆਂ ਇੱਲਾਂ ਨੇ ਉਹ ਮਰੇ ਮੀਟ ਨੂੰ ਹੀ ਖਾਂਦੀਆਂ, ਉਹਨੂੰ ਸਕੈਵੈਂਜਰਸ ਕਹਿੰਦੇ ਆ। ਜੇ ਆਪਾਂ ਇੱਕ ਮਰੇ ਮੀਟ ਵਾਂਗ ਬਿਹੇਵ ਕਰਾਂਗੇ ਤਾਂ ਯੂ ਆਰ ਐਨ ਈਜ਼ੀ ਪ੍ਰੇ ਟੂ ਦਾ ਸਰਕਮਸਟੈਂਸਿਸ। ਸੋ ਮੇਰੀ ਦਰਖਾਸਤ ਇਹੀ ਹੈ ਤੁਹਾਨੂੰ ਸਾਰੇ ਭੈਣਾਂ ਭਰਾਵਾਂ ਨੂੰ, ਜਸਟ ਸਿਟ ਬੈਕ, ਰਿਲੈਕਸ, ਟੇਕ ਅ ਡੀਪ ਬ੍ਰੈਥ ਐਂਡ know one thing, that this situation is about an year or maximum 2 years long. It will go away. Then you will be back to happiness. Then you will back to easy life. So you have to tighten yourself. Canadian Tire ਦੀ ਜਾਂ Walmart ਦੀ ਸੇਲਾਂ ਤੋਂ ਚੀਜ਼ਾਂ ਖਰੀਦਣ ਦਾ ਟਾਈਮ ਨਹੀਂ ਰਹਿ ਗਿਆ। So be wise in what you pick up, what you utilize, and then accordingly do your expenditure. You can still save money for home purchase. This is the very best time for home purchase. There are many listings in the market, fewer buyers. Most of the buyers are stuck, confused, undecided, confidence है नहीं उन्होंने ਵਿੱਚ। Then this is your opportunity to shine. ਹਮੇਸ਼ਾ ਹੀ ਤਰ੍ਹਾਂ ਅਸੀਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਕਿ ਮਾਰਕੀਟ ਦੇ ਵਿੱਚ ਕਿੰਨੇ ਮਕਾਨ ਆਏ ਆ। ਪੀਲ ਰੀਜਨ ਦੇ ਵਿੱਚ 14 ਜੁਲਾਈ ਤੋਂ ਲੈ ਕੇ ਅੱਜ ਤੱਕ 10:54 17 ਤੱਕ ਕੋਈ 70 ਲਿਸਟਿੰਗਸ ਮਾਰਕੀਟ 'ਚ ਆਈ।
70 ਲਿਸਟਿੰਗ ਮਾਰਕੀਟਸ ਆਈਆਂ, ਇਹਨਾਂ ਦੀ ਸਾਰਿਆਂ ਦੀ ਰੇਂਜ ਜਿਹੜੀ ਹੈ ਤਕਰੀਬਨ ਕਹਿ ਲਓ ਕਿ 7.5 ਦੀ ਰੇਂਜ ਬਹੁਤ ਘੱਟ ਹੈਗੇ ਆ, ਜ਼ਿਆਦਾਤਰ 8.5 ਤੋਂ ਉੱਪਰ ਚੱਲ ਕੇ ਤੇ ਤਕਰੀਬਨ 25-26 ਲੱਖ ਤੱਕ ਦੇ ਮਕਾਨ ਅਵੇਲੇਬਲ ਆ ਮਾਰਕੀਟ। ਇੱਕ ਦੋ ਮਕਾਨ ਜਿਹੜੇ 25-26 ਲੱਖ ਦੇ ਆ, ਜ਼ਿਆਦਾਤਰ ਮਕਾਨ ਜਿਹੜੇ ਆ 8 ਲੱਖ 11 ਲੱਖ 14 ਲੱਖ ਪ੍ਰਾਈਸ ਰੇਂਜ ਦੇ ਵਿੱਚ ਹੈਗੇ। ਸੋ ਇਨਵੈਂਟਰੀ ਵੱਧ ਗਈ ਹੈ, ਇਹਦਾ ਮਤਲਬ ਤੁਸੀਂ ਜਾ ਕੇ ਮਾਰਕੀਟ ਦੇ ਵਿੱਚ ਆਪਣੀ ਚੁਆਇਸ ਦਾ ਮਕਾਨ ਖਰੀਦ ਸਕਦੇ ਹੋ, ਕੰਡੀਸ਼ਨਾਂ ਪਾ ਕੇ ਅਪਰੂਵਲ ਲੈ ਸਕਦੇ ਹੋ, ਮਾਰਗੇਜ ਦਾ ਹੋਮ ਇਨਸਪੈਕਸ਼ਨ ਕਰਾ ਸਕਦੇ ਹੋ। ਯੂ ਕੈਨ ਮੇਕ ਏ ਵੈਰੀ ਵਾਈਜ਼ ਡਿਸੀਜਨ। ਅਸੀਂ ਤੁਹਾਡੇ ਨਾਲ ਹੋਰ ਡਿਸਕਸ ਕਰਾਂਗੇ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਪਾਲ ਚੀਮਾ। ਇਸ ਵਕਤ 11 ਵੱਜ ਗਏ ਨੇ ਜੀ ਤੇ ਆਪਣਾ ਪ੍ਰੋਗਰਾਮ
ਰੱਬ ਦੀ ਕਿਰਪਾ ਨਾਲ ਬਿਲਕੁਲ ਸਹੀ ਟਾਈਮ ਤੇ ਜਾ ਰਿਹਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਰਹਿਣ ਦਾ, ਇੰਤਜ਼ਾਰ ਕਰਨ ਦਾ। ਅਸੀਂ ਇਹ ਗੱਲਾਂ ਕਰਦੇ ਆ ਰਹੇ ਹਾਂ ਕਿ ਇਸ ਵਕਤ ਮਾਰਕੀਟ ਦੇ ਵਿੱਚ ਜ਼ਰੂਰਤ ਕਿਸ ਚੀਜ਼ ਦੀ ਹੈ, ਪੇਸ਼ੈਂਸ ਦੀ, ਐਂਡ ਇਟਸ ਆਲਸੋ ਅ ਰਿਕੁਇਜ਼ਿਟ criteria that you adjust your lifestyle in the light of changed mortgage and housing or market situations. If you don't do that, someone is going to take advantage of your situation. ਮਾਰਕੀਟ ਜਿਹੜੀ ਹੈ ਕਦੇ ਵੀ ਮਾੜੀ ਹੈ, ਚੰਗੀ ਨਹੀਂ ਹੁੰਦੀ। ਸਾਡੇ ਬਿਹੇਵੀਅਰ, ਸਾਡੇ ਲਾਈਫ ਸਟਾਈਲ ਜਿਹੜੇ ਹੈ ਉਹ ਅਫੈਕਟ ਕਰਦੇ ਆ ਆਊਟਕਮ। ਤੁਹਾਡੀ ਆਊਟਕਮ ਠੀਕ ਹੋਏ ਤਾਂ ਸਾਰਾ ਕੁਝ ਠੀਕ ਹੈ। ਹੁਣ ਅਸੀਂ ਤੁਹਾਡੇ ਨਾਲ ਡਿਸਕਸ ਕਰਨਾ ਚਾਹਾਂਗੇ ਕਿ ਪੀਲ ਰੀਜਨ ਦੇ ਵਿੱਚ ਪਿਛਲੇ ਦਿਨੀ ਤੋਂ ਲੈ ਕੇ ਹੁਣ ਤੱਕ 14 ਤਰੀਕ ਸਵੇਰ ਦੇ 10:58 ਤੋਂ ਲੈ ਕੇ 10:54 ਤੱਕ, ਮਤਲਬ ਇਹ 24 ਘੰਟੇ ਟਾਈਮ 'ਚ ਕੀ ਹੋਇਆ। ਇਹਨਾਂ 24 ਘੰਟਿਆਂ ਦੇ ਵਿੱਚ 70 ਲਿਸਟਿੰਗ ਮਾਰਕੀਟ ਦੇ ਵਿੱਚ ਅਪਲੋਡ ਹੋਈ। 24 ਮਕਾਨਾਂ ਨੇ ਆਪਣੀਆਂ ਕੀਮਤਾਂ ਦੇ ਵਿੱਚ ਐਡਜਸਟਮੈਂਟ ਕੀਤੀ। ਮੋਸਟਲੀ ਡਾਊਨਵਰਡ ਆ, ਪਰ ਕੁਝ ਕੁ ਮਕਾਨ ਅਪਵਰਡ ਵੀ ਰਿਵਾਈਜ਼ ਹੋਏ ਆ। ਜਿਵੇਂ 27 ਐਸਪਨ ਹਿਲ ਰੋਡ 799 ਦਾ ਸੀਗਾ, ਹੁਣ ਉਹਨਾਂ ਨੇ 999 ਦਾ ਕਰ ਦਿੱਤਾ। ਹੋ ਸਕਦਾ ਉਹਨਾਂ ਨੇ ਪਹਿਲਾਂ ਅੰਡਰ ਪ੍ਰਾਈਸ ਕਰਕੇ ਟਰਾਈ ਕੀਤਾ ਹੋਵੇ, ਵਰਕਆਊਟ ਨਹੀਂ ਕੀਤਾ। 14 ਬੋਨੀ ਬ੍ਰੇਸ ਜਿਹੜਾ ਕਿ ਉਹਨਾਂ ਨੇ ਪਹਿਲਾਂ 16 ਲੱਖ ਦਾ ਲਾਇਆ ਸੀ, ਨਹੀਂ ਸ਼ਾਇਦ ਵਿਕਿਆ, ਉਹਨਾਂ ਨੇ ਉਹਨੂੰ 1759 ਦਾ ਕਰ ਦਿੱਤਾ। ਉਸ ਤੋਂ ਇਲਾਵਾ ਜਿਹੜੇ ਮਕਾਨ ਬਾਕੀ ਜਿੰਨੇ ਮੇਰੀ ਨਜ਼ਰ 'ਚ ਆ ਰਹੇ ਹੈ, ਤੇ ਇੱਕ ਮਕਾਨ ਹੈਗਾ ਜੀ ਗੁਡਸਵੇ ਟ੍ਰੇਲ, ਜਿਹੜਾ ਕਿ 9,65,000 ਦਾ ਲੱਗਾ ਸੀਗਾ, ਪਰ ਉਹਨਾਂ ਨੇ ਪ੍ਰਾਈਸ ਚੇਂਜ ਕਰਕੇ 1 ਮਿਲੀਅਨ ਦਾ ਕਰ ਦਿੱਤਾ। ਉਸ ਤੋਂ ਇਲਾਵਾ ਹੋਰ ਜਿਹੜੇ ਮਕਾਨਾਂ ਦੇ ਸਾਨੂੰ ਰੇਟ ਦਿਖ ਰਹੇ ਹੈ ਉਹ ਤਕਰੀਬਨ ਡਰਾਪ ਹੀ ਹੋਏ ਆ। ਕਈਆਂ ਨੇ $1 ਦਾ ਲਿਸਟ ਕੀਤਾ ਸੀ ਮਕਾਨ ਜੀ, ਉਹਨਾਂ ਨੇ 9.5 ਦਾ ਕਰ ਦਿੱਤਾ। $1 ਤੋਂ ਇੱਕ ਮਕਾਨ ਦਾ ਰੇਟ $18 ਮਿਲੀਅਨ ਕਰ ਦਿੱਤਾ ਗਿਆ। ਮੋਸਟਲੀ ਮਕਾਨ ਦੇ ਰੇਟ ਜਿਹੜੇ ਆ ਉਹ ਡਿੱਗ ਰਹੇ ਆ ਜੀ, ਘਟੇ ਆ। ਸਿਰਫ ਆ 3 ਐਕਸੈਪਸ਼ਨਾਂ ਜਿਹੜੀਆਂ ਮੈਂ ਤੁਹਾਡੇ ਨਾਲ ਡਿਸਕਸ ਕੀਤੀਆਂ, ਇਹਨਾਂ ਦੇ ਪ੍ਰਾਈਸ ਜਿਹੜੇ ਆ ਇਹ ਚੇਂਜ ਹੋਏ ਆ। ਬਾਕੀ ਸਾਰੇ ਮਕਾਨ ਜਿਹੜੇ ਆ ਕੀਮਤਾਂ 'ਚ ਘਟੇ ਆ। ਕੋਈ ਲਿਸਟਿੰਗ ਇਹਨਾਂ 24 ਘੰਟੇ 'ਚ ਐਕਸਟੈਂਡ ਨਹੀਂ ਕੀਤੀ ਗਈ। ਇੱਕ ਲਿਸਟਿੰਗ ਜਿਹੜੀ ਆ ਉਹਦਾ ਆਫਰ ਸਿਰੇ ਨਹੀਂ ਲੱਗਿਆ, ਉਹ ਵਿਕ ਚੁੱਕੀ ਸੀ ਪ੍ਰਾਪਰਟੀ। ਉਹ ਵਿਕੀ ਸੀਗੀ ਤੁਹਾਡੀ ਪ੍ਰਾਪਰਟੀ ਆਪਣਾ 14 ਜੁਲਾਈ ਨੂੰ ਜੀ, ਤੇ ਸ਼ਾਇਦ ਉਹਦੀਆਂ ਕੰਡੀਸ਼ਨਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੋ ਸਕੀਆਂ, ਜਿਸ ਕਰਕੇ ਉਹ ਪ੍ਰਾਪਰਟੀ ਮਾਰਕੀਟ ਦੇ ਵਿੱਚ ਵਾਪਸ ਆ ਗਈ। ਅੰਡਰਸਟੈਂਡੇਬਲ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਆਮ ਹੋ ਰਹੀਆਂ। ਅਸੀਂ ਹੁਣ ਦੇਖਾਂਗੇ ਕਿ ਇਹਨਾਂ ਜਗ੍ਹਾ ਤੇ ਲਿਟੀਗੇਸ਼ਨ ਜਿਹੜੀ ਹੈ ਉਹਦੇ ਚਾਂਸਸ ਬਹੁਤ ਹੀ ਜ਼ਿਆਦਾ ਵੱਧ ਜਾਣਗੇ। 2017 ਦੇ ਵਿੱਚ ਵੀ ਲਿਟੀਗੇਸ਼ਨ ਦੇ ਚੱਕਰ ਬੜੇ ਪਏ ਸੀਗੇ ਜੀ, ਤੇ ਹੁਣ ਵੀ ਉਹਦੇ ਲਿਟੀਗੇਸ਼ਨ ਚੱਕਰ ਬਹੁਤ ਪੈਣੇ ਹੈ, ਕਿਉਂਕਿ ਬਾਇਰ ਟੈਕਨੀਕਲੀ ਰਿਸਪੌਂਸੀਬਲ ਹੈ ਫੋਰ ਦਾ ਕਲੋਜ਼ਿੰਗ। ਜੇ ਕਲੋਜ਼ਿੰਗ ਨਹੀਂ ਕਰਾਏਗਾ ਉਹ ਤੇ ਕੇਸ ਹੋ ਸਕਦਾ ਹੈ। seller can sue them for loss in sale value, ਕਿਉਂਕਿ seller ਨੇ ਅੱਗੇ ਕਮਿਟ ਕੀਤਾ ਹੋਇਆ। ਸੋ ਇਟਸ ਅ ਚੇਨ ਰਿਐਕਸ਼ਨ ਜਿਹੜਾ ਕਿ ਕਿਸੇ ਨਾ ਕਿਤੇ ਜਾ ਕੇ ਹਰ ਇੱਕ ਨੂੰ ਹਰਟ ਕਰਨਾ। 14 ਜੁਲਾਈ ਨੂੰ ਇਹ ਪ੍ਰਾਪਰਟੀ ਜਿਹੜੀ ਹੈ ਡੀਲ ਫੈਲ ਥਰੂ ਹੋ ਗਈ ਜੀ, ਤੇ ਇਹਦਾ ਜਿਹੜਾ ਉਹਨੇ ਚੇਂਜ ਕੀਤਾ ਸੀਗਾ, ਸੋਲਡ ਹੋਈ ਸੀ 27 ਜੂਨ ਨੂੰ। 27 ਜੂਨ ਨੂੰ ਸੋਲਡ ਹੋਈ, 17 ਜੁਲਾਈ ਨੂੰ ਇਹ ਜਿਹੜੀ ਹੈ ਪ੍ਰਾਪਰਟੀ, ਸੋਰੀ 14 ਜੁਲਾਈ ਨੂੰ ਇਹ ਪ੍ਰਾਪਰਟੀ ਦੇ ਉੱਤੇ ਡੀਲ ਫੈਲ ਥਰੂ ਦਾ ਸਟਿੱਕਰ ਲੱਗ ਗਿਆ ਜੀ। ਹਾਲੇ ਤੱਕ ਇਹ ਡੀਲ ਫੈਲ ਥਰੂ ਤੋਂ ਬਾਅਦ ਉਹਨਾਂ ਨੇ ਹੁਣ ਫਾਈਨਲੀ 14 ਜੁਲਾਈ ਨੂੰ ਇਹਨੂੰ ਟਰਮੀਨੇਟ ਵੀ ਮਾਰਕੀਟ ਚੋਂ ਕਰ ਦਿੱਤਾ। ਅਨਫੋਰਚੂਨੇਟ ਹੈ ਜੀ, ਪਰ ਦਿਸ ਇਜ਼ ਦਾ ਹਾਰਸ਼ ਟਰੂਥ। ਉਸ ਤੋਂ ਇਲਾਵਾ ਜਿਹੜੀ ਸਾਡੇ ਅਸੀਂ ਨੋਟਿਸ ਪੇਜ ਦੇ ਉੱਤੇ ਤੁਹਾਨੂੰ ਹਮੇਸ਼ਾ ਡਿਸਕਸ ਕਰਦੇ ਹਾਂ, DFT ਦੀ ਇੱਕ ਲਿਸਟਿੰਗ ਦੀ ਗੱਲ ਕੀਤੀ ਹੈ। ਉਸ ਤੋਂ ਬਾਅਦ ਜਿਹੜੀਆਂ ਕੰਡੀਸ਼ਨਲ ਲਿਸਟਿੰਗਾਂ ਸੈੱਲ ਹੋਈਆਂ ਨੇ ਇਹਨਾਂ 24 ਘੰਟੇ 'ਚ ਹੋਈਆਂ 13 ਮਕਾਨ ਵਿਕਿਆ। ਪਰਮਾਤਮਾ ਕਰੇ ਇਹਨਾਂ ਦੇ ਸੇਲ ਸਿਰੇ ਲੱਗ ਜਾਵੇ। ਇਹ ਤਕਰੀਬਨ ਮਕਾਨ ਜਿਹੜੇ ਆ 8,29,000 ਤੋਂ ਲੈ ਕੇ 1 ਮਿਲੀਅਨ ਤੇ 5 ਲੱਖ ਦੇ ਪ੍ਰਾਈਸ ਰੇਂਜ ਦੇ ਵਿੱਚ ਇਹ ਮਕਾਨ ਵਿਕੇ ਆ। ਸੋਲਡ ਰੈਜ਼ੀਡੈਂਸ਼ੀਅਲ ਜਿਹੜੇ ਆ ਉਹ 28 ਨੇ ਜੀ। ਸੋਲਡ ਡਸ ਨਾਟ ਮੀਨ ਕਲੋਜ਼।
ਸੋ ਸੋਲਡ ਨਹੀਂ ਹਲੇ ਹੋਏ, ਕਲੋਜ਼ ਹੋਏ ਹੈ। ਠੀਕ ਹੈ ਜੀ, ਸੋਲਡ ਨਹੀਂ ਹੋਏ, ਕਲੋਜ਼ ਹੋਈਆਂ ਪ੍ਰੋਪਰਟੀਆਂ, ਸੋਰੀ ਸੋਲਡ ਹੋਈਆਂ ਕਲੋਜ਼ ਨਹੀਂ ਹੋਈਆਂ, ਉਹ ਹੈਗੇ ਜੀ 28। ਬੜੀ ਵੱਡੀ ਗੱਲ ਹੋਣੀ ਹੈ ਜਿਹੜੀਆਂ ਕਲੋਜ਼ ਹੋਣਗੀਆਂ, ਕਿਉਂਕਿ ਕਲੋਜ਼ਿੰਗ ਸੇਲ ਦੀ ਰੀਸੈਂਟਲੀ ਕਨਫਰਮ ਹੋਏ ਤੇ ਚਾਂਸਿਸ ਹੈਗੇ ਕਿ ਪ੍ਰਾਈਸ ਜਿਹੜੇ ਆ ਐਡਜਸਟ ਹੋਏ ਆ। 34 ਲਿਸਟਿੰਗਾਂ ਜਿਹੜੀਆਂ ਨੇ ਟਰਮੀਨੇਟ ਕਰ ਦਿੱਤੀਆਂ ਗਈਆਂ ਜੀ ਮਾਰਕੀਟ ਚੋਂ। ਇਹ ਸਾਰੀਆਂ ਗੱਲਾਂ ਪੀਲ ਰੀਜਨ ਦੀ ਆਪਾਂ ਕਰਦੇ ਹਾਂ, ਤੇ 7 ਲਿਸਟਿੰਗਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ, ਕਿਉਂਕਿ ਉਹ ਸ਼ਾਇਦ ਨਹੀਂ ਪਸੰਦ ਕੀਤਾ ਕਿਸੇ ਚੀਜ਼ ਨੂੰ, ਕੋਈ ਚੀਜ਼ ਨਹੀਂ ਵਰਕ ਹੋਈ ਟੁਗੇਦਰ। 2 ਐਕਸਪਾਇਰਡ ਲਿਸਟਿੰਗ ਜਿਹੜੀਆਂ ਨੇ ਉਹ ਫੇਰ ਸੇਲ ਤੇ ਨੇ ਜੀ। ਐਕਸਪਾਇਰਡ ਰੈਜ਼ੀਡੈਂਸ਼ੀਅਲ ਫ੍ਰੀ ਹੋਲਡ ਫॉर ਸੇਲ 2 ਨੇ ਜੀ ਆਪਣੀਆਂ, ਇੱਕ 8.5 ਦੀ, ਇੱਕ 17 ਲੱਖ ਦੀ ਹੈ ਜੀ। ਇਹਦੀ ਮੈਂ ਤੁਹਾਨੂੰ ਡੀਟੇਲ ਡਿਸਕਸ ਕਰਾਂ ਤੇ ਉਹ ਐਕਸਪਾਇਰਡ ਲਿਸਟਿੰਗਸ ਹੈਗੇ ਨੇ 115 ਦਿਨ ਮਾਰਕੀਟ 'ਚ ਰਹਿ ਕੇ ਉਹ ਖਤਮ ਹੋ ਗਈਆਂ। ਇੱਕ ਦਾ ਲਾਟ 20/103 ਫੁੱਟ ਸੀ ਜੀ ਮਕਾਨ ਦਾ, ਤੇ ਪਾਵਰ ਆਫ ਸੇਲ ਦੀ ਪ੍ਰਾਪਰਟੀ ਸੀਗੀ, ਨਹੀਂ ਵਿਕ ਸਕੀ। ਦੂਸਰੀ ਪ੍ਰਾਪਰਟੀ ਜਿਹੜੀ ਹੈ ਇਹਦੀ, ਉਹ ਮੈਂ ਤੁਹਾਨੂੰ ਹੁਣ ਸਕਰੀਨ ਰਿਫਰੈਸ਼ ਹੁੰਦੀ ਹੈ ਤੁਹਾਨੂੰ ਫੇਰ ਦੱਸਦਾ, ਤੇ ਉਹ ਲਿਸਟਿੰਗ ਸੀਗੀ ਦੋਨੇ, ਇੱਕ ਮੈਡੋਵੇਜ ਹੈ, ਇੱਕ ਕਲਾਰਕਸਨ ਦੇ ਵਿੱਚ ਹੈ। ਇੱਕ 17 ਲੱਖ ਦੀ ਲੱਗੀ ਸੀ ਜੀ, ਬੜੀ ਵੱਡੀ ਕੰਪਨੀ ਵੱਲੋਂ ਲਿਸਟ ਕੀਤੀ ਗਈ ਸੀ, ਨਹੀਂ ਵੇਚ ਸਕੇ। ਅਲਟੀਮੇਟਲੀ ਦਾ ਫੈਕਟ ਸਟੇਜ਼ ਕਾਂਸਟੈਂਟ ਕਿ ਪ੍ਰਾਪਰਟੀ ਵਿਕਣੀ ਹੈ ਤਾਂ ਮਾਰਕੀਟ ਵੈਲਿਊ ਐਡਜਸਟ ਹੋ ਕੇ ਵਿਕਣੀ ਹੈ ਜੀ। ਇਹ 34/146 ਫੁੱਟ ਦਾ ਲਾਟ ਸੀ, 4/4 ਬੈਡਰੂਮ ਦੀ, ਬੜੀ ਵੱਡੀ ਪ੍ਰਾਪਰਟੀ ਸੀ ਜੀ। ਇਹ ਸੈਲ ਨਹੀਂ ਹੋ ਸਕੀ, ਇਸ ਕਰਕੇ ਇਹਨੂੰ ਹੁਣ ਕੋਈ ਤਕਰੀਬਨ 70 ਦਿਨਾਂ ਬਾਅਦ ਮਾਰਕੀਟ ਤੋਂ ਥੱਲੇ ਲਾ ਲਿਆ ਗਿਆ ਹੈ। ਇਹ ਸੀਗਾ ਪੀਲ ਰੀਜਨ ਦਾ ਡਾਟਾ। ਇਸ ਤੋਂ ਬਾਅਦ ਜੇ ਮੈਂ ਤੁਹਾਡੇ ਨਾਲ ਯਾਰਕ ਰੀਜਨ ਦਾ ਡਾਟਾ ਡਿਸਕਸ ਕਰਾਂ ਅੱਜ ਦੀ ਡੇਟ ਦੇ ਵਿੱਚ, ਉਹਦੇ 'ਚ ਯਾਰਕ ਰੀਜਨ ਦੇ ਵਿੱਚ ਮੈਨੂੰ ਤੁਹਾਨੂੰ 1 ਸਕਿੰਟ ਦੇਣਾ ਪੈਣਾ ਜੀ। ਥੋੜੀ ਸੈਟਿੰਗ ਚੇਂਜ ਕਰਕੇ ਤੁਹਾਡੇ ਨਾਲ ਨੰਬਰ ਡਿਸਕਸ ਜ਼ਰੂਰ ਕਰਾਂਗੇ। ਸ਼ਾਇਦ ਇੰਟਰਨੈਟ ਵੀ ਥੋੜਾ ਜਿਹਾ ਝਟਕੇ ਖਾ ਕੇ ਚੱਲ ਰਿਹਾ, ਡਿੱਕੇ ਡੋਲੇ ਖਾ ਕੇ ਚੱਲ ਰਿਹਾ। ਯਾਰਕ ਰੀਜਨ ਕਿਉਂ ਮੈਂ ਡਿਸਕਸ ਕਰਨਾ ਚਾਹੁੰਦਾ ਕਿ ਇਹ ਵੀ ਬੜਾ ਇੰਪੋਰਟੈਂਟ ਰੀਜਨ ਹੈ ਜੀ। ਇਹ ਅੱਜ ਦੀ ਜਿਹੜੀ ਇਹਦੀ ਅਸੀਂ ਕਰਨ ਲੱਗੇ ਆ, ਡਾਟਾ ਦੇਖਣ ਲੱਗੇ ਆ ਕਿ ਕੀ ਇਹਦੇ 'ਚ ਹੋ ਰਿਹਾ। ਇਹਦੇ 'ਚ 15 ਜੁਲਾਈ 12 ਵਜੇ ਤੋਂ ਲੈ ਕੇ ਹੁਣ ਤੱਕ, ਠੀਕ ਹੈ, ਤਕਰੀਬਨ 12 ਘੰਟੇ ਹੋਏ ਆ, ਅੰਦਾਜ਼ਨ 1 ਘੰਟਾ ਘੱਟ ਹੈ। ਇਹਨਾਂ ਟਾਈਮ ਦੇ ਵਿਚਕਾਰ 18 ਨਵੀਆਂ ਲਿਸਟਿੰਗਾਂ ਅਪਲੋਡ ਹੋਈਆਂ ਜੀ। 18 ਲਿਸਟਿੰਗਾਂ ਦੇ ਪ੍ਰਾਈਸ ਜਿਹੜੇ ਆ ਉਹ ਤਕਰੀਬਨ 8 ਲੱਖ ਤੋਂ ਸ਼ੁਰੂ ਹੋ ਕੇ ਤੇ 38 ਲੱਖ ਤੱਕ ਗਏ ਆ ਜੀ ਪ੍ਰਾਈਸ। ਇਹਨਾਂ ਕੁਝ ਘੰਟਿਆਂ ਦੇ ਵਿਚਕਾਰ 5 ਲਿਸਟਿੰਗਾਂ ਨੇ ਪ੍ਰਾਈਸ ਚੇਂਜ ਕੀਤੇ ਆ ਜੀ। ਪ੍ਰਾਈਸ ਤਕਰੀਬਨ ਘਟੇ ਆ ਸਾਰਿਆਂ ਦੇ 2.25 ਲਿਸਟਿੰਗ ਦੇ, ਇੱਕ 3 ਮਿਲੀਅਨ ਤੋਂ ਚੇਂਜ ਹੋ ਕੇ 3.4 ਮਿਲੀਅਨ ਤੇ ਚਲੀ ਗਈ ਹੈ ਜੀ, 3.5 ਵੀ ਲਾਈਏ ਆਪਾਂ। ਦੂਸਰੀ 999 ਤੋਂ ਲੈ ਕੇ 1.159 ਤੇ ਚਲੀ ਗਈ ਹੈ। ਸੋ 2 ਲਿਸਟਿੰਗਾਂ ਅਪ ਪ੍ਰਾਈਸ ਹੋਈਆਂ ਤੇ ਬਾਕੀ ਲਿਸਟਿੰਗਾਂ ਡਾਊਨ ਪ੍ਰਾਈਸ ਕੀਤੀਆਂ ਗਈਆਂ। ਡੀਲ ਕੋਈ ਨਹੀਂ ਟੁੱਟੀ ਇੱਥੇ ਜੀ, ਵਧੀਆ ਗੱਲ ਆ। ਕੰਡੀਸ਼ਨਲ ਜਿਹੜੀਆਂ ਸੇਲਾਂ ਨੇ ਇੱਥੇ ਇਸ ਵਕਤ 3 ਦਰਜ ਕੀਤੀਆਂ ਗਈਆਂ, ਜਿਹੜੀਆਂ ਸੋਲਡ ਲਿਸਟਿੰਗ ਨੇ ਇਸ ਵਕਤ ਉੱਥੇ 5 ਦਰਜ ਕੀਤੀਆਂ ਗਈਆਂ। 9 ਲਿਸਟਿੰਗਾਂ ਨੂੰ ਮਾਰਕੀਟ ਚੋਂ ਬਾਹਰ ਕੱਢ ਲਿਆ ਗਿਆ ਜੀ, ਸ਼ਾਇਦ ਇਹਨਾਂ 'ਚ ਕੁਝ ਵਾਪਸ ਰੀਲਿਸਟ ਵੀ ਹੋ ਗਈਆਂ ਹੋਣਗੀਆਂ। 4 ਲਿਸਟਿੰਗਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਕਿਉਂਕਿ ਕਿਸੇ ਵਜ੍ਹਾ ਕਰਕੇ ਕੋਈ ਚੀਜ਼ ਕੰਮ ਨਹੀਂ ਕਰ ਸਕੀ, ਜਿਸ ਕਰਕੇ ਉਹਨਾਂ ਨੂੰ ਮਾਰਕੀਟ ਚੋਂ ਬਾਹਰ ਲੈ ਲਿਆ ਗਿਆ। 4 ਲਿਸਟਿੰਗਾਂ ਤੇ ਐਕਸਪਾਇਰਡ ਹੋਇਆ ਜੀ 5 ਲਿਸਟਿੰਗਾਂ। ਐਕਸਪਾਇਰਡ ਹੋਇਆ 5 ਲਿਸਟਿੰਗਾਂ ਬੜੀਆਂ ਚੰਗੀਆਂ ਲੋਕੇਸ਼ਨਾਂ ਤੇ ਨੇ ਜੀ। ਇੱਕ ਤਾਂ ਤਕਰੀਬਨ 9.1 ਮਿਲੀਅਨ ਦੀ ਪ੍ਰਾਪਰਟੀ ਦੱਸੀ ਜਾਂਦੀ ਹੈ ਜੀ, ਤੇ ਬਾਕੀ ਜਿਹੜੇ ਸਾਰੇ ਨੇ ਤਕਰੀਬਨ 1.9, 1.6, 1.4 ਮਿਲੀਅਨ ਡਾਲਰ ਦੀ ਪ੍ਰਾਈਸ ਰੇਂਜ ਦੇ ਵਿੱਚ ਹੈਗੀਆਂ ਨੇ ਪ੍ਰਾਪਰਟੀਆਂ। ਇਹ ਕੁਝ ਯਾਰਕ ਰੀਜਨ ਦਾ ਤੇ ਇੱਕ ਪੀਲ ਰੀਜਨ ਦਾ ਜਿਹੜਾ ਤੁਹਾਡੇ ਅੱਗੇ ਡਾਟਾ ਅਸੀਂ ਪੇਸ਼ ਕੀਤਾ ਤੁਹਾਡੇ ਜਾਣਕਾਰੀ ਵਾਸਤੇ ਕਿ ਕਿੱਦਾਂ ਮਾਰਕੀਟ ਚੱਲ ਰਹੀ ਹੈ। ਇਹ ਸਾਰੀਆਂ ਗੱਲਾਂ ਅਸੀਂ ਕਰਦੇ ਹਾਂ ਰੈਜ਼ੀਡੈਂਸ਼ੀਅਲ ਫ੍ਰੀ ਹੋਲਡ ਦੀਆਂ, ਕੰਡੋਮੀਨੀਅਮ ਦੀ ਗੱਲ ਨਹੀਂ ਕਰ ਰਹੇ। ਜੇ ਅਸੀਂ ਗੱਲ ਕਰੀਏ ਡਫਰਿੰਗ ਦੀ, ਡਫਰਿੰਗ ਦੇ ਵਿੱਚ ਸਾਡਾ ਏਰੀਆ ਸ਼ੈਲਬਰਨ ਔਰ ਵਗੈਰਾ ਆ ਜਾਂਦੇ ਆ, ਔਰੰਜਵੀਲ ਵਗੈਰਾ। ਇੱਥੇ ਸਿਰਫ 7 ਲਿਸਟਿੰਗ ਆਈਆਂ ਪਿਛਲੇ 10, 11, 12 ਘੰਟਿਆਂ ਦੇ ਅੰਦਰ ਅੰਦਰ।
2 ਲਿਸਟਿੰਗਾਂ ਨੇ ਪ੍ਰਾइस चेंज ਕੀਤੀ ਹੈ ਜੀ, ਪ੍ਰਾइस ਘਟਿਆ, ਇੱਕ ਨੇ 8.5 ਤੋਂ ਚੇਂਜ ਕਰਕੇ 8 ਲੱਖ ਤੇ ਲਾ ਦਿੱਤਾ। ਇਹ ਚੰਗੀ ਪ੍ਰਾਪਰਟੀ ਲੱਗਦੀ ਹੈ ਦੇਖਣ ਨੂੰ। ਇੱਕ ਡੀਟੈਚਡ 66 ਬਾय 142 ਫੀਟ ਲਾਟ ਹੈ ਜੀ। 9 ਦਿਨਾਂ ਦੇ ਵਿੱਚ ਇਹਨਾਂ ਨੇ ਮਾਰਕੀਟ 'ਚ ਉਹਦਾ ਪ੍ਰਾइस ਚੇਂਜ ਕਰ ਲਿੱਤਾ। ਜੇ ਤੁਸੀਂ ਇਹਦੀ ਮਤਲਬ ਸ਼ਕਲ ਦੇਖਣੀ ਚਾਹੋ ਤੇ ਮੈਂ ਤੁਹਾਨੂੰ ਇਹਦੀ ਸ਼ਕਲ ਵੀ ਦਿਖਾ ਸਕਦਾ ਪ੍ਰਾਪਰਟੀ ਦੀ। ਮੈਨੂੰ ਇੱਕ ਸਕਿੰਟ ਦਿਓ। This is how this house looks like. ਇੰਨਾ ਰਗ ਪਾਇਆ, ਫਲੋਰਿੰਗ ਵਧੀਆ ਜੀ, ਨਵੀਂ ਕੀਤੀ ਲੱਗਦੀ ਹੈ। Seems like laminate. Open concept kitchen बना रखी है जी, which fireplace भी लगी है। कमरे ने जी वाशरूम अपग्रेड किया, बेसमेंट कारपेट लगा। ਇਹ ਪ੍ਰਾਪਰਟੀ ਇੱਕ ਚੰਗੀ ਪ੍ਰਾਪਰਟੀ ਸਾਬਤ ਹੋ ਸਕਦੀ ਹੈ, ਤੁਹਾਡੇ ਲਈ ਐਕਸਟਰਾ ਇਨਕਮ ਲੈ ਕੇ ਆ ਸਕਦੀ ਹੈ। ਇਹਦੀ ਜਾਣਕਾਰੀ ਲੈਣ ਲਈ ਤੁਸੀਂ ਮੈਨੂੰ 647 333 2273 ਤੇ ਕਾਲ ਕਰ ਲੈਣਾ। ਇਹਦਾ ਲਾਟ ਬਹੁਤ ਵਧੀਆ ਜੀ, ਇਹਦੀ ਦਿੱਖ ਬੜੀ ਵਧੀਆ। ਇਹ ਮਕਾਨ ਪਿੱਛੇ ਵਾਈਨਲ ਜਾਂ ਵੁੱਡ ਐਕਸਟੀਰੀਅਰ ਲੱਗਾ ਇਹਦੇ ਤੇ ਪਰ ਲਾਟ ਦੇਖੋ ਜੀ ਕਿੰਨਾ ਵੱਡਾ ਹੈਗਾ, ਸਿੰਗਲ ਕਾਰ ਗਰਾਜ ਦੇ ਨਾਲ, which seems to be an extension। ਇਹਨਾਂ ਨੇ ਪਹਿਲਾਂ ਹੋ ਸਕਦਾ ਕਦੇ ਕਿਸੇ ਜ਼ਮਾਨੇ 'ਚ ਕਾਰਪੋਰਟ ਹੋਏ ਜਿਹੜਾ ਕਿ ਇਹਨਾਂ ਚੇਂਜ ਕਰਕੇ ਇਹਨਾਂ ਨੇ ਇਸ ਮਕਾਨ ਨੂੰ ਇਦਾਂ ਸ਼ੋਅ ਕੀਤਾ। ਇਹ ਮੇਰੀ ਲਿਸਟਿੰਗ ਨਹੀਂ ਜੀ, ਇਹ MLS ਦੇ ਉੱਤੇ ਅਵੇਲੇਬਲ ਹੈ। ਤੁਸੀਂ ਇਹਦੀ ਜਾਣਕਾਰੀ ਲੈਣ ਲਈ ਮੈਨੂੰ ਕਾਲ ਕਰਿਓ, ਮੈਂ ਤੁਹਾਨੂੰ ਇਹਦੀ ਜਾਣਕਾਰੀ ਪੂਰੀ ਪ੍ਰੋਵਾਈਡ ਕਰ ਦੂੰਗਾ ਕਿ ਇਹ ਲਿਸਟਿੰਗ ਦਾ ਨੰਬਰ ਕੀ ਹੈ, ਇਹ ਕਿੱਥੋਂ ਆਈ ਹੈ। ਇਹ ਲਿਸਟਿੰਗ ਇਸ ਵਕਤ ਅਵੇਲੇਬਲ ਹੈ, 9 ਦਿਨ ਹੀ ਹੋਏ ਆ ਮਾਰਕੀਟ ਦੇ ਵਿੱਚ, ਖਾਲੀ ਪ੍ਰਾਪਰਟੀ ਹੈ, ਇਮੀਡੀਏਟ ਪੋਜੈਸ਼ਨ ਮੰਗਦੇ ਆ। ਇਹਦੇ ਉੱਤੇ ਕੋਈ ਨਾ ਕੋਈ ਅਸੀਂ ਕਹਾਣੀ ਪੜ੍ਹ ਜ਼ਰੂਰ ਸਕਦੇ ਹਾਂ। ਇਹ ਲਿਸਟਿੰਗ ਜੇ ਅਸੀਂ ਆਪਣੇ ਡਾਟਾ 'ਚ ਸੇਵ ਕਰ ਲਈ ਹੈ। ਜੇ ਤੁਹਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਆਪਾਂ ਤੁਹਾਡੇ ਅੱਗੇ ਹਾਜ਼ਰ ਹਾਂ। ਤੁਸੀਂ ਮੈਨੂੰ ਕਾਲ ਕਰ ਲਿਓ 647 333 2273 ਤੇ। ਦੂਜੀ ਲਿਸਟਿੰਗ ਜਿਹਨੇ ਪ੍ਰਾइस ਚੇਂਜ ਕੀਤਾ ਇਹ 1.9 ਤੋਂ ਲੈ ਕੇ 1.995 ਥੋੜਾ ਜਿਹਾ ਫਰਕ ਪਿਆ ਜੀ 19 ਦਾ। ਉਹਨਾਂ ਨੇ ਪਹਿਲਾਂ ਲਾਈ ਸੀ ਜੀ 1.999 ਦੀ, ਹੁਣ ਉਹਨਾਂ ਨੇ $4000 ਦਾ ਪ੍ਰਾइस ਚੇਂਜ ਕੀਤਾ। 377 ਬਾਏ 1168 ਫੁੱਟ ਦਾ ਲਾਟ ਹੈ ਜੀ। ਏਕੜ ਉਹਦੇ ਤੇ ਕੁਝ ਹੋਣੀ ਹੈ ਤੇ ਹੁਣ ਏਕੜ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ। ਇਹ ਲਿਸਟਿੰਗ ਜਿਹੜੀ ਹੈ ਇੱਕ ਕਿਸਮ ਦਾ ਬਹੁਤ ਹੀ ਵੱਡਾ ਏਕੜ ਉਸ ਦੇ ਨਾਲ ਇਹ ਅਵੇਲੇਬਲ ਹੈ। 19 ਲੱਖ ਦੀ ਲਿਸਟਿੰਗ ਹੈ। ਮੇਰਾ ਦਿਲ ਕਰਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਆਹ ਲਿਸਟਿੰਗ ਦੀ ਲੁੱਕ ਹੈ ਜੀ। ਹੈਵ ਅ ਲੁੱਕ ਐਟ ਦਿਸ ਲਿਸਟਿੰਗ। ਦਿਸ ਇਜ਼ ਹਾਊ ਇਟ ਲੁਕਸ ਲਾਈਕ। ਸਰਚ ਕਰ ਲਿਓ ਜੀ, ਤੁਸੀਂ ਲੱਭ ਸਕੋ ਉਹਨੂੰ। ਤੇ ਨਾ ਲੱਭੇ ਮੈਨੂੰ ਕਾਲ ਕਰ ਲਿਓ। 1995 ਦੀ ਲੱਗੀ ਹੋਈ ਹੈ ਜਿਸ ਵਕਤ ਤੇ ਆਹ ਤਕਰੀਬਨ ਇੱਕ ਲੌਗ ਹਾਊਸ ਟਾਈਪ ਹੈ ਜੀ। ਆਹ ਦੇਖੋ ਕਿੱਡਾ ਵੱਡਾ ਲਾਟ ਹੈ ਜੀ, 1168 ਫੁੱਟ ਡੀਪ ਲਾਟ। ਇਹਦੇ ਲਈ ਮੇਨਟੇਨ ਕਰਨ ਲਈ ਤੁਹਾਨੂੰ ਮਤਲਬ ਉਹ ਚਾਹੀਦੀ ਹੈ ਮਸ਼ੀਨਾਂ। ਮਕਾਨ ਪੁਰਾਣਾ ਜੀ, ਲੌਗ ਆ, ਕੰਮ ਕਰਨ ਵਾਲਾ ਹੋਊਗਾ ਮਕਾਨ ਦੇ ਉੱਤੇ। ਇਹਨੂੰ ਤੁਸੀਂ ਐਜ਼ ਰਿਕ੍ਰੀਏਸ਼ਨਲ ਪ੍ਰਾਪਰਟੀ ਯੂਟਿਲਾਈਜ਼ ਕਰ ਸਕਦੇ ਹੋ, ਰੈਂਟ ਤੇ ਦੇ ਸਕਦੇ ਹੋ। ਈਵਨ ਛੋਟੇ ਮੋਟੇ ਫੰਕਸ਼ਨ ਲਈ ਵੀ ਸ਼ਾਇਦ ਇਹ ਵਰਤੀ ਜਾ ਸਕਦੀ ਹੈ। ਲਵ ਬਹੁਤ ਹੈ ਜੀ ਪ੍ਰਾਪਰਟੀ 'ਚ। ਸਟੇਨਲੈਸ ਸਟੀਲ ਦੇ ਅਪਲਾਇੰਸਸ ਫਿੱਟ ਹੋਏ ਆ। ਅਗੇਨ this is not my listing, this is available on realtor.ca। ਇਹਨੂੰ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਇਹਦੀ ਡਿਟੇਲ ਚਾਹੀਦੀ ਹੈ ਮੇਰੇ ਨਾਲ ਕਾਲ ਕਰ ਲਿਓ 6473332273 ਦੇ ਉੱਤੇ। I will be more than happy to share the details with you। ਇਸ ਲਾਈਵ ਬ੍ਰੌਡਕਾਸਟ ਮੈਂ ਤੁਹਾਡੇ ਨਾਲ ਇਹ ਡਿਟੇਲ ਸ਼ੇਅਰ ਨਹੀਂ ਕਰ ਸਕਦਾ, ਮੇਰੀ ਰਿਸਟ੍ਰਿਕਸ਼ਨ ਹੈ ਜੀ। ਸਿਰਫ ਤਸਵੀਰਾਂ ਤੁਹਾਨੂੰ ਇਹਦੀਆਂ ਦਿਖਾ ਸਕਦਾ। ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਇਹਨਾਂ ਜਿਹੜਾ ਸੈਲਰਸ ਹੈਗੇ ਸੋਨਾ ਹੀ ਬਣਿਆ ਵਿਚਕਾਰ ਜੀ ਉਹਦੇ।
ਠੀਕ ਹੈ ਜੀ, ਉਹ ਕੋਲ ਹੈਗੇ ਜੀ, ਪੱਠੇ 'ਚ ਗਰਮ ਕਰੋ ਤੇ ਉਹ 'ਚ ਐਸ਼ ਕਰੋ। ਫਾਇਰ ਪਿਟ ਲੱਗਾ, ਕਾਰਾਂ ਖੜੀਆਂ ਜੀ, ਦੇਖੋ ਇਹਦਾ ਲੁੱਕ, ਵੇਟ ਲੁੱਕਸ, ਆ ਇਹਦੀ ਸਾਰੀ ਲੁੱਕ ਸੀ ਜੀ ਪ੍ਰਾਪਰਟੀ ਦੀ। ਇਹ ਪ੍ਰਾਪਰਟੀਆਂ ਇਹਨਾਂ ਨੇ ਪ੍ਰਾਈਸ ਚੇਂਜ ਕੀਤੇ ਹੈ, ਯਾਰਕ ਰੀਜਨ ਦੇ ਵਿੱਚ ਨੇ। ਤੁਸੀਂ ਇਹਨਾਂ ਦੀ ਜਾਣਕਾਰੀ ਲੈਣ ਲਈ ਮੈਨੂੰ 647 333 2273 ਤੇ ਕਾਲ ਕਰ ਲਿਓ। ਇਹ ਹੈਗੀ 1.995 ਦੀ ਲਿਸਟਿੰਗ ਡਫਰਿਨ ਰੀਜਨ ਦੇ ਵਿੱਚ, ਤੇ ਸੋਲਿਡ ਸਟੋਨ ਐਂਡ ਲੌਗ ਹੋਮ ਹੈ ਜੀ, ਨਿਊਲੀ ਰੈਨੋਵੇਟਡ ਟਾਪ ਟੂ ਬਾਟਮ, approximately 2755 ਸਕੁਅਰ ਫੁੱਟ ਆਫ ਲਿਵਿੰਗ ਸਪੇਸ ਹੈ ਜੀ, 10.5 ਏਕੜ ਦੇ ਉੱਤੇ ਲੈਂਡ ਹੈ, 6 ਬੈਡਰੂਮ 4 ਬਾਥਰੂਮ, 15 ਫੀਟ ਹਾਈ cathedral ceiling, sauna, modern kitchen with granite countertop. Breathe the fresh air, quick access to highway 10, must view drone ਤੁਹਾਨੂੰ ਦਿਖਾਤਾ ਆਪਾਂ ਜੀ, satellite view, 2 hours notice for appointment, offer welcome anytime, call anytime and get it sold. Beautiful ਜੀ। ਇਹ ਸੀਗਾ ਸਾਡਾ ਡਫਰਿਨ ਰੀਜਨ ਦਾ ਅਪਡੇਟ। ਉੱਥੇ ਮਾਰਕੀਟ 'ਚ ਕੀ ਹੋ ਰਿਹਾ, ਕੁਝ ਲਿਸਟਿੰਗ ਸਸਪੈਂਡ ਹੋਈਆਂ ਜਿਹੜੀ ਕਿ $2.5 ਮਿਲੀਅਨ ਦੀ ਰੇਂਜ ਦੇ ਵਿੱਚ ਸੀਗੀਆਂ। ਮਾਰਕੀਟ ਦਾ ਮਤਲਬ ਹੈ ਕਿ ਇਸ ਵਕਤ ਜੇ ਤੁਸੀਂ ਬਾਈ ਕਰ ਸਕਦੇ ਹੋ, ਇਟਸ ਟਾਈਮ ਟੂ ਜੰਪ ਔਨ ਦਾ ਪ੍ਰਾਪਰਟੀ ਰਾਈਟ ਨਾਓ। ਅਸੀਂ ਗੱਲ ਕੀਤੀ ਸੀ ਕਿ ਗਾਰਡਨ ਸਵੀਟਸ ਜਿਹੜੇ ਆ ਪਰਮਿਟ ਕਰ ਦਿੱਤੇ ਗਏ ਆ ਟੋਰਾਂਟੋ ਸ਼ਹਿਰ ਦੇ ਵਿੱਚ। ਮਤਲਬ ਹੈ ਕਿ ਜੇ ਤੁਹਾਡੇ ਘਰ 'ਚ ਐਕਸਟਰਾ ਜਗ੍ਹਾ ਬੈਕਯਾਰਡ 'ਚ, ਐਸ ਲੌਂਗ ਐਜ਼ ਦੇयर ਇਜ਼ 5 ਮੀਟਰ ਗੈਪ ਬਿਟਵੀਨ ਮੇਨ ਰੈਜ਼ੀਡੈਂਸ ਐਂਡ ਦਾ ਸੈਕੰਡਰੀ ਯੂਨਿਟ, ਯੂ ਆਰ ਗੁੱਡ ਟੂ ਗੋ। ਤੁਹਾਨੂੰ ਉਸ ਸੈਟਬੈਕਸ ਲਿਮਿਟ ਰੱਖਣੇ ਪਏ ਨੇ, ਯਾਨੀ ਕਿ 10% ਆਫ ਦਾ ਲਾਟ ਵਿਡਥ ਹੈ। ਉੱਥੇ ਤੁਸੀਂ ਵਿੰਡੋਜ਼ ਤਾਂ ਹੀ ਰੱਖ ਸਕਦੇ ਹੋ ਜੇ ਉੱਥੇ ਥੋੜਾ ਜਿਹਾ ਗੈਪ ਜ਼ਿਆਦਾ ਹੋਵੇ। ਮੈਨੂੰ ਹੁਣ ਭੁੱਲ ਗਿਆ ਕਿੰਨਾ, ਪਰ ਜੇ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੈ, ਆਈ ਕੈਨ ਆਲਵੇਜ਼ ਪ੍ਰੋਵਾਈਡ that information over to you. Call me anytime ਤੇ ਅਸੀਂ ਤੁਹਾਡੇ ਨਾਲ ਜ਼ਿਕਰ ਕਰਾਂਗੇ ਮਾਰਕੀਟ ਦਾ। ਮਾਰਕੀਟ ਵਾਚ ਜਿਹੜੀ ਤੁਹਾਨੂੰ ਡਿਸਕਸ ਆਲਰੇਡੀ ਅਸੀਂ ਕਰ ਚੁੱਕੇ ਹਾਂ ਪਿਛਲੇ ਬ੍ਰੌਡਕਾਸਟ ਦੇ ਵਿੱਚ। ਹੁਣ ਅਸੀਂ ਗੱਲ ਕਰਨੀ ਚਾਹਾਂਗੇ ਕਿ ਜਿਹੜੀ ਕੈਨੇਡੀਅਨ ਇਕਨੋਮੀ ਜਿਹੜੇ ਆ ਰੇਟ ਚੱਕੇ ਆ ਉਹਦੇ ਨਾਲ ਹੁਣ ਕੀ ਹੋਇਆ। ਕੈਨੇਡੀਅਨ ਰੈਂਟ ਪ੍ਰਾਈਸ ਜਿਹੜੇ ਆ ਜੂਨ ਦੇ ਵਿੱਚ ਫਲੈਟ ਸੀਗੇ। ਇਹ ਕੈਨੇਡੀਅਨ ਮੌਰਗੇਜ ਟ੍ਰੈਂਡਸ ਦੀ ਰਿਪੋਰਟ ਹੈ ਜੀ, ਪਰ ਕਹਿੰਦੇ ਆ ਜੀ ਇਹ ਜੇ ਡਿਮਾਂਡ ਵਧੇਗੀ ਇਹ ਵੱਧ ਵੀ ਸਕਦੇ। ਹੁਣ ਐਵਰੇਜ ਰੈਂਟ ਇਨ ਕੈਨੇਡਾ ਜਿਹੜਾ ਉਹ ਕਹਿੰਦਾ ਜੀ ਉਹਨੂੰ ਸੁੱਖ ਦਾ ਸਾਹ ਆਇਆ, ਜੂਨ ਦੇ ਵਿੱਚ ਨਹੀਂ ਵਧੇ। ਸਲਾਈਟਲੀ ਕੰਪੇਅਰ ਟੂ ਮੇ ਡ੍ਰੌਪ ਹੋਇਆ, ਵਧੇ ਨਹੀਂ ਗਏ, ਜਿਹੜਾ ਡਾਟਾ rentals.ca ਤੋਂ ਅਵੇਲੇਬਲ ਕੀਤਾ ਗਿਆ। The flat reading follows a 3.7% monthly increase in May. Average rents are still 9.5% higher than they were last year, but are down 3.5% compared to pre-pandemic June 2019. 5 ਕੈਨੇਡੀਅਨ ਸਿਟੀ ਜਿਹੜੇ ਰੈਂਟ ਪ੍ਰਾਈਸ ਹੈਗੇ ਆ ਉਹ ਜਿਹੜੇ ਆ ਪਿਛਲੇ ਸਾਲ ਦੇ ਨਾਲੋਂ 20% ਤੋਂ ਜ਼ਿਆਦਾ ਵਧੇ, ਮਤਲਬ ਵਧੇ ਦੇਖੇ ਗਏ ਆ। ਵੈਂਕੂਵਰ ਦੇ ਵਿੱਚ 25% ਰੈਂਟ ਇਨਕਰੀਜ਼ ਹੋਇਆ ਸੀਗਾ, ਟੋਰਾਂਟੋ ਦੇ ਵਿੱਚ 20% ਰੈਂਟ ਇਨਕਰੀਜ਼ ਹੋਇਆ ਸੀ, ਕੈਲਗਰੀ ਦੇ ਵਿੱਚ 26% ਰੈਂਟ ਇਨਕਰੀਜ਼ ਹੋਇਆ ਸੀ, ਲੰਡਨ ਦੇ ਵਿੱਚ 29% ਇਨਕਰੀਜ਼ ਹੋਇਆ ਸੀ, ਕਿਚਨਰ ਦੇ ਵਿੱਚ ਰੈਂਟ 21% ਇਨਕਰੀਜ਼ ਹੋਇਆ। ਇਹ ਕਹਿੰਦੇ ਆ ਕਿ 5 Canadian cities have seen rent prices for all property types soar over the past year by more than 20%. Vancouver 25%, Toronto 20%, Calgary 26%, Kitchener ਜਿਹੜਾ ਸੀ 21%, ਲੰਡਨ 29%। ਉਹ ਕਹਿੰਦੇ ਆ ਜਿਹੜੀ ਰਿਪੋਰਟ ਹੈਗੀ ਆ ਜਿਹੜਾ ਕੀਤੀ ਗਈ ਹੈ ਕਿ those oversized increase are largely due to rents having plummeted during the pandemic. Couple of those markets are still not even back to where they were prior to the pandemic. ਉਹਨਾਂ ਨੇ ਦੱਸਿਆ CMT ਨੂੰ, the Vancouver is the anomaly with rents significantly higher than they were in 2019.
ਐਵਰੇਜ ਰੈਂਟ ਜਿਹੜੀ ਗੱਲ ਕੀਤੀ ਹੈ ਕਿ ਕਹਿੰਦਾ ਐਵਰੇਜ ਰੈਂਟ $3 ਘਟਿਆ ਜੂਨ ਦੇ ਵਿੱਚ। ਕੀ ਮਜ਼ਾਕ ਹੈ ਯਾਰ। ਠੀਕ ਹੈ, ਉਹ ਕਹਿੰਦੇ ਕਿ ਰਾਈਜ਼ਿੰਗ ਰੈਂਟ ਦਾ ਟ੍ਰੈਂਡ ਜਿਹੜਾ ਉਹ ਇਦਾਂ ਹੀ ਰਹਿਣਾ, ਕੀਮਤਾਂ ਕਿਰਾਏ ਦੀਆਂ ਵਧਦੀਆਂ ਜਾਣੀਆਂ ਕਿਉਂਕਿ ਲੋਕੀ ਇੱਕ ਤਾਂ ਬਾਹਰੋਂ ਆ ਰਹੇ ਆ, ਇੱਕ ਲੋਕੀ ਕੰਮ ਤੇ ਵਾਪਸ ਜਾ ਰਹੇ ਆ। ਠੀਕ ਹੈ, ਦੂਸਰਾ ਗੱਲ ਇਹ ਆ ਕਿ ਸਟੂਡੈਂਟਸ ਜਿਹੜੇ ਹੈਗੇ ਆ ਉਹਨਾਂ ਨੇ ਰੈਂਟਲ ਡਿਮਾਂਡ ਬਹੁਤ ਇਨਕਰੀਜ਼ ਕੀਤੀ ਹੈ, ਉਹਨਾਂ ਲਈ ਬੜੀ ਦਿੱਕਤ ਆ ਰਹੀ ਹੈ ਰੈਂਟਲ ਹਾਊਸਿੰਗ ਲੱਭਣ ਦੀ। ਤੇ ਦੂਸਰੀ ਗੱਲ ਹੈ ਕਿ ਪਹਿਲਾਂ ਲੋਕੀ ਯੂਨੀਵਰਸਿਟੀ ਟਾਊਨ ਚ ਰਹੇ ਬਿਕਾਜ਼ ਇਨ ਪਲੇਸ ਲਾਈਕ ਕਿੰਗਸਟਨ, ਕਿਚਨਰ, ਵਾਟਰਲੂ, ਲੰਡਨ, ਉਹ ਕਹਿੰਦੇ ਆ ਕਿਸੇ ਵੀ ਡਿਕਰੀਜ਼ ਨਹੀਂ ਦੇਖਿਆ ਰੈਂਟ ਦਾ ਈਵਨ ਡਿਊਰਿੰਗ ਪੈਂਡੈਮਿਕ। ਹੁਣ ਲੋਕੀ ਉਸ ਮਾਰਕੀਟ 'ਚ ਰਹੇ ਆ after they graduated from their universities and didn't even move to Toronto or Vancouver or Montreal for their first job। ਉਹ ਉੱਥੇ ਵੀ ਰੁਕੇ ਆ ਜੀ ਜਿੱਥੇ ਰੁਕੇ ਸੀਗੇ, ਇਸ ਕਰਕੇ ਉਹਨਾਂ ਦੀਆਂ ਕੀਮਤਾਂ ਨੇ ਕਿਰਾਏ ਦੀਆਂ ਉਹ ਵੱਧ ਹੀ ਰਹੀਆਂ ਨੇ, ਘੱਟ ਨਹੀਂ ਰਹੀਆਂ। ਦੂਸਰੀ ਗੱਲ ਹੈ ਕਿ ਜਿਹੜੇ ਰੈਂਟ ਜਿਹੜੇ ਇੰਟਰਸਟ ਰੇਟ ਜਿਹੜੇ ਵਧੇ ਆ, ਲੋਕਾਂ ਦੇ ਕੋਲ ਹੁਣ ਰਹਿਣ ਨੂੰ ਜਗ੍ਹਾ ਜੇ ਖਰੀਦ ਨਾ ਸਕਣਗੇ ਤੇ ਰੈਂਟ ਕਰਨਗੇ। ਉਹ ਕਹਿੰਦੇ ਕਿ ਰੈਂਟਲ ਡਿਮਾਂਡ ਇਸ ਲਈ ਵੱਧ ਰਹੀ ਹੈ ਕਿ ਇਸ ਵਕਤ ਲੋਕਾਂ ਦੀ ਰੀਚ ਤੋਂ ਮਕਾਨ ਬਾਹਰ ਹੋਈ ਜਾ ਰਹੇ ਹੈ। ਜੇ ਤੁਸੀਂ ਸਾਡਾ ਹੁਣ ਦੇਖੋਗੇ ਕਿ ਜਿਹੜੇ ਰੈਂਟ ਕਿੱਧਰ ਨੂੰ ਜਾ ਰਹੇ ਆ ਸਾਡੇ, ਉਮੀਦ ਹੈ ਕਿ ਮੈਂ ਤੁਹਾਡੇ ਨਾਲ ਜਲਦੀ ਹੀ ਸ਼ੇਅਰ ਕਰ ਸਕੂੰਗਾ। ਨੋਟ ਸ਼ੋਰ ਕਿ ਸਕਰੀਨ ਤੁਹਾਡੇ ਨਾਲ ਸ਼ੇਅਰ ਕਿਉਂ ਨਹੀਂ ਹੋ ਰਹੀ, ਹੋਣੀ ਚਾਹੀਦੀ ਹੈ। So I have zero idea ji why I am unable to share my ਕੀ ਕਹਿੰਦੇ ਆ ਤੁਹਾਡੀ ਮੋਪੋਲੋ ਐਪ ਦੀ ਜਿਹੜੀ ਆਊਟਲੁੱਕ ਹੈਗੀ ਤੁਹਾਨੂੰ ਡਿਸਕਸ ਕਿਉਂ ਨਹੀਂ ਸ਼ੇਅਰ ਕੀਤੀ ਜਾ ਰਹੀ। ਤੁਸੀਂ ਇੱਕ ਸਕਿੰਟ ਦਿਓ, ਮੈਂ ਹੁਣੇ ਵਾਪਸ ਮੁੜ ਕੇ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are
the best. They have all kind of Indian, Pakistani and other local stuff that you can buy at literally throwaway prices. Contact them at 905-361-0773. Manisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਕਿਸੇ ਵਜ੍ਹਾ ਕਰਕੇ ਸਾਡਾ ਜਿਹੜਾ ਕਨੈਕਸ਼ਨ ਹੈਗਾ ਸਾਡੇ ਉਹਦੇ ਨਾਲ ਬਣ ਨਹੀਂ ਰਿਹਾ, ਜਿਹੜਾ ਸਾਡਾ ਸੈੱਲ ਫੋਨ ਦੇ ਉੱਤੇ ਅਸੀਂ ਆਮ ਤੌਰ ਤੇ ਡਾਟਾ ਸ਼ੇਅਰ ਕਰਦੇ ਹਾਂ। ਸੋ ਐਨੀਵੇਜ਼ ਮੇਬੀ ਸਿਸਟਮ ਨੀਡਸ ਸਮ ਅਪਗ੍ਰੇਡ। ਸੋ ਜਿਹੜਾ ਹੁਣ ਪ੍ਰਾਈਮ ਰੇਟ ਹੈ ਇਸ ਵਕਤ 4.7 ਤੇ ਚਲਾ ਗਿਆ। ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਇਸ ਵਕਤ ਜਿਹੜਾ ਪ੍ਰਾਈਮ ਆ 4.7 ਤੇ ਚਲਾ ਗਿਆ ਤੇ ਜਿਹੜੇ ਰੇਟਸ ਹੈਗੇ ਆ ਉਹਨਾਂ ਦਾ ਵੀ ਅਕੋਰਡਿੰਗਲੀ ਐਡਜਸਟਮੈਂਟ ਜਿਹੜੀ ਹੈ ਹਲੇ ਨਹੀਂ ਹੋਈ ਤੇ ਹੋ ਜਾਏਗੀ ਬੜੀ ਜਲਦੀ। You will soon see the changes on your bank statement. ਉਹ ਤੁਹਾਡੀਆਂ ਸਾਰੀਆਂ ਤੁਹਾਡੇ ਮੌਰਗੇਜ ਸਟੇਟਮੈਂਟ ਤੇ ਤੁਹਾਡੀ ਆ ਜਾਏਗੀ ਕਿ ਕਿੰਨੀ ਤੁਹਾਡੀ ਚੀਜ਼ ਵਿਕਦੀ ਜਾ ਰਹੀ ਹੈ। ਇਸ ਵਕਤ ਜੇ ਅਸੀਂ ਤੁਹਾਡੇ ਨਾਲ ਮੌਰਗੇਜ ਰੇਟਾਂ ਦੀ ਗੱਲ ਕਰੀਏ ਤੇ ਮੈਂ ਤੁਹਾਡੇ ਨਾਲ ਜਿਹੜੇ ਮੌਰਗੇਜ ਰੇਟ ਸ਼ੇਅਰ ਕਰਨ ਲੱਗਾ ਆਪਣੇ ਸਿਸਟਮ ਤੋਂ ਲੈ ਕੇ ਕਰਨ ਲੱਗਾ, ਜਿਹੜਾ ਕਿ ਸਾਡਾ ਇੰਟਰਨਲ ਸਿਸਟਮ ਹੈਗਾ। ਉੱਥੇ ਇਸ ਵਕਤ ਤੁਸੀਂ ਦੇਖੋਗੇ ਕਿ ਜਿਹੜਾ 1 ਸਾਲ ਦਾ ਰੇਟ ਸਾਨੂੰ ਹਲੇ ਵੀ 4.09 ਮਿਲ ਰਿਹਾ। ਕੁਆਲੀਫਾਈਂਗ ਕ੍ਰਾਈਟੇਰੀਆ ਜਿਹੜਾ ਬੈਂਚਮਾਰਕ ਰੇਟ ਆ ਉਹ ਹਲੇ ਵੀ ਸਾਡੇ ਕੋਲ ਉਹੀ ਚੱਲ ਰਿਹਾ ਜਿਹੜਾ ਕਿ ਪਹਿਲਾਂ ਸਾਡੇ ਕੋਲ ਸੀਗਾ 5.25%। ਪਰ ਜਿਹੜੀ ਮੌਰਗੇਜ ਹੈਗੀਆਂ ਨੇ ਉਹ ਇਨਸ਼ੋਰਡ ਪੇ ਸਿਕਿਉਰ ਜਿਹੜੇ ਮੌਰਗੇਜ ਨੇ ਮੈਕਸਿਮਮ ਐਮੋਰਟਾਈਜ਼ੇਸ਼ਨ ਉੱਥੇ 25 ਸਾਲ ਦੀ ਅਵੇਲੇਬਲ ਆ ਅਪ ਟੂ $1 ਬਿਲੋ $1 ਮਿਲੀਅਨ। ਕੁਆਲੀਫਾਈਂਗ ਜਿਹੜਾ ਹੈਗਾ ਉੱਥੇ ਜ਼ਿਆਦਾ ਰੇਟ ਜਿਹੜਾ ਹੈਗਾ ਉਸ ਤੇ ਰੇਟ ਔਰ ਕੰਟਰੈਕਟ ਪਲੱਸ 2% ਦੇ ਉੱਤੇ ਉਹ ਕਹਿੰਦੇ ਆ ਤੁਸੀਂ ਉਹਨੂੰ ਕੁਆਲੀਫਾਈ ਕਰਨਾ, ਠੀਕ ਹੈ। uninsurable any deal with an amortization above 25 year, any deal where the value is 1 million and above qualify at greater of benchmark rate or contract rate plus 2%। ਤੇ ਜਿਹੜੀਆਂ ਦੂਸਰੀਆਂ ਨੇ ਮੌਰਗੇਜ 25 ਸਾਲ ਤੱਕ ਇੰਸ਼ੋਰਡ ਤੇ ਇੰਸ਼ੋਰੇਬਲ ਮੌਰਗੇਜ ਜਿਹੜੀਆਂ 25 ਸਾਲ ਦੀ ਐਮੋਰਟਾਈਜ਼ੇਸ਼ਨ ਹੋਏਗੀ ਜੀ। ਬੈਂਚਮਾਰਕ ਰੇਟ ਜਿਹੜਾ ਕਿ 5.25 ਹੈ ਜਾਂ 2% ਉਸ ਤੇ ਐਡ ਕਰਕੇ ਉਹਨੂੰ ਕੀਤਾ ਜਾਏਗਾ। ਅਨਇਨਸ਼ੋਰਡ ਜਿਹੜੇ ਰੇਟਸ ਨੇ ਉਹਨਾਂ ਤੇ ਤੁਹਾਨੂੰ ਹਮੇਸ਼ਾ ਐਡੀਸ਼ਨਲ ਰੇਟ ਕਰਕੇ ਹੀ 2% ਐਡ ਕਰਕੇ ਹੀ ਤੁਹਾਨੂੰ ਕੁਆਲੀਫਾਈ ਕੀਤਾ ਜਾਏਗਾ। ਇਸ ਵਕਤ 1 ਸਾਲ ਦਾ ਜਿਹੜਾ ਰੇਟ ਹੈ 4.09 ਹੈ ਜੀ, 2 ਸਾਲ ਦਾ 4.49 ਰੇਟ ਹੈ ਜੀ। ਲੋਐਸਟ ਰੇਟ ਦੀ ਗੱਲ ਕਰਦੇ ਆ 3 ਸਾਲ ਦਾ 4.59 ਹੈ ਜੀ। ਉਸ ਤੋਂ ਬਾਅਦ ਜਿਹੜਾ 4 ਸਾਲ ਦਾ ਹੈ 4.69 ਇੰਸ਼ੋਰਡ ਰੇਟ ਹੈ ਜੀ। ਸਾਰੇ ਜਿਹੜੇ ਇੰਸ਼ੋਰਡ ਰੇਟ ਦੀ ਗੱਲ ਕਰਦੇ ਆ, ਜਿਹੜੇ ਅਨਇਨਸ਼ੋਰੇਬਲ ਪਰਚੇਜ਼ ਆ ਉਹ 4.54 ਹੈ ਜੀ 1 ਸਾਲ ਦਾ, ਤੇ ਅਨਇਨਸ਼ੋਰਡ ਪਰਚੇਜ਼ 2 ਸਾਲ ਦਾ 4.79 ਹੈ। ਤੇ 5 ਸਾਲ ਦਾ ਜਿਹੜਾ ਹੈਗਾ ਜੀ ਇੰਸ਼ੋਰਡ ਰੇਟ ਜਿਹੜੇ 4.59 ਲੋਐਸਟ ਦੇ ਰਹੇ ਆ ਜੀ। ਤੇ ਉਸ ਤੋਂ ਬਾਅਦ ਜਿਹੜਾ ਅਨਇਨਸ਼ੋਰੇਬਲ ਪਰਚੇਜ਼ ਆ ਉਹ 5.24 ਤੇ ਮਿਲ ਰਿਹਾ। ਵੇਰੀਏਬਲ ਰੇਟ ਜਿਹੜਾ ਜੇ ਇੰਸ਼ੋਰਡ ਹੈ ਤਾਂ ਪ੍ਰਾਈਮ ਦੇ ਵਿੱਚੋਂ ਤੁਸੀਂ 90 ਬੇਸਿਸ ਪੁਆਇੰਟ ਮਾਈਨਸ ਕਰ ਲਵੋ। ਹੁਣ 4.70 ਚੋਂ ਤੁਸੀਂ 90 ਕਰੋਗੇ ਤਾਂ ਤੁਸੀਂ 3.8 ਤੇ ਆਓਗੇ। 3.8 ਤੁਹਾਨੂੰ ਰੇਟ ਮਿਲੂਗਾ ਜੀ ਇਸ ਵਕਤ ਅਨਇਨਸ਼ੋਰਡ ਦਾ, ਇੰਸ਼ੋਰਡ ਮੌਰਗੇਜ ਦਾ। ਤੇ ਜੇ ਅਨਇਨਸ਼ੋਰੇਬਲ ਹੈ ਤਾਂ ਤੁਹਾਨੂੰ ਪ੍ਰਾਈਮ ਦੇ ਵਿੱਚੋਂ ਸਿਰਫ 55 ਪੁਆਇੰਟ ਦਿੱਤੇ ਜਾ ਰਹੇ ਆ।
ਮਤਲਬ ਹੈ ਕਿ 4.70 ਚੋਂ ਤੁਸੀਂ 55 ਕੱਢ ਦਿਓ ਤੇ ਤੁਹਾਡੇ ਕੋਲ ਰਹਿ ਜਾਂਦੇ ਆ 4.16 4.16 ਤੇ ਕੁਆਲੀਫਾਈ ਤੁਹਾਨੂੰ ਕੀਤਾ ਜਾਏਗਾ। ਤੇ ਉਸ ਤੋਂ ਇਲਾਵਾ ਜਿਹੜੀਆਂ ਲਾਈਨ ਆਫ ਕ੍ਰੈਡਿਟ ਹੈਗੀਆਂ ਨੇ, ਹੀਲੌਕਸ ਹੈਗੀਆਂ ਨੇ, ਉਹ ਪ੍ਰਾਈਮ ਪਲੱਸ 50 ਬੇਸਿਸ ਪੁਆਇੰਟ ਲੋਐਸਟ ਰੇਟ ਹੈ ਜੀ। ਜਿਹੜਾ ਰੇਟ ਸਕੋਸ਼ੀਆ TD ਬੈਂਕ ਦਿੰਦਾ ਜੀ, ਉਹਦਾ ਪ੍ਰਾਈਮ ਜਿਹੜਾ ਹੁੰਦਾ ਥੋੜਾ ਜ਼ਿਆਦਾ ਹੁੰਦਾ ਜੀ, 15 ਬੇਸਿਸ ਪੁਆਇੰਟ ਜ਼ਿਆਦਾ। ਉਹਦਾ ਪ੍ਰਾਈਮ ਇਸ ਦਾ 4.85% ਆ। ਉਹਦਾ ਜਿਹੜਾ ਲਾਈਨ ਆਫ ਕ੍ਰੈਡਿਟ ਦਾ ਰੇਟ ਆ ਥੋੜਾ ਜਿਹਾ ਹਾਈ ਜਾਊਗਾ। TD ਬੈਂਕ ਜਿਹੜਾ ਜੀ ਉਹ 50,000 ਤੋਂ ਉੱਪਰ ਦਊਗਾ ਜੀ ਤੁਹਾਨੂੰ ਲਾਈਨ ਆਫ ਕ੍ਰੈਡਿਟ, ਥੱਲੇ ਦਿੰਦਾ ਨਹੀਂਗਾ। ਤੇ ਉਹ 50 ਬੇਸਿਸ ਪੁਆਇੰਟ ਤੁਹਾਡਾ ਹੈਗਾ ਫॉर ਓਵਰ $50,000। ਤੇ ਇਹ ਤੁਹਾਡੇ ਰੇਟਸ ਜਿਹੜੇ ਹੈਗੇ ਆ ਅਵੇਲੇਬਲ ਆ। ਜਿਹੜੇ ਨੈਸ਼ਨਲ ਲੈਂਡਰਸ ਹੈਗੇ ਆ, ਜਿਵੇਂ ਰੀਜਨਲ ਲੀਡਰ ਜਿਹਨੂੰ ਅਸੀਂ ਕਹਿ ਦਿੰਦੇ ਆ, ATB ਹੋ ਗਿਆ, ਕੋਸਟ ਕੈਪੀਟਲ ਹੋ ਗਿਆ, ਡਿਜ਼ਾਰਡਨਸ ਹੋ ਗਿਆ, ਜੂਕਾ ਹੋ ਗਿਆ, ਮੈਰੀਡੀਅਨ ਹੋ ਗਿਆ, ਇਹਨਾਂ ਸਾਰਿਆਂ ਦੇ ਜਿਹੜੇ ਰੇਟ ਆ 1 ਸਾਲ ਦਾ 4.49 ਜੀ, 2 ਸਾਲ ਦਾ 4.89, ਸਾਰੇ ਇਨਸ਼ੋਰਡ ਰੇਟ ਆ ਜੀ। ਅਨਇਨਸ਼ੋਰਡ 4.49, 4.99 ਤੇ 5.24 ਸੇਮ ਹੀ ਨੇ ਜਿਹੜੇ ਰੇਟ ਸਾਨੂੰ ਮਿਲ ਰਹੇ ਆ। ਸੋ ਤੁਹਾਨੂੰ ਇੱਥੇ ਕੋਈ ਹੈਲਪ ਚਾਹੀਦੀ ਮੇਰੇ ਨਾਲ ਕੰਟੈਕਟ ਕਰ ਲਿਓ। ਇਸ ਵਕਤ ਸਾਡਾ ਪ੍ਰੋਗਰਾਮ ਜਿਹੜਾ ਸਮਾਪਤੀ ਤੇ ਹੈ ਜੀ। ਹੋ ਸਕਦਾ ਅਸੀਂ ਕਈ ਚੀਜ਼ਾਂ ਨਾ ਕਵਰ ਕਰ ਸਕੇ ਹੋਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅਸੀਂ ਕੁਛ ਨਾ ਕੁਛ ਗਾਈਡੈਂਸ ਜ਼ਰੂਰ ਦਿੱਤੀ ਹੋਏਗੀ ਅੱਜ ਦੇ ਪ੍ਰੋਗਰਾਮ। ਤੁਸੀਂ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰ ਲੈਣਾ। ਸਾਡੇ ਚੈਨਲ ਜਿਹੜਾ ਕਿ YouTube ਤੇ ਹੈਗਾ ਜੀ, ਉਹਦਾ ਨਾਮ ਹੈਗਾ PC24-RETV। ਕਿਰਪਾ ਕਰਕੇ ਉਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਉਹਦਾ ਪ੍ਰਚਾਰ ਕਰੋ, ਉਹਨੂੰ ਸ਼ੇਅਰ ਕਰੋ ਜੀ। ਤੁਹਾਡਾ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ। ਜਾਣ ਤੋਂ ਪਹਿਲਾਂ ਹਮੇਸ਼ਾ ਤਰ੍ਹਾਂ ਅਸੀਂ ਉਹ ਸਾਰੇ ਪਰਿਵਾਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਜੀ ਅੱਜ ਗਵਾ ਲਿਆ ਜੀ। ਆਪਣੀ ਯਾਤਰਾ ਸੰਸਾਰਿਕ ਕਰਕੇ ਉਹ ਪਰਮਾਤਮਾ ਦੇ ਚਰਨੀ ਜਾ ਬਰਾਜੇ ਹੈ। ਪਰਮਾਤਮਾ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ ਤੇ ਸਾਰੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ। ਆਗਿਆ ਦਿਓ ਜੀ। ਕੱਲ ਤੁਹਾਡੇ ਅੱਗੇ 10:30 ਵਜੇ ਫੇਰ ਹਾਜ਼ਰ ਹੋਵਾਂਗੇ ਕੁਝ ਨਵੀਂ ਗੱਲ ਲੈ ਕੇ, ਕੁਝ ਨਵੇਂ ਨੁਕਤੇ ਲੈ ਕੇ। ਤੁਹਾਡਾ ਜਿਹੜਾ ਉਤਸ਼ਾਹ ਹੈ ਹੋਮ ਡ੍ਰੀਮ ਦੇ ਵਿੱਚ ਉਹ ਬਰਕਰਾਰ ਰੱਖਣ ਵਾਸਤੇ ਤੁਸੀਂ ਇਸ ਤੋਂ ਇਲਾਵਾ ਮੇਰੇ ਨਾਲ ਮੌਰਗੇਜ ਬਾਰੇ ਗੱਲ ਕਰਨੀ ਹੈ, ਰੀਅਲ estate ਬਾਰੇ ਗੱਲ ਕਰਨੀ ਹੈ, 647 333 2273 ਦੇ ਕਾਲ ਕਰਕੇ ਕਰ ਸਕਦੇ ਹੋ। ਅੱਗੇ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। PC24 ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਹਮੇਸ਼ਾ ਵਾਂਗ ਕੁਝ ਗੱਲਾਂ ਲੈ ਕੇ ਹਾਜ਼ਰ ਹੋਏ ਹਾਂ, ਜਿਵੇਂ ਕਿ ਰੀਅਲ estate ਮਾਰਕੀਟ ਵਿੱਚ ਕੀ ਚੱਲ ਰਿਹਾ। ਉਸ ਤੋਂ ਇਲਾਵਾ ਮੌਰਗੇਜ ਬਾਰੇ ਤਾਂ ਹੁਣ ਲੋਕਾਂ ਨੂੰ ਪਤਾ ਹੀ ਹੈ ਕਿ ਜਿਹੜਾ ਕਲਾਕ ਆ ਟਿਕ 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 ਦੀ ਆਵਾਜ਼ ਕਰ ਰਿਹਾ। ਹੁਣ ਦੇਖਣਾ ਇਹ ਹੈ ਕਿ ਤੁਸੀਂ ਇਸ ਮਾਰਕੀਟ ਦੇ ਵਿੱਚ ਆਪਣੇ ਆਪ ਨੂੰ ਕਿਸ ਤਰ੍ਹਾਂ ਬਿਜ਼ੀ ਕਰਦੇ ਹੋ। ਅਸੀਂ ਜਿਹੜੀ ਕੋਟ ਲੈ ਕੇ ਆਏ ਹਾਂ ਅੱਜ ਉਸ ਬੰਦੇ ਨੂੰ ਲੈ ਕੇ ਆਏ ਹਾਂ ਜਿਹੜਾ ਕਿ ਇਸ ਦੁਨੀਆ 'ਚ ਹਾਲੇ ਵੀ ਮੌਜੂਦ ਹੈ ਜੀ। ਕਈ ਲੋਕ ਉਹਨਾਂ ਨੂੰ ਚੰਗਾ ਸਮਝਦੇ, ਕਈ ਉਹਨਾਂ ਨੂੰ ਮਾੜਾ ਸਮਝਦੇ। ਇਹ ਤਾਂ ਹਮੇਸ਼ਾ ਲੱਗਾ ਹੀ ਰਹਿਣਾ। ਅਸੀਂ ਆਪਣੇ ਪ੍ਰੋਗਰਾਮ ਦੀ ਬਾਕੀ ਦੀ ਗੱਲ ਆਪਣੇ ਭਰਾਵਾਂ ਦਾ ਸੁਨੇਹਾ ਪਲੇ ਕਰਨ ਤੋਂ ਬਾਅਦ ਤੁਹਾਡੇ ਅੱਗੇ ਹਾਜ਼ਰ ਹਾਂ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Unit number 8, 30 Top Flight Drive, Mississauga.
The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਵਿੱਚ ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਪਾਲ ਚੀਮਾ। ਅਸੀਂ ਗੱਲ ਕਰਦੇ ਸੀਗੇ ਆਪਣੀ ਕੋਟ ਬਾਰੇ। ਜਿਹੜੀ ਸਾਡੀ ਕੋਟ ਅੱਜ ਦੀ ਅਸੀਂ ਲੈ ਕੇ ਆਏ ਹਾਂ ਉਹ ਹੈਗੀ ਆ ਰਿਚਰਡ ਬ੍ਰੈਂਸਨ ਵੱਲੋਂ। ਰਿਚਰਡ ਬ੍ਰੈਂਸਨ ਨੂੰ ਸਰ ਰਿਚਰਡ ਚਾਰਲਸ ਨਿਕੋਲਸ ਬ੍ਰੈਂਸਨ ਵੀ ਕਿਹਾ ਜਾਂਦਾ ਜੀ। 18 ਜੁਲਾਈ ਜਿਹੜੀ ਕਿ ਆਉਣ ਵਾਲੀ ਹੈ 1950 ਨੂੰ ਉਹ ਪੈਦਾ ਹੋਏ। ਬ੍ਰਿਟਿਸ਼ ਬਿਲੀਅਨਰ ਨੇ ਜੀ, ਐਂਟਰਪ੍ਰੀਨਰ ਨੇ, ਬਿਜ਼ਨਸ ਮੈਗਨੇਟ ਨੇ। 1970 ਦੇ ਵਿੱਚ ਉਹਨਾਂ ਨੇ ਇੱਕ ਗਰੁੱਪ ਬਣਾਇਆ ਜਿਹਨੂੰ ਕਿਹਾ ਗਿਆ ਸੀ ਵਰਜਨ ਗਰੁੱਪ, ਜਿਹੜਾ ਅੱਜ ਦੀ ਡੇਟ ਦੇ ਵਿੱਚ 400 ਕੰਪਨੀਆਂ ਨੂੰ ਕੰਟਰੋਲ ਕਰਦਾ। ਬ੍ਰੈਂਸਨ ਨੇ ਇੱਕ ਜ਼ਾਹਰ ਕੀਤਾ ਸੀ ਕਿ ਉਹ ਇੱਕ ਐਂਟਰਪ੍ਰੀਨਰ ਬਣਨਾ ਚਾਹੁੰਦੇ ਆ ਬੜੀ ਛੋਟੀ ਉਮਰ ਦੇ ਵਿੱਚ। ਉਹਨਾਂ ਦਾ ਫਸਟ ਬਿਜ਼ਨਸ ਵੈਂਚਰ ਸੀ, ਇੱਕ ਮੈਗਜ਼ੀਨ ਸੀ ਜਿਹਦਾ ਨਾਮ ਉਹਨਾਂ ਰੱਖਿਆ ਸੀ ਸਟੂਡੈਂਟ। ਉਸ ਵੇਲੇ ਉਹ ਸੀਗੇ 16 ਸਾਲ ਦੇ। ਫਿਰ ਉਹਨਾਂ ਨੇ ਇੱਕ ਮੇਲ ਆਰਡਰ ਰਿਕਾਰਡ ਬਿਜ਼ਨਸ ਸ਼ੁਰੂ ਕੀਤਾ। He opened a chain of record stores, Virgin Records, later known as Virgin Mega Stores in 72. Branson ਦੇ Virgin brand ਦੀ popularity ਬੜੀ grow ਕੀਤੀ 1980 ਦੇ ਵਿੱਚ as he started Virgin Atlantic Airlines and expanded the Virgin Record music label in 1997. Branson founded the Virgin Rail Group to bid for passenger rail franchises during the privatization of British Rail. The Virgin Trains brand operated the intercity West Coast franchise from 1997 to 2019. The intercity cross country franchise from 1997 to 2007 and the intercity East Coast franchise from 2015 to 2018. 2004 ਦੇ ਵਿੱਚ ਉਹਨਾਂ ਨੇ ਸਪੇਸ ਫਲਾਈਟ ਕਾਰਪੋਰੇਸ਼ਨ ਵਰਜਨ ਗੈਲੈਕਟਿਕ based at Mojave Air and Spaceport in California established ਕੀਤੀ noted for spaceship, 2
suborbital space plane designed for space tourism. He thinks way ahead of the curve. 2000 ਦੇ ਵਿੱਚ ਮਾਰਚ ਇਹਨਾਂ ਨੂੰ ਨਾਈਟ ਦਾ ਖਿਤਾਬ ਦਿੱਤਾ ਗਿਆ ਸੀ ਬਕਿੰਗਮ ਪੈਲੇਸ ਦੇ ਉੱਤੇ for service to entrepreneurship, for his work in retail, music and transport, with interest in land, air, sea and space travel, his taste for adventure and for his humanitarian work. He is a prominent global figure. ਉਹਨਾਂ ਦੀ ਜਿਹੜੀ ਕੰਪਨੀ ਹੈਗੀ ਆ, ਉਹਨਾਂ ਦੀ ਬ੍ਰਾਂਸਨ ਦੀ ਜਿਹੜੀ ਨੈਟ ਐਸਟੀਮੇਟ ਕੀਤੀ ਜਾਂਦੀ ਹੈ ਵਰਥ ਉਹ ਹੈਗੀ US $5.7 billion. ਜੇ ਤੁਹਾਡੇ ਕੋਲ ਇੰਨੇ ਪੈਸੇ ਆ ਜਾਣ ਤੇ ਮੈਨੂੰ ਦੱਸੋ ਤੁਸੀਂ ਕੀ ਕਰੋਗੇ। Branson has been involved in a number of failed business ventures such as Virgin Cola, Virgin Cars, Virgin Publishing, Virgin Clothing, and Virgin Brides. However, Branson holds an optimistic view of failure. He has written, "I suppose the secret to bouncing back is not only to be unafraid of failures, but to use them as motivational and learning tools. There's nothing wrong with making mistakes as long as you do not make the same ones over and over again." ਇਹ ਉਹਨਾਂ ਦੀ ਫਿਲਾਸਫੀ ਹੈ, ਪਰ ਅਸੀਂ ਉਹਨਾਂ ਦੀ ਕੋਡ ਲੈ ਕੇ ਆਏ ਤੁਹਾਡੇ ਕੀ ਉਹ ਹੈਗੀ there is no greater thing you can do with your life and your work. There is no greater thing you can do with your life and your work than follow your passions in a way that serves the world and you. Richard Branson. ਮੈਨੂੰ ਯਾਰ ਸਮਝ ਨਹੀਂ ਆਉਂਦੀ ਕਿ ਇਹ ਲੋਕ ਇਸ ਲੈਵਲ ਤੱਕ ਕਿੱਦਾਂ ਪਹੁੰਚ ਜਾਂਦੇ ਆ, ਸਿਰਫ ਇਸੇ ਕਰਕੇ ਕਿ ਉਹ ਫੇਲਿਅਰ ਤੋਂ ਨਹੀਂ ਡਰਦੇ। ਅਸੀਂ ਫੇਲਿਅਰ ਤੋਂ ਇੰਨਾ ਡਰਦੇ ਆ ਕਿ ਅਸੀਂ ਸਟੈਪ ਚੱਕਣ ਤੋਂ ਪਹਿਲਾਂ ਇੰਨਾ ਕੁ ਸੋਚ ਲੈਂਦੇ ਆ ਕਿ ਸਾਨੂੰ ਲੱਗਦਾ ਕਿ ਨਹੀਂ ਯਾਰ ਅਸੀਂ ਅੱਗੇ ਜਾ ਹੀ ਨਹੀਂ ਸਕਦੇ, ਸਾਡੀ ਉੱਥੇ ਹੀ ਜਿਹੜੀ ਹੈ ਟਾਈਮ ਬੋਲ ਜਾਂਦੀ ਹੈ ਤੇ ਅਸੀਂ ਆਪਣਾ ਸਾਰਾ ਸੁਪਨਾ ਉੱਥੇ ਮਿੱਟੀ ਕਰ ਦਿੰਦੇ ਆ ਤੇ ਅਸੀਂ ਉੱਥੇ ਜਾ ਹੀ ਨਹੀਂ ਸਕਦੇ। ਇਹ ਸਾਡੀ ਮਜਬੂਰੀ ਹੈ। ਰੀਅਲ ਏਸਟੇਟ ਦੀ ਮਾਰਕੀਟ ਵਿੱਚ ਹਲੇ ਵੀ ਉਹੀ ਗੱਲਾਂ ਬਾਰ-ਬਾਰ ਆਪਾਂ ਕਰੀ ਜਾਵਾਂਗੇ ਕਿ ਇਹ ਡਿੱਗ ਰਹੀ ਹੈ, ਇਹ ਡਿੱਗੇਗੀ। 2023 ਤੱਕ ਇਹੀ ਕੁਛ ਇਹਦੇ ਰੁਝਾਨ ਰਹਿਣੇ ਆ, ਫਿਰ ਇਹਨੇ ਉੱਠ ਕਦੋਂ ਖਲੋਣਾ ਤੁਹਾਨੂੰ ਵੀ ਪਤਾ ਨਹੀਂ ਲੱਗਣਾ ਤੇ ਜਦੋਂ ਤੁਹਾਨੂੰ ਪਤਾ ਲੱਗਣਾ ਉਦੋਂ ਬਹੁਤ ਦੇਰ ਹੋ ਜਾਣੀ। ਮਕਾਨ ਲੈਣ ਦਾ ਟਾਈਮ ਜੇ ਹੁਣ ਮੈਂ ਤੁਹਾਨੂੰ ਦੱਸਾਂ ਕਿ ਅੱਜ ਆ ਤੁਸੀਂ ਕਹੋਗੇ ਰੀਅਲ ਏਸਟੇਟ ਦਾ ਕੰਮ ਕਰਦਾ ਇਹਨੇ ਤਾਂ ਕਹਿਣਾ ਹੀ ਕਹਿਣਾ, ਇਹ ਤਾਂ ਡਿਊਟੀ ਹੈ, ਇਹਨੇ ਬੋਲਣਾ। ਪਰ ਮੇਰਾ ਪਰਪਸ ਸਿਰਫ ਇੰਨਾ ਨਹੀਂ ਕਿ ਤੁਹਾਨੂੰ ਮਕਾਨ ਦੀ ਸੇਲ ਵਾਸਤੇ ਪੁਸ਼ ਕਰਾਂ ਤਾਂ ਕਿ ਮੈਂ ਆਪਣੇ ਪੈਸੇ ਕਮਾ ਸਕਾਂ। ਮੈਂ ਤੁਹਾਨੂੰ ਇਹੋ ਜਿਹੇ ਐਗਜ਼ਾਮਪਲਸ ਵੀ ਦੇ ਸਕਦਾ ਜਿੱਥੇ ਕਿ ਮੈਨੂੰ ਕਿਸੇ ਨੇ ਆਪਣਾ ਮਕਾਨ ਵੇਚਣ ਲਈ ਕਿਹਾ, ਜਦੋਂ ਉਹਨਾਂ ਦਾ ਬਿਜ਼ਨਸ ਟੋਟਲੀ ਕ੍ਰੈਸ਼ ਹੋ ਗਿਆ, ਕਹਿੰਦੇ ਮਕਾਨ ਸਾਡਾ ਸੈੱਲ ਕਰ ਦਿਓ, ਤੇ ਮੈਂ ਉਹਨੂੰ ਸਲਾਹ ਦਿੱਤੀ ਸੀ ਕਿ ਜੇ ਮਕਾਨ ਜੇ ਤੁਸੀਂ ਵੇਚਿਆ ਤੇ ਮੁੜ ਕੇ ਤੁਹਾਡੇ ਕੋਲੋਂ ਖਰੀਦਿਆ ਨਹੀਂ ਜਾਣਾ। ਉਹਨਾਂ ਨੂੰ ਉਹ ਮਕਾਨ ਵੀ ਮੈਂ ਹੀ ਲੈ ਕੇ ਦਿੱਤਾ ਸੀ। ਉਸ ਗੱਲ ਨੂੰ ਉਹਨਾਂ ਨੇ ਮੰਨ ਲਿਆ, ਮਕਾਨ ਨਹੀਂ ਵੇਚਿਆ। ਅੱਜ ਉਸੇ ਮਕਾਨ ਦੀ ਕੀਮਤ ਜਿਹੜੀ ਹੈ $1 ਮਿਲੀਅਨ ਤੋਂ ਉੱਪਰ ਚਲੀ ਗਈ। ਜਦੋਂ ਵੇਚਣ ਦੀ ਗੱਲ ਹੋ ਰਹੀ ਸੀ ਉਦੋਂ 4-4.25 ਲੱਖ ਦੇ ਕੀਮਤਾਂ ਦੌਰਾਨ ਉਹ ਪ੍ਰਾਈਸ ਸੀਗਾ ਪ੍ਰਾਪਰਟੀ ਦਾ। ਪਿੱਛੇ ਹੀ ਉਹਨਾਂ ਦੇ ਘਰ 'ਚ ਬੇਟਾ ਹੋਇਆ ਜੀ, 20 ਸਾਲਾਂ ਬਾਅਦ ਮੇਰੇ ਘਰ ਮਿਠਾਈ ਦਾ ਡੱਬਾ ਦੇ ਕੇ ਗਏ ਆ। ਮੈਨੂੰ ਪਰਿਵਾਰ ਦਾ ਇੱਕ ਜੀ ਸਮਝਦੇ ਆ, ਇੱਕ ਰੀਅਲ ਏਸਟੇਟ ਸੇਲਸ ਪਰਸਨ ਨਹੀਂ ਸਮਝਦੇ। ਮੈਂ ਆਪਣੇ ਆਪ ਨੂੰ ਕਦੇ ਸੇਲਸ ਪਰਸਨ ਤੌਰ ਤੇ ਕੰਡਕਟ ਵੀ ਨਹੀਂ ਕੀਤਾ। ਪਰ ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਕਹਿ ਰਿਹਾ। ਜਦੋਂ ਮੈਂ ਮੁਹਾਲੀ ਰਹਿੰਦਾ ਸੀਗਾ, ਅੱਜ ਮਕਾਨ ਬਾਏ ਕਰਾਂਗੇ, ਕੱਲ ਬਾਏ ਕਰਾਂਗੇ, ਕਦੇ ਸੋਚਿਆ ਨਹੀਂ ਇੰਨੀ ਡੂੰਘਾਈ ਦੇ ਨਾਲ। ਉਹਦੇ ਮਕਾਨਾਂ ਦੀ ਕੀਮਤਾਂ ਮੁਹਾਲੀ ਸ਼ਹਿਰ ਦੇ ਵਿੱਚ ਬਹੁਤ ਘੱਟ ਸੀਗੀਆਂ। ਮੈਂ ਗੱਲ ਕਰਦਾ ਜੀ 1990s ਦੀ। ਮਕਾਨਾਂ ਕਹਿੰਦੇ ਬੜੇ ਸਸਤੇ ਸੀਗੀਆਂ ਜੀ, ਕੋਈ ਏਡਾ ਮਹਿੰਗਾ ਨਹੀਂ ਸੀ ਕੰਮ ਚੱਲਦਾ, ਬੜਾ ਵਧੀਆ ਸੋਹਣਾ ਚੱਲ ਰਿਹਾ ਸਾਰਾ ਕੁਛ। ਐਵਰੀਥਿੰਗ ਵਾਜ਼ ਗੋਇੰਗ ਵੈਰੀ ਸਮੂਥ। ਫਿਰ ਜਦੋਂ ਮੈਂ ਮਕਾਨ ਬਾਏ ਕਰਨ ਬਾਰੇ ਪਲਾਨ ਕੀਤਾ, ਮੈਂ ਆਪਣੇ ਰਿਸ਼ਤੇਦਾਰ ਬੁਲਾ ਲਈ, ਦੇਖੋ ਜੀ ਮੈਂ ਮਕਾਨ ਦੇਖਣ ਲੱਗਾ। ਕਿਸੇ ਨਾ ਕਿਸੇ ਨੇ ਕੋਈ ਉਹਦੇ 'ਚ ਊਨ ਤੈ ਕੱਢਦੇ ਨਹੀਂ, ਆਹ ਠੀਕ ਨਹੀਂ, ਅਸੀਂ ਮਕਾਨ ਉਹ ਨਹੀਂ ਲਿਆਣਾ। ਕਿਉਂਕਿ ਇੱਕ ਵਾਰੀ ਤੁਹਾਡੇ ਮਨ 'ਚ ਸ਼ੱਕ ਪੈ ਜਾਵੇ ਤੇ ਤੁਸੀਂ ਅੱਗੇ ਵਧ ਹੀ ਨਹੀਂ ਸਕਦੇ। ਇਹ ਸਿਲਸਿਲਾ
ਕਿੰਨੇ ਸਾਲ ਚੱਲਦਾ ਰਿਹਾ। ਮੈਂ ਕੈਨੇਡਾ ਦੇ ਵਿੱਚ 2004 ਦੇ ਵਿੱਚ ਆਇਆ। ਜਦੋਂ 84 ਦੇ ਦੰਗੇ ਹੋਏ ਤਾਂ ਬਹੁਤ ਵਸੋਂ ਜਿਹੜੀ ਹੈ ਇਹਨਾਂ ਸ਼ਹਿਰਾਂ 'ਚ ਆਈ, ਮੋਹਾਲੀ, ਚੰਡੀਗੜ੍ਹ, ਦਿੱਲੀ ਤੋਂ ਮੂਵ ਕਰਕੇ ਬੜੇ ਸਾਡੇ ਭਰਾ ਭੈਣਾਂ ਪਰਿਵਾਰ ਪੱਟ ਕੇ ਆਪਣੇ ਇੱਥੇ ਸੈਟਲ ਹੋ ਗਏ। ਡਿਮਾਂਡ ਦੇ ਨਾਲ ਕੀਮਤਾਂ ਵਧੀਆਂ। ਉਸ ਤੋਂ ਬਾਅਦ ਜਦੋਂ ਮੈਂ ਮਕਾਨ ਲਿਆ, ਉਹ ਮੈਂ ਲਿਆ ਜਾ ਕੇ 2002 ਦੇ ਵਿੱਚ, ਉਹ ਵੀ ਜਸਟ ਕੋਇਨਸੀਡੈਂਸ। ਪਰ ਜਦੋਂ ਮੈਂ ਮਕਾਨ ਲਿਆ ਉਦੋਂ ਮੈਂ ਕਿਸੇ ਬੰਦੇ ਨਾਲ ਗੱਲ ਨਹੀਂ ਕੀਤੀ, ਕੋਈ ਸਲਾਹ ਨਹੀਂ ਕੀਤੀ, ਕਿਸੇ ਨੂੰ ਮਕਾਨ ਦਿਖਾਇਆ ਨਹੀਂ, ਸਿਰਫ ਬਾਏ ਕੀਤਾ। ਤੇ ਮਕਾਨ ਮੈਨੂੰ ਬੜਾ ਮਹਿੰਗਾ ਮਿਲਿਆ ਜੀ, ਹਿੰਦੁਸਤਾਨ ਦੀ ਕਰੰਸੀ ਹਿਸਾਬ ਨਾਲ 20 ਕਿ 22 ਲੱਖ ਦਾ ਮਿਲਿਆ। ਉਹ 2002 ਦੀ ਗੱਲ ਕਰਦੇ ਹਾਂ ਅਸੀਂ। ਮੇਰੀ ਜਿਹੜੀ ਇੱਕ ਬੇਵਕੂਫੀ ਸੀ ਕਿ ਮੈਂ ਉਹਨੂੰ ਸੈੱਲ ਕਰ ਦਿੱਤਾ ਜਦੋਂ ਮੈਂ ਕੈਨੇਡਾ ਮੂਵ ਕੀਤਾ। ਸੈੱਲ ਕਰਨ ਤੋਂ ਵਿਦਿਨ 1 ਈਅਰ ਉੱਥੇ ਅਨਾਉਂਸ ਕੀਤਾ ਗਿਆ ਕਿ ਇੱਕ ਟੈਕ ਪਾਰਕ ਬਣੂਗਾ, IT ਪਾਰਕ ਬਣੂਗਾ। ਉਹਦੀ ਕੀਮਤ ਜਿਹੜੀ ਹੈ 80 ਲੱਖ ਤੋਂ ਉੱਪਰ ਚਲੀ। ਸੋ ਮਕਾਨ ਲੈਣਾ ਬਹੁਤ ਹੀ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਇੱਕ ਤੁਹਾਡਾ ਇਹ ਸਭ ਤੋਂ ਵੱਡਾ ਐਸਟ ਹੈ, ਤੁਹਾਡੀ ਲਾਈਫ ਦੀ ਸਟੇਬਿਲਿਟੀ ਹੈ। ਜੇ ਤੁਸੀਂ ਅੱਜ ਮਕਾਨ ਲੈ ਸਕਦੇ ਹੋ ਤਾਂ ਕੱਲ ਦੀ ਇੰਤਜ਼ਾਰ ਕਰਨਾ ਇੱਕ ਬੇਵਕੂਫੀ ਵਾਲਾ ਕੰਮ ਹੋਵੇਗਾ। ਤੁਸੀਂ ਭਾਵੇਂ ਅੱਜ ਮਕਾਨ ਮਾਲਕ ਨੂੰ ਪੈਸੇ ਐਕਸਟਰਾ ਦਿਓ ਜਾਂ ਤੁਸੀਂ ਮੌਰਗੇਜ ਦੇ ਵਿੱਚ ਲੈਂਡਰ ਨੂੰ ਜ਼ਿਆਦਾ ਪੈਸੇ ਦਿਓ, ਗੱਲ ਇੱਕੋ ਹੀ ਰਹਿਣੀ। ਪਰ ਫਿਊਚਰ ਦੇ ਵਿੱਚ ਤੁਹਾਡੀ ਐਲੀਜੀਬਿਲਿਟੀ, ਤੁਹਾਡੀ ਕੁਆਲੀਫਿਕੇਸ਼ਨ ਕਿੰਨੀ ਟਾਈਟ ਹੋ ਜਾਣੀ ਹੈ, ਸ਼ਾਇਦ ਤੁਹਾਨੂੰ ਉਹਦਾ ਅੰਦਾਜ਼ਾ ਵੀ ਨਹੀਂ। ਸੁਣਨ ਚ ਆਇਆ ਕਿ 2023 ਤੋਂ ਬਾਅਦ ਜਦੋਂ ਇੱਕ ਵਾਰੀ ਇਨਫਲੇਸ਼ਨ ਨੂੰ ਬੈਂਕ ਆਫ ਕੈਨੇਡਾ ਨੇ ਨੱਥ ਪਾ ਲਈ, 2 ਤੇ 3% ਦੇ ਵਿੱਚ ਲੈ ਕੇ ਆ ਗਿਆ, ਉਸ ਤੋਂ ਬਾਅਦ ਬੈਂਕਾਂ ਨੇ ਰੇਟ ਘਟਾਣੇ ਸ਼ੁਰੂ ਕਰ ਦੇਣੇ। ਜੋ ਰੇਟ ਘਟਣੇ ਸ਼ੁਰੂ ਹੋਣੇ ਆ ਮੌਰਗੇਜ ਦੇ ਜਾਂ ਇੰਟਰਸਟ ਰੇਟ ਜੋ ਵੀ ਓਵਰਨਾਈਟ ਲੈਂਡਿੰਗ ਰੇਟ ਹੈਗਾ, ਉਸ ਵੇਲੇ ਮਕਾਨ ਦੀਆਂ ਕੀਮਤਾਂ ਫੇਰ ਰਿਕਵਰ ਹੋਣਗੀਆਂ। ਅੱਜ ਦੀ ਡੇਟ ਦੇ ਵਿੱਚ ਹਾਊਸਿੰਗ ਮਾਰਕੀਟ ਨੂੰ ਅਸੀਂ ਕਹਿ ਸਕਦੇ ਹਾਂ ਕਿ ਇਹ ਬੈਲੈਂਸਡ ਮਾਰਕੀਟ ਚੱਲ ਰਹੀ ਹੈ, ਮੋਰ ਔਰ ਲੈਸ। ਬੈਲੈਂਸਡ ਮਾਰਕੀਟ ਮੀਨਸ ਕਿ ਜਿੰਨੇ ਕੋ ਬਾਇਰ ਹੈਗੇ ਆ ਉਹਨੇ ਕੋ ਸੈਲਰਸ ਵੀ ਹੈਗੇ ਆ। ਬਾਇਰ ਦੇ ਕੋਲ ਚੁਆਇਸ ਹੈ, ਬਾਇਰ ਦੇ ਕੋਲ ਫਲੈਕਸੀਬਿਲਿਟੀ ਹੈ ਕਿ ਉਹ ਆਪਣੇ ਪਰਚੇਜ਼ ਵਾਸਤੇ ਕੰਡੀਸ਼ਨਾਂ ਪਾ ਸਕਦੇ ਆ, ਹੋਮ ਇੰਸਪੈਕਸ਼ਨ ਕਰਾ ਸਕਦੇ ਆ, ਫਾਈਨੈਂਸ ਕਰਵਾ ਸਕਦੇ ਆ, ਜਿਹੜੀ ਕਿ ਪਿਛਲੇ ਕੁਝ ਸਾਲਾਂ ਵਿੱਚ ਟੋਟਲ ਹੀ ਇਲਿਮੀਨੇਟ ਹੋ ਗਈ ਸੀ। ਮੈਂ ਉਸ ਚੀਜ਼ ਨੂੰ ਕਦੇ ਵੀ ਐਪਰੀਸ਼ੀਏਟ ਨਹੀਂ ਕੀਤਾ ਕਿ ਕਿਸੇ ਦੇ ਧੌਣ ਦੇ ਉੱਤੇ ਜਾਂ ਸਿਰ ਦੇ ਉੱਤੇ ਬੰਦੂਕ ਰੱਖ ਕੇ ਉਹਨੂੰ ਸੇਲ ਕਰਾਈ ਜਾਵੇ। ਪਰ ਹਾਲਾਤ ਉਦੋਂ ਇਦਾਂ ਹੀ ਸੀਗੇ, ਭਾਜੀ ਚੱਕ ਲਓ ਮਕਾਨ ਜਾਂ ਪਿੱਛੇ ਹਟ ਜਾਓ, ਚੱਕ ਲਓ ਮਕਾਨ ਜਾਂ ਪਿੱਛੇ ਹਟ ਜਾਓ। ਇੰਨੀ ਜ਼ਿਆਦਾ ਫੀਅਰ ਮੌਂਗਰਿੰਗ ਹੋ ਰਹੀ ਸੀ ਕਿ ਤੁਸੀਂ ਪੁੱਛੋ ਨਾ। ਲੋਕਾਂ ਨੇ ਮਕਾਨ ਬਗੈਰ ਦੇਖੇ ਵੀ ਬਾਏ ਕੀਤੇ। ਇਹ ਸਾਰੀ ਹਿਸਟਰੀ ਹੈ। ਜੇ ਤੁਸੀਂ ਇਸ ਇੰਡਸਟਰੀ ਦੇ ਵਿੱਚ ਐਕਟਿਵ ਰਹੇ ਹੋ, ਦੇਖਦੇ ਰਹੇ ਹੋ ਕਿ ਤੁਸੀਂ ਮਕਾਨ ਬਾਏ ਕਰਨਾ, ਯਕੀਨ ਮੰਨਿਓ ਇਹ ਰੋਜ਼ ਦਾ ਹੀ ਰੁਝਾਨ ਹੋ ਗਿਆ ਸੀ, ਜਿਹੜਾ ਕਿ ਬਾਇਰਸ ਤੇ ਬਾਇਰ ਦੇ ਏਜੰਟ ਵਾਸਤੇ ਬਹੁਤ ਜ਼ਿਆਦਾ ਫਰਸਟ੍ਰੇਟਿੰਗ ਹੋ ਗਿਆ ਸੀ। ਇੱਕ ਹੋਮ ਬਾਇਰ ਨੂੰ ਜਿੰਨੇ ਪੈਸੇ ਦੇ ਕੇ ਚੀਜ਼ ਖਰੀਦਣੀ ਹੈ, ਇੱਕ ਭਿਖਾਰੀ ਦੇ ਤੌਰ ਤੇ ਖੜਾ ਕਰ ਦਿੱਤਾ ਗਿਆ। ਅੱਜ ਹੋਮ ਬਾਇਰ ਇੱਜ਼ਤ ਦੇ ਨਾਲ, ਰਿਸਪੈਕਟ ਦੇ ਨਾਲ ਆਪਣਾ ਆਫਰ ਦੇ ਸਕਦਾ, ਆਪਣੇ ਟਰਮਸ ਡਿਸਕਸ ਕਰ ਸਕਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ। ਹਰ ਇੱਕ ਨੂੰ ਅਖਤਿਆਰ ਹੈ ਕਿ ਮਾਰਕੀਟ ਦੇ ਵਿੱਚ ਆਪਣਾ ਜਿਹੜਾ ਪੁਆਇੰਟ ਆਫ ਵਿਊ ਨੂੰ ਰੱਖੇ ਤੇ ਉਹਦੇ ਹਿਸਾਬ ਨਾਲ ਉਹ ਮਕਾਨ ਖਰੀਦੇ ਜਾਂ ਨਾ ਖਰੀਦੇ। ਕਿਉਂਕਿ ਇੰਨੀ ਵੱਡੀ ਕਮਿਟਮੈਂਟ, ਇੰਨਾ ਵੱਡਾ ਲੋਡ ਮੌਰਗੇਜ ਦਾ, ਉਹਨੂੰ ਸਿਰ ਤੇ ਰੱਖ ਕੇ ਤੁਰਨਾ ਕੋਈ ਸੌਖੀ ਗੱਲ ਨਹੀਂ। ਜੇ ਮੌਕਾ ਨਾ ਮਿਲੇ ਬੰਦੇ ਨੂੰ, ਫਿਰ ਕੀ ਫਾਇਦਾ ਮਕਾਨ ਲੈਣ ਦਾ। ਕਹਿੰਦੇ ਕਿ ਪੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਹੋਮ ਇੰਸਪੈਕਸ਼ਨ ਨਾ ਕਰਨ ਕਰਕੇ ਲੋਕਾਂ ਨੇ ਜ਼ਿਆਦਾ ਪ੍ਰਾਈਸ ਪੇ ਕਰਕੇ ਮਕਾਨ ਚੱਕੇ ਹੈ। ਅਗਲੇ 2, 3, 4 ਸਾਲਾਂ ਦੀ ਇਕੁਇਟੀ ਨੂੰ ਖਾ ਗਏ ਉਹ ਬੰਦੇ। ਪਰ ਨੁਕਸਾਨ ਇੰਨਾ ਬਾਅਦ ਦੇ ਵਿੱਚ ਹੋਇਆ ਕਿ ਲੋਕਾਂ ਕੋਲ ਛੱਤਾਂ ਬਣਾਉਣ ਜੋਗੇ ਪੈਸੇ ਨਹੀਂ ਸੀ, ਲੀਕ ਫਿਕਸ ਕਰਨ ਜੋਗੇ ਪੈਸੇ ਨਹੀਂ ਸੀ, ਲਾਨ ਮੇਨਟੇਨ ਕਰਨ ਜੋਗੇ ਪੈਸੇ ਨਹੀਂ ਸੀ, ਡਰਾਈਵੇ ਬਣਾਉਣ ਤੱਕ ਦੇ ਪੈਸੇ ਨਹੀਂ ਰਹੇ, ਕਿਉਂਕਿ ਸਾਰਾ ਕੁਝ ਤੇ ਸਿੱਟ ਦਿੱਤਾ। ਅੱਜ ਦੀ ਮਾਰਕੀਟ ਇੱਕ ਬੈਲੈਂਸ ਆ। ਇਹ ਬੈਲੈਂਸ ਮਾਰਕੀਟ ਹੀ ਵਧੀਆ ਹੁੰਦੀ ਹੈ। ਜੇ ਟਿਪ ਹੋ ਗਈ ਕਿਸੇ ਫੇਵਰ ਦੇ ਵਿੱਚ, ਇਟਸ ਗੋਇੰਗ ਟੂ ਕਾਜ਼ ਡੈਮੇਜ ਟੂ ਦ ਅਦਰ ਪਾਰਟੀ। ਜੇ ਮਕਾਨ ਮਾਰਕੀਟ ਜ਼ਿਆਦਾ ਆ ਗਏ, ਸੈਲਰ ਘਟ ਗਏ, ਲੋਕਾਂ ਨੇ ਮਕਾਨਾਂ ਦੇ ਪ੍ਰਾਈਸ ਸੈੱਟਣੇ ਸ਼ੁਰੂ ਕਰ ਦੇਣੇ, ਜੋ ਕਿ ਅੱਜ ਕੱਲ
ਹੋ ਰਿਹਾ। ਅੱਜ ਕੱਲ ਜਿਹੜਾ ਕੰਮ ਹੋ ਰਿਹਾ ਉਹ ਬਾਇਰ ਦੀ ਗਿਣਤੀ ਘਟਣ ਵਧਣ ਕਰਕੇ ਨਹੀਂ ਹੋ ਰਿਹਾ, ਉਹ ਹੋ ਰਿਹਾ ਕਿ ਬਾਇਰ ਦੇ ਕੋਲ ਇਸ ਵਕਤ ਕੌਨਫੀਡੈਂਸ ਦੀ ਕਮੀ ਹੈ। ਉਹ ਡਰਦੇ ਹੈ ਕਿ ਯਾਰ ਜਦੋਂ ਅਸੀਂ ਕਲੋਜ਼ਿੰਗ ਕਰਾਣੀ ਹੈ ਤਾਂ ਉਦੋਂ ਕੀ ਮਕਾਨ ਦੀ ਵੈਲਿਊ ਕੀ ਨਿਕਲੇਗੀ, ਕਿ ਸਾਡੀ ਅਪਰੇਜ਼ਡ ਵੈਲਿਊ ਸਾਡੇ ਪਰਚੇਜ਼ ਪ੍ਰਾਈਸ ਨੂੰ ਸਪੋਰਟ ਕਰੇਗੀ ਕਿ ਨਹੀਂ ਕਰੇਗੀ। ਮੈਂ ਇੱਥੇ ਜ਼ਰੂਰ ਕਹਿਣਾ ਚਾਹੂੰਗਾ ਕਿ ਇਸ ਹਾਲਾਤ ਦੇ ਵਿੱਚ ਤੁਸੀਂ ਹੁਣ ਇੱਕ ਸੋਚ ਲੈ ਕੇ ਆਓ ਕਿ ਤੁਸੀਂ ਆਫਰ ਦੇ ਵਿੱਚ ਆਪਣੇ ਏਜੰਟ ਨੂੰ ਕਹੋ ਵੀ ਇਹਦੇ ਚ ਅਪਰੇਜ਼ਲ ਦੀ ਕਲੌਜ਼ ਪਾ ਦੇਵੇ ਕਿ ਜੇ ਅਪਰੇਜ਼ਡ ਵੈਲਿਊ ਇੰਨੇ ਡਾਲਰ ਤੋਂ ਘੱਟ ਨਿਕਲੀ ਜੋ ਅਸੀਂ ਆਫਰ ਦਿੱਤਾ ਹੈ ਤੇ ਸੈਲਰ ਜਿਹੜਾ ਪ੍ਰਾਈਸ ਐਡਜਸਟ ਕਰੇ। ਜੇ ਸੈਲਰ ਨੇ ਮਕਾਨ ਵੇਚਣਾ ਉਹ ਤਾਂ ਹੀ ਵਿਕੇਗਾ ਜੇ ਉਹ ਐਡਜਸਟਮੈਂਟ ਲਈ ਤਿਆਰ ਹੋਏਗਾ, ਕਿਉਂਕਿ ਉਸ ਆਫਰ ਦਾ ਕੀ ਫਾਇਦਾ ਜਿਹੜਾ ਕਿ ਕਲੋਜ਼ਿੰਗ ਵਾਲੇ ਦਿਨ ਕਲੋਜ਼ ਹੀ ਨਾ ਹੋ ਸਕੇ। ਅਪਰੇਜ਼ਡ ਵੈਲਿਊ ਜਿਹੜੀ ਆ ਉਹ ਆਰਮਸ ਲੈਂਥ ਐਨਾਲਿਸਿਸ ਹੈ, ਥਰਡ ਪਾਰਟੀ ਕਰਦੀ ਹੈ, ਉਹ ਬੜੀ ਜੈਨੂਅਲ ਅਪਰੇਜ਼ ਕਰਦੇ ਆ, ਸਹੀ ਅਪਰੇਜ਼ਲ ਨਿਕਲਦਾ, ਤੁਸੀਂ ਉਹਦੇ ਹਿਸਾਬ ਨਾਲ ਦੇਖਣਾ ਕਿ ਤੁਸੀਂ ਪ੍ਰਾਈਸ ਕੀ ਦੇਣਾ ਕੀ ਨਹੀਂ ਦੇਣਾ। ਇਹ ਹੁਣ ਸ਼ਾਇਦ ਜ਼ਰੂਰੀ ਹੋ ਜਾਣਾ, ਪਰ ਮਕਾਨ ਲੈਣ ਲਈ ਤੁਹਾਨੂੰ ਚਾਹੀਦਾ ਇੱਕ ਨੈਗੋਸ਼ੀਏਟਰ ਉਹ ਇਨਸਾਨ ਹੈ ਜਿਹੜਾ ਪਿਆਰ ਮੁਹੱਬਤ ਦੇ ਨਾਲ ਸਾਰੀਆਂ ਪਾਰਟੀਆਂ ਨੂੰ ਇੱਕ ਸਾਥ ਇਕੱਠਾ ਕਰਕੇ ਚੱਲੇ ਤੇ ਸਾਰੇ ਬੰਦੇ ਇੱਕ ਨਤੀਜੇ ਦੇ ਪਹੁੰਚਣ ਕਿ ਹਾਂਜੀ ਇਹ ਮੇਰੀ ਜਿਹੜੀ ਕੀਮਤ ਆ ਅਸੀਂ ਲੈਣ ਨੂੰ ਤਿਆਰ ਹਾਂ, ਅਸੀਂ ਦੇਣ ਨੂੰ ਤਿਆਰ ਹਾਂ, ਤੇ ਸਾਰੀਆਂ ਪਾਰਟੀਆਂ ਖੁਸ਼ੀ ਨਾਲ ਆਪੋ ਆਪਣੇ ਰਸਤੇ ਵੱਧ ਜਾਣ। ਇਹ ਅੱਜ ਕੱਲ ਦੀ ਮਾਰਕੀਟ ਹੈ। ਫਿਰ ਹੁਣ ਜਿਹੜਾ ਹੁਣ ਅੱਜ 11 ਜੁਲਾਈ ਤੋਂ ਲੈ ਕੇ 12 ਜੁਲਾਈ ਤੱਕ, ਮੀਨਸ ਅੱਜ ਤਾਂ ਦਿਨ ਸ਼ੁਰੂ ਹੀ ਹੋਇਆ ਨਾਲੇ 11 ਜੁਲਾਈ ਤੋਂ ਲੈ ਕੇ 12 ਜੁਲਾਈ ਤੱਕ ਮੇਰੇ ਕੋਲ ਕੁਝ ਡਾਟਾ ਰੀਅਲ ਏਸਟੇਟ ਦਾ ਪੀਲ ਰੀਜਨ ਦਾ ਮੇਰੇ ਸਾਹਮਣੇ ਖੁੱਲਾ, ਜਿਹਦੇ ਚ ਕਿ 77 ਨਿਊ ਹਾਊਸਿਸ ਅਵੇਲੇਬਲ ਹੈ ਮਾਰਕੀਟ ਦੇ ਵਿੱਚ। ਇਹਦੇ ਆਏ ਬਰੈਂਪਟਨ ਦੇ ਵਿੱਚ ਤੇ ਮਿਸੀਸਾਗਾ ਦੇ ਵਿੱਚ ਤੇ ਕੈਲੇਡੋਨ ਦੇ ਵਿੱਚ। ਬਰੈਂਪਟਨ ਤੇ ਮਿਸੀਸਾਗਾ ਦੇ ਵਿੱਚ ਮਕਾਨ ਜਿਹੜੇ ਆ ਮੋਰ ਔਰ ਲੈਸ, ਜੇ ਮੈਂ ਤੁਹਾਨੂੰ ਦੱਸਾਂਗੀ ਕਿੰਨੇ ਆਏ ਆ, ਆਪਾਂ ਹੁਣੇ ਤੁਹਾਨੂੰ ਦੱਸ ਦਿੰਦੇ ਆ। ਮਿਸੀਸਾਗਾ ਦੇ ਵਿੱਚ ਆਇਆ 142 ਮਕਾਨ, ਠੀਕ ਹੈ ਜੀ, 142 ਮਿਸੀਸਾਗਾ ਦੇ ਵਿੱਚ 9 ਮਕਾਨ ਆਏ ਆ। ਬਰੈਂਪਟਨ ਦੇ ਵਿੱਚ ਆਏ ਆ 310, ਹਾਟ ਹੈ ਜੀ, ਬਰੈਂਪਟਨ 310 142 ਉਹਦੇ ਚ, ਤੇ ਕੈਲੇਡੋਨ ਦੇ ਵਿੱਚ ਜਿਹੜੇ ਆਏ ਆ ਉਹ ਆਏ ਆ 44। ਤੇ ਕੈਲੇਡੋਨ ਦੇ ਵਿੱਚ 44 ਮਕਾਨ ਨਵੇਂ ਆਏ ਆ ਮਾਰਕੀਟ ਦੇ ਵਿੱਚ। 44 ਤੋਂ ਘੱਟ ਹੀ ਹੈ ਜੀ, ਸੌਰੀ ਮੈਂ ਥੋੜਾ ਹਿਸਾਬ ਤਾਂ ਕਰ ਗਿਆ। 3 ਤੇ 4 ਤੇ 4 8 ਤੇ 3 11 ਮਕਾਨ ਕੈਲੇਡੋਨ ਦੇ ਵਿੱਚ ਆਏ ਆ ਜੀ। ਮਿਸੀਸਾਗਾ ਦੇ ਵਿੱਚ ਵੀ ਘੱਟ ਆਏ ਹੋਣੇ ਕਿਉਂਕਿ ਮੈਂ ਕੀਵਰਡ ਸਰਚ ਕਰਦਾ ਸੀਗਾ, ਇਸ ਕਰਕੇ ਹੋ ਸ਼ਾਇਦ ਹੋ ਗਿਆ। ਕੈਲੇਡੋਨ ਦੇ ਚੱਕਰ ਪਿਆ ਹੋਣਾ, ਬਾਕੀ ਮਿਸੀਸਾਗਾ ਦਾ 142 ਨੰਬਰ ਠੀਕ ਹੈ ਜੀ। 142 ਥਾਂ ਦੇ ਤੁਸੀਂ ਇਹ ਕਹਿ ਲਓ ਕਿ 139 ਲਗਾ ਲਓ, ਮੇਰਾ ਖਿਆਲ ਚੱਲ ਜਾਊਗਾ। ਬਰੈਂਪਟਨ ਦਾ ਵੀ ਠੀਕ ਹੋਣਾ। ਇੰਨੇ ਮਕਾਨ ਮਾਰਕੀਟ ਵਿੱਚ ਅਵੇਲੇਬਲ ਹੈਗੇ ਆ ਜਿਨ੍ਹਾਂ ਦੀ ਜਿਹੜੇ ਰੇਟਸ ਹੈਗੇ ਉਹਨਾਂ ਦੇ ਮੇਰਾ ਖਿਆਲ ਮੈਕਸਿਮਮ ਪ੍ਰਾਈਸ ਜਿਹੜਾ 2.9 ਮਿਲੀਅਨ ਦਾ ਇਸ ਵਕਤ ਸਾਡੇ ਸਾਹਮਣੇ ਦੇਖ ਰਿਹਾ। ਉਸ ਤੋਂ ਜ਼ਿਆਦਾ ਤਾਂ ਮੈਨੂੰ ਮਕਾਨ ਦਾ ਰੇਟ ਦੇਖ ਨਹੀਂ ਰਿਹਾ। 2.5 ਹੈ ਜੀ, 2.9 ਹੈ, 2.4 ਹੈ, ਨਹੀਂ 3.9 ਜਿਹੜਾ ਮੈਕਸਿਮਮ ਪ੍ਰਾਈਸ ਹੈ। 3.9 ਮਿਲੀਅਨ ਡਾਲਰ ਮੈਕਸਿਮਮ ਪ੍ਰਾਈਸ ਹੈ। ਜਿਹੜੇ ਮਿਸੀਸਾਗਾ ਰੋਡ ਦੇ ਮਕਾਨ ਹੈ ਜੀ, ਵੱਡੇ ਮਕਾਨ ਹੈ, ਉਹਨਾਂ ਦਾ ਕੀਮਤ ਹੈਗੀ ਹੈ। ਤੇ 21 ਮਕਾਨਾਂ ਨੇ ਆਪਣੇ ਪ੍ਰਾਈਸ ਚੇਂਜ ਕੀਤੇ ਆ। 21 ਮਕਾਨਾਂ ਨੇ ਪ੍ਰਾਈਸ ਚੇਂਜ ਕੀਤੇ ਆ। ਬਰੈਂਪਟਨ ਦੇ ਵਿੱਚ, ਮਿਸੀਸਾਗਾ ਦੇ ਵਿੱਚ, ਕੈਲੇਡੋਨ ਦੇ ਵਿੱਚ ਜ਼ਿਆਦਾਤਰ ਪ੍ਰਾਈਸ ਜਿਹੜੇ ਆ ਉਹ ਥੱਲੇ ਨੂੰ ਗਏ ਆ ਜੀ। ਕੁਝ ਕੁ ਮਕਾਨ ਹੈਗੇ ਆ ਜਿਹੜੇ ਕਿ 2-4 ਗਿਣਤੀ ਹਮੇਸ਼ਾ ਹੁੰਦੀ ਹੈ ਜਿਹੜੇ ਉੱਪਰ ਨੂੰ ਪ੍ਰਾਈਸ ਲਗਾਉਂਦੇ, ਕਿਉਂਕਿ ਉਹਨਾਂ ਨੇ ਪਹਿਲਾਂ ਘਟਾ ਕੇ ਰੇਟ ਲਾਏ ਸੀਗੇ। ਜਦੋਂ ਆਫਰ ਨਹੀਂ ਆਇਆ ਫਿਰ ਉਹਨਾਂ ਨੇ ਕਿਹਾ ਕਿ ਚਲੋ ਜੋ ਸਾਨੂੰ ਚਾਹੀਦਾ ਉਹ ਤੇ ਲਾ ਦਿਓ, ਸੋ ਜੋ ਉਸ ਤੋਂ ਬਾਅਦ ਜੇ ਆ ਗਿਆ ਤਾਂ ਬੱਲੇ ਬੱਲੇ ਆ, ਨਹੀਂ ਤਾਂ ਨਾ ਸੀ। ਇੱਕ ਲਿਸਟਿੰਗ ਦੀ ਉਹਨਾਂ ਨੇ ਐਕਸਟੈਂਡ ਕੀਤੀ ਹੈ ਜੀ, 17 ਲੱਖ ਦੀ ਲਿਸਟਿੰਗ ਹੈਗੀ ਹੈ ਜੀ ਅਵੇਲੇਬਲ ਟਰਸਕੋ ਡਰਾਈਵ ਦੇ ਉੱਤੇ। ਕੱਲ ਤੇ ਅੱਜ ਦੇ ਵਿਚਕਾਰ ਹਲੇ ਕੋਈ ਡੀਲ ਟੁੱਟੀ ਨਹੀਂ ਗਈ। ਸੋਲਡ ਕੰਡੀਸ਼ਨਲ ਮਕਾਨ ਇਸ ਵਕਤ 13 ਨੇ ਜਿਨ੍ਹਾਂ ਦੇ ਆਫਰ ਆ ਗਏ। ਦੁਆ ਕਰੋ ਕਿ ਸਾਰੇ ਜਿਹੜੇ ਆ ਪ੍ਰੋਪਰ ਕਲੋਜ਼ ਹੋ ਜਾਣ।
ਵੀ ਕਲੋਜ਼ ਹੋਣ ਤੋਂ ਬਾਅਦ ਹੀ ਆਫਰ ਦਾ ਅਸਲੀ ਮਜ਼ਾ ਆਉਂਦਾ। ਤੇ ਜਿਹੜੇ ਵਿਕੇ ਆ ਉਹ ਵਿਕੇ ਆ 41। ਹੁਣ ਇਹ ਗੱਲ ਹੈਗੀ ਆ ਕੱਲ ਦੀ ਤੇ ਅੱਜ ਦੀ, 11 ਤੋਂ ਲੈ ਕੇ 12 ਤੱਕ, ਇਸ ਵਕਤ 11 ਵਜਣ ਵਾਲੇ ਆ। ਇਹਦੇ ਵਿੱਚ ਇਹ 70 ਮਕਾਨ ਆਏ ਆ, 41 ਮਕਾਨ ਜਿਹੜੇ ਆ ਉਹ ਵਿਕੇ ਆ ਤੇ 13 ਮਕਾਨਾਂ ਦੇ ਉੱਤੇ ਆਫਰ ਚੱਲ ਰਹੇ ਨੇ, ਕੰਡੀਸ਼ਨਲ ਆਫਰ ਚੱਲ ਰਹੇ ਆ, ਜਿਹੜੇ ਕਿ ਪਹਿਲਾਂ ਗੈਪ ਸੀਗੇ। 45 ਲਿਸਟਿੰਗਾਂ ਜਿਹੜੀਆਂ ਮਾਰਕੀਟ ਚੋਂ ਬਾਹਰ ਕੱਢ ਦਿੱਤੀਆਂ ਗਈਆਂ ਕਿਸੇ ਕਾਰਨ ਕਰਕੇ। ਇਹਨਾਂ ਵਿੱਚ ਕੁਝ ਕੁ ਵਾਪਸ ਆ ਵੀ ਗਈਆਂ ਹੋਣਗੀਆਂ ਤੇ ਕੁਝ ਕੁ ਜਿਹੜੀਆਂ ਹਲੇ ਸੁੱਤੀਆਂ ਪਈਆਂ ਕਿਉਂਕਿ ਸੈਲਰ ਸ਼ਾਇਦ ਐਡਜਸਟ ਨਹੀਂ ਕਰ ਸਕੇ ਹਲੇ ਤੱਕ। 15 ਲਿਸਟਿੰਗਾਂ ਦੇ ਸ਼ੋਇੰਗ ਨਹੀਂ ਹੋ ਸਕਦੀ, ਸਸਪੈਂਡ ਕੀਤੀਆਂ ਗਈਆਂ, ਪਰ ਹਲੇ ਵੀ ਲਿਸਟ ਨਹੀਂ। ਤੇ 6 ਮਕਾਨ ਜਿਹੜੇ ਆ ਉਹ ਵਿਕ ਨਹੀਂ ਸਕੇ, ਐਕਸਪਾਇਰ ਹੋ ਗਏ। ਹੋ ਸਕਦਾ ਦੁਬਾਰਾ ਹੀ ਮਾਰਕੀਟ 'ਚ ਆ ਗਏ ਹੋਣ। ਇਹਨਾਂ ਦੀ ਕੀਮਤਾਂ 9.5 ਲੱਖ ਤੋਂ ਲੈ ਕੇ 67 ਲੱਖ ਤੱਕ, 6.7 ਮਿਲੀਅਨ ਤੱਕ ਅਵੇਲੇਬਲ ਹੈਗੇ ਆ ਮਕਾਨ। ਖੈਰ 6.7 ਮਿਲੀਅਨ ਨਾਲ ਇੱਕ ਬੜੀ ਵੱਡੀ ਪ੍ਰਾਪਰਟੀ 10 ਤੋਂ ਲੈ ਕੇ 25 ਏਕੜ ਤੱਕ ਦੀ, 10.6 ਏਕੜ ਦੀ ਟੋਟਲ ਲੈਂਡ ਹੈ ਜੀ। 2 ਸਟੋਰੀ ਹਾਊਸ ਆ, ਬਿਲਕੁਲ ਪਾਣੀ ਦੇ ਉੱਤੇ ਹੈ ਜੀ। ਤੁਸੀਂ ਇਹਦਾ ਕਾਟਰ ਦਾ ਆਨੰਦ ਵੀ ਲੈ ਸਕਦੇ ਹੋ। 6 ਬੈਡਰੂਮ ਦੇ ਉੱਤੇ 1 ਬੈਡਰੂਮ ਥੱਲੇ ਬਣਿਆ, 11 ਵਾਸ਼ਰੂਮ। BNB ਵਾਸਤੇ, Airbnb ਵਾਸਤੇ ਬੜੀ ਵਧੀਆ ਪ੍ਰਾਪਰਟੀ ਹੋ ਸਕਦੀ ਹੈ। 20,000 ਸਕੁਅਰ ਫੁੱਟ ਦਾ ਫਿਨਿਸ਼ਡ ਏਰੀਆ ਜੀ, ਇੱਕ ਕਿਸਮ ਦਾ ਕੈਸਲ ਹੀ ਹੈ ਜੀ ਵੁੱਡਸ ਦੇ ਵਿੱਚ। ਬ੍ਰੈਥ ਟੇਕਿੰਗ ਕਹਿੰਦੇ ਵਿਊਜ਼ ਆ, 3 ਪੌਂਡਸ ਨੂੰ ਇਹ ਫੇਸ ਕਰਦਾ। ਇਹ ਮਕਾਨ ਜਿਹੜਾ ਹੈਗਾ ਮਾਰਕੀਟ ਦੇ ਵਿੱਚ ਕੋਈ 140 ਦਿਨ ਰਹਿਣ ਤੋਂ ਬਾਅਦ ਹਵਾ ਹੋ ਗਿਆ। $6.799 ਮਿਲੀਅਨ ਦਾ ਇਹ ਮਕਾਨ। ਬੜੀ ਵਧੀਆ ਲੁੱਕ ਹੈ ਜੀ, ਮਕਾਨ ਦੀ ਸ਼ਕਲ ਬੜੀ ਸੋਹਣੀ ਹੈ। ਮੈਂ ਤਾਂ ਕਹਾਂ ਜੀ ਜੇ ਤੁਸੀਂ ਚਾਹੋ ਤੇ ਚੱਕ ਲਵੋ ਮਕਾਨ। ਇਹਦੀ ਲੁੱਕ ਦੇਖ ਕੇ ਹੀ ਜਿਹੜਾ ਰੂਹ ਖੁਸ਼ ਹੋ ਜਾਂਦੀ ਹੈ। ਤੁਸੀਂ ਇਹ ਦੇਖੋ, ਇਹ ਤੁਹਾਡੇ ਸਾਹਮਣੇ ਇਹਦੀ ਤੁਹਾਡੇ ਅੱਗੇ ਫੋਟੋ ਹੈ ਜੀ। ਆਹ ਮਕਾਨ ਆ, ਸਾਹਮਣੇ ਪਾਣੀ ਆ ਤੇ ਆਹ ਇਹਦੀ ਲੁੱਕ ਆ। ਇਹ ਆਪਾਂ ਦੇਖ ਰਹੇ ਇੱਕ ਮਕਾਨ ਜਿਹਦੀ ਕੀਮਤ $6.8 ਮਿਲੀਅਨ ਦੇ ਨੇੜੇ ਰੱਖੀ ਗਈ ਹੈ ਜੀ। ਐਸਟੇਟ ਹੋਮ ਹੈ ਜੀ, ਬੜਾ ਵਧੀਆ ਮਕਾਨ ਆ। ਮੈਂ ਨਹੀਂ ਕਿਹਾ ਤੁਸੀਂ ਲੈ ਲਓ, ਮੈਂ ਸਿਰਫ ਇੱਕ ਇੰਟਰਸਟਿਡ ਸੀ ਇਹਨੂੰ ਦੇਖਣ ਵਾਸਤੇ ਕਿ ਮਕਾਨ ਹੈ ਤਾਂ ਕਿੱਦਾਂ ਦਾ ਮਕਾਨ ਹੈ। ਮੈਂ ਤੁਹਾਨੂੰ ਇਹ ਲਿਸਟਿੰਗ ਜਾਣ ਕੇ ਸ਼ੇਅਰ ਕਰ ਰਿਹਾ। ਮੇਰੀ ਲਿਸਟਿੰਗ ਨਹੀਂ ਜੀ, MLS ਦੇ ਉੱਤੇ ਅਵੇਲੇਬਲ ਹੈ। ਇਹਦੀ ਡਿਟੇਲ ਲੈਣ ਲਈ ਮੈਨੂੰ ਕਾਲ ਕਰ ਲਿਓ 647 333 2273 ਦੇ ਉੱਤੇ ਤੇ ਆਈ ਵਿਲ ਬੀ ਮੋਰ ਦੈਨ ਹੈਪੀ ਟੂ ਸ਼ੇਅਰ ਦ ਇਨਫੋਰਮੇਸ਼ਨ ਵਿਦ ਯੂ। ਅਦਰਵਾਈਜ਼ ਅਸੀਂ ਤੁਹਾਨੂੰ ਸਿਰਫ ਫੋਟੋ ਦਿਖਾ ਦਿੰਦੇ ਹਾਂ ਤੇ ਪ੍ਰਾਈਸ ਜਿਹੜਾ ਇਹਦਾ ਹੁਣ ਮਾਰਕੀਟ 'ਚ ਨਹੀਂ ਹੈਗਾ ਇਸ ਵਕਤ, ਮਕਾਨ ਅਵੇਲੇਬਲ ਨਹੀਂ ਹੈਗਾ। ਪਰ ਜੇ ਤੁਸੀਂ ਪੈਸੇ ਲਾ ਕੇ ਆ ਰਹੇ ਹੋ ਤਾਂ ਗੱਲ ਕੀਤੀ ਜਾ ਸਕਦੀ ਹੈ ਕਿ ਉਹ ਵੇਚਣਾ ਚਾਹਣਗੇ ਤੇ ਸ਼ਾਇਦ ਤੁਹਾਡੀ ਇਹਦੇ ਤੇ ਡੀਲ ਬਣ ਸਕੇ। ਸੋ ਇਟਸ ਅ ਬਿਊਟੀਫੁਲ ਹਾਊਸ। 6.7 ਮਿਲੀਅਨ ਦਾ 6 ਕਮਰੇ ਜੀ, ਬੜਾ ਵੱਡਾ ਇਲਾਕਾ ਜੀ, ਲੈਂਡਸਕੇਪ ਏਰੀਆ। ਆਨੰਦ ਲਓ ਦੁਨੀਆਦਾਰੀ ਦਾ, ਤੁਹਾਡੀ ਆਪਣੀ ਟ੍ਰੇਲ ਆ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਦਿਸ ਇਜ਼ ਹਾਊ ਦਿਸ ਲੁਕਸ ਲਾਈਕ, ਦਿਸ ਇਜ਼ ਬਿਊਟੀਫੁਲ। ਮੈਨੂੰ ਇਹ ਨਹੀਂ ਪਤਾ ਕਿ ਪੌਂਡ ਦੇ ਵਿੱਚ ਪਾਣੀ ਸਟੇ ਲਿਆ ਕੇ ਰਨਿੰਗ ਆ, ਪੌਂਡ ਤਾਂ ਪੌਂਡ ਹੀ ਹੈ ਜੀ। ਆਹ ਦਾ ਪ੍ਰਾਪਰਟੀ ਦਾ ਸਾਈਜ਼ ਆ, ਦਿਸ ਇਜ਼ ਦਾ ਲਾਟ ਸਾਈਜ਼, ਫਿਨੋਮੀਨਲ। ਤੁਹਾਡੀ ਆਪਣੀ ਪ੍ਰਾਈਵੇਟ ਡਰਾਈਵ ਹੈ ਜੀ, ਤੁਸੀਂ ਉਹਦੇ ਮੌਜਾਂ ਕਰੋ, ਬੱਲੇ ਬੱਲੇ ਕਰੋ ਤੇ ਤੁਸੀਂ ਇਹਦਾ ਆਨੰਦ ਲੈ ਸਕਦੇ ਹੋ। ਡਿਟੇਲ ਲੈਣ ਲਈ ਮੈਨੂੰ ਕਦੇ ਵੀ ਕਾਲ ਕਰ ਲਿਓ, ਆਈ ਐਮ ਆਲਵੇਜ਼ ਅਵੇਲੇਬਲ। ਕਿਸੇ ਵੀ ਪ੍ਰਾਪਰਟੀ ਬਾਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਆਟੋਬਾ ਵਿੰਡਸਰ ਮੇਰੇ ਫਰੈਂਡਸ ਨੇ, ਮੇਰੇ ਕੋਲੀਗਸ ਨੇ ਜਿਹੜੇ ਕਿ ਬਹੁਤ ਵਧੀਆ ਕੰਮ ਕਰਦੇ ਆ, ਤੁਹਾਨੂੰ ਉਹਨਾਂ ਦੇ ਨਾਲ ਮੈਂ ਕਨੈਕਟ ਕਰਵਾ ਸਕਦਾ ਤੇ ਤੁਸੀਂ ਸਵਾਦ ਲਓ ਆਪਣਾ ਜ਼ਿੰਦਗੀ ਦਾ ਤੇ ਉਹ ਤੁਹਾਡੇ ਲਈ ਬੈਸਟ ਆਫਰ ਨੈਗੋਸ਼ੀਏਟ ਕਰਕੇ ਤੁਹਾਡੇ ਲਈ ਲੈ ਕੇ ਆਉਣਗੇ। ਇਹ ਮਾਰਕੀਟ ਦੀ ਜਿਹੜੀ ਤੁਹਾਡੇ ਨਾਲ ਗੱਲ ਕੀਤੀ ਹੈ, ਅਸੀਂ ਤੁਹਾਡੇ ਨਾਲ ਕੁਝ ਡਿਸਕਸ ਕੀਤੇ ਆ ਜਿਹੜੇ ਡਾਟਾ। ਇਹ ਹਲੇ ਸ਼ਾਮ ਦੇ ਅੰਤ ਤੱਕ ਇਹ ਨੰਬਰ ਚੇਂਜ ਵੀ ਹੋ ਜਾਣੇ, ਠੀਕ ਹੈ। ਕੁਝ ਲਿਸਟਿੰਗਾਂ ਨੂੰ ਜਿਹੜੇ ਰਿਵੀਜ਼ਨ ਹੁੰਦੀ ਹੈ ਕਿ ਕਦੇ ਕਮੈਂਟ ਚੇਂਜ ਕਰਦਾ, ਕਦੇ ਫੋਟੋ ਚੇਂਜ ਕਰਦੀ, ਕਦੇ ਉੱਪਰ ਕਰਦਾ, ਕਦੇ ਥੱਲੇ ਕਰਦਾ। ਇਹ ਕੰਮ ਲੱਗਾ ਵੀ ਰਹਿਣਾ ਜੀ ਤੇ ਇਸ ਕਰਕੇ ਇਹ ਜਾਣਕਾਰੀ ਜਿਹੜੀ ਹੈ ਬੜੀ ਇੰਪੋਰਟੈਂਟ ਤੁਹਾਡੇ ਵਾਸਤੇ ਕਿ ਤੁਸੀਂ ਕਿੱਦਾਂ ਮਕਾਨ ਨੂੰ ਦੇਖਣਾ। ਹੁਣ ਅਸੀਂ ਤੁਹਾਡੇ ਨਾਲ ਇੱਕ ਜ਼ਿਕਰ ਕਰਨਾ ਚਾਹਾਂਗੇ। ਲੋਕਾਂ ਦੇ ਵਿੱਚ ਇੱਕ ਬੜਾ
ਕਨਫਿਊਜ਼ਨ ਆ ਕਿ ਰੀਕੋ ਕੀ ਹੈ, ਟੈਰੀਅਨ ਕੀ ਹੈ, HCRA ਕੀ ਹੈ, ਇਹ ਕਿੱਦਾਂ ਵੱਖੋ ਵੱਖਰੇ ਹੈਗੇ ਆ। ਆਪਾਂ ਇਹਦੇ ਬਾਰੇ ਗੱਲ ਕਰਾਂਗੇ ਅੱਜ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਰੀਅਲ ਐਸਟੇਟ ਦੇ ਨਾਲ ਜੁੜੀਆਂ ਨੇ, ਜੇ ਤੁਹਾਨੂੰ ਇਹਦੇ ਬਾਰੇ ਪਤਾ ਤਾਂ ਮੈਨੂੰ ਤੁਸੀਂ ਇੱਥੇ ਮੈਸੇਜ ਕਰਕੇ ਜ਼ਰੂਰ ਦੱਸੋ ਕਿ ਜੀ ਚੀਮਾ ਸਾਹਿਬ ਸਾਨੂੰ ਪਤਾ ਇਹਦੇ ਬਾਰੇ, ਇਹ ਕੀ ਹੈਗਾ ਕੀ ਨਹੀਂ ਹੈਗਾ। ਤੇ ਫੈਂਟਾਸਟਿਕ, ਬੜੀ ਵਧੀਆ ਗੱਲ ਹੋਏਗੀ ਜੇ ਤੁਸੀਂ ਮੈਨੂੰ ਦੱਸ ਸਕੋਗੇ। ਤੇ ਮੇਰਾ ਕੰਟੈਕਟ ਕਰਨ ਲਈ ਫੋਨ ਹੈਗਾ ਜੀ 647 333 2273। ਤੁਸੀਂ ਜੇ ਮੈਨੂੰ ਈਮੇਲ ਕਰਨੀ ਹੈ ਤਾਂ contact@paulchima.com ਦੇ ਉੱਤੇ ਮੈਨੂੰ ਕੰਟੈਕਟ ਕਰ ਸਕਦੇ ਹੋ। ਹੁਣ ਅਸੀਂ ਮੁੜ ਕੇ Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਪਾਲ ਚੀਮਾ। ਮੈਂ ਇੱਕ ਰੀਅਲ ਐਸਟੇਟ ਬ੍ਰੋਕਰ ਹਾਂ ਜੀ ਵਿਦ ਰੀਮੈਕਸ ਪ੍ਰਾਈਮ ਪ੍ਰਾਪਰਟੀਜ਼। ਮੈਂ ਇੱਕ ਮਾਰਗੇਜ ਬ੍ਰੋਕਰ ਵੀ ਹਾਂ ਅਕਾਲ ਮਾਰਗੇਜ ਇੰਕ ਦੇ ਨਾਲ, ਜਿੱਥੇ ਸਾਡਾ ਸਲੋਗਨ ਹੈ ਜੀ ਵਨਸ
we say yes, we stand behind our promise. ਤੁਸੀਂ ਦੋਨੇ ਸਰਵਿਸਾਂ ਇੱਕੋ ਪੁਆਇੰਟ ਤੇ ਲੈ ਸਕਦੇ ਹੋ, ਤੇ ਜਿਹੜੀ ਵੀ ਸਰਵਿਸ ਤੁਹਾਨੂੰ ਚਾਹੀਦੀ ਹੈ ਬੇਸ਼ੱਕ ਲੈ ਲਓ, ਤੁਹਾਨੂੰ ਕਦੇ ਵੀ ਪੁਸ਼ ਨਹੀਂ ਕੀਤਾ ਜਾਂਦਾ ਕਿ ਤੁਸੀਂ ਮੇਰੇ ਨਾਲ ਹੀ ਦੋਨੇ ਟ੍ਰੇਡਸ ਕਰੋ। ਜਿਹੜੀ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਨੇ ਆਪਣੀ ਫੋਰਕਾਸਟ ਬਣਾਈ ਹੈ ਫॉर द ਰਿਮਾਈਂਡਰ ਆਫ ਦ ਸਮਰ ਮੰਥ, ਉਹ ਕੱਢੀ ਉਹਨਾਂ ਨੇ ਜੁਲਾਈ 6 ਨੂੰ। ਉਹਨਾਂ ਨੇ ਕਿਹਾ ਕਿ ਇਹ ਹਾਇਰ ਬੋਰਿੰਗ ਕਾਸਟ ਕੰਟੀਨਿਊ ਟੂ ਇੰਪੈਕਟ ਹੋਮ ਸੇਲਸ ਇਨ ਜੂਨ 2022। ਜਿਹੜੀਆਂ ਸੇਲ ਸੀਗੀਆਂ ਉਹ 6474 ਹੋਈਆਂ, ਜਿਹੜੇ ਕਿ 41% ਪਿਛਲੇ ਸਾਲ ਦੇ ਨਾਲੋਂ ਘਟੀਆਂ ਹੋਈਆਂ ਨੇ। ਨੰਬਰ ਆਫ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹ ਵੀ ਬੜੀਆਂ ਥੱਲੇ ਚਲੇ ਗਈਆਂ ਮਈ 2022 ਦੇ ਵਿੱਚ, ਬਟ ਇਹ ਹਮੇਸ਼ਾ ਸੀਜ਼ਨਲ ਨੇਚਰ ਕਰਕੇ ਵੀ ਹੋ ਸਕਦਾ। ਐਵਰੇਜ ਸੈਲਿੰਗ ਪ੍ਰਾਈਸ ਜਿਹੜਾ 11,46,254 ਜਿਹੜਾ ਕਿ 5.3% ਪਿਛਲੇ ਸਾਲ ਦੀ ਜੂਨ ਤੋਂ ਉੱਪਰ ਹੈਗਾ, ਪਰ ਫਿਰ ਵੀ ਮੰਥਲੀ ਬੇਸਿਸ ਤੇ ਇਹ ਘਟਿਆ। MLS ਹੋਮ ਪ੍ਰਾਈਸ ਇੰਡੈਕਸ ਕੰਪੋਜ਼ਿਟ ਬੈਂਚਮਾਰਕ ਇੰਡੈਕਸ ਜਿਹੜਾ ਹੈਗਾ ਉਹ 17.9% ਪਿਛਲੇ ਸਾਲ ਨਾਲੋਂ ਹਲੇ ਵੀ ਉੱਪਰ ਆ, ਪਰ ਮੰਥ ਔਰ ਮੰਥ ਇਹ ਡਿੱਗਿਆ। ਜਿਹੜੀ ਸਾਲਾਨਾ ਕੀਮਤਾਂ ਦੇ ਵਿੱਚ ਵਾਧਾ ਹੋਇਆ ਉਹ ਜ਼ਿਆਦਾਤਰ ਹੋਇਆ ਜਿਹੜੀ ਲੈਸ ਐਕਸਪੈਂਸਿਵ ਹਾਊਸਿੰਗ ਮਾਰਕੀਟ ਹੈ, ਜਿਹੜੇ ਛੋਟੇ ਮਕਾਨ ਹੈ ਜਿਹਨੂੰ ਸਟਾਰਟਰ ਮਕਾਨ ਕਹਿੰਦੇ, ਜਿਵੇਂ ਕਿ ਟਾਊਨ ਹੋਮ ਹੋ ਗਏ, ਕੰਡੋਮੀਨੀਅਮ ਹਾਊਸਿਸ ਹੋ ਗਏ, ਇਹਨਾਂ ਦੇ ਵਿੱਚ ਪ੍ਰਾਈਸ ਬਹੁਤ ਘੱਟ ਡਿੱਗਦੇ ਆ। ਜਿਹੜੀਆਂ ਮਕਾਨ ਦੀਆਂ ਜਿਹੜੀਆਂ ਕੀਮਤ ਸੇਲਾਂ ਨੇ ਉਹਦਾ ਇੰਪੈਕਟ ਜਿਹੜਾ ਅਫੋਰਡੇਬਿਲਿਟੀ ਚੈਲੰਜ ਕਰਕੇ ਹੋਇਆ, ਕਿਉਂਕਿ ਜੋ ਰੇਟ ਵਧੇ ਆ ਲੋਕਾਂ ਦੀ ਸਰਵਿਸ ਰੇਸ਼ੋ ਅਫੈਕਟ ਹੋਈ ਹੈ। ਦੂਸਰਾ ਸਾਈਕੋਲੋਜੀਕਲ ਇਫੈਕਟ ਆ, ਲੋਕੀ ਡਰੇ ਹੋਏ ਆ। ਸੋ ਇਹ ਜਿਹੜੀਆਂ ਕੰਡੀਸ਼ਨਾਂ ਨੇ ਇਹ ਫॉर द ਰਿਮਾਈਂਡਰ ਆਫ ਦ ਸਮਰ ਮੰਥਸ ਰਹਿਣਗੀਆਂ। ਜਦੋਂ ਮਕਾਨਾਂ ਦੀਆਂ ਕੀਮਤਾਂ ਸਟੇਬਲਾਈਜ਼ ਹੋਣਗੀਆਂ ਉਦੋਂ ਹੀ ਕਹਿੰਦੇ ਆ ਬਾਇਰ ਮਾਰਕੀਟ ਦੇ ਵਿੱਚ ਦੁਬਾਰਾ ਆਣੇ ਸ਼ੁਰੂ ਹੋਣਗੇ, ਈਵਨ ਦੇ ਮੇ ਹੈਵ ਟੂ ਪੇ ਦ ਹਾਇਰ ਕਾਸਟ। ਕਹਿੰਦੇ ਕਿ ਨੰਬਰ ਆਫ ਜਿਹੜੀਆਂ ਸੇਲਾਂ ਨੇ ਭਾਵੇਂ ਘਟੀਆਂ ਨੇ, ਨਵੀਆਂ ਲਿਸਟਿੰਗਾਂ ਜਿਹੜੀਆਂ ਨੇ ਉਹ ਥੋੜਾ ਜਿਹਾ ਚੇਂਜ ਹੋਇਆ ਸੇਮ ਪੀਰੀਅਡ ਦੇ ਵਿੱਚ, ਜਿਹਦੇ ਨਾਲ ਕਿ ਮਾਰਕੀਟ ਜਿਹੜੀ ਹੈ ਬੈਲੈਂਸ ਹੋ ਗਈ ਹੈ। ਲਿਸਟਿੰਗ ਜਿਹੜੀਆਂ ਨੇ ਇੱਕ ਬੜਾ ਕਹਿੰਦੇ ਆ ਇੰਪੋਰਟੈਂਟ ਕ੍ਰਾਈਟੇਰੀਆ ਹੋਣਾ ਜਿਹਦੇ ਤੇ ਸਾਨੂੰ ਨਜ਼ਰ ਰੱਖਣੀ ਪੈਣੀ ਹੈ ਕਿ ਕਿੱਦਾਂ ਹੋ ਰਿਹਾ। ਅਨਐਮਪਲੋਇਮੈਂਟ ਰੇਟ ਜਿਹੜਾ ਲਓ ਹੈ, ਮੈਜੋਰਿਟੀ ਆਫ ਹਾਊਸ ਹੋਲਡਸ ਆਰ ਇਨ ਅ ਪੋਜੀਸ਼ਨ ਵੇਅਰ ਦੇ ਨੀਡ ਟੂ ਸੈਲ देयर ਹਾਊਸ। If would-be seller decide to take a wait-and-see attitude over the next few months, it is possible that active listings could trend lower as well. ਇਹਦੇ ਨਾਲ ਮਾਰਕੀਟ ਕੰਡੀਸ਼ਨ ਹੋਰ ਟਾਈਟ ਹੋ ਜਾਣਗੀਆਂ, ਪ੍ਰੋਵਾਈਡਿੰਗ ਸਪੋਰਟ ਟੂ ਪ੍ਰਾਈਸ। ਜਦੋਂ ਲਿਸਟਿੰਗਾਂ ਘਟ ਜਾਣਗੀਆਂ ਪ੍ਰਾਈਸ ਫਿਰ ਜਿਹੜੇ ਆ ਸਟੇਬਲ ਹੋ ਜਾਣਗੇ। ਇਹ ਚੀਫ ਐਨਾਲਿਸਟ ਜਿਹੜਾ ਹੈਗਾ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਜੇਸਨ ਮਰਸਰ, ਉਹਨਾਂ ਵੱਲੋਂ ਇਹ ਕਿਹਾ ਗਿਆ। ਉਹ ਕਹਿੰਦੇ ਕਿ ਜਿਹੜਾ ਸਾਡਾ ਰੀਜਨ ਹੈ GTA ਦਾ ਕੰਟੀਨਿਊਸ ਟੂ ਗਰੋ ਬਿਕਾਜ਼ ਵੀ ਅਟਰੈਕਟ ਪੀਪਲ ਐਂਡ ਬਿਜ਼ਨੈਸਿਸ ਫਰੋਮ ਆਲ ਅਰਾਊਂਡ ਦ ਵਰਲਡ। ਆਲ ਆਫ these people will require a place to live, whether they choose to buy or rent. Despite the shorter term impact of higher borrowing cost, housing demand will remain strong over the long term, as long as we can produce homes within which people can live. So policy maker ਕੰਮ ਕਰ ਰਹੇ ਆਪੋ ਆਪਣਾ। ਸਿਟੀ ਆਫ ਟੋਰਾਂਟੋ ਦੇ ਵਿੱਚ ਜਿਹੜਾ 416 ਏਰੀਆ ਉੱਤੇ ਸੇਲਾਂ ਹੋਈਆਂ 2422। ਐਵਰੇਜ ਪ੍ਰਾਈਸ ਜਿਹੜਾ ਦੱਸਿਆ ਗਿਆ 416 ਰੀਜਨ ਦੇ ਵਿੱਚ ਉਹ 11,52,175 ਡਾਲਰ। ਨਵੀਆਂ ਲਿਸਟਿੰਗਾਂ 5988 ਆਈਆਂ, ਸੇਲਸ 3835 ਹੋਈਆਂ। ਐਵਰੇਜ ਪ੍ਰਾਈਸ ਜਿਹੜਾ ਹੈਗਾ 2021 ਦਾ ਉਹ ਸੀਗਾ ਜੀ 10,78,684। ਇਹ ਆਪਾਂ 2021 ਤੇ 2022 ਦਾ ਡਾਟਾ ਕੰਪੇਅਰ ਕਰ ਰਹੇ ਹਾਂ। 2022 ਦੇ ਵਿੱਚ ਸੇਲਾਂ ਹੋਈਆਂ 2422, 2021 ਦੇ ਵਿੱਚ ਸੇਲਾਂ ਹੋਈਆਂ ਸੀ 3835। 2021 ਦੇ ਵਿੱਚ ਪ੍ਰਾਈਸ ਸੀਗਾ 10,78,684। 2022 ਦੇ ਵਿੱਚ ਪ੍ਰਾਈਸ ਹੈਗਾ ਜੀ 11,52,175 ਡਾਲਰ 75। 905 ਜਿਹੜਾ ਰੈਸਟ ਆਫ ਜਿਹੜਾ GT ਹੈ ਸਿਟੀ ਆਫ ਟੋਰਾਂਟੋ ਦਾ 416 ਕੋਡ ਹੈ ਜੀ। ਰੈਸਟ ਆਫ ਏਰੀਆ ਜਿਹੜਾ 905 ਕੋਡ ਖਵਾਉਂਦਾ ਜੀ।
ਉੱਥੇ ਹੋਈਆਂ 4052 ਸੇਲਾਂ, 11,42,700 ਤੇ $15 ਪ੍ਰਾਈਸ ਐਵਰੇਜ ਨਿਕਲਿਆ ਜੀ। 10,359 ਨਵੇਂ ਮਕਾਨ ਮਾਰਕੀਟ ਦੇ ਵਿੱਚ ਆਏ। ਪਿਛਲੇ ਸਾਲ ਇਸੇ ਮਹੀਨੇ ਦੇ ਵਿੱਚ 7218 ਸੇਲਾਂ ਹੋਈਆਂ ਸੀਗੀਆਂ, ਜਦ ਕਿ ਹੁਣ ਹੋਈਆਂ 4052। ਪਿਛਲੇ ਸਾਲ ਕੀਮਤ ਸੀਗਾ 10,94,467, ਹੁਣ ਹੈਗੀ ਹੈ 11,42,715। ਅਸੀਂ ਮੋਰ ਔਰ ਲੈਸ ਪਿਛਲੇ ਪ੍ਰਾਈਜ਼ਾਂ ਦੇ ਜਾ ਰਹੇ ਹਾਂ। We are buying houses today at 2020 or 2021 prices. So TREB MLS ਸਿਸਟਮ ਦੇ ਵਿੱਚ ਜਿਹੜੇ ਸੇਲਜ਼ ਐਂਡ ਐਵਰੇਜ ਪ੍ਰਾਈਸ ਬਾਈ ਹੋਮ ਟਾਈਪ ਦੱਸੀਆਂ ਗਈਆਂ ਉਹ ਇਦਾਂ ਨੇ। ਜੂਨ 1 ਤੋਂ ਲੈ ਕੇ ਜੂਨ 30 ਤੱਕ ਡਿਟੈਚਡ ਮਕਾਨ 416 ਜ਼ੋਨ ਦੇ ਵਿੱਚ ਉਹਨਾਂ ਦਾ ਜਿਹੜੀ ਐਵਰੇਜ ਪ੍ਰਾਈਸ ਸੀਗਾ ਜੀ ਉਹ ਸੀਗਾ 17,37,012। 2022 ਦੀ ਗੱਲ ਹੋ ਰਹੀ ਹੈ ਜੀ। 17,37,012 ਡੀਟੈਚ ਦਾ ਮਕਾਨ 416 ਰੀਜਨ ਦੇ ਵਿੱਚ। 905 ਰੀਜਨ ਦੇ ਵਿੱਚ ਹੈਗਾ ਜੀ 13,61,862 $13,61,862 ਇਹ ਐਵਰੇਜ ਪ੍ਰਾਈਸ ਨੇ 416 ਤੇ 905 ਦੇ ਵਿੱਚ। ਸਾਲਾਨਾ ਫਰਕ ਜਿਹੜਾ ਪ੍ਰਾਈਸ ਦੇ ਵਿੱਚ ਪਿਆ ਉਹ ਇਹ ਪਿਆ ਕਿ 416 ਦੇ ਵਿੱਚ 2.4% ਮਕਾਨਾਂ ਦੀ ਕੀਮਤਾਂ ਵਧੀਆਂ, 905 ਦੇ ਵਿੱਚ ਵੀ 2.4% ਵਧੀਆਂ। ਜਿਹੜੇ ਸੈਮੀ ਡਿਟੈਚਡ ਮਕਾਨ ਸੀਗੇ 416 ਰੀਜਨ ਦੇ ਵਿੱਚ $13,43,300 ਤੇ $78 ਦੇ ਵਿਕੇ, ਜਦਕਿ 905 ਦੇ ਵਿੱਚ ਇਹ ਵਿਕਿਆ $9,87,009। ਇੱਕ ਹੈਗਾ ਸਿਟੀ ਆਫ ਟੋਰਾਂਟੋ, ਇੱਕ ਹੈਗਾ ਰੈਸਟ ਆਫ GTA। ਇਹਦਾ ਮਤਲਬ ਹੈ ਕਿ ਐਵਰੇਜ ਪ੍ਰਾਈਸ ਚੇਂਜ ਜਿਹੜਾ ਪਿਛਲੇ ਸਾਲ ਨਾਲ ਹੋਇਆ 5.9% ਦਾ ਪ੍ਰਾਈਸ ਹੋਇਆ 416 ਜ਼ੋਨ ਦੇ ਵਿੱਚ। 905 ਜ਼ੋਨ ਦੇ ਵਿੱਚ ਸੈਮੀ ਦਾ ਪ੍ਰਾਈਸ 7.8% ਇਨਕਰੀਜ਼ ਹੋਇਆ ਲਾਸਟ ਈਅਰ ਦੇ ਨਾਲ। ਟਾਊਨ ਹੋਮ ਜਿਹੜੀ ਹੈ ਉਹਨਾਂ ਦੀ ਐਵਰੇਜ ਕੀਮਤ 416 ਦੇ ਵਿੱਚ ਸੀਗੀ $10,27,050। 905 ਰੈਸਟ ਆਫ GTA ਦੇ ਵਿੱਚ ਸੀਗੀ 9,06,311। ਕੰਡੋ ਅਪਾਰਟਮੈਂਟ ਜਿਹੜੇ ਆ ਵਿਕੇ ਹੈਗੇ ਜੀ $7,71,267 ਦੇ 416 ਜ਼ੋਨ ਦੇ ਵਿੱਚ। 6,92,598 ਦੇ ਵਿਕੇ ਹੈ ਜੀ 905 ਦੇ ਵਿੱਚ, ਜਿਹੜਾ ਕਿ 13.2% ਪਿਛਲੇ ਸਾਲ ਨਾਲੋਂ ਵਾਧਾ ਦੱਸਿਆ ਗਿਆ। ਜੂਨ 2022 ਜੇ ਅਸੀਂ ਓਵਰਆਲ ਕਰੀਏ ਕਿ MLS ਦੇ ਵਿੱਚ ਹੋਮ ਪ੍ਰਾਈਸ ਇੰਡੈਕਸ ਕਿੱਦਾਂ ਚੇਂਜ ਹੋ ਰਿਹਾ ਹੈ, ਤੇ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਦੇ ਓਵਰਆਲ ਹਰ ਤਰ੍ਹਾਂ ਦੇ ਮਕਾਨਾਂ ਦੇ ਉੱਤੇ 17.99% ਦਾ ਵਾਧਾ ਦੱਸਿਆ ਗਿਆ। ਜਿਹੜੇ ਡੀਟੇਲਸ ਹੈਗੇ 16.44% ਵਧੇ ਆਲ ਓਵਰ ਟੋਰਾਂਟੋ GTA। ਸਿੰਗਲ ਫੈਮਿਲੀ ਅਟੈਚ ਜਿਹੜੇ ਕਿ ਸੈਮੀਜ਼ ਆ ਜਾਂਦੇ ਆ ਉਹ ਵਿਕੇ 17.76% ਓਵਰ ਲਾਸਟ ਈਅਰ। ਟਾਊਨ ਹਾਊਸਿਸ ਦਾ ਜਿਹੜਾ ਪ੍ਰਾਈਸ ਹੈ ਉਹ 20.49% ਹਾਲੇ ਵੀ ਉੱਪਰ ਹੈ ਪਿਛਲੇ ਸਾਲ ਨਾਲੋਂ। ਅਪਾਰਟਮੈਂਟ ਜਿਹੜੇ 23.36% ਉੱਪਰ ਹੈ। ਪੀਲ ਰੀਜਨ ਦੇ ਵਿੱਚ ਹਰ ਤਰ੍ਹਾਂ ਦੇ ਮਕਾਨ ਜਿਹੜੇ ਆ ਪਿਛਲੇ ਸਾਲ ਨਾਲੋਂ 21.99% ਵਧੇ ਆ। ਡੀਟੈਚ ਜਿਹੜੇ ਆ 20.91% ਵਧੇ ਆ। ਰੋ ਹਾਊਸਿਸ ਜਾਂ ਸੈਮੀ ਜਿਹੜੇ ਹੈਗੇ 20.97% ਵਧੇ, ਇੱਕੋ ਜਿਹੀ ਹੈ। ਟਾਊਨ ਹੋਮ 24.18% ਵਧੇ ਤੇ 28.20% ਦਾ ਰੇਟ ਵਧਿਆ ਅਪਾਰਟਮੈਂਟਾਂ ਦੇ ਵਿੱਚ। ਇਹ ਸੀਗਾ ਓਵਰਆਲ ਮਾਰਕੀਟ ਦੀ ਕੀਮਤ ਕੀ ਚੱਲ ਰਹੀ ਹੈ। ਜਿਹੜੀਆਂ ਇਸ ਵਕਤ ਇਹ ਕੀਮਤਾਂ ਤੁਹਾਡੇ ਸਾਹਮਣੇ ਹੋ ਰਹੀਆਂ ਤੁਹਾਨੂੰ ਕਲੀਅਰ ਕੱਟ ਦੱਸ ਰਹੇ ਆ ਕਿ ਮਾਰਕੀਟ ਦੇ ਵਿੱਚ ਰੇਟ ਜਿਹੜੇ ਹੈ ਹਾਲੇ ਵੀ ਪਿਛਲੇ ਸਾਲ ਨਾਲੋਂ ਜ਼ਿਆਦਾ ਚੱਲ ਰਹੇ ਆ। ਹਾਲੇ ਸਾਡੇ ਕੋਲ ਰੀਅਲ ਲਿਸਟ ਡਾਟਾ ਨਹੀਂ ਹੈਗਾ। ਜੇ ਮੰਥ ਔਰ ਮੰਥ ਐਵਰੇਜ ਕੱਢੀਏ ਤਾਂ ਜੂਨ 21 ਦੇ ਵਿੱਚ 5.4% ਨੈਗੇਟਿਵ ਹੋਇਆ, ਜੁਲਾਈ ਦੇ ਵਿੱਚ 1.3%। ਇਹ 21 ਦੀਆਂ ਗੱਲਾਂ ਨੇ, ਜੁਲਾਈ 21 ਦੀਆਂ। ਤੇ ਜੂਨ 22 ਦੇ ਵਿੱਚ ਪਿਛਲੇ ਮਹੀਨੇ ਨਾਲੋਂ 4.7% ਕੀਮਤਾਂ ਗਿਰੀਆਂ, 7.9% ਮਈ 'ਚ ਗਿਰੀਆਂ। ਸਭ ਤੋਂ ਜ਼ਿਆਦਾ ਜਿਹੜਾ ਡ੍ਰੌਪ ਹੋਇਆ ਜੀ ਅਪ੍ਰੈਲ ਦੇ ਵਿੱਚ ਹੋਇਆ, 14.9% ਡਿੱਗੀਆਂ। ਮਾਰਚ ਦੇ ਵਿੱਚ 13.0% ਡਿੱਗੀਆਂ। ਇਹ ਮਕਾਨਾਂ ਦੀਆਂ ਕੀਮਤਾਂ ਇਦਾਂ ਹੀ ਫਲਕਚੁਏਟ ਕਰਦੀਆਂ
ਰਹੀਆਂ। ਪਰ ਇਹ ਕੀਮਤਾਂ ਨਹੀਂ ਸੀਗੇ, ਨੰਬਰ ਆਫ ਸੇਲ ਸੀਗੇ ਜੀ। ਮੇਰੀ ਗੁਸਤਾਖੀ ਮਾਫ ਹੈ ਜੀ। ਜਿਹੜੀਆਂ ਕੀਮਤਾਂ ਘਟੀਆਂ ਨੇ ਜੀ ਉਹ ਘਟੀਆਂ ਇਹ ਮਾਰਚ ਦੇ ਵਿੱਚ 2.2% ਘਟੀਆਂ, ਜਨਵਰੀ ਦੇ ਵਿੱਚ 5% ਵਧੀਆਂ ਸੀਗੀਆਂ, ਫੈਬਰਵਰੀ ਦੇ ਵਿੱਚ 1% ਵਧੀਆਂ ਸੀਗੀਆਂ। ਉਸ ਤੋਂ ਬਾਅਦ ਮੰਥ ਓਵਰ ਮੰਥ ਇਹ ਘਟਨੇ ਸ਼ੁਰੂ ਹੋਈਆਂ। ਮਾਰਚ ਦੇ ਵਿੱਚ 2.2% ਘਟੀਆਂ, ਅਪ੍ਰੈਲ ਦੇ ਵਿੱਚ 3.7% ਘਟੀਆਂ, ਪਿਛਲੇ ਮਹੀਨੇ ਨਾਲੋਂ 2.7% ਘਟੀਆਂ ਮਈ ਦੇ ਵਿੱਚ ਅਪ੍ਰੈਲ ਨਾਲੋਂ, ਤੇ ਜੂਨ 'ਚ 3% ਕੀਮਤਾਂ ਘਟੀਆਂ ਮਕਾਨਾਂ ਦੀਆਂ। ਇਹ ਸਾਰੀ ਰਿਪੋਰਟ ਜਿਹੜੀ ਹੈ ਮੇਰੇ ਕੋਲ ਅਵੇਲੇਬਲ ਹੈ, ਤੁਹਾਨੂੰ ਚਾਹੀਦੀ ਹੋਏ ਮੇਰੇ ਤੋਂ ਕਾਲ ਕਰਕੇ ਲੈ ਲਿਓ 6473332273 ਦੇ ਉੱਤੇ। ਪਾਲ ਚੀਮਾ ਹਮੇਸ਼ਾ ਤੁਹਾਡੇ ਵਾਸਤੇ ਹਾਜ਼ਰ ਹੈ, ਤੁਹਾਡੀ ਮਦਦ ਕਰਨ ਵਾਸਤੇ, ਜਿੱਦਾਂ ਤੁਹਾਨੂੰ ਚਾਹੀਦੀ ਹੈ, ਰੀਅਲ estate ਵਾਸਤੇ, ਮੌਰਗੇਜ ਵਾਸਤੇ। ਅਸੀਂ ਹੁਣ ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਮੌਰਗੇਜਸ ਬਾਰੇ। ਮੌਰਗੇਜ ਦੀਆਂ ਕੀਮਤਾਂ, ਰੇਟ ਜਿਹੜੇ ਆ ਵੱਧ ਰਹੇ ਆ, ਬੇਅਰਿੰਗ ਕਾਸਟ ਜਿਹੜੀ ਆ ਵੱਧ ਰਹੀ ਆ। ਤੁਹਾਡੀਆਂ ਡੀਲਾਂ ਹੋ ਸਕਦਾ ਕੁਛ ਕੁ ਨਾ ਸਿਰੇ ਲੱਗ ਰਹੀਆਂ ਹੋਣ। ਜੇ ਤੁਸੀਂ ਕਦੇ ਇਹੋ ਜਿਹੇ ਹਾਲਾਤ 'ਚ ਫਸ ਗਏ ਹੋ ਤਾਂ ਡੀਲ ਸਟਕ ਹੋ ਗਈ ਹੈ, ਸਾਡੇ ਕੋਲ ਕੰਪਨੀਆਂ ਨੇ ਜੀ ਜਿਹੜੀਆਂ ਕਿ ਤੁਹਾਡੇ ਮੌਰਗੇਜ ਨੂੰ ਸਿਰੇ ਲਾ ਸਕਦੀਆਂ ਨੇ। ਤੁਸੀਂ ਇੱਕ ਵਾਰੀ ਸਾਨੂੰ ਕੰਟੈਕਟ ਜ਼ਰੂਰ ਕਰ ਲਿਓ ਇਸ ਤੋਂ ਪਹਿਲਾਂ ਕਿ ਤੁਸੀਂ ਆਫਰ ਦੇ ਉੱਤੇ ਆਪਣਾ ਡਿਪੋਜ਼ਿਟ ਛੱਡਣ ਨੂੰ ਤਿਆਰ ਹੋ ਜਾਓ। ਤੁਸੀਂ ਕਹੋ ਜੀ ਮੈਂ ਮਕਾਨ ਨਹੀਂ ਖਰੀਦਣਾ, ਛੱਡ ਦੇਣਾ। ਇਹਦੇ ਲਈ ਚੰਗਾ ਇਹ ਹੈ ਕਿ ਤੁਸੀਂ ਆਪਣੇ ਇਸ ਮਕਾਨ ਦੀ ਜਿਹੜੀ ਟ੍ਰਾਂਜੈਕਸ਼ਨ ਹੈ ਉਹ ਸਿਰੇ ਲਗਾਓ, ਪਰ ਸਾਡੇ ਨਾਲ ਗੱਲ ਇਹ ਕਰੋ ਕਿ ਤੁਹਾਨੂੰ ਸੈਕਿੰਡ ਫੰਡਿੰਗ ਕਿੱਥੋਂ ਕਰਾ ਕੇ ਦੇ ਸਕਦੇ ਹਾਂ ਤਾਂ ਕਿ ਤੁਹਾਡੀ ਡੀਲ ਜਿਹੜੀ ਹੈ ਕਲੋਜ਼ ਹੋ ਸਕੇ। ਆਪਣਾ ਡਿਪੋਜ਼ਿਟ ਤੁਸੀਂ ਪ੍ਰੋਟੈਕਟ ਕਰੋ, ਇਹ ਬਹੁਤ ਹੀ ਇੰਪੋਰਟੈਂਟ ਹੈ। ਅਸੀਂ ਇੱਦਾਂ ਤੁਹਾਡੇ ਨਾਲ ਗੱਲ ਕਰਦੇ ਰਹਾਂਗੇ ਮੌਰਗੇਜ ਬਾਰੇ। ਮੌਰਗੇਜ ਵਿੱਚ ਲੋਕੀ ਕੰਸੋਲੀਡੇਟ ਕਰਦੇ ਆ ਜਿੰਨੇ ਦਾ ਡੈਟ ਹੈਗੇ ਅੱਜ ਕੱਲ੍ਹ, ਕਿਉਂਕਿ ਡੈਟ ਜਿਹੜਾ 180-84% ਤੋਂ ਉੱਪਰ ਗਿਆ ਹੋਇਆ। ਸੋ ਉਹਦੇ ਲਈ ਸਭ ਤੋਂ ਵਧੀਆ ਤਰੀਕਾ ਕੀ ਹੈ ਕਿ ਤੁਸੀਂ ਡੈਟ ਨੂੰ ਕੰਸੋਲੀਡੇਟ ਕਰ ਲਵੋ। ਇੱਕ ਸਿੰਪਲ ਪੇਮੈਂਟ ਮੌਰਗੇਜ ਵਿੱਚ ਬਲੈਂਡ ਕੀਤਾ ਜਾ ਸਕਦਾ, ਕਿਉਂਕਿ ਤੁਸੀਂ ਕ੍ਰੈਡਿਟ ਕਾਰਡ ਦੇ ਉੱਤੇ 28-29% ਜੇ ਬੈਲੈਂਸ ਪੇਮੈਂਟ ਤੇ ਕਰ ਰਹੇ ਹੋ, ਇਟ ਇਜ਼ ਵੈਰੀ ਬੈਟਰ ਕਿ ਤੁਸੀਂ ਉਹਦੇ ਲਈ ਮੌਰਗੇਜ ਲਵੋ। ਆਪਣੇ ਮਕਾਨ ਦੀ ਮੌਰਗੇਜ ਬਲੈਂਡ ਕਰਕੇ ਉਹਨੂੰ ਤੁਸੀਂ ਸਸਤੀਆਂ ਕਿਸ਼ਤਾਂ ਜਿਹੜੀਆਂ ਪੇ ਕਰਨੇ ਸ਼ੁਰੂ ਕਰੋ ਤਾਂ ਕਿ ਤੁਹਾਡੇ ਘਰ ਦੇ ਵਿੱਚ ਕੈਸ਼ ਫਲੋ ਇਨਕਰੀਜ਼ ਹੋ ਸਕੇ। ਇਟ ਇਜ਼ ਵੈਰੀ ਇੰਪੋਰਟੈਂਟ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝੋ। ਡਿਟੇਲ ਜਾਣਕਾਰੀ ਲੈਣ ਲਈ ਮੈਨੂੰ 647-333-2273 ਤੇ ਕਦੇ ਵੀ ਕਾਲ ਕਰ ਲਿਓ। ਮੈਂ ਹਮੇਸ਼ਾ ਤੁਹਾਡੇ ਸਾਹਮਣੇ ਤੁਹਾਡੀ ਮਦਦ ਕਰਨ ਨੂੰ ਤਿਆਰ ਬੈਠਾ। ਇਹ ਗੱਲਾਂ ਜਿਹੜੀਆਂ ਨੇ ਬਹੁਤ ਹੀ ਕੀਮਤੀ ਨੇ, ਇਹਨਾਂ ਨੂੰ ਇਹ ਨਾ ਸੋਚੋ ਯਾਰ ਪਤਾ ਨਹੀਂ ਇਹ ਆਪਣੇ ਫਾਇਦੇ ਲਈ ਕਹਿ ਰਿਹਾ। ਜੇ ਤੁਹਾਨੂੰ ਆਪਣਾ ਫਾਇਦਾ ਨਹੀਂ ਲੱਗੂਗਾ ਤੇ ਬੇਸ਼ੱਕ ਤੁਸੀਂ ਕੋਈ ਪ੍ਰੋਡਕਟ ਨਾ ਲਿਓ। ਅਸੀਂ ਲੋਕਾਂ ਨੂੰ 2-2000 2,500 ਤੱਕ ਕੈਸ਼ ਫਲੋ ਇਨਕਰੀਜ਼ ਕਰਕੇ ਵੀ ਦਿੱਤਾ। ਤੁਹਾਡੇ ਲਈ ਵੀ ਅਸੀਂ ਇਹੋ ਜਿਹਾ ਕੰਮ ਕਰ ਸਕਦੇ ਹਾਂ। ਕੰਸੋਲੀਡੇਸ਼ਨ ਆਫ ਡੈਟ ਜਿਹੜਾ ਉਹ ਇੱਕ ਇਹੋ ਜਿਹਾ ਫੀਚਰ ਆ, ਕਿਉਂਕਿ ਤੁਸੀਂ ਮੌਰਗੇਜ ਉੱਤੇ ਹਾਲੇ ਵੀ ਮੰਨ ਲਓ 6% ਇੰਟਰਸਟ ਪੇ ਕਰ ਰਹੇ ਹੋ, ਪਰ ਤੁਹਾਡੇ ਕ੍ਰੈਡਿਟ ਕਾਰਡ ਉੱਤੇ 22, 24, 28, 29% ਦਾ ਰੇਟ ਤਾਂ ਬਹੁਤ ਜ਼ਿਆਦਾ ਨਾ। ਫਿਰ ਕਿਸੇ ਪੇਮੈਂਟ, ਕੋਈ ਪੇਮੈਂਟ ਤੁਹਾਡੀ ਜਾ ਰਹੀ ਹੈ ਜੀ 1 ਤਰੀਕ ਨੂੰ, ਕੋਈ ਜਾ ਰਹੀ ਹੈ 10 ਤਰੀਕ ਨੂੰ, ਕੋਈ ਜਾ ਰਹੀ ਹੈ 15 ਤਰੀਕ ਨੂੰ, ਕੋਈ ਜਾ ਰਹੀ ਹੈ 18 ਤਰੀਕ ਨੂੰ। ਉਹਦੇ ਨਾਲ ਬਰਕਤ ਹੀ ਨਹੀਂ ਪੈਂਦੀ। ਕਿੰਨਾ ਸੌਖਾ ਕੰਮ ਹੋ ਜਾਂਦਾ ਜੇ ਅਸੀਂ ਤੁਹਾਨੂੰ ਇੱਕੋ ਟਾਈਮ ਦੇ ਉੱਤੇ ਪੇਮੈਂਟ ਕਰਵਾ ਦਈਏ, ਘੱਟ ਹੋਵੇ ਪੇਮੈਂਟ ਓਵਰਆਲ, ਤੁਸੀਂ ਕ੍ਰੈਡਿਟ ਕਾਰਡ ਪੇ ਆਫ ਕਰੋ, ਆਪਣਾ ਕ੍ਰੈਡਿਟ ਜਿਹੜਾ ਉਹਨੂੰ ਇੰਪਰੂਵ ਕਰਨਾ ਸ਼ੁਰੂ ਕਰੋ, ਤੁਹਾਡੀ ਲਾਈਫ ਜਿਹੜੀ ਹੈ ਵੇ ਬੈਟਰ ਹੋ ਸਕਦੀ। ਮੈਨੂੰ ਕਾਲ ਕਰ ਲਿਓ ਇਹ ਚੀਜ਼ਾਂ ਸਮਝਣ ਵਾਸਤੇ 6473332273 ਦੇ ਉੱਤੇ ਕਿ ਇਹ ਕਿੱਦਾਂ ਸੰਭਵ ਹੈ ਕਿ ਤੁਹਾਨੂੰ ਵਧੀਆ ਰੇਟ ਵੀ ਮਿਲ ਜਾਵੇ, ਤੁਹਾਡੇ ਕੈਸ਼ ਫਲੋ ਵੀ ਵੱਧ ਜਾਵੇ। ਇਹ ਕੋਈ ਰਾਕਟ ਸਾਇੰਸ ਨਹੀਂ ਗੀ, ਇਹ ਸਮਝਣ ਵਾਲੀ ਗੱਲ ਹੈ। ਤੁਸੀਂ ਮੈਨੂੰ ਜਦੋਂ ਵੀ ਤੁਹਾਡਾ ਟਾਈਮ ਲੱਗੇ ਮੇਰੇ ਨਾਲ ਮੁਲਾਕਾਤ ਕਰ ਸਕਦੇ ਹੋ। ਮੈਂ ਮਿਲਣ ਤਿਆਰ ਹਾਂ। ਮੈਂ ਉਹਨਾਂ ਬੰਦਿਆਂ 'ਚ ਨਹੀਂ ਹਾਂ ਜਿਹੜਾ ਕਹੂਗਾ ਜੀ ਮੈਂ ਬਹੁਤ ਬਿਜ਼ੀ ਹਾਂ। ਮੈਂ ਹਰ ਵੇਲੇ ਹਰ ਕਿਸੇ ਲਈ ਅਵੇਲੇਬਲ ਹਾਂ। ਤੇ ਇੱਦਾਂ ਸਾਡੇ ਪ੍ਰੋਗਰਾਮ ਜੁੜੇ ਰਹੋ। ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਫਿਰ ਹਾਜ਼ਰ ਹੁੰਦੇ ਹਾਂ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600.
Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at unit number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24-RETV is heard over so many different channels. If you want to promote your business for free, call me at 647-333-2273. You can also send your artwork to contact@paulchima.com. We are here to be partners in your business success. 647-333-2273. PC24-RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਤੇ ਇਸ ਪ੍ਰੋਗਰਾਮ ਦਾ ਪ੍ਰੋਗਰਾਮਰ 1 and 1 man army। ਅੱਜ ਤੁਹਾਨੂੰ ਸ਼ੇਅਰ ਕੀਤੀ ਹੈ ਕਿ ਮਾਰਕੀਟ ਦੀ ਆਊਟਲੁੱਕ ਕੀ ਹੈਗੀ ਟੋਰਾਂਟੋ ਰੀਜਨਲ ਰਜਿਸਟਰਡ ਬੋਰਡ ਦੇ ਨਾਲ। ਕੋਈ ਏਡੀ ਵੱਡੀ ਗੱਲ ਨਹੀਂ। ਸੈਲਰਸ ਤੁਸੀਂ ਜਸਟ ਹੈਂਗ ਇਨ ਦੇਅਰ, ਕਿਉਂਕਿ ਇਹ ਸਿਚੁਏਸ਼ਨ ਜਿਹੜੀ ਹੈ ਬੜੀ ਜਲਦੀ ਖਤਮ ਹੋ ਜਾਣੀ ਆ। ਜੇ ਤੁਸੀਂ ਮਕਾਨ ਵੇਚਣਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਹੌਸਲਾ ਰੱਖੋ, ਆਪਣੇ ਪ੍ਰੋਫੈਸ਼ਨਲ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਉਹ ਤੇ ਟਰਸਟ ਰੱਖੋ। ਜੇ ਤੁਹਾਨੂੰ ਲੱਗਦਾ ਕਿ ਉਹਨੇ ਕੁਝ ਕੰਮ ਨਹੀਂ ਠੀਕ ਕੀਤਾ, ਉਹਨੂੰ ਕਾਲ ਕਰਕੇ ਦੱਸ ਦਿਓ ਕਿ ਮੈਂ ਇਹ ਚਾਹੁੰਦੀ ਹਾਂ ਕਿ ਤੂੰ ਨਹੀਂ ਕੀਤਾ, ਇਹਨੂੰ ਕਰੇ, ਇਹ ਤੂੰ ਕਮਿਟ ਕੀਤਾ ਸੀ ਉਹ ਕਰੇ। ਇਹ ਇੰਪੋਰਟੈਂਟ ਹੈ ਜੀ। ਇਹ ਗੱਲਾਂ ਕਰ ਲਓਗੇ ਤਾਂ ਸਾਰੀਆਂ ਗੱਲਾਂ ਠੀਕ ਨੇ। ਬਿਊਰੋ ਬੈਂਕ ਆਫ ਮੌਂਟਰੀਅਲ ਦੀ ਜਿਹੜੀ ਸਮਰੀ ਹੈ ਇਨਫਲੇਸ਼ਨ ਮੋਨੀਟਰ ਜਿਹੜਾ ਉਹਨਾਂ ਦਾ ਹੈਗਾ ਜੁਲਾਈ 11 ਦਾ, ਉਹ ਕਹਿੰਦੇ ਆ ਕਿ ਬੜਾ while there are some signs of easing prices, oil and gas, food ਜਿਹੜਾ ਹੈਗਾ strong wage growth ਜਿਹੜੀ ਹੈ continues to add to inflationary pressure। ਕਹਿੰਦੇ ਬਾਕੀ ਚੀਜ਼ਾਂ ਦੇ ਉੱਤੇ ਅਸਰ ਦੇਖ ਰਿਹਾ ਜੀ, ਚੀਜ਼ਾਂ ਦੀਆਂ ਕੀਮਤਾਂ ਘਟ ਰਹੀਆਂ, ਬੜੀ ਵਧੀਆ ਗੱਲ ਹੈ। ਪਰ ਜਿਹੜੀ ਵੱਡਾ ਚੱਕਰ ਪੈ ਰਿਹਾ
क्योंकि एम्प्लॉयज़ ਜਿਹੜੇ ਆ ਕੰਮ ਤੇ ਨਹੀਂ ਆ ਰਹੇ ਵਾਪਸ 70% ਤੋਂ ਜ਼ਿਆਦਾ ਜੌਬ ਵੈਕੈਂਸੀਜ਼ ਓਪਨ ਹੈ ਜਿਹੜੇ ਕਿ ਪ੍ਰੀ ਪੈਂਡੈਮਿਕ ਲੈਵਲ ਤੋਂ ਵੀ ਜ਼ਿਆਦਾ ਨੇ। ਇਸ ਕਰਕੇ ਉਹ ਕਹਿੰਦੇ ਆ ਕਿ ਵੇਜ ਪ੍ਰੈਸ਼ਰ ਜ਼ਿਆਦਾ, ਲੋਕਾਂ ਨੂੰ ਜ਼ਿਆਦਾ ਕੰਮ ਕਰਨਾ ਪੈ ਰਿਹਾ ਤੇ ਕਿਉਂ ਨਾ ਪੈਸੇ ਜ਼ਿਆਦਾ ਮੰਗਣ। ਅੱਗੇ ਹੁੰਦਾ ਵੀ ਕਿੰਨਾ ਵੇਜ ਪ੍ਰੈਸ਼ਰ, ਕਿੰਨੇ ਕੁ ਲੋਕਾਂ ਦੀਆਂ ਤਨਖਾਹਾਂ ਵੱਧਦੀਆਂ ਨੇ। ਉਹ ਕਹਿੰਦੇ ਆ ਜੂਨ ਦੇ ਵਿੱਚ ਜਿਹੜੀ ਜੌਬ ਰਿਪੋਰਟ ਹੈ ਉਹਨੇ ਹਾਈਲਾਈਟ ਕੀਤਾ ਕਿ ਬਹੁਤ ਹੀ ਟਾਈਟ ਲੇਬਰ ਮਾਰਕੀਟ ਹੈ ਦੋਨੇ ਸਾਈਡ ਆਫ ਦਾ ਬਾਰਡਰ, ਕੈਨੇਡਾ ਦੇ ਵਿੱਚ ਵੀ US ਦੇ ਵਿੱਚ ਵੀ। ਐਵਰੇਜ ਆਵਰਲੀ ਵੇਜਸ ਜਿਹੜੇ ਆ ਉਹ ਕਹਿੰਦੇ 5.2% ਪਿਛਲੇ ਸਾਲ ਦੇ ਨਾਲੋਂ ਵਧੇ ਆ ਤੇ 3.9% ਪਿਛਲੇ ਮਹੀਨੇ ਨਾਲੋਂ ਵਧੇ ਆ। ਪਿਛਲੇ ਸਾਲ ਇਹ ਬਿਲਕੁਲ ਠੀਕ ਰਹੇ ਆ, ਪੱਧਰੇ ਰਹੇ ਆ, ਪਰ ਹੁਣ ਜਿਹੜੇ ਆ ਕੰਟਰੋਲ ਚ ਬਾਹਰ ਆ। ਅਮਰੀਕਾ ਦੇ ਵਿੱਚ ਆਵਰਲੀ ਅਰਨਿੰਗ ਜਿਹੜੀ ਹੈ 2 ਟਿਕਸ ਡ੍ਰੌਪ ਹੋਈਆਂ to 5.1% ਪਿਛਲੇ ਸਾਲ ਦੇ ਨਾਲੋਂ। ਇਟ ਰਿਮੇਨਸ ਐਲੀਵੇਟਡ, ਠੀਕ ਹੈ, ਹਾਲਾਂਕਿ ਡਿੱਗਣ ਤੋਂ ਬਾਅਦ ਵੀ 2 ਟਿਕਸ ਡਿੱਗਣ ਤੋਂ ਬਾਅਦ ਵੀ at 5.1% ਪਿਛਲੇ ਸਾਲ ਦੇ ਨਾਲੋਂ ਵਾਧਾ ਹੋਇਆ ਜਿਹੜਾ ਉਹ ਹਾਲੇ ਵੀ ਕਹਿੰਦੇ ਐਲੀਵੇਟਡ ਹੈ। ਸਟਰੋਂਗ ਵੇਜ ਗਰੋਥ continues to add inflationary pressure. WTI dropped to around $100. ठीक है जी, and concerns about weaknesses in China. तो WTI ਜਿਹੜਾ ਮੈਂ ਦੇਖ ਰਿਹਾ ਸੀ ਕਿ WTI किस चिड़िया का नाम है, वो कहते जी वेस्ट टैक्सस इंटरमीडिएट एक बेंचमार्क है ਜਿਹੜਾ ਕਿ ਆਇਲ ਮਾਰਕੀਟਸ ਰਿਪਰੈਜ਼ੈਂਟਿੰਗ ਆਇਲ ਪ੍ਰੋਡਿਊਸਡ ਇਨ US ਉਹ ਦੇ ਤੌਰ ਤੇ ਯੂਜ਼ ਕਰਦੇ ਆ। used by oil markets representing oil product produced in US. It is based on oil at a large tank and pipeline hub in Cushing, Oklahoma. ਜਿੱਥੋਂ ਇਹ ਕੀਤਾ ਗਿਆ। WTI ਕਹਿੰਦੇ ਆ drop ਹੋ ਗਿਆ to around $100 amid concerns about weaknesses in China. Meantime, weekly gas prices have eased up a bit after topping $5 a gallon in mid-June, although the next US CPI report, ਜਿਹੜੀ ਕਿ Wednesday ਨੂੰ ਆਉਣੀ ਹੈ, is expected to show inflation bubbling near 9%. We could see some reprieve in July's CPI report if the downward trend in energy prices holds. तो मैं पिछले जे सोशल मीडिया ਦੇ ਪੋਸਟ ਦੇਖ ਰਿਹਾ ਸੀ, ਉਹ ਕਹਿ ਰਹੇ ਸੀ ਕਿ ਜੀ $3 a gallon is again back again, which was a good thing. China's consumer price ਜਿਹੜੇ ਆ ਉਹ 2.5% ਉੱਪਰ ਹੋ ਗਿਆ ਜੂਨ ਦੇ ਵਿੱਚ ਪਿਛਲੇ ਸਾਲ ਦੇ ਨਾਲੋਂ, ਤੇ ਹਲੇ ਕਹਿੰਦੇ ਮੋਡਰੇਟ ਆਈ ਹੋਰ ਬਾਕੀ ਕੰਟਰੀਆਂ ਨਾਲੋਂ, ਪਰ ਇਹ ਬੜੀ ਤੇਜ਼ੀ ਨਾਲ ਵਧੇ ਆ। ਉਸ ਤੋਂ ਇਲਾਵਾ ਵਰਲਡ ਫੂਡ ਪ੍ਰਾਈਸ ਜਿਹੜੇ ਆ ਉਹ ਤੀਸਰੇ ਮਹੀਨੇ ਲਗਾਤਾਰ ਡਿੱਗ ਰਹੇ ਆ ਜੀ, though still near all-time high according to United Nations Food and Agriculture Organization FAO. After a record spike in March due to war in Ukraine, the basket of food commodities fell 2.3% in June. The price of wheat dropped 5.7%, making the first decline since March. ਆ ਜਿਹੜੀ ਹੈ ਟੋਟਲ ਇਨਫਲੇਸ਼ਨ ਦੀ ਆਊਟਲੁੱਕ ਹੈ ਜੀ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ, ਕਿਰਪਾ ਕਰਕੇ ਸਾਨੂੰ ਆਪਣੇ ਇਸ ਤੇ ਕਮੈਂਟ ਜ਼ਰੂਰ ਦਿਆ ਕਰੋ। ਸਾਨੂੰ ਹੌਸਲਾ ਮਿਲਦਾ ਕਿ ਸਾਡੇ ਪ੍ਰੋਗਰਾਮ ਦੀ ਕੁਆਲਿਟੀ ਇੰਪਰੂਵ ਕਰਨ ਲਈ ਤੁਸੀਂ ਸਾਨੂੰ ਮਦਦ ਕਰ ਰਹੇ ਹੋ। ਜੇ ਤੁਸੀਂ ਪ੍ਰੋਗਰਾਮ ਸਾਡਾ YouTube ਤੇ ਦੇਖ ਰਹੇ ਹੋ ਤਾਂ ਮੇਰੀ ਬੇਨਤੀ ਹੈ ਕਿ YouTube ਦੇ ਉੱਤੇ ਸਾਡੇ PC24 RETV ਚੈਨਲ ਨੂੰ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ, ਸਾਨੂੰ ਧੰਨਵਾਦ ਕਰਨ ਦਾ ਮੌਕਾ ਦਿਓ। ਸਾਨੂੰ ਬੜੀ ਖੁਸ਼ੀ ਹੋਏਗੀ ਜੇ ਤੁਸੀਂ ਸਾਨੂੰ ਇਸ ਮੁੱਦੇ ਤੇ ਸਪੋਰਟ ਕਰੋਗੇ। ਅਸੀਂ ਫੇਰ ਇੱਕ ਵਾਰੀ ਸੀਆ ਕੱਕੜ ਦੀ ਆਤਮਾ ਦੀ ਸ਼ਾਂਤੀ ਕਰਦੇ ਅਰਦਾਸ ਕਰਦੇ ਹਾਂ। ਉਹਨਾਂ ਦੇ ਪਰਿਵਾਰ ਦੇ ਦੁੱਖ ਵਿੱਚ ਖੜੇ ਹਾਂ। ਬੜੀ ਮੰਦਭਾਗੀ ਘਟਨਾ, ਸਾਰੇ ਆਨਲਾਈਨ
ਸੋਸ਼ਲ ਮੀਡੀਆ ਯੂਜ਼ਰ ਜਿਹੜੇ ਹੈਗੇ ਕਿਰਪਾ ਕਰਕੇ ਇੱਕ ਦੂਜੇ ਨੂੰ ਤੰਗ ਕਰਨਾ ਛੱਡ ਦੇਣ। ਤੁਹਾਨੂੰ ਕੋਈ ਚੀਜ਼ ਪਸੰਦ ਆਉਂਦੀ ਹੈ ਤਾਂ ਐਪਰੀਸ਼ੀਏਟ ਕਰ ਲਵੋ, ਨਹੀਂ ਪਸੰਦ ਆਉਂਦੀ ਤਾਂ ਅੱਗੇ ਨਿਕਲ ਜਾਵੋ। ਕੰਟੈਂਟ ਦੀ ਕਮੀ ਨਹੀਂ ਗੀ, ਸੜੋ ਨਾ, ਕਿਰਪਾ ਕਰਕੇ ਆਪਣੇ ਆਪ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਇੱਕ ਨੈਗੇਟਿਵ એનર્ਜੀ ਦਾ ਸਰੋਤ ਹੋ ਤਾਂ ਉਹ ਆਪਣੇ ਤੱਕ ਹੀ ਸੀਮਤ ਰੱਖੋ, ਬਾਹਰ ਨਾ ਲੈ ਕੇ ਜਾਓ। ਕਿਰਪਾ ਕਰਕੇ ਇਹ ਜ਼ਰੂਰ ਮੰਨ ਲਓ ਮੇਰੀ ਗੱਲ, ਕਿਉਂਕਿ ਦੂਸਰੇ ਜ਼ਿੰਦਗੀ ਕੱਟ ਸ਼ਾਰਟ ਕਰਨ ਦਾ ਸਾਨੂੰ ਕੋਈ ਅਖਤਿਆਰ ਨਹੀਂ ਗਾ। ਆਗਿਆ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਤੁਹਾਡੇ ਨਾਲ 10:30 ਤੋਂ 11:30 ਫਿਰ ਇਦਾਂ ਹੀ ਕੋਈ ਗੱਲਬਾਤ ਕਰਾਂਗੇ ਤੁਹਾਡੇ ਨਾਲ ਆ ਕੇ। ਰੱਬ ਰਾਖਾ ਜੀ। ਬਾਏ। PC24 ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪੌਲ ਚੀਮਾ ਤੇ ਅੱਜ ਆਪਾਂ ਕਈ ਜ਼ਰੂਰੀ ਗੱਲਾਂ ਕਰਾਂਗੇ। ਹਮੇਸ਼ਾ ਵਾਂਗ ਸਾਡੇ ਪ੍ਰੋਗਰਾਮ ਦੇ ਵਿੱਚ ਪ੍ਰਾਪਰਟੀ ਬਾਰੇ, ਰੀਅਲ estate ਬਾਰੇ, ਮਾਰਗੇਜ ਬਾਰੇ, ਇਕਨੋਮੀ ਬਾਰੇ ਗੱਲ ਹੁੰਦੀ ਹੈ। ਅੱਜ ਵੀ ਸੇਮ ਹੀ ਹੋਏਗਾ। ਅੱਜ ਇੱਕ ਐਕਸੈਪਸ਼ਨ ਸੇ ਜ਼ਰੂਰ ਕਰਾਂਗੇ ਕਿ ਸਾਡੇ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਕੋਸ਼ਿਸ਼ ਕਰਾਂਗੇ ਲਾਈਵ ਟਰਾਂਸਮਿਸ਼ਨ ਦੇਣ ਦੀ, ਜਿਹੜਾ ਕਿ ਬੈਂਕ ਆਫ ਕੈਨੇਡਾ ਦੇ ਪ੍ਰੋਗਰਾਮ ਜਿਹੜਾ ਅੱਜ ਹੈਗਾ ਉਹਦਾ ਅਨਾਉਂਸਮੈਂਟ ਦਾ, ਜਿਹੜੇ ਗਵਰਨਰ ਟਿਫ ਮੈਕਲੈਮ ਐਂਡ ਸੀਨੀਅਰ ਡਿਪਟੀ ਗਵਰਨਰ ਕੈਰੋਲਿਨ ਰਾਜਰਸ, ਉਹਨਾਂ ਨੇ ਜੋ ਰਿਪੋਰਟਰ ਦੇ ਕੁਐਸਚਨ ਆਨਸਰ ਦੇਣੇ ਆ ਫੋਲੋਇੰਗ ਦਾ ਪਾਲਿਸੀ ਰੇਟ ਡਿਸੀਜਨ, ਉਹ ਅਸੀਂ ਅੱਜ ਸਾਡੇ ਨਾਲ ਇੱਥੇ ਲਾਈਵ ਸਾਂਝਾ ਕਰਾਂਗੇ। ਸੋ ਸਾਡੇ ਨਾਲ ਜੁੜੇ ਰਹੋ। ਪੌਲ ਚੀਮਾ, ਮੈਂ ਇੱਕ ਰੀਅਲ estate ਬ੍ਰੋਕਰ ਵੀ ਹਾਂ ਜੀ, ਅਤੇ ਮੈਂ ਤੁਹਾਡਾ ਇੱਕ ਮਨ ਭਾਉਂਦਾ ਰੀਅਲ ਮਾਰਗੇਜ ਬ੍ਰੋਕਰ ਵੀ ਹਾਂ। ਮੇਰੇ ਕੋਲ ਜਿੰਨੇ ਵੀ ਬੰਦੇ ਮੇਰਾ ਕੰਮ ਕਰਦੇ, ਜੋ ਸਾਰੇ ਬੰਦੇ ਤਕਰੀਬਨ ਮੇਰੇ ਨਾਲ ਪਹਿਲਾਂ ਤੋਂ ਜੁੜੇ ਆ। ਅੱਜ ਉਹਨਾਂ ਦਾ ਵੀ ਨਵਾਂ ਰੁਝਾਨ ਨਹੀਂ ਹੈ ਮੇਰੇ ਨਾਲ ਆ ਕੇ ਗੱਲਬਾਤ ਕਰਦੇ। ਅਸੀਂ ਇਕੱਠੇ ਹੋ ਕੇ ਆਪਣਾ ਜੋ ਵੀ ਸਾਨੂੰ ਚੰਗਾ ਲੱਗਦਾ ਅਸੀਂ ਉਹ ਚੰਗੇ ਤਰੀਕੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਵੀ ਜੇ ਕੋਈ ਮਾਰਗੇਜ ਬਾਰੇ ਜਾਂ ਰੀਅਲ estate ਬਾਰੇ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ 6473332273 ਦੇ ਉੱਤੇ। ਸੌਰੀ, ਮੈਂ ਥੋੜ੍ਹਾ ਡਿਸਟਰੈਕਟਡ ਸੀਗਾ ਕਿਉਂਕਿ ਮੈਂ ਚੈੱਕ ਕਰ ਰਿਹਾ ਸੀ ਕਿ ਮੇਰੀ ਆਡੀਓ ਤੁਹਾਡੇ ਕੰਨਾਂ ਤੱਕ ਪਹੁੰਚ ਰਹੀ ਹੈ ਕਿ ਨਹੀਂ ਪਹੁੰਚ ਰਹੀ। ਅਤੇ ਅਸੀਂ ਹੁਣ ਕਈ ਗੱਲਾਂ ਜਿਹੜੀਆਂ ਅੱਜ ਕਰਦੇ ਹਾਂ, ਉਹਨਾਂ 'ਚੋਂ ਪਹਿਲੀ ਗੱਲ ਸਾਡੀ ਇਹ ਹੁੰਦੀ ਹੈ ਕਿ ਅਸੀਂ ਉਹਨਾਂ ਸਾਰੇ ਸੱਜਣਾਂ ਨੂੰ मेरा ख्याल है कि आही वजह सीगी कि मैंने मेरी आवाज चंगी तरह नहीं सी सुन रही। ਅਸੀਂ ਹੁਣ ਪ੍ਰੋਗਰਾਮ ਦੁਆਰਾ ਸ਼ੁਰੂ ਕਰਨ ਜਾ ਰਹੇ ਹਾਂ।
ਮਾਫੀ ਕਰਦੇ ਨਾ ਕਿ ਸਾਨੂੰ ਧਿਆਨ ਨਹੀਂ ਰਿਹਾ ਕਿ ਸਾਡਾ ਮਾਈਕ੍ਰੋਫੋਨ ਅਸੀਂ ਅਟੈਚ ਹੀ ਨਹੀਂ ਕੀਤਾ। PC24 ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ। ਮੈਂ ਇੱਕ ਮਾਰਗੇਜ ਬ੍ਰੋਕਰ ਵੀ ਹਾਂ, ਕਾਲ ਮਾਰਗੇਜਸ ਦੇ ਨਾਲ, ਜਿਹਦਾ ਲਾਇਸੈਂਸ ਨੰਬਰ 10845 ਹੈ, ਜਿੱਥੇ ਸਾਡਾ ਇੱਕੋ ਇੱਕ ਨਾਰਾ ਹੈ ਜੀ, when we say yes we stand behind our promise। ਤੇ ਮੈਂ ਇੱਕ ਰੀਅਲ ਏਸਟੇਟ ਬ੍ਰੋਕਰ ਵੀ ਹਾਂ ਰੀਮੈਕਸ ਪ੍ਰਾਈਮ ਪ੍ਰਾਪਰਟੀ ਦੇ ਨਾਲ। ਮੈਨੂੰ 2007-2008 ਤੋਂ ਪ੍ਰੈਕਟਿਸ ਕਰਦੇ ਟਾਈਮ ਹੋ ਗਿਆ, ਬੜਾ ਲੰਮਾ ਵਕਫਾ ਜੀ। ਹਰ ਤਰ੍ਹਾਂ ਦੀ ਮਾਰਕੀਟ ਦੇਖਣ ਦਾ, ਹਰ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਲੋਕਾਂ ਦੀ ਮਦਦ ਕਰਨ ਦਾ, ਉਹਨਾਂ ਨੂੰ ਉਹਨਾਂ ਦੇ ਮਨਪਾਉਂਦੇ ਮਕਾਨ ਵਿੱਚ ਲੈ ਕੇ ਜਾਣ ਦਾ ਤੇ ਆਪਣੇ ਪੁਰਾਣੇ ਮਕਾਨ ਨੂੰ ਡਿਸਪੋਜ਼ ਆਫ ਕਰਨ ਦਾ। ਅਸੀਂ ਗਰੰਟਿਡ ਸੇਲ ਪ੍ਰੋਗਰਾਮ ਵੀ ਦਿੰਦੇ ਹਾਂ। ਅਸੀਂ ਵਿਲ ਬਾਏ ਯੂਰ ਹਾਊਸ ਫॉर ਕੈਸ਼, ਉਹ ਵੀ ਪ੍ਰੋਗਰਾਮ ਦਿੰਦੇ ਹਾਂ। ਡਿਟੇਲ ਜਾਣਦੇ ਸੀ ਮੈਨੂੰ 647 333 2273 ਦੀ ਗੱਲ ਕਰ ਲੈਣਾ। ਅੱਜ ਕਹਿੰਦੇ ਜੀ ਬੜਾ ਵੱਡਾ ਪਟਾਕਾ ਪੈਣ ਵਾਲਾ, ਲੋਕੀ ਜਿਹੜੇ ਆ ਉਹ ਸਹਿਮੇ ਹੋਏ ਆ ਕਿ ਬੈਂਕ ਆਫ ਕੈਨੇਡਾ ਨੇ ਕਿਹੜਾ ਪਹਾੜ ਉਹਨਾਂ ਦੇ ਸਿਰ ਤੇ ਤੋੜ ਦੇਣਾ। ਪਰ ਅਸੀਂ ਪਹਿਲੇ ਤੁਹਾਡੇ ਨਾਲ ਗੱਲ ਕਰ ਚੁੱਕੇ ਹਾਂ ਕਿ ਬੈਂਕ ਆਫ ਕੈਨੇਡਾ ਨੇ ਰੇਟ ਜਿਹੜਾ 75 ਬੇਸਿਸ ਪੁਆਇੰਟ ਇਨਕਰੀਜ਼ ਕਰਨਾ। ਦਿਸ ਇਜ਼ ਦਾ ਬੈਸਟ ਗੈਸ ਜਿਹੜਾ। ਪਰ ਅਸੀਂ 11 ਵਜੇ ਗਵਰਨਰ ਜਿਹੜੇ ਹੈਗੇ ਆ ਆਪਣੇ ਬੈਂਕ ਆਫ ਕੈਨੇਡਾ ਦੇ ਮਿਸਟਰ ਟਿਫ ਮੈਕਲਮ ਤੇ ਜਿਹੜੇ ਡਿਪਟੀ ਗਵਰਨਰ ਕੈਰੋਲਿਨ ਰੋਜਰਸ, ਉਹਨਾਂ ਦੀ ਲਾਈਵ ਬ੍ਰੌਡਕਾਸਟ ਤੁਹਾਡੇ ਅੱਗੇ ਲੈ ਕੇ ਆਵਾਂਗੇ। 11 ਵਜੇ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰਨਾ ਤੇ 11 ਵਜੇ ਤੁਸੀਂ ਲਾਈਵ ਫੀਡ ਦੇਖੋਗੇ ਬੈਂਕ ਆਫ ਕੈਨੇਡਾ ਦੇ ਟਿਫ ਮੈਕਲਮ ਤੇ ਕੈਰੋਲਿਨ ਰੋਜਰ ਦੇ ਵੱਲੋਂ। ਸੋ ਇਸ ਕਰਕੇ ਸਾਡੇ ਕੋਲ ਥੋੜਾ ਵਕਫਾ, ਅਸੀਂ ਉਸ ਵਕਫੇ 'ਚ ਜਿੰਨਾ ਕੁ ਸਾਡੇ ਕੋਲ ਕਵਰ ਹੋਇਆ ਕਵਰ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਸਾਰੇ ਭੈਣਾਂ ਭਰਾਵਾਂ ਨੂੰ, ਫੈਮਲੀਆਂ ਨੂੰ ਜਿਨ੍ਹਾਂ ਦਾ ਅੱਜ ਜਨਮ ਦਿਨ ਹੈ, ਜਿਹੜੇ ਅੱਜ ਆਪਣੀ ਸਾਲਗਿਰਾ ਮਨਾ ਰਹੇ ਆ, ਜਿਨ੍ਹਾਂ ਦੇ ਘਰ ਬੱਚੇ ਪੈਦਾ ਹੋਏ ਜੀ, ਪਰਿਵਾਰ 'ਚ ਵਾਧਾ ਹੋਇਆ, ਉਹਨਾਂ ਸਾਰਿਆਂ ਨੂੰ ਪਾਲ ਚੀਮਾ ਵੱਲੋਂ ਤੇ PC24 ਦੀ ਸਾਰੀ ਟੀਮ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ। ਪਰਮਾਤਮਾ ਤੁਹਾਨੂੰ ਏਦਾਂ ਹੀ ਖੁਸ਼ੀਆਂ ਖੇਡਾਂ ਵਿੱਚ ਲਿਪਤ ਰੱਖੇ ਤੇ ਸਾਰਾ ਹਰ ਦਿਨ ਤੁਹਾਡੇ ਲਈ ਇੱਕ ਤਿਉਹਾਰ ਹੋਵੇ। ਅੱਜ ਦੀ ਜਿਹੜੀ ਅਸੀਂ ਖੋਟ ਲੈ ਕੇ ਆਏ ਆ, ਉਹ ਜਿਸ ਸੱਜਣ ਤੋਂ ਲੈ ਕੇ ਆਏ ਆ, ਉਹ ਪਹਿਲਾਂ ਆਪਣਾ ਹੁੰਦੇ ਸੀਗੇ ਰਸ਼ੀਅਨ ਐਮਪਾਇਰ ਦੇ ਵਿੱਚ। ਉੱਥੇ ਉਹਦਾ ਜਨਮ ਹੋਇਆ ਸੀਗਾ ਜੀ 26 ਜੂਨ 1865 ਨੂੰ ਤੇ ਉਹ ਅਕਤੂਬਰ 6 1959 ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ। ਉਹਨਾਂ ਦੇ ਜਿਹੜੀ ਹੈ ਉਹ ਓਲਡ ਮਾਸਟਰ ਦੇ ਵਿੱਚ ਵੀ ਆਏ ਹੈ। ਓਲਡ ਮਾਸਟਰ ਜਿਹੜੀ ਕਹਿੰਦੇ ਹੈ ਇਨ ਆਰਟ ਹਿਸਟਰੀ, ਓਲਡ ਮਾਸਟਰਸ ਰੈਫਰਸ ਟੂ ਐਨੀ ਪੇਂਟਰ ਆਫ ਸਕਿੱਲ who worked in Europe before about 1800 or a painting by such an artist. An old master print is an original print made by an artist in the same period, around 1800. The term old master drawing is used in the same way. So, ਇਹ art historian ਰਹੀ ਹੈ ਜੀ, American art historian, ਜੂਨ 26 1865 ਨੂੰ ਪੈਦਾ ਹੋ ਕੇ ਅਕਤੂਬਰ 6 1959 ਨੂੰ ਅਲਵਿਦਾ ਕਹਿ ਗਏ। ਕੋਈ 94 ਈਅਰ ਦੀ ਉਮਰ ਇਹਨਾਂ ਨੇ ਭੋਗੀ ਹੈ। ਮੈਨੂੰ ਲੱਗਦਾ ਕਿ ਸਾਡਾ ਨੈਟਵਰਕ ਥੋੜਾ ਜਿਹਾ ਡਿਪ ਹੋਇਆ, ਪਰ ਆਈ ਐਮ ਹੈਪੀ ਕਿ ਵੀ ਆਰ ਕਨੈਕਟਡ ਅਗੇਨ, ਕਿਉਂਕਿ ਸਾਡੇ ਸਿਸਟਮ ਦੇ ਉੱਤੇ ਪਾਵਰ ਸਿਸਟਮ ਲੱਗੇ ਹੋਏ। ਸੋ ਇਹਨਾਂ ਦਾ ਨਾਮ ਸੀਗਾ ਜੀ ਬਰਨਰਡ ਬੈਰਨਸਨ। ਉਹਦਾ ਓਰੀਜਨਲ ਨੇਮ ਇਹ ਨਹੀਂ ਸੀਗਾ, ਓਰੀਜਨਲ ਨੇਮ ਸ਼ਾਇਦ ਮੇਰੇ ਤੋਂ ਪ੍ਰੋਨਾਂਸ ਵੀ ਨਹੀਂ ਕੀਤਾ ਜਾਵੇ, ਉਹ ਸੀਗਾ ਬਰਨਹਾਰਡ ਵੈਲਬਰੋਜ਼ਿੰਸਕੀ। ਇਹ ਪੈਦਾ ਹੋਏ ਸੀਗੇ ਜੀ ਵੀਨੀਅਸ ਗਵਰਨੇਟ ਦੇ ਵਿੱਚ, ਜਿਹੜਾ ਕਿ ਹੁਣ ਐਲਿਟਸ ਡਿਸਟ੍ਰਿਕਟ ਆਫ ਲਿਥੁਆਨੀਆ ਦੇ ਵਿੱਚ ਆਉਂਦਾ ਹੈ, ਟੂ ਅ ਲਿਟਵੈਕ ਫੈਮਿਲੀ। ਇਹ ਉੱਥੋਂ ਮੂਵ ਹੋ ਕੇ ਅਮਰੀਕਾ ਚਲੇ ਗਏ ਜੀ, ਬੋਸਟਨ ਮੈਸੇਚਿਊਸੇਟ ਦੇ ਵਿੱਚ 1875 ਦੇ ਵਿੱਚ। ਇੱਥੇ ਨੇ ਆਪਣਾ ਫੈਮਿਲੀ ਦਾ ਨਾਮ ਜਿਹੜਾ ਚੇਂਜ ਕਰਕੇ ਬੈਰਨਸਨ ਕਰ ਲਿਆ। ਕ੍ਰਿਸਚੀਅਨਿਟੀ ਤੋਂ ਬੈਰਨਸਨ ਕਨਵਰਟ ਹੋ ਗਏ ਜੀ 1885 'ਚ ਤੇ ਇਹਨਾਂ ਨੇ ਗ੍ਰੈਜੂਏਸ਼ਨ ਕੀਤੀ ਫਰੋਮ ਬੋਸਟਨ ਲੈਟਿਨ ਸਕੂਲ। ਫਿਰ ਇਹਨਾਂ ਨੇ ਬੋਸਟਨ ਯੂਨੀਵਰਸਿਟੀ ਵੀ ਅਟੈਂਡ ਕੀਤੀ। ਇਹਨਾਂ ਦੇ ਜਿਹੜੇ ਕੰਮ ਹੈਗੇ ਜੀ, ਇਹਨਾਂ ਨੇ ਵੈਨਿਟੀ ਪੇਂਟਰ ਆਫ ਦ ਰੇਨੇਸੈਂਸ 1894 'ਚ ਕੰਮ ਕੀਤਾ ਜੀ। ਤੇ ਇਹਨਾਂ ਦੀ ਜਿਹੜੀ ਕਹਿੰਦੇ ਆ ਕਿ ਕਰੀਅਰ ਦੀ ਆਪਾਂ ਗੱਲ ਕਰੀਏ,
Among US collectors of the early 1900s, Berenson was regarded as a preeminent authority on Renaissance art. Early in his career, Berenson developed his own unique method of connoisseurship by combining the comparative examination techniques of Giovanni Morelli with the aesthetic idea put forth by John Eddington Simond that something of an artist's personality could be detected through his work of art. While his approach remained controversial among European art historians and connoisseurs, he played a pivotal role as an advisor to several important American art collectors such as Isabella Stewart Gardner, who needed help in navigating the complex and treacherous market of newly fashionable Renaissance art. Berenson's expertise eventually became so well regarded that his verdict of authorship could either increase or decrease a painting's value dramatically. In this respect, Berenson's influence was enormous. While his 5% commission made him a wealthy man, according to Charles Hope, he had a financial interest in many works, an arrangement that Berenson chose to keep private. 1897 ਚ ਬੈਰਨਸਨ ਨੇ another work to his series of guides publishing the Central Italian Paint of the Renaissance book published ਕੀਤੀ. After that he devoted 6 years of work to the drawing of the Florentine painter which was published in 1903. 1907 ਦੇ ਵਿੱਚ ਉਹਨਾਂ ਨੇ publish ਕੀਤੀ The North Italian Painter of the Renaissance, where he expressed a judgment against Mannerist art, which may be related to his love for classicism and his professed distaste of the modern art. So ਇਹ ਸਾਡੇ ਬੜੀ ਕਨਫਿਊਜ਼ਿੰਗ ਚੀਜ਼ ਹੈ ਜੀ. ਇਹਨਾਂ ਦੀ ਜਿਹੜੇ ਵਰਕਸ ਦੇਖੇ ਆ ਬੜੇ ਲੰਬੇ ਚੌੜੇ ਡਿਟੇਲ ਜਾਣਨ ਲਈ ਤੁਸੀਂ ਇਹਨਾਂ ਦੀ ਹਿਸਟਰੀ ਨੂੰ ਚੈੱਕ ਕਰ ਸਕਦੇ ਹੋ. ਬਹੁਤ ਜ਼ਿਆਦਾ ਬੁੱਕਸ ਇਹਨਾਂ ਦੇ ਪਬਲਿਸ਼ ਹੋਏ ਜੀ 1894 ਤੋਂ ਲੈ ਕੇ 1963 ਤੱਕ. ਇਹ ਤੁਸੀਂ ਜ਼ਰੂਰ ਚੈੱਕ ਕਰਿਓ. ਬਰਨਾਰਡ ਬੈਰਨਸਨ ਨੇ ਜੋ ਸਾਨੂੰ ਕਿਹਾ ਉਹ ਇਹ ਕਿਹਾ ਜਿਹਦੇ ਬਾਰੇ ਸ਼ਾਇਦ ਸਾਡੇ ਲੋਕਾਂ ਨੂੰ ਬੜਿਆਂ ਨੂੰ ਆਲਰੇਡੀ ਜਾਣਕਾਰੀ ਹੈ. ਬਰਨਾਰਡ ਬੈਰਨਸਨ ਨੇ ਕਿਹਾ ਜੀ miracles happen to those who believe in them. So believe is the key word here. If you have faith, if you have belief in yourself, miracles are going to happen. So ਮਾਰਕੀਟ ਦੀ ਅਸੀਂ ਗੱਲ ਕਰੀਏ ਜੀ, ਮਾਰਕੀਟ ਜਿਹੜੀ ਹੈ ਉਹ ਹਮੇਸ਼ਾ ਦੀ ਤਰ੍ਹਾਂ ਡਿੱਕੇ ਡੋਲੇ ਖਾ ਰਹੀ ਹੈ. ਇਹ ਕੋਈ ਨਵੀਂ ਗੱਲ ਨਹੀਂ, ਇਹ ਕੋਈ ਨਵਾਂ ਸਾਈਕਲ ਨਹੀਂ, ਇਹ ਹਮੇਸ਼ਾ ਇਦਾਂ ਹੀ ਕਰਦਾ ਆ. ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਪ੍ਰੋਫੈਸ਼ਨਲ ਰੀਅਲਟਰ ਮਿਲਣਗੇ ਜਿਹੜੇ ਕਿ ਬਹੁਤ ਹੀ ਕਾਮਯਾਬ ਹੈ, ਜਿਨ੍ਹਾਂ ਨੇ ਅੱਜ ਵੀ ਮਾਰ ਕੇ ਮਾਰੇ ਆ. ਉਹ ਸਿਰਫ ਇਸ ਕਰਕੇ ਮਾਰੇ ਆ ਕਿਉਂਕਿ ਉਹਨਾਂ ਨੂੰ ਇਸ ਮਾਰਕੀਟ 'ਚ ਕੰਮ ਕਰਨ ਦਾ ਤਜਰਬਾ. ਇਸ ਮਾਰਕੀਟ ਦੇ ਵਿੱਚ ਜੋ ਚੀਜ਼ ਕੰਮ ਕਰੇਗੀ ਉਹ ਕਰੇਗੀ skills to market your listing and skills to negotiate the best price, and last and not the least will be ability to get the sale closed. ਕਿਉਂਕਿ ਜਦੋਂ ਤੱਕ ਕਲੋਜ਼ ਨਹੀਂ ਹੁੰਦੀ ਤੁਹਾਡੇ ਸਿਰ ਤੇ ਕਿਰਪਾਨ ਟੰਗੀ ਰਹਿੰਦੀ ਹੈ. ਅਸੀਂ ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗੇ ਕਿ ਸਿਟੀ ਆਫ ਟੋਰਾਂਟੋ ਜਿਹੜੀ ਆ ਉਹ ਹੁਣ ਗਾਰਡਨ ਸਵੀਟਸ ਲਈ ਤਿਆਰ ਹੈ ਜੀ. ਉਹ ਗਾਰਡਨ ਸਵੀਟਸ ਬਣਾ ਸਕਦੇ ਆ. ਸਿਟੀ ਨੇ ਗਾਰਡਨ ਸਵੀਟਸ ਆਰ ਨਾਓ ਪਰਮਿਟਡ ਇਨ ਟੋਰਾਂਟੋ ਆਫਟਰ ਡਿਸਮਿਸਲ ਆਫ ਅਪੀਲ. ਉਹਨਾਂ ਜਿਨ੍ਹਾਂ ਨੇ ਅਪੀਲ ਕੀਤੀ ਸੀਗੀ ਜੀ, ਕਿਉਂਕਿ City of Toronto Garden Suite bylaw is now in full force after Ontario Land Tribunal OLT dismissed an appeal. The Garden Suite bylaws and official plan amendments were adopted by Toronto City Council on 2nd February but were appealed shortly after. 4 ਜੁਲਾਈ 2022 ਨੂੰ Ontario Land Tribunal decided that it did not have jurisdiction to hear the appeals and dismiss them. So ਇਹ ਜਿਹੜੀ ਚੀਜ਼ ਹੈ ਇਹ ਬੜਾ ਵਧੀਆ ਕੰਮ ਹੈ ਜੀ. ਕਹਿੰਦੇ ਆ ਕਿ ਹੁਣ ਇਹਦੇ ਨਾਲ ਕੀ ਹੋਣਾ, ਮੈਂ ਤੁਹਾਨੂੰ ਇਹਦੇ ਇੱਕ ਛੋਟੀ ਜਿਹੀ ਵੀਡੀਓ ਤੁਹਾਡੇ ਅੱਗੇ ਪਲੇ ਕਰਨ ਲੱਗਾ. ਕਿਰਪਾ ਕਰਕੇ ਇਸ ਤੇ ਨਜ਼ਰ ਮਾਰੋ, ਤੁਹਾਨੂੰ ਗਾਰਡਨ ਸਵੀਟਸ ਕੀ ਹੈ ਉਹਦੇ ਬਾਰੇ ਕੁਝ ਆਈਡੀਆ ਹੋ ਜਾਏਗਾ. ਇੱਥੇ ਸਾਡੀ ਚੱਲਦੀ ਹੈ ਜੀ ਵੀਡੀਓ.
ਸੋ ਇਹ ਜਿਹੜੀ ਤੁਸੀਂ ਇਨਫੋਰਮੇਸ਼ਨ ਦੇਖੀ ਹੈ ਇਹ ਪਰਟੇਨ ਕਰਦੀ ਹੈ ਗਾਰਡਨ ਸਵੀਟਸ ਦੇ ਨਾਲ, ਜਿਹੜੇ ਕਿ ਹੁਣ ਸਿਟੀ ਆਫ ਟੋਰਾਂਟੋ ਨੇ ਪਰਮਿਟ ਕਰ ਦਿੱਤੇ ਆ, ਤੇ ਇਹ ਕਈਆਂ ਲੋਕਾਂ ਲਈ ਬੜੀ ਇੰਪੋਰਟੈਂਟ ਚੀਜ਼ ਹੋ ਸਕਦੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਇਹ ਸੈਟਅਪ ਸਾਡੇ ਪੀਲ ਰੀਜਨ ਦੇ ਵਿੱਚ ਵੀ ਐਪਲੀਕੇਬਲ ਹੋਏਗੀ, ਕਿਉਂਕਿ ਕਈ ਨੇਬਰਹੁਡਸ ਇਹੋ ਜਿਹੇ ਆ, ਜਿਵੇਂ ਮਾਲਟਨ ਹੋ ਗਿਆ ਜਾਂ ਪੁਰਾਣਾ ਮਿਸਿਸਾਗਾ ਏਰੀਆ, ਪੁਰਾਣਾ ਬ੍ਰੈਂਪਟਨ ਏਰੀਆ ਹੋਗਾ, ਜਿੱਥੇ ਕਿ ਲਾਟਸ ਬਹੁਤ ਜ਼ਿਆਦਾ ਡੀਪ ਨੇ। ਉਹਨਾਂ ਥਾਵਾਂ ਦੇ ਉੱਤੇ these garden suites can easily be created, ਤੇ ਇੱਕ ਐਕਸਟਰਾ ਇਨਕਮ ਦਾ ਸਾਧਨ ਜਿਹੜਾ ਕਿ ਤੁਹਾਡੀ ਪ੍ਰਾਈਵੇਸੀ ਨੂੰ ਮੇਨਟੇਨ ਕਰੇਗਾ ਤੇ ਦੂਸਰੇ ਪਾਸੇ ਟੈਨੈਂਟਸ ਦੀ ਪ੍ਰਾਈਵੇਸੀ ਨੂੰ ਵੀ ਫੋਕਸ ਕਰੇਗਾ। ਸਿਰਫ 1 ਮੀਟਰ ਦੀ ਜਿਹੜੀ ਹੈ ਲੇਨ ਹੋਣੀ ਚਾਹੀਦੀ ਆ, ਤੁਹਾਨੂੰ ਇਹਦੇ ਵਿੱਚ ਕੁਝ ਗ੍ਰਾਂਟਸ ਵੀ ਮਿਲ ਸਕਦੀ ਹੈ, ਮੇਰੇ ਖਿਆਲ ਅਪ ਟੂ 50,000 ਆ। ਤੁਸੀਂ ਇਹਦੇ ਬਾਰੇ ਜਾਣਕਾਰੀ ਲੈਣ ਲਈ ਤੁਸੀਂ ਕਨੈਕਟ ਕਰੋ ਆਪਣਾ ਕੀ ਕਹਿੰਦੇ ਸਿਟੀ ਆਫ ਟੋਰਾਂਟੋ ਦੇ, ਗੂਗਲ ਕਰ ਲੈਣਾ ਗਾਰਡਨ ਸਵੀਟਸ। ਜੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਚਾਹੀਦੀ ਹੈ ਮੈਂ ਵੀ ਤੁਹਾਨੂੰ ਪ੍ਰੋਵਾਈਡ ਕਰ ਸਕਦਾ। ਮੇਰੇ ਨਾਲ ਤੁਸੀਂ 647 333 2273 ਤੇ ਕੰਟੈਕਟ ਕਰ ਲਿਓ। ਮਾਰਕੀਟ ਜਿਹੜੀ ਹਲੇ ਵੀ ਡਿੱਗ ਰਹੀ ਹੈ, ਜੇ ਅਸੀਂ ਗਾਰਡਨ ਸਵੀਟਸ ਇਨਕਾਰਪੋਰੇਟ ਕਰਨ ਜੋਗੇ ਹੋਗੇ ਫਿਊਚਰ ਦੇ ਵਿੱਚ, ਤੁਸੀਂ ਆਪਣੀ ਪ੍ਰਾਪਰਟੀ ਦੀ ਓਵਰਆਲ ਵੈਲਿਊ ਵੀ ਇਨਕਰੀਜ਼ ਕਰ ਸਕਦੇ ਹੋ। ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਗਾਰਡਨ ਸਵੀਟ ਨੂੰ ਅਲੱਗ ਸੈਲ ਕਰ ਸਕੋਗੇ ਤੇ ਮੇਨ ਜਿਹੜਾ ਤੁਹਾਡਾ ਹਾਊਸ ਹੈ ਉਹਨੂੰ ਅਲੱਗ ਸੈਲ ਕਰ ਸਕੋਗੇ। ਇਟ ਆਲ ਵਿਲ ਗੋ ਐਜ਼ 1 ਯੂਨਿਟ, ਕਿਉਂਕਿ ਜੇ 2 ਯੂਨਿਟ ਬਣਾਉਣੇ ਹੋਏ ਤਾਂ ਸਾਨੂੰ ਸੈਵਰੈਂਸ ਕਰਾਉਣੀ ਪਏਗੀ। ਜਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ, ਜਿੰਨੀ ਕੁ ਮੇਰੀ ਨੌਲੇਜ ਹੈ, ਉਹਦੇ ਹਿਸਾਬ ਨਾਲ ਤੁਸੀਂ ਗਾਰਡਨ ਸਵੀਟ ਤੇ ਹਾਊਸ ਇਕੱਠਾ ਜੇ ਵੇਚੋਗੇ ਤਾਂ ਡੈਫੀਨੇਟਲੀ ਯੂ ਵਿਲ ਗੈਟ ਮੋਰ ਮਨੀ ਫॉर ਯੋਰ ਪ੍ਰਾਪਰਟੀ। ਜੇ ਤੁਸੀਂ ਉਸ ਤੇ ਅੱਜ ਲੱਖ $1.5 ਲਾ ਗਏ ਇੱਕ 2-3 ਬੈਡਰੂਮ ਦਾ ਸਵੀਟ ਕ੍ਰੀਏਟ ਕਰਵਾ ਦਿੰਦੇ ਹੋ ਤੇ ਵਾਰੇ ਨਿਆਰੇ ਹੋ ਜਾਣਾ ਜੀ। ਤੁਹਾਡੀ ਜਿਹੜੀ ਐਕੁਇਟੀ ਹੈਗੀ ਆ ਉਹਨੂੰ ਯੂਟਿਲਾਈਜ਼ ਕਰਨ ਦਾ ਟਾਈਮ ਇਹੀ ਹੈ। ਮੈਨੂੰ ਪਤਾ ਹੁਣ ਤੁਸੀਂ ਕਹਿਣਾ ਜੀ ਐਕੁਇਟੀ ਕਿੱਥੇ, ਐਕੁਇਟੀ ਦਾ ਬੈਂਕ ਆਫ ਕੈਨੇਡਾ ਖਾਈ ਜਾ ਰਿਹਾ, ਬਿਲਕੁਲ ਖਾਈ ਜਾ ਰਿਹਾ, ਇਹਦੇ ਕੋਈ ਦੋ ਰਾਈ ਨਹੀਂ ਗੀ, ਪਰ ਇਹ ਹਮੇਸ਼ਾ ਦੀ ਸਿਚੁਏਸ਼ਨ ਨਹੀਂ। ਮਾਰਕੀਟ ਦੇ ਵਿੱਚ ਅੱਜ ਬਾਈ ਕਰਨਾ ਹਰ ਇੱਕ ਦੇ ਵੱਸ ਦਾ ਕੰਮ ਨਹੀਂਗਾ। ਸਾਨੂੰ ਸਮਝ ਆਉਂਦੀ ਹੈ ਜੇ ਅਸੀਂ ਕਹੀਏ ਕਿ ਬਾਈ ਕਰ ਲਓ, ਲੋਕੀ ਸਾਡੇ ਤੇ ਤੰਜ ਕੱਸਦੇ ਆ ਕਿ ਯਾਰ ਇਹ ਤਾਂ ਇਹਨਾਂ ਨੂੰ ਦਾ ਕੰਮ ਚਾਹੀਦਾ ਇਸ ਕਰਕੇ ਕਰਦੇ। ਇਹੋ ਜਿਹੀ ਕੋਈ ਗੱਲ ਨਹੀਂ, ਰੱਬ ਦੀ ਕਿਰਪਾ ਨਾਲ ਕੰਮ ਬਹੁਤ ਆ, ਇੰਨਾ ਕੁ ਅਸੀਂ ਬਰਦਾਸ਼ਤ ਕਰ ਸਕਦੇ ਹਾਂ ਕਿ 2 ਸਾਲ ਜੇ ਮਾਰਕੀਟ ਟੇਢੀ ਮੱਠੀ ਵੀ ਜਾਏ ਤਾਂ ਅਸੀਂ ਸਾਂਭ ਸਕਦੇ ਉਸ ਚੀਜ਼ ਨੂੰ। ਅੱਗੇ 2007-8 ਤੋਂ ਇਹ ਚੀਜ਼ਾਂ ਦੇਖਦੇ ਹੀ ਆ ਰਹੇ ਆ। ਮੈਂ ਖਾਸ ਕਰਕੇ ਇਸ ਚੀਜ਼ 'ਚ ਵਿਸ਼ਵਾਸ ਕਰਦਾ ਕਿ ਜਿਹੜਾ ਕੰਮ ਕਰੀਏ ਫੁੱਲ ਟਾਈਮ ਕਰੀਏ। ਫੁੱਲ ਟਾਈਮ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਜ਼ਿਆਦਾ ਹੁੰਦੀ ਹੈ, ਯੂ ਕੈਨ ਗੇਨ ਮੋਰ ਨੌਲੇਜ ਐਕਸਪਰਟੀਜ਼। ਪਰ ਮੈਂ ਇਹ ਨਹੀਂ ਕਹਿੰਦਾ ਜਿਹੜੇ ਪਾਰਟ ਟਾਈਮ ਵਾਲੇ ਹੈਗੇ ਆ ਉਹ ਗਲਤ ਬੰਦੇ ਆ। ਈਵਨ ਜਦੋਂ ਕੋਰਸਿਸ ਸ਼ੁਰੂ ਕਰਦੇ ਆ, ਲਾਇਸੈਂਸ ਲੈਂਦੇ ਨੂੰ ਨਹੀਂ ਐਡਵਾਈਜ਼ ਕੀਤਾ ਜਾਂਦਾ ਕਿ ਭਾਈ ਕੁਝ ਸਾਲ ਤੁਸੀਂ ਇਹਨੂੰ ਪੈਰਲਲ ਆਪਣੇ ਕੰਮ ਨਾਲ ਚਲਾਓ, ਫਿਰ ਦੇਖਣਾ ਕਿ ਇਹ ਤੁਹਾਨੂੰ ਸੂਟ ਕਰਦਾ ਬਿਜ਼ਨਸ ਕਿ ਨਹੀਂ ਕਰਦਾ। ਜਦੋਂ ਤੁਹਾਡੀ ਐਨਫ ਇਨਕਮ ਹੋ ਜਾਂਦੀ ਹੈ ਰੀਅਲ estate ਦੇ ਵਿੱਚ, ਓਨਲੀ ਦੈਨ ਯੂ ਸ਼ੁੱਡ ਫੋਰਗੋ ਯੂਰ ਅਦਰ ਫੁੱਲ ਟਾਈਮ ਜੌਬ, ਅਦਰਵਾਈਜ਼ ਇਹਦੇ 'ਚ ਟੰਗੇ ਰਹੋ। ਪਰ ਆਪੋ ਆਪਣਾ ਨਜ਼ਰੀਆ, ਮੇਰਾ ਨਜ਼ਰੀਆ ਡੇ 1 ਤੋਂ ਹੀ ਰਿਹਾ ਜੀ, ਜੋ ਕੰਮ ਕਰੋ ਫੁੱਲ ਟਾਈਮ ਕਰੋ, ਕਿਉਂਕਿ ਜਦ ਤੱਕ ਕਹਿੰਦੇ ਆ ਕਿ ਤੁਹਾਡੀ ਪੂੰਛ ਨੂੰ ਅੱਗ ਨਹੀਂ ਲੱਗਦੀ, ਤੁਸੀਂ ਜਿਹੜੀ ਉਹ ਬੁਰਾਈਆਂ ਦੀ ਜਾਂ ਨਾ ਕੰਮ ਕਰਨ ਦੀ ਲੰਕਾ ਉਹਨੂੰ ਤੁਸੀਂ ਫੂਕ ਨਹੀਂ ਸਕਦੇ। ਇਸ ਕਰਕੇ ਜ਼ਰੂਰੀ ਹੈ ਕਿ ਤੁਸੀਂ ਮੇਰੇ ਹਿਸਾਬ ਨਾਲ ਫੁੱਲ ਟਾਈਮ ਦੇ ਵਿੱਚ ਛਾਲ ਮਾਰੋ, ਬਾਕੀ ਤੁਹਾਡੀ ਮਰਜ਼ੀ ਹੈ। ਰੇਟ ਜਿਹੜੇ ਆ ਅੱਜ ਦੀ ਸਟੇਟਮੈਂਟ ਤੋਂ ਬਾਅਦ ਸਾਰੇ ਚੇਂਜ ਹੋ ਜਾਣੇ। ਅਸੀਂ ਹੁਣ ਅਗਲੇ 5 ਮਿੰਟਾਂ ਦੇ ਬਾਅਦ ਸਾਨੂੰ ਪਤਾ ਲੱਗ ਜਾਣਾ ਕਿ ਬੈਂਕ ਆਫ ਕੈਨੇਡਾ ਕਿਹੜਾ ਪਹਾੜ ਸਾਡੇ ਸਿਰ ਤੇ ਤੋੜਨ ਲੱਗਿਆ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਇਹ ਵੀਡੀਓ ਲਾਈਵ ਸ਼ੇਅਰ ਕਰ ਦਈਏ, ਸਾਡੇ ਪ੍ਰੋਗਰਾਮ ਦਾ ਇੱਕ ਹਿੱਸਾ ਰਹੇਗੀ। ਸ਼ੁਰੂ ਹੋਣ ਦੇ ਸਿਰਫ ਇਸ ਵਕਤ 4 ਮਿੰਟ ਰਹਿੰਦੇ ਜੀ। ਇਸ ਚੀਜ਼ ਦਾ ਲੋਕਾਂ ਨੂੰ ਪਹਿਲਾਂ ਹੀ ਆਭਾਸ ਹੈ, ਲੋਕਾਂ ਨੇ ਆਲਰੇਡੀ ਆਪਣੇ ਮਕਾਨਾਂ ਦੀਆਂ ਕੀਮਤਾਂ ਐਡਜਸਟ ਕਰ ਲਿੱਤੀਆਂ ਨੇ ਇਸ ਹਿਸਾਬ ਦੇ ਨਾਲ। ਪਰ ਫਿਰ ਵੀ ਜੀ ਲੋਕਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈਗੀ ਹੈ ਕਿ ਜੀ ਸਾਨੂੰ ਲਾਸਟ ਮਿੰਟ ਤੱਕ ਅਸੀਂ ਦੇਖਣਾ ਕਿ ਲਾਸਟ ਮਿੰਟ ਤੱਕ ਕੀ ਹੁੰਦਾ, ਉਹਨਾਂ ਵਾਸਤੇ ਇਹ ਵੀਡੀਓ ਲਾਈਵ ਬ੍ਰੌਡਕਾਸਟ ਜ਼ਰੂਰ ਕੀਤੀ ਜਾਏਗੀ। ਬੜੀ ਹੀ ਜਲਦੀ ਆ ਰਹੀ ਹੈ ਜੀ। ਉਹਨਾਂ ਦਾ ਮਿਊਜ਼ਿਕ ਉਹਨਾਂ ਨੇ ਸ਼ੁਰੂ ਕਰ ਦਿੱਤਾ ਪਲੇ ਕਰਨਾ, ਮਤਲਬ ਹੈ ਕਿ ਉਹ ਗਰਮੀ ਫੜ ਰਹੀ ਹੈ। ਅਗਲੇ 2 ਮਿੰਟਾਂ ਦੇ ਵਿੱਚ ਪਾਲਿਸੀ ਤੁਹਾਡੇ ਸਾਹਮਣੇ ਹੋਏਗੀ। ਵਾਚ ਇਟ ਲਾਈਵ ਟੁਡੇ। ਤੇ ਸਾਨੂੰ ਵੀ ਖੁਸ਼ੀ ਹੈ ਕਿ ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ ਤੇ ਇਹ ਤੁਹਾਨੂੰ ਅਸੀਂ ਲਾਈਵ ਲੈ ਕੇ ਆ ਰਹੇ ਹਾਂ।
ਬੈਂਕ ਆਫ ਕੈਨੇਡਾ ਦੀ ਲਾਈਵ ਫੀਡ, ਜਿੱਥੇ ਕਿ ਉਹਨਾਂ ਨੇ ਪਾਲਿਸੀ ਰੇਟ ਔਰ ਮੋਨਿਟਰੀ ਪਾਲਿਸੀ ਰਿਪੋਰਟ ਪ੍ਰੈਜ਼ੈਂਟ ਕਰਨੀ ਹੈ। ਇਹ ਹੋਣੀ ਜੀ ਗਵਰਨਰ ਟਿਫ ਮੈਕਲਮ ਤੇ ਕੈਰੋਲਿਨ ਰਾਜਰ, ਸੀਨੀਅਰ ਡਿਪਟੀ ਗਵਰਨਰ ਨੇ ਜੀ। ਪੂਰੇ 11 ਈਸਟਰਨ ਸਟੈਂਡਰਡ ਟਾਈਮ ਦੇ ਹਿਸਾਬ ਨਾਲ ਇਹ ਤੁਹਾਡੇ ਸਾਹਮਣੇ ਆਉਣ ਲੱਗੀ ਆ। ਤੁਸੀਂ ਬਸ ਹੁਣ ਤਿਆਰ ਰਹੋ ਜੀ। ਬਿਲਕੁਲ ਆਪਾਂ ਰੈਡੀ ਹਾਂ ਇਸ ਸਪੀਚ ਨੂੰ ਤੁਹਾਡੇ ਅੱਗੇ ਲੈ ਕੇ ਆਉਣ ਲਈ। ਕੋਸ਼ਿਸ਼ ਕਰਾਂਗੇ ਕਿ ਜੇ ਅਸੀਂ ਇਹਨੂੰ ਆਪਣੇ ਸਿਸਟਮ 'ਚ ਕਿਸੇ ਤਰੀਕੇ ਇੰਟੀਗ੍ਰੇਟ ਕਰਕੇ ਤੁਹਾਨੂੰ ਇਹਦਾ ਡਾਟਾ ਪ੍ਰੋਵਾਈਡ ਕਰ ਸਕੀਏ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ ਜੀ। ਵੈਬਕਾਸਟ ਸ਼ੁਰੂ ਹੋਣ ਲਈ ਸਿਰਫ 1-ਅੱਧਾ ਮਿੰਟ ਹੀ ਰਹਿੰਦਾ ਜੀ। ਕੀ ਤੁਹਾਨੂੰ ਲੱਗਦਾ ਕਿ ਕਿੰਨੀ ਵਧੇਗੀ? ਕਿਉਂਕਿ ਸੁਣਦੇ ਆ ਰਹੇ ਲੋਕੀ ਕਈ ਤਰ੍ਹਾਂ ਦੇ ਮਤਲਬ ਹਿਸਾਬ ਤੋਂ ਲਗਾ ਰਹੇ ਆ ਕਿ ਇਹ 1% ਵਧੂਗੀ ਕਿ 2% ਵਧੂਗੀ। ਹਰ ਇੱਕ ਦਾ ਆਪੋ ਆਪਣਾ ਨਜ਼ਰੀਆ, ਹਰ ਇੱਕ ਦਾ ਆਪੋ ਆਪਣਾ ਵਿਚਾਰ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਇਹ ਜਿਹੜੀ ਵਧਣੀ ਹੈ ਇਹ ਕਿੰਨਾ ਜ਼ਿਆਦਾ ਫਰਕ ਪਊਗਾ ਇਹਦੇ ਉੱਤੇ? ਤੁਹਾਡੇ ਜਿਹੜੇ ਵਿਚਾਰ ਹੈ ਸਾਡੇ ਲਈ ਬੜੇ ਕੀਮਤੀ ਹੈ ਜੀ, ਸਾਡੇ ਲਈ ਕਰੂਸ਼ਲ ਨੇ ਵਿਚਾਰ ਤੁਹਾਡੇ। ਦੱਸੋ ਕਿ ਇਹ ਕੀ ਆਪਣਾ ਤੁਹਾਨੂੰ ਲੱਗਦਾ ਕਿ ਕਿਹੜੇ ਪਾਸੇ ਆਪਾਂ ਚੱਲੇ ਆ ਮਾਰਕੀਟ ਨੂੰ ਲੈ ਕੇ। ਜੁੜੇ ਰਹੋ PC24 RETV ਦੇ ਨਾਲ। ਅਸੀਂ ਤੁਹਾਡੇ ਨਾਲ ਗੱਲਾਂ ਕਰਦੇ ਰਹਾਂਗੇ ਜਦ ਤੱਕ ਸਾਡਾ ਹੁਣ ਸ਼ੁਰੂ ਹੋਣ ਲੱਗਾ ਜੀ ਸਿਸਟਮ। 1-ਅੱਧਾ ਮਿੰਟ ਰਹਿ ਗਿਆ। ਤੁਸੀਂ ਸਾਡੀ ਬ੍ਰੌਡਕਾਸਟ ਦੇ ਵਿੱਚ ਜੁੜੇ ਹੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸਿਰਫ 1 ਮਿੰਟ ਰਹਿ ਗਿਆ ਜੀ। ਬੈਂਕ ਆਫ ਕੈਨੇਡਾ ਦੀ ਮੋਨਿਟਰੀ ਪਾਲਿਸੀ ਅਨਾਉਂਸ ਹੋਣ ਜਾ ਰਹੀ ਹੈ। ਤਾਂ ਲੜਸੀ ਕਿ ਉਹ ਚਿੜੀ ਤੋਤਾ ਕੱਢਦੇ ਆ ਜੀ।
ਸੋ ਬੇਸਿਕਲੀ ਬੈਂਕ ਆਫ ਕੈਨੇਡਾ ਨੇ ਜਿਹੜਾ ਪਾਲਿਸੀ ਰੇਟ ਆਪਣਾ ਚੱਕਿਆ ਜੀ ਉਹ 1% ਚੱਕਿਆ ਤੇ ਉਹਦੇ ਨਾਲ ਹੁਣ ਦੇਖੋ ਬਾਕੀ ਚੀਜ਼ਾਂ ਦੇ ਉੱਤੇ ਕੀ ਅਸਰ ਪੈਂਦਾ। ਮੇਰਾ ਖਿਆਲ ਹੈ ਕਿ ਤੁਹਾਨੂੰ ਸ਼ਾਇਦ ਆਡੀਓ ਨਹੀਂ ਆ ਸਕੀ ਕਿਉਂਕਿ ਆਡੀਓ ਕਿਸੇ ਤਰੀਕੇ ਸੈਟਅਪ ਨਹੀਂ ਹੋ ਸਕੀ ਸਾਡੇ ਪ੍ਰੋਗਰਾਮ ਵਿੱਚ, ਜਿਸ ਕਰਕੇ ਤੁਹਾਨੂੰ ਹੋ ਸਕਦਾ ਮੁਸ਼ਕਲ ਆ ਗਈ ਹੋਏ। ਉਹਨਾਂ ਦੇ ਜਾ ਚੁੱਕਿਆ, ਸਾਨੂੰ ਇਸ ਚੀਜ਼ ਬਾਰੇ ਕੋਈ ਅੰਦਾਜ਼ਾ ਨਹੀਂ ਸੀ ਕਿ ਇਹ ਵੀਡੀਓ ਇਦਾਂ ਸਾਨੂੰ ਖਰਾਬ ਕਰ ਸਕਦੀ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇਹ ਜਿਹੜੀ ਕਮੀ ਹੈ ਉਹਨਾਂ ਨੇ ਕਲੀਅਰਲੀ ਕਿਹਾ ਸਾਨੂੰ 1% ਅਸੀਂ ਜਿਹੜਾ ਨੂੰ ਚੇਂਜ ਕਰ ਦਿੱਤਾ, which is a lot of things. They are ready for economy to come under soft. ਅੱਜ ਦੇ ਪ੍ਰੋਗਰਾਮ 'ਚ ਇਹ ਜਿਹੜੀ ਕਮੀ ਹੈ soft ਉਹਨਾਂ ਨੇ ਕਲੀਅਰਲੀ ਕਿਹਾ ਸਾਨੂੰ 1% ਅਸੀਂ ਜਿਹੜਾ ਨੂੰ ਚੇਂਜ ਕਰ ਦਿੱਤਾ, which is a lot of things. They are ready for economy to come under soft. ਅੱਜ ਦੇ ਪ੍ਰੋਗਰਾਮ 'ਚ ਇਹ ਜਿਹੜੀ ਕਮੀ ਹੈ soft ਉਹਨਾਂ ਨੇ ਕਲੀਅਰਲੀ ਕਿਹਾ ਸਾਨੂੰ 1% ਅਸੀਂ ਜਿਹੜਾ ਨੂੰ ਚੇਂਜ ਕਰ ਦਿੱਤਾ, which is a lot of things. They are ready for economy to come under soft. ਅੱਜ ਦੇ ਪ੍ਰੋਗਰਾਮ 'ਚ ਇਹ ਜਿਹੜੀ ਕਮੀ ਹੈ soft ਉਹਨਾਂ ਨੇ ਕਲੀਅਰਲੀ ਕਿਹਾ ਸਾਨੂੰ 1% ਅਸੀਂ ਜਿਹੜਾ ਨੂੰ ਚੇਂਜ ਕਰ Interest rate increases can cool demand and inflation without showing a surge in unemployment. Some sectors will be more affected by interest rate increases than others, but the very tight labor market means there is room to reduce the number of job vacancies without having a big impact on overall employment. And with the prices of many of the commodities we export expected to remain elevated, the global forces slowing growth will not affect Canada as much as in many other countries. But the path to this soft landing has narrowed because elevated inflation is proving more persistent. And this requires stronger action now so consumers and businesses can be confident that inflation will return to the 2% target. Our decision today takes the policy interest rate to 2.5%. That puts it in the middle of the long-run neutral range that neither stimulates nor restricts growth. We estimate that range to be between 2 and 3%. We continue to expect interest rates will need to rise further to cool demand and achieve the inflation target. How high our policy rate needs to go will depend on how the economy and inflation evolve. By front-loading interest rate increases now, we're trying to avoid the need for even higher interest rates down the road. Front-loading tightening cycles tend to be followed by softer landings. This argues for getting our policy rate quickly to the top end or slightly above the neutral range. Before I turn to your questions, let me say a few words about the Governing Council's discussion. On a parlé des événements majeurs dans le monde. On a parlé des événements majeurs dans le monde qui font monter l'inflation et nuisent à la croissance. Pensons à la guerre en Ukraine et aux restrictions sévères en Chine liées à la pandémie. On a aussi noté que la résolution des problèmes mondiaux d'approvisionnement reste difficile à prédire. On a discuté du dynamisme de la demande intérieure qui devient un moteur plus important de l'inflation au Canada. Plusieurs indicateurs du marché du travail font penser que l'économie surchauffe, comme le taux de chômage qui n'a jamais été aussi bas, les pénuries de main-d'œuvre généralisées et la croissance plus élevée des salaires. We also reviewed measures of inflation expectations at some length. The prevailing view in consumer and business surveys is that the Bank of Canada will ultimately control inflation. At the same time, these surveys clearly suggest that inflation expectations have moved up
and are becoming more dispersed, with more respondents now seeing high inflation persisting. Market-based measures of inflation expectations over the next 2 years, as well as the projections of professional forecasters, have also risen, though they remain consistent with the 2% inflation target over the longer term. While the Governing Council was reassured that the inflation target remains credible overall, we recognized this credibility is being tested. Demand in the economy is running ahead of supply, inflation is high, and uncertainty about the future of inflation, the future path for inflation, has increased. All of that led us to the decision we took today to accelerate the path to higher interest rates. We did not take this decision lightly. We are acutely aware that higher interest rates will affect Canadians who are already feeling the pain of high inflation. It can seem counterintuitive to add to the interest costs Canadians face in order to combat the cost of inflation. But by increasing the cost of borrowing, we will moderate spending and return inflation to its target. We need to get price changes back to normal. This matters because it gives people predictability to plan their spending and saving decisions, to budget, and to live their lives without having to worry about what prices are going to be next week, next month, or next year. The best way to protect people from high inflation is to eliminate it. That's our job, and we're determined to do it. The Governing Council is resolute in its commitment to price stability. And with that, Carolyn and I would be pleased to answer your questions. Thank you, Governor Macklem. Before we get going, just once again, for reporters who may have joined the phone call in the last few minutes, if you wish to ask a question, please send a brief email to communications@bankofcanada.ca. Communications with an S at bankofcanada.ca will get you into the queue. We will start the period of questions now, beginning here in the room in Ottawa. And my first questioner is Paul Vieira of the Wall Street Journal. Go ahead, please, Paul. Governor, I realize that you've touched on this before, but I believe it's worth asking again, given the magnitude of the rate increase. By lifting interest rates so aggressively, aren't you worried about turning a housing slowdown into a rout and thereby triggering unpredictable effects on the wider economy? I'm going to ask the Senior Deputy Governor to say a few words about housing, but let me begin by talking a bit about this soft landing. Our objective, as I stressed, is to get inflation back to target with a soft landing. And the path to this soft landing has narrowed. We do have a material reduction in growth. We're forecasting growth this year at 3.5%. Moving down to 1.75% next year. That is a material reduction in growth. That does imply some pain. But we do think there are good reasons why a soft landing is achievable. For one thing, what we're looking for here is the economy is in excess demand. Our objective is to take out the excess and not choke off demand. We need to cool the economy. If you look at the labor market vacancies, unfilled jobs are at a record level. There's lots of room to reduce those vacancies without significantly increasing the unemployment rate. The other thing to keep in mind is that, unlike many of our trading partners, high commodity prices are, while they're certainly affecting consumers in the form of higher prices, they are bringing more income into this country. So we're not being as affected as many other countries by some of these global forces. So we do think our forecast is for a soft landing. As I said, the path to that soft landing is narrowed, and that is an important reason why we took stronger action today to front load the policy interest rates, keep inflation expectations well anchored. That's the best way to get to this soft landing. And I'm going to ask Senior Deputy Governor to say a few more words specifically about the housing market. Thanks, Governor.
So I think it's important to step back a bit on housing and look separately at the effects of rising interest rates on individual home buyers and on the housing economy or the housing market itself and its effect on the broader economy. So at the individual level, we know that there's a segment of home buyers, particularly those that got into the housing market more recently, and they might have stretched to do so, and they may be sitting in a variable rate mortgage. And for those people, when interest rates go up, there's an immediate effect on their payment, and there's no doubt they're being squeezed. But that is a small segment of the population, not to minimize the effect on that segment of the population, but just to put it in the context of the overall economy. A reminder on some important numbers we've given you before. 65% of Canadians are homeowners, 35% have a mortgage. The vast portion of those are fixed rate mortgages, so their payments don't reset when interest rates move. About 10% of mortgages are variable, and of those, most have a fixed payment. So the effects of interest rates on most mortgage holders is not immediate. Of course, each year a portion of mortgages will renew, and so those payments will reset, and they will reset at a higher level with interest rates going up. Also worth adding here that we know that regulations require lenders to test mortgage holders for a higher interest rate, so there is a buffer in there meant for exactly the situation when interest rates raise. At the broader economy level, housing is a segment of the economy we know is very interest rate sensitive. Most people who buy a house borrow money to do so, so housing activity is very sensitive to changes in interest rates. When housing activity and prices are high, it feeds through to the broader economy. People are more likely to renovate. They buy things that go along with housing. They buy appliances, they buy furniture. And we also know that housing has an effect on Canadians' confidence. So they're more likely to spend just in general when housing prices are up. Of course, the opposite happens when interest rates go up. Spending is more likely to be constrained on things like renovations and goods, and people generally tighten their belts a bit when housing prices are going down. Right now, and for the last year, we know that housing activity and housing prices have been unsustainably high. Basically, a spike in demand, low interest rates combined with chronically low supply, and we've had very elevated housing prices. This is part of what's feeding into excess demand in the Canadian economy, and as the Governor said, our goal is to get that demand down, and part of restoring the balance of supply and demand in the Canadian economy is restoring that balance in the housing market, and that's what we're aiming to do. We do expect, as the Governor said, that changes in housing activity and prices will feed through to overall economic activity. Thank you. Before proceeding, I'm just going to ask, once again, people on the line to please make sure your phone lines are muted. We're operating with a slightly different technical setup today, and so it's important that everybody mutes themselves on the line. Otherwise, it's very difficult to hear what's being asked. Our next question is David George Kosh of BNN. David, please go ahead. Hi there, Governor. Hope you're feeling better, and I'm looking forward to seeing you in person again. My question to you is, why did the Bank of Canada get its inflation projections wrong, and why should Canadians trust your inflation forecasts going forward? Well, first of all, thank you. I also look forward to seeing you in person, and yes, I am feeling much better. Thank you. So in our monetary policy report, we actually go into this in some detail. It is important that we are accountable and that we explain our inflation forecast errors. And it's also important that we understand our inflation forecast errors as we adjust and seek to bring inflation back to its 2% target.
What you'll see in the appendix is, so we've done our very best to try to disentangle the various factors that led to the inflation miss. And what comes out is about 2/3 of the inflation miss relates to global factors. The biggest one of those would be substantially higher oil prices. A year ago, oil prices were about $50. At the time, we thought, that's not far from where they were pre-pandemic. At the time, we thought they would, our forecast was that they would stay roughly there. Of course, they've more than doubled that. The other important global factors, other energy prices, other commodity prices have gone up. And the other important global factor is we've seen severe impairment of global supply chains, which has further contributed to the rise in global goods prices. About a quarter of the forecast errors relate to the fact that the economy recovered faster than we expected and has moved into excess demand. The part of that is showing up the most in the CPI is the unsustainable strength we've seen in housing, which has contributed to higher housing and rental prices. So when you look back at the errors, roughly 2/3 from international sources, a quarter from domestic excess demand. The actions we've taken today to front load the policy interest rate are really designed to cool demand, bring demand back in line with supply, take the steam out of those inflationary pressures. The other key element is by being proactive, by front loading, we're really trying to keep inflation expectations well anchored on the target. By keeping inflations well anchored on the target, as those global inflationary pressures begin to ease, inflation will come back down. If inflation expectations become unmoored and move up, then inflation is not going to come down when those international price pressures ease. We'd have to take even bigger interest rate, we'd have to move interest rates that much higher to get inflation back to target. By front loading, what we're really trying to do is avoid even higher interest rates further down the road. Thank you. We'll go to the next question. Raul from the Epoch Times, please. Yes, thank you for taking my question, Governor. The bank's base case is the soft landing, despite the 100 basis points rate hike today and more to come. And there's some economic analysis out there that says that this would be an exception based on past several instances of recessions and rate hike cycles. You mentioned front loading the tightening cycle, and that tends to be followed by softer landings. But there's I guess I'm wondering, when you say front loading, wouldn't that have meant that you would have, raised rates like in late 2021 or January this year? So I guess the bank has already raised rates by 2% in the last 3 meetings. So I'm just wondering how this 100 basis points is front loading. Well, since March, we've raised our interest rate 225 basis points. That is a very rapid increase in our policy rate. The other thing to keep in mind is that it's really only in the last number of months that we have built up the excess demand in the economy. As I stressed in my opening statement, it's this broadening, it's this buildup of excess demand in the economy. It's the shortages we see, the shortages for labor, the shortages for many goods and services. That's an important reason why these international inflationary pressures have broadened in the economy. And by front loading our interest rate response, that will cool demand, allow supply time to catch up and take the steam out of those domestic inflationary pressures. And as I just stressed in the previous question, it's critical that we keep inflation expectations well anchored so that when those international pressures ease off, inflation does come back down to target.
We'll go to our next questioner, and it is Heather Schofield from the Toronto Star. Morning, Governor. You usually take a lot of care to give people a heads up and make sure you don't surprise anyone, but clearly that was not your mission today, and I'm wondering what is the value of shocking everyone? Well, in terms of the surprise, look, we had indicated that we wanted to get our interest rate up quickly to neutral. We had indicated that we were prepared to be more forceful. Today was more forceful. And as I indicated in my opening remarks, yes, it is a very unusual move to increase by 100 basis points at one decision. And that really reflects the very unusual exceptional circumstances that the economy we find ourselves in. Inflation has not been this high in almost 40 years. Heather, I think the way you want to read this decision is this decision does reflect concern. It reflects concern that inflation is too high and it's affecting all Canadians. And it reflects concern that the risk that high inflation could become entrenched has gone up. There were really three important reasons for this unusually large step today. First of all, inflation is increasing, it's broadening, and it's persisting. Second, the economy is overheated. What started as global inflation from higher energy, higher global goods prices, is broadening here in Canada. And it's broadening because the economy is in excess demand. We're seeing shortages of workers. We're seeing shortages of many goods and services. We need to cool demand, allow supply time to catch up and take the steam out of inflation. And the third reason, as I've already stressed, is the desire to front load our interest rate response. The biggest by front loading the increase in interest rate ever that was aired on social media. 100 basis point increase. People were expecting between 50 and 75. 75 was the best guess, but now we came to 100 basis point increase, full 1%. Now you can imagine how this is going to reflect on your mortgage payment. And if you look at our mortgage rates today, the prime rate today will change to 4.70%, and with that changes everything. The prime rate will definitely change. People who are on fixed mortgage can still have some fun, while those like me on variable mortgage are going to pay higher mortgage payments. But over the term, variable mortgage always pays out. If this increase has come in place, I can tell you this thing, this is not going to last forever. Very soon, after soft landing, when demand is killed, interest rate will start rising, start lowering again, because now they have to start increasing the demand so people can buy, economy can move. Right now, the only thing the Bank of Canada is focused on, like I said in my previous broadcast, is kill the backbone of inflation. And this is exactly they did. Shocked everyone in the industry with such a big increase in the interest rate. This is going to have serious repercussions on listings that have sold and are waiting to close. Listing that are in the market, people will be scared. But they call it as front loading. This term is used more or less in investment. So they say that they are front loading. That means, does that mean they will not increase the rate next meeting? Is this what this implies? Well, let's wait and watch how things are moving. So please keep watching PC24-RETV. We'll keep broadcasting this announcement, the monetary policy announcement. You can stay here, but I'm going to say goodbye to you, and my condolences to those who lost a family member today. Please stay strong. May God give you strength to overcome this
emotional shock and gap in your family's life. Stay with me once again. Paul Chima, 647-333-2273. Give me a shout anytime you want, and I will be here. Please continue watching this broadcast. As some of the other central bank governors, chairman, have indicated, have talked about, as well as others, there are some global forces that have created a fairly benign environment for inflation over the last 15 years or so, that could be dissipating or even moving into reverse. When you look around the world, it's clear that the age of globalization has certainly stalled and possibly is moving into reverse. That globalization put a lot of downward pressure on global goods prices. If that goes away, we won't get as much downward pressure from global goods prices going forward. There are other factors. Clearly, we have to deal with climate change. That could add costs. We have an aging labor force. Labor markets could become tighter. These things are relatively slow moving, and we will see. But the one thing I would stress right now is we have some ability to influence what that future looks like. And the best thing we could do today to make that future better would be to keep inflation expectations well anchored on the target. Because we know that if inflation expectations become unmoored, the economy is not going to work as well, and it's going to be harder to get inflation back down to target. And that's really reflected in the step we took today, increasing interest rates by 100 basis points and front-loading our response. An important reason for that is to assure Canadians that we are going to bring inflation back to target, and they can be confident in price stability. We'll go to Greg Quinn for Market News now. Good morning. You may have seen rumblings from Royal Bank of Canada and even CMHC about a potential recession in the next year, and I note the scenario that's laid out in the Monetary Policy Report. When we think of a recession, we think of it as a broad-based concept, but unemployment is at a record low right now. There are employers complaining that the biggest problem is, they can't staff full shifts. I just wonder what your thinking is around the idea of, if there is an economic slowdown, is recession the right label for a situation where output might shrink, but unemployment could still be close to the lowest it's ever been? Well, let me stress two things. First of all, we do have a material slowdown in growth in our forecast. We're forecasting 3.5% growth this year, coming down to 1 3/4 next year. That is a material slowdown. That is going to have an impact. But that slowdown is needed. We need to cool demand to give supply the time to catch up. And as I indicated, there's lots of room to reduce job vacancies without materially reducing employment. So, with respect to what this is going to look like, I think it's going to look like, the economy is going to slow. The economy needs to slow. We need to take the steam out of inflation. There are, as we indicated at the back part of our monetary policy report, there are risks around that scenario. The biggest risk in our view is that Canadians could start to believe that the high inflation we have today is here to stay. And if that happens, if expectations of high inflation become entrenched, we will have to raise rates more and slow the economy more to get inflation back to target. By front loading, we're trying to avoid that scenario. There are other risks. There could be a sharper global slowing than we've built into our projection. That would have some impact on Canada. The other thing, though, is, when we look, as you highlighted, when we look at the economy, the unemployment rate is at a record low. Businesses
can't get all the workers they want. Households still have 200 to 300 billion of extra savings built up from money that they didn't spend over the last couple of years because they couldn't buy many of the things, the high contact services they wanted to enjoy. There continues to be the potential for strong consumer spending going forward. We think our forecast balances the risks around the upside risks and the downside risks. But there certainly are risks that we take through, and we'll take our decisions each one at a time based on our best assessment at that time. Thank you. Our next questioner is Julie Gordon of Reuters, please. Go ahead, Julie. Hi, Governor. Thanks for taking our calls and feedback. I'm going to go back to Heather's question. You've been very clearly signaling what you plan to do before you do it throughout the pandemic and in recent months. But of course, this 100 BP hike was clearly a surprise for markets. It was a surprise for economists. Nobody was expecting it. Should we expect a shift from you now in terms of how you communicate what you're going to do? Are you sort of removing that almost casual forward guidance from how you interact? Look, I think you can count on us to continue to explain, to communicate how we see the economy, how we're seeing it developing. As you suggested, the consensus was that we would do 75 basis points. We did 100. The consensus was, we were going to take a much larger than normal step. We did. We signaled we were prepared to be more forceful. We have been. But, deliberations matter, decisions matter. We're going to take our decisions one at a time based on the best available information and our best judgments at that time. As I said, you can count on us to continue to explain how we're interpreting ongoing developments, and you can expect us to take the decisions that we think are necessary to achieve our mandate and bring inflation back to target. Okay, we have one more question here in the room before we go to the phones. The last question here in the room is David Reevely of The Logic. Go ahead, David, please. Thanks very much. Governor, my question is again about the appendix and the forecasting errors. It's sort of an accounting of here's what the bank predicted and then here's what actually happened. Can you speak about what you and your team have learned from these errors that you're applying and looking forward to the economy now? Well, maybe I'll let Senior Deputy Governor Carolyn Rogers lead off on that, and maybe I'll add something at the end. Go ahead, Carolyn. Yeah, thanks for the question. Look, we've been really clear all along with Canadians that we're in an environment where forecasting is really difficult. We went through a pandemic, and then we're in a war. Either of those two shocks to the economy would have complicated forecasting. The combination of the two has more than doubled that difficulty. So we've also been clear all along that we haven't got everything right, and we committed to providing Canadians with an accounting of where we think we went wrong in our forecast, and we've done that in the appendix of our NPR this month. As the Governor said earlier, it's very difficult to isolate any one forecasting miss. There's a lot of things going on in inflation right now, and disentangling them and isolating them is difficult, but we've laid out where we think we went wrong. The most important thing to take from this is we are learning, we are adapting to what we're seeing. What we take from the forecasting errors is that while it is still global factors that are largely affecting inflation here in Canada, they are feeding through increasingly into domestic inflationary pressures. When global things like energy and food are increasing,
those prices feed through to things in the Canadian economy that people buy every day. So for example, when food prices are going up, restaurant meals are going up. So what is a good service what is a good increase turns into a service increase. What we've said in our NPR this month is that we see that dynamic becoming more prominent. So those global effects feeding through to domestic pressures, it's becoming a more prominent part of the inflation story. And so that is a big part of why you took the decision we did today. We want to get ahead of that. We want to get that excess demand out of the economy so that those domestic pressures don't continue to build. And as global pressures come off, we can get inflation back down in Canada. So again, that's why we've front-loaded the interest rate decision today to try and restore that balance. Yeah, I don't think I need to add anything. Bon, alors passons maintenant au téléphone et nous avons quelques questions. Commençons maintenant avec M. Raymond Filion de Réseau TVA. Merci. Bon. Oh, j'entends pas. Monsieur Filion? Monsieur Filion? Merci, j'avais pourtant fait étoile 6. Bonjour. Alors, je vais vous entendre, Monsieur le gouverneur, brièvement, parce que vous en avez parlé en anglais tout à l'heure. Qu'est-ce qui vous fait croire que ces hausses quand même importantes de taux d'intérêt qui vont affecter directement les ménages ne vont pas entraîner de récession, qu'on aura un atterrissage en douceur, comme vous dites? Oui, merci. Comme j'ai mentionné, on pense que on peut ralentir l'économie sans avoir une récession. Dans notre prévision, l'économie, la croissance cette année, c'est prévisé d'être 3,5 et notre prévision que croissance va diminuer à 1 et 3/4 l'année prochaine. Donc ça, c'est une diminution assez importante du croissance et c'est une grande révision dans notre prévision vis-à-vis où nous étions en avril. Donc, oui, on pense que la croissance va modérer. En même temps, nous sommes maintenant avec un taux de chômage très bas, 4,9. C'est un record, le plus bas dans l'histoire. Et quand on parle des entreprises, qu'est-ce qu'ils nous disent, c'est qu'ils ne peuvent pas trouver tous les travailleurs qu'ils cherchent. Il y a beaucoup des postes qui sont pas remplis. Donc, il y a beaucoup d'espace de réduire les postes vacants sans augmenter de manière significative le taux de chômage. De plus, en contraste de beaucoup des autres pays, pour Canada, les prix des produits de base plus élevés, ça affecte l'inflation, ça affecte tous les consommateurs, mais ça rend plus de revenus dans le pays. Donc, nous sommes moins affectés par ces forces internationales que plusieurs d'autres pays. Donc, on pense qu'il y a une route pour avoir une soft landing. Mais quand on a souligné cette route est plus mince maintenant, et c'est pourquoi nous avons nous avons augmenté de manière significative nos taux d'intérêt pour essayer d'éviter le besoin des taux d'intérêt encore plus élevés dans le futur. Thank you. We'll go now to Craig Lord of Global News, please. Go ahead. Hi there. Sorry. Yeah, my question is just basically what should the message be for Canadians who may have been hearing rumblings about 75% and now are trying to interpret a 100 basis point move?
Are you? Some people might think that it's a bit of a panic move, that the Bank of Canada is desperately trying to catch up to inflation. What's your message to Canadians who are surprised and confused and maybe a little bit worried about this? Our message to Canadians is that high inflation is not here to stay. We are raising rates quickly, and we're doing that to moderate spending and allow supply time to catch up, to take the steam out of inflation. It is going to take some time to get inflation all the way back down to our 2% target. It takes time for higher interest rates to work their way through the economy and bring inflation down, but monetary policy does work. The other thing I would stress is, this is not going to be without some pain. We understand that higher interest rates are adding higher borrowing costs to Canadians at a time when they're already facing higher costs for groceries, higher costs for gasoline, and higher costs for many everyday items. But we need higher borrowing costs to reduce spending, to cool these inflationary pressures. The situation we're in right now is not normal. We need to get back to a more normal situation where inflation is going up roughly 2% a year. That's in that situation, Canadians will get back predictability. They can plan their spending. They can plan their savings. They can budget. They can live their lives without having to worry what prices are going to be next week, next month, next year. Our job is to get inflation back to 2% target. I want to reassure Canadians that they can be confident inflation will come down. That's our job, and we're going to do it. Merci. Passons maintenant à Marie Chabot-Johnson du Radio-Canada. Bonjour. Merci pour notre question. Vous reconnaissez que la Banque du Canada a mal évalué la hausse inflationniste actuelle. À quel point est-ce que la hausse agressive d'aujourd'hui du taux directeur est pour les derniers mois d'une action? J'ai pas très bien entendu la dernière partie de la question. Peut-être tu peux juste répéter la dernière partie? Oui, désolé. À quel point est-ce que la hausse agressive d'aujourd'hui est due à un rattrapage qu'on a besoin pour les derniers mois d'une action qu'on n'a pas agi sur le taux directeur? Et surtout, à quel point est-ce que ça met pas les Canadiens entre deux contre-coups, entre l'inflation d'un côté puis la pression que ça leur donne aussi au niveau du taux d'intérêt qui leur rend leur vie plus difficile? J'ai pas tout bien entendu, mais je pense que j'ai le sens du question. Donc, qu'est-ce que je vais souligner, c'est que oui, on était surpris de la force de la reprise. On est surpris du fait que nous avons tellement de demandes excédentaires dans l'économie. Ce n'est pas le plus grand facteur de l'inflation que nous avons maintenant, comme nous avons élaboré dans notre rapport sur la politique monétaire. Le facteur le plus important sont des forces internationales, la forte hausse de prix de pétrole, les problèmes dans les chaînes d'approvisionnement globales. Cela reflète à peu près 2 tiers de la surprise en inflation, mais à peu près 25% reflète le fait que la prise était plus forte que nous avons prévu. Et une raison importante pourquoi on est en train d'augmenter les taux d'intérêt de manière assez vite, vraiment pour 2 raisons. C'est pour réduire la demande, réduire la croissance des dépenses, puisque on peut réduire les pressions inflationnistes domestiques,
Et deuxièmement, de s'assurer que les anticipations d'inflation sont encore bien ancrées à notre cible de 2%. Parce que si les anticipations d'inflation, si cette haute inflation que nous avons maintenant, si les Canadiens pensent que ça va rester haut, on devrait augmenter les taux d'intérêt encore plus pour réduire l'inflation à notre cible. Et donc, l'action que nous avons pris aujourd'hui, le grand étape que nous avons pris reflète ces deux considérations. Réduire la demande et maintenir les taux d'anticipation d'inflation bien ancrés. Okay, merci. And finally, let's go to Pete Evans from CBC. Pete, over to you. Hey, thanks. I had a question about one section in the NPR about the wage price spiral. I know you guys, it isn't the sort of base case scenario, would probably be more fairly described as the worst case scenario, but is there a sort of metric you're looking for in the numbers to know when we might be seeing it? I think the last StatScan numbers showed wages were up about 5% in the year up to June, and that was up from 4 the previous month and 3 the other, which is a sort of pattern we've seen. So is there any sort of thing that you're looking to see to know that we are getting into a wage price spiral, and what do you think the odds are on that happening? Thanks. Well, I'm not going to handicap the odds. I think what I would stress is by taking forceful action, we're doing everything we can to make sure that that risk does not crystallize. With respect to are we seeing a wage price spiral, I'd say so far we are not seeing a wage price spiral. If you look at wages over the last couple of years, they are broadly in line with productivity. We are seeing, what we are seeing is that with higher energy prices, higher input costs, we are seeing firms passing through those higher input costs quite quickly into final goods prices. So that is showing up in our CPI. So, oil prices go up, energy prices go up, everything that has to get shipped, the cost of shipping goes up, that's getting passed on into final goods prices. Food prices go up, restaurants raise their prices, that's getting passed on in terms of more expensive restaurant meals. The reason we're seeing this much pass through is the economy is in excess demand. And so businesses can pass it through. If they can provide the service, if they can deliver the goods, when consumers are spending robustly, they're willing to pay, and it shows up in higher prices. That's why we need to reduce demand, bring it in line with supply, let supply catch up, so that we can take the steam out. As I said at the beginning, if Canadians start to believe that this higher inflation is here to stay, it could get built into a wage price spiral. And the lesson from history is that if that happens, it's going to take a much sharper slowing of the economy to get inflation back to our target. By raising rates proactively, by front-loading our response, we are really doing everything we can to avoid that risk materializing. Thanks very much. We've gone over time. I appreciate everybody's patience. I appreciate everybody's patience with the technical setup and how we had to adjust today. Thank you all for the flexibility. This does conclude today's press conference. Thank you very much, Governor Macklem, Senior Deputy Governor Rogers. Thank you all for attending, and have a good summer. Thank you. Thank you.